ਸਵਾਗਤ ਹੈ ਜੀ ਆਪ ਸਾਰਿਆਂ ਦਾ ਰੇਡੀਓ ਵਿਰਸਾ NZ 107 FM ਦੇ ਉੱਪਰ। ਪ੍ਰੋਗਰਾਮ ਚਿੱਟੀ ਸਿਉਂਕ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ। ਜਿਸ ਤਰੀਕੇ ਨਾਲ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਪ੍ਰੋਗਰਾਮ ਹਰ ਵੀਰਵਾਰ ਸ਼ਾਮ 7 ਵਜੇ ਤੋਂ ਲੈ ਕੇ 8:30 ਵਜੇ ਤੱਕ ਆਪ ਜੀ ਤੱਕ ਲੈ ਕੇ ਆਇਆ ਜਾਂਦਾ। ਪ੍ਰੋਗਰਾਮ ਦੇ ਵਿੱਚ ਕੋਈ ਜ਼ਰੂਰੀ ਗੱਲਬਾਤ ਕਰਨੀ ਚਾਹੁੰਦੇ ਹੋਵੋ ਤੁਸੀਂ ਤਾਂ ਸਾਡੇ ਸਟੂਡੀਓ ਦੇ ਨੰਬਰ 277-0107 ਅਤੇ 277-0108 ਹੈ। ਇਹਨਾਂ ਨੰਬਰਾਂ ਨੂੰ ਤੁਸੀਂ ਵਰਤ ਸਕਦੇ ਹੋ। ਜੇ ਬੰਦਾ ਕੋਈ ਬਾਹਰੋਂ ਫੋਨ ਕਰ ਰਿਹਾ ਨਿਊਜ਼ੀਲੈਂਡ ਤੋਂ ਤਾਂ ਓਕਲੈਂਡ ਦਾ ਫੋਨ ਕੋਡ ਜਿਹੜਾ 9 ਹੈ ਅਤੇ ਨਿਊਜ਼ੀਲੈਂਡ ਦਾ ਕੰਟਰੀ ਕੋਡ ਜਿਹੜਾ ਉਹ 00604 ਹੈ। ਤਾਂ ਪੂਰਾ ਨੰਬਰ 00649 2770107 ਅਤੇ 2770108। ਸਾਡੀਆਂ ਜਿਹੜੀਆਂ ਐਪਲੀਕੇਸ਼ਨਸ ਆ ਉਹਦੇ ਉੱਪਰ ਵੀ ਫੋਨ ਨੰਬਰ ਵਗੈਰਾ ਦਿੱਤੇ ਹੋਏ ਆ। ਸਾਰੇ ਵੈਬਸਾਈਟ 'ਤੇ ਤੁਸੀਂ ਜਾਓਗੇ ਜਦੋਂ ਰੇਡੀਓ ਵਿਰਸਾ NZ.com 'ਤੇ, ਉੱਥੇ ਵੀ ਤੁਹਾਨੂੰ ਜਿਹੜੀ ਹੈ ਇਹ ਜਾਣਕਾਰੀ ਸਾਰੀ ਮਿਲ ਜੂਗੀ। ਪ੍ਰੋਗਰਾਮਾਂ ਦੀ ਰਿਕਾਰਡਿੰਗ ਲੈਣੀ ਹੈ ਉਹ ਸਾਰੀ ਵੈਬਸਾਈਟ ਦੇ ਉੱਪਰ ਦੱਸਿਆ ਗਿਆ ਕਿ ਕਿਸ ਤਰੀਕਿਆਂ ਦੇ ਨਾਲ ਤੁਸੀਂ ਪ੍ਰੋਗਰਾਮਾਂ ਦੀ ਜਿਹੜੀ ਰਿਕਾਰਡਿੰਗ ਹੈ ਉਹ ਹੋਰ ਲੈ ਸਕਦੇ ਹੋ। ਪ੍ਰੋਗਰਾਮ ਸ਼ੁਰੂ ਕਰੀਏ ਜੀ। ਮੈਂ ਬਲਜਿੰਦਰ ਸਿੰਘ ਅਤੇ ਮੇਰੇ ਨਾਲ ਵੀਰ ਅੰਗਰੇਜ਼ ਸਿੰਘ, ਸਾਡੇ ਦੋਹਾਂ ਬੰਨੀਓਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਿਆਂ ਦਾ ਕਾਰੋਬਾਰ ਚੱਲੇ ਟੋਪ ਤੇ, ਮੇਲੇ ਲੱਗੇ ਰਹਿਣ ਬਾਬਿਆਂ ਦੀ ਸ਼ੌਪ ਤੇ। ਬਾਬਿਆਂ ਦਾ ਕਾਰੋਬਾਰ ਚੱਲੇ ਟੋਪ ਤੇ, ਮੇਲੇ ਲੱਗੇ ਰਹਿਣ ਬਾਬਿਆਂ ਦੀ ਸ਼ੌਪ ਤੇ। ਸਾਡੇ ਅੰਨ ਪਾੜ ਬੀਬੀਆਂ ਦੀ ਮਿਹਰਬਾਨੀ ਏ, ਮੈਨੂੰ ਲੈ ਜਾ ਭੈਣ ਜਿੱਥੇ ਤੂੰ ਜਾਨੀ ਏ। ਅੰਨ ਪਾੜ ਬੀਬੀਆਂ ਦੀ ਮਿਹਰਬਾਨੀ ਏ, ਮੈਨੂੰ ਲੈ ਜਾ ਭੈਣ ਜਿੱਥੇ ਤੂੰ ਜਾਨੀ ਏ। ਭੈਣ ਬਾਬਾ ਜੀ ਦੇ ਮੁੱਖ ਤੇ ਜਲਾਲ ਕਿੰਨਾ ਏ, ਕੋਈ ਬਾਬਾ ਜੀ ਨੂੰ ਪੁੱਛੇ ਆਉਂਦਾ ਮਾਲ ਕਿੰਨਾ ਏ। ਬਾਬਿਆਂ ਦਾ ਕਾਰੋਬਾਰ ਚੱਲੇ ਟੋਪ ਤੇ, ਮੇਲੇ ਲੱਗੇ ਰਹਿਣ ਬਾਬਿਆਂ ਦੀ ਸ਼ੌਪ ਤੇ। ਬਾਬਿਆਂ ਦਾ ਕਾਰੋਬਾਰ ਚੱਲੇ ਟੋਪ ਤੇ, ਮੇਲੇ ਲੱਗੇ ਰਹਿਣ ਬਾਬਿਆਂ ਦੀ ਸ਼ੌਪ ਤੇ। ਬਾਬਿਆਂ ਦਾ ਕਾਰੋਬਾਰ ਚੱਲੇ ਟੋਪ ਤੇ, ਮੇਲੇ ਲੱਗੇ ਰਹਿਣ ਬਾਬਿਆਂ ਦੀ ਸ਼ੌਪ ਤੇ। ਬਾਬੇ
ਚੱਲੇ ਟੋਪ ਤੇ, ਮੇਲੇ ਲੱਗੇ ਰਹਿਣ ਬਾਬਿਆਂ ਦੀ ਸ਼ੌਪ ਤੇ। ਉੱਤੇ ਖਾਣ ਖੀਰਾਂ ਡੇਰਿਆਂ ਤੇ ਰੱਜ ਕੇ, ਲੁੱਟੀ ਜਾਣ ਸਾਫੇ ਨਾਲ ਸਿਰ ਕੱਜ ਕੇ। ਉੱਤੇ ਖਾਣ ਖੀਰਾਂ ਡੇਰਿਆਂ ਤੇ ਰੱਜ ਕੇ, ਲੁੱਟੀ ਜਾਣ ਸਾਫੇ ਨਾਲ ਸਿਰ ਕੱਜ ਕੇ। ਇਹ ਜਿੰਨਾ ਨੇ ਅਦਾਸੀਆਂ ਮੈਂ ਜੱਗ ਲਾਉਂਦੇ, ਉਹਦੀ ਵਾਲੀ ਵਾਲ ਦੇਣੇ ਵੀ ਦਿਹਾੜੀ ਲਾਉਂਦੇ। ਮਾਨੇ ਪੂਰੀ ਏ ਜੇ ਬਾਬਿਆਂ ਨੂੰ ਝੰਡੀ ਜਾਂਦੇ, ਬਾਬੇ ਅੱਜ ਥੱਲੇ ਡਾ ਕੇ ਮੁੰਡੇ ਪੁੱਟੀ ਜਾਂਦੇ। ਕੱਲੇ ਕੱਲੇ ਚੱਲੇ ਆਈ ਫੋਨ ਰੱਖਿਆ, ਫੇਸਬੁੱਕ ਵੀ ਚਲਾਉਂਦੇ ਹੁਣ ਲੈਪਟਾਪ ਤੇ। ਬਾਬਿਆਂ ਦਾ ਕਾਰੋਬਾਰ ਚੱਲੇ ਟੋਪ ਤੇ, ਮੇਲੇ ਲੱਗੇ ਰਹਿਣ ਬਾਬਿਆਂ ਦੀ ਸ਼ੌਪ ਤੇ। ਬਾਬਿਆਂ ਦਾ ਕਾਰੋਬਾਰ ਚੱਲੇ ਟੋਪ ਤੇ, ਮੇਲੇ ਲੱਗੇ ਰਹਿਣ ਬਾਬਿਆਂ ਦੀ ਸ਼ੌਪ ਤੇ। ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਆਪ ਸਾਰਿਆਂ ਦਾ ਪ੍ਰੋਗਰਾਮ ਚਿੱਟੀ ਸਿਉਂਖ ਦੇ ਵਿੱਚ। ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰੀ ਦੀ ਹੈ ਜਿਹੜੀਆਂ ਸਿਉਂਖਾਂ ਸਾਡੀ ਕੌਮ ਨੂੰ ਲੱਗੀਆਂ ਪਈਆਂ। ਹਾਂਜੀ, ਜਿਹੜੀ ਵੀ ਚੀਜ਼ ਸਾਡੀ ਜਿਹੜੀ ਕੌਮ ਦੀ ਉਸਾਰੀ ਦੇ ਵਿੱਚ, ਇੱਕ ਤਾਂ ਹੁੰਦਾ ਉਸਾਰੀ ਦੇ ਵਿੱਚ ਜਿਹੜੀ ਭਾਗੀਦਾਰ ਨਹੀਂ ਹੋ ਰਹੀ ਉਹਦੇ 'ਤੇ ਡਿਸਕਸ ਕਰਨਾ। ਹਾਂਜੀ, ਉਹ ਜਿਹੜੇ ਸਾਡੇ ਵਾਲੇ ਜਿਹੜਾ ਲਾਣਾ ਹੈਗਾ ਜਾਗਰੂਕ, ਉਹਨਾਂ ਦੀ ਆਪਾਂ ਗੱਲ ਕਰੀ ਦੀ ਹੈ। ਹਾਂਜੀ, ਵੀ ਜੇ ਉਹ ਕੁਛ ਨਹੀਂ ਵਿਗਾੜ ਰਹੇਗੇ ਤਾਂ ਸਵਾਰ ਵੀ ਨਹੀਂ ਕੁਛ ਨਹੀਂ ਰਹੇਗੇ। ਹਾਂਜੀ, ਇੱਕ ਤਾਂ ਸਿੱਧਾ ਹੀ ਉਹ ਹੈ ਨਾ ਜਿਹੜੇ ਵਿਗਾੜ ਰਹੇ ਹੈ। ਹਾਂਜੀ, ਇੱਕ ਤਾਂ ਬਿਲਕੁਲ ਹੀ ਇਹ ਹੈ ਜਿਹੜੇ ਬਿਲਕੁਲ ਜੜਾਂ 'ਚ ਤੇਲ ਦੇਣ ਲੱਗੇ ਹੋਏ ਆ ਕੌਮ ਦੀਆਂ ਦੀ ਵਿੱਚ, ਜਿਨ੍ਹਾਂ ਨੇ ਗੁਰਬਾਣੀ ਦੇ ਅਰਥਾਂ ਦੇ ਅਨਰਥ ਕੀਤੇ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਦੇਹ ਬਣਾ ਕੇ ਜਿਹੜਾ ਪੇਸ਼ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਆਸਰਾ ਲੈ ਕੇ ਆਪਣੇ ਬਾਬਿਆਂ ਨੂੰ ਜਿਹੜਾ ਗੁਰੂ ਦਾ ਸਰੀਕ ਬਣਾਇਆ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਹੋਰ ਗ੍ਰੰਥਾਂ ਦੇ ਪ੍ਰਕਾਸ਼, ਦਸਮ ਗ੍ਰੰਥ ਦੇ ਪ੍ਰਕਾਸ਼ ਕੀਤੇ ਆ, ਉੱਥੇ ਸੂਰਜ ਪ੍ਰਕਾਸ਼ ਦੀਆਂ ਜਿਹੜੀਆਂ ਗੱਪ ਕਹਾਣੀਆਂ ਉਹ ਸੁਣਾਈਆਂ ਗਈਆਂ ਉੱਥੇ। ਗੁਰੂ ਗ੍ਰੰਥ ਸਾਹਿਬ ਜਿਸ ਚੀਜ਼ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਧਰਮ ਨੂੰ, ਜਿਹੜੀ ਧਰਮ ਦੀ ਵਿਆਖਿਆ ਗੁਰੂ ਪਾਤਸ਼ਾਹ ਨੇ ਕੀਤੀ ਉਹਦੇ ਤੋਂ ਉਲਟ ਵਿਆਖਿਆ ਕਰ ਰਹੇ ਆ, ਉਹ ਤਾਂ ਬਿਲਕੁਲ ਹੀ ਇੱਦਾਂ ਹੈ ਨਾ ਜਿਹੜੇ ਬਿਲਕੁਲ ਜੜੀ ਤੇਲ ਦੇਣ ਲੱਗੇ ਸਾਡੇ। ਉਹ ਤਾਂ ਉਹ ਇੱਕ ਪੱਖ ਹੈ, ਉਹ ਉਹਨਾਂ ਤੇ ਜਿਹੜੀ ਵਿਚਾਰ ਹੋਣੀ ਬੜੀ ਜ਼ਰੂਰੀ ਆ ਉਹ, ਤਾਂ ਕਿ ਪਤਾ ਲੱਗ ਸਕੇ ਵੀ ਉਹਨਾਂ ਦੇ ਚੰਗਲ ਦੇ ਵਿੱਚੋਂ ਲੋਕੀ ਨਿਕਲ ਕੇ ਗੁਰੂ ਨਾਲ ਜੁੜ ਜਾਣ। ਹੁਣ ਪੰਗਾ ਕੀ ਰੀਸੈਂਟਲੀ ਜਿਹੜਾ ਹੈ, ਜਿਹੜੀ ਨਵੀਂ ਜਿਹੜੀ ਨਵਾਂ ਆਵਿਸ਼ਕਾਰ ਕੀਤਾ ਅਸੀਂ, ਇੱਦਾਂ ਜਿਹੜਾ ਨਵੀਂ ਜੋਤ ਚਲਾਈ ਆ ਆਪਣੇ ਆਪਣੇ ਕਿਰਪਾਲ ਸਿੰਘ ਬਠਿੰਡੇ ਦਾ ਵੀ ਆਰਟੀਕਲ ਆ ਗਿਆ, ਐਕਟੀ ਛੋਟਾ ਲਿਖਿਆ ਉਹਨਾਂ ਨੇ, ਗੁੱਸਾ ਖਾ ਕੇ ਲੰਬੇ ਦੇ ਨਾਲ ਛੋਟਾ ਲਿਖਿਆ ਤੇ ਐਕਟੀ ਵੀਡੀਓ ਵੀ ਬਣਾਈ ਆ। ਉਹਨੂੰ ਲੱਗਿਆ ਵੀ ਆਹ ਨਜ਼ਾਰਾ ਰੇਡੀਓ ਤੇ, ਵੀ ਨਾਲੇ ਤਾਂ ਅਗਲੇ ਦੀ ਵੀਡੀਓ ਚਲਾਉਂਦੇ ਆ ਫਿਰ ਵਿੱਚੋਂ ਬੋਲਦੇ ਆ ਆਪ, ਇੱਦਾਂ ਉਹਨਾਂ ਨੇ ਵੀ ਕੋਈ ਯਤਨ ਕੀਤਾ ਇੱਕ, ਤੇ ਆਪਾਂ ਭਾਜੀ ਨੇ ਸ਼ੇਅਰ ਕਰ ਦੇਣਾ ਛੇਤੀ, ਤੇ ਆਪਾਂ ਜਿਹੜੇ ਵੀਰਾਂ ਭੈਣਾਂ ਨੇ ਸੁਣਨਾ ਹੋਇਆ ਤੁਹਾਨੂੰ ਉੱਥੋਂ ਪਤਾ ਲੱਗ ਜਾਣਾ, ਕਿਉਂਕਿ ਪ੍ਰੋਪਰਲੀ ਸਾਡੇ ਤੋਂ ਸੁਣਨੀ ਹੋਏਗੀ। ਹੁਣੇ 10 ਮਿੰਟ ਪਹਿਲਾਂ 15 ਮਿੰਟ ਪਹਿਲਾਂ ਹੀ ਉਹਦੀ ਅਪਡੇਟ ਆਈ ਆ, ਤੇ ਜੋ ਸੁਣ ਲਈ ਜਦੋਂ ਆਪਾਂ, ਤੇ ਆਪਾਂ ਰੇਡੀਓ ਤੇ ਵੀ ਜ਼ਰੂਰ ਸੁਣਾ ਦਾਂਗੇ ਆਪਾਂ ਤੁਹਾਨੂੰ। ਹਾਂਜੀ, ਇੱਕ ਤਾਂ ਇਹ ਜਿਹੜਾ ਨਵੀਂ ਨਵਾਂ ਆਵਿਸ਼ਕਾਰ ਉਹ ਵੀ ਕਹਿੰਦਾ, ਉਹ ਕਹਿੰਦਾ ਇਹ ਜੋਤਸ਼ੀ ਹੈ ਬੈਠੇ ਜਿਹੜੇ ਰੇਡੀਓ ਵਾਲੇ ਆ ਨਾ, ਸਾਨੂੰ ਜੋਤਸ਼ੀ ਪੰਡਿਤ ਕਹਿੰਦਾ, ਵੀ ਪੰਡਿਤ ਜਿੱਦਾਂ ਟੇਵੇ ਲਾਉਂਦੇ ਆ ਵੀ ਟੇਵੇ ਲਾਉਂਦੇ ਆ, ਇਹਦਾ ਨਵਾਂ ਨਵਾਂ ਟੇਵਾ ਜਿਹੜਾ ਨਾ ਅਸੀਂ ਲਾਇਆ ਪਿਛਲੇ ਕੁਝ ਸਮੇਂ ਤੋਂ। ਹਾਂਜੀ, ਉਹ ਇਹ ਲਾਇਆ ਵੀ ਜਿਹਦੇ ਬੰਦੇ ਨਾ ਜਦੋਂ ਸਾਧ ਬਾਬੇ ਜਿਹੜੇ ਬਿਲਕੁਲ ਸਾਡੀ ਜੜੀ ਤੇਲ ਦੇਣ ਲੱਗੇ ਆ, ਉਹਨਾਂ ਤੋਂ ਸੁਚੇਤ ਕਰਨ ਦੇ ਲਈ ਸਾਡੇ ਜਿਹੜੇ ਆ ਨਾ ਪ੍ਰਚਾਰਕਾਂ ਨੇ ਉਹਨਾਂ ਦੀਆਂ ਗੱਲਾਂ ਦੱਸੀਆਂ, ਪ੍ਰੋਬਲਮ ਉੱਥੇ ਆ ਗਈ, ਉੱਥੋਂ ਉਠਾ ਕੇ ਤੇ ਆਪਣੇ ਮੂਹਰੇ ਬਿਠਾ ਲਿਆ। ਉਹ ਜਿਹੜੀ ਪ੍ਰੋਬਲਮ ਹੈ, ਜਿਹੜੇ ਬੰਦੇ ਨਾ ਜਿੱਦਾਂ ਸਾਧਾ ਮੂਹਰੇ ਬੈਠੇ ਸੀਗੇ ਅਹਿਸਾਸ ਦੇ ਨਾਲ ਵੀ ਇਹ ਕੁਛ ਸਵਾਰ ਦੇਣਗੇ ਸਾਡਾ, ਉਹਨਾਂ ਦੇ ਮੂੰਹ ਕੰਨੀ ਦੇਖਦੇ ਸੀਗੇ
ਵੀ ਬਾਬਾ ਜੀ ਦੇ ਕੋਲ ਏਦਾਂ ਕਰੀਏ ਆਪਾਂ ਵੀ ਖੰਡ ਪਾਠ ਕਰਾ ਦਈਏ, ਸੰਪਟ ਪਾਠ ਕਰਾ ਦਈਏ, ਜਾਂ ਲੰਗਰਾਂ ਦੇ ਵਿੱਚ ਫਲਾਨੀ ਸੇਵਾ ਕਰ ਦਈਏ। ਬਾਬਿਆਂ ਨੇ ਏਦਾਂ ਦੱਸਿਆ ਸੀਗਾ ਵੀ ਇੰਨਾ ਕੁਛ ਦੇ ਜਾਓ, ਤੁਹਾਨੂੰ ਇੰਨਾ ਮਿਲ ਜੂ, ਇੰਨਾ ਦੇ ਜਾਓ। ਉਹਨਾਂ ਨੇ ਏਦਾਂ ਉਹ ਇਸ ਤਰੀਕੇ ਦੇ ਨਾਲ ਬੰਦੇ ਬੈਠੇ ਸੀ ਉਹਨਾਂ ਦੇ ਮੂਹਰੇ, ਜਦੋਂ ਉਹਨਾਂ ਦੇ ਮੂਹਰੋਂ ਉੱਠ ਕੇ ਆਏ ਤਾਂ ਉਹ ਇਹਨਾਂ ਦੇ ਮੂੰਹ ਕਨੀ ਦੇਖੀ ਜਾਂਦੇ ਆ ਵੀ ਚਲੋ ਹੁਣ ਇਹ ਚੜਾਵਾ ਤਾਂ ਨਹੀਂ ਦੇਣਾ ਕੋਈ ਵੀ, ਖੰਡ ਪਾਠ ਵੀ ਨਹੀਂ ਕਰਾਉਣਾ ਇਹਨਾਂ ਦੇ ਮੂਹਰੇ, ਆਪਾਂ ਕੋਈ ਸੰਪਟ ਪਾਠ ਵੀ ਨਹੀਂ ਕਰਾਉਣਾ ਗਾ, ਪਰ ਕਰਨਗੇ ਫਿਰ ਵੀ ਇਹੀ। ਜਿੱਦਾਂ ਪਹਿਲਾਂ ਉਹਨਾਂ ਨੂੰ ਬਾਬੇ ਤੇ ਆਸ ਸੀਗੀ ਤੇ ਬਾਬੇ ਦੇ ਕੰਮਾਂ ਤੇ ਆਸ ਸੀਗੀ, ਬਾਬੇ ਦੇ ਕੰਮ ਸੀਗੇ ਕਿ ਖੰਡ ਪਾਠ ਕਰਾਓ, ਸੰਪਟ ਪਾਠ ਕਰਾਓ। ਹਾਂਜੀ, ਹੁਣ ਆਸ ਉੱਥੋਂ ਚੱਕ ਕੇ ਉਹਨਾਂ ਨੇ ਹੁਣ ਆਸ ਇਹਨਾਂ ਤੇ ਧਰ ਲਈ ਹੈ ਪ੍ਰਚਾਰਕਾਂ ਤੇ, ਵੀ ਇਹ ਬਾਬੇ ਨੀ ਕਿਸੇ ਕੰਮ ਦੇ, ਉਹ ਤਾਂ ਨਿਕੰਮੇ ਆ ਡੇਰੇ ਵਾਲੇ ਬਾਬੇ, ਤਾਂ ਵੀ ਇਹ ਕੁਛ ਨਾ ਕੁਛ ਕਰਕੇ ਦਿਖਾਉਣਗੇ। ਹਾਂਜੀ, ਉਹ ਇੱਕ ਲੈਵਲ ਤੱਕ ਤਾਂ ਜਿਹੜੀ ਆਸ ਹੈ ਉਹ ਤੁਹਾਨੂੰ ਇੱਦਾਂ ਰੱਖਦੀ ਆਸ ਬੰਦ, ਜਦੋਂ ਤੁਹਾਨੂੰ ਲੱਗਦਾ ਹੁੰਦਾ ਵੀ ਇੱਕ ਗਾਹਾਂ ਚੱਲ ਰਹੀ ਹੈ ਗੱਲ ਨਾ, ਜਿੱਥੇ ਜਾ ਕੇ ਖੜੋਤ ਆ ਗਈ ਇਹਨਾਂ ਦੇ ਵਿੱਚ, ਜਿਹਦੇ ਉੱਤੇ ਵਿਚਾਰ ਜਿਹੜੀ ਹੈ ਬੜੇ ਸਮੇਂ ਤੇ ਜਿਹੜੀ ਕਰ ਕੀਤੀ ਜਾ ਰਹੀ ਹੈ, ਵੀ ਜਦੋਂ ਮਸ਼ਹੂਰ ਹੋਣ ਵਾਸਤੇ ਜਦੋਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ, ਉਦੋਂ ਸਟੇਟਮੈਂਟਾਂ ਵੱਡੀਆਂ ਵੱਡੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ ਮਸ਼ਹੂਰ ਹੋਣ ਵਾਸਤੇ, ਜਦੋਂ ਹੁਣ ਮਸ਼ਹੂਰ ਹੋ ਗਏ ਆ, ਹੁਣ ਲੋਕੀ ਸੁਣਨ ਲੱਗ ਗਏ ਆ, ਹੁਣ ਫਿਰ ਇੱਦਾਂ ਹੁਣ ਉਹਨਾਂ ਦੇ ਵਿੱਚ ਖੜੋਤ ਆਉਣੀ ਜਿਹੜੀ ਆ ਆ ਗਈ ਹੈ, ਕਿਉਂਕਿ ਜਿਹੜਾ ਆਪਣਾ ਰੁਤਬਾ ਆ ਉਹ ਬਣਾਏ ਰੱਖਣਾ ਚਾਹੁੰਦੇ ਆ, ਉਹ ਉਹਨੂੰ ਉਜਾੜਨ ਦੇ ਲਈ ਤਿਆਰ ਨਹੀਂ ਗੇ। ਉਹ ਤੁਸੀਂ ਪਹਿਲਾਂ ਸ਼ਹਿਰ ਵਸਾਓ, ਜਿਵੇਂ ਗੁਰੂ ਸਾਹਿਬ ਨੇ ਪਹਿਲਾਂ ਸ਼ਹਿਰ ਵਸਾਏ ਆ ਨਾ, ਸ਼ਹਿਰ ਵਸਾ ਕੇ ਉਹਦੇ ਵਿੱਚ ਵੱਖ ਵੱਖ ਕਿੱਤਿਆਂ ਵਾਲੇ ਵਸਾਏ ਆ ਬੰਦੇ, ਉਦੋਂ ਬਾਅਦ ਉਜਾੜਨ ਵਾਸਤੇ ਵੀ ਤਿਆਰ ਬੈਠੇ ਆ ਉਹ। ਜੇ ਉਹ ਏਦਾਂ ਬਚਾਉਣ ਲੱਗ ਜਾਂਦੇ ਨਾ ਗੁਰੂ ਪਾਤਸ਼ਾਹ ਵੀ ਯਾਰ ਆ ਸ਼ਹਿਰ ਤਾਂ ਆਪ ਵਸਾਇਆ ਵੀ ਇਹਨੂੰ ਬਚਾ ਲਾਂ, ਵੀ ਬੰਦੇ ਸਾਰੇ ਗੁਰਸਿੱਖ ਹੈ ਇੱਥੇ ਤਾਂ ਮੇਰੇ, ਵੀ ਇਹਨੂੰ ਇਹਨੂੰ ਉਜੜਨ ਨਾ ਦੇਵਾਂ ਕਿਸੇ ਤਰੀਕੇ ਨਾਲ, ਫਿਰ ਜਿਹੜਾ ਜਿਹੜਾ ਸਿਧਾਂਤ ਗੁਰੂ ਪਾਤਸ਼ਾਹ ਦੇਣਾ ਚਾਹੁੰਦੇ ਸੀਗੇ ਉਹ ਨਹੀਂ ਦੇ ਹੋਣਾ, ਕੰਪਰੋਮਾਈਜ਼ ਹੋਣਾ ਸ਼ੁਰੂ, ਫਿਰ ਕੰਪਰੋਮਾਈਜ਼ ਕਰਨਾ ਪੈਣਾ ਸੀ ਉਹਨਾਂ ਨੂੰ ਹਰ ਹਾਲਤ ਦੇ ਵਿੱਚ। ਪਹਿਲਾਂ ਸ਼੍ਰੀ ਚਾਂਦਨਾ ਕਰਨਾ ਪੈਣਾ ਸੀ, ਫਿਰ ਦਾਤੂ ਦਾਸੂ ਨਾਲ, ਮੋਹਨ ਮੋਹਰੀ ਨਾਲ, ਪਿਰਥੀ ਚੰਦ ਦੇ ਨਾਲ, ਏਦਾਂ ਕਿਉਂਕਿ ਸਰੀਕਾ ਵਿੱਚੋਂ ਹੀ ਤਾਂ ਸਰੀਕੇ ਦੇ ਵਿੱਚ ਖੜੇ ਹੋ ਗਏ ਆਪਣੇ ਪੁੱਤ ਜਿਹੜੇ ਆ, ਉਹਨਾਂ ਨਾਲ ਕੰਪਰੋਮਾਈਜ਼ ਕਰਨ ਦੀ ਬਜਾਏ ਨਾ ਗੁਰੂ ਪਾਤਸ਼ਾਹ ਨੇ ਸਾਰਾ ਕੁਛ ਉਜਾੜ ਕੇ ਨਵੇਂ ਸਿਰਿਓਂ ਬਣਾਉਣਾ ਸ਼ੁਰੂ ਕਰਤਾ। ਹਰੇਕ ਵਾਰੀ ਢਾਉਂਦੇ ਆ, ਹਰੇਕ ਵਾਰੀ ਨਵਾਂ ਬਣਾਉਂਦੇ ਆ, ਹਰੇਕ ਵਾਰੀ ਢਾਉਂਦੇ ਫਿਰ ਉਹਨੂੰ ਢਾਉਂਦੇ, ਉਸੇ ਬਣੇ ਨੂੰ ਢਾਉਂਦੇ ਆ, ਫਿਰ ਨਵਾਂ ਬਣਾਉਂਦੇ ਆ, ਫਿਰ ਢਾਉਂਦੇ ਆ, ਫਿਰ ਬਣ ਮਤਲਬ ਨਾ। ਜਿਹਦੇ ਇੱਕ ਕਹਾਣੀ ਛੋਟੇ ਹੁੰਦੇ ਪੜ੍ਹਦੇ ਹੋਵਾਂਗੇ, ਤੁਸੀਂ ਪੜ੍ਹੀ ਹੋਣੀ ਹੈ, ਵੀ ਜਿਹੜੀ ਇੱਕ ਜਿਹੜੀ ਮੱਕੜੀ ਹੈ ਸਪਾਈਡਰ, ਵੀ ਏਦਾਂ ਤਾਂ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਏਦਾਂ ਚੜ੍ਹਦੀ ਜਿਹੜੀ ਡਿੱਗ ਪੈਂਦੀ ਹੈ, ਫਿਰ ਚੜ੍ਹਦੀ ਹੈ, ਫਿਰ ਡਿੱਗ, ਬੰਦਾ ਦੇਖਦਾ ਸੀ ਏਦਾਂ ਕੋਈ ਨਿਰਾਸ਼ ਹੋ ਕੇ ਪਿਆ ਸੀਗਾ ਕੋਈ, ਤੇ ਉਹਨੂੰ ਦੇਖਦਾ ਵੀ ਸੱਤ ਅੱਠ ਵਾਰੀ ਟਰਾਈ ਕੀਤੀ, ਅੱਠਵੀਂ ਨੌਵੀਂ ਵਾਰੀ ਚੜ੍ਹ ਗਈ ਉਹ, ਤੇ ਉਹਨੂੰ ਏਦਾਂ ਉਹਦੇ ਤੋਂ ਏਦਾਂ ਇੰਸਪੀਰੇਸ਼ਨ ਮਿਲੀ ਕਰਕੇ, ਵੀ ਜੇ ਇੰਨੀ ਵਾਰੀ ਟਰਾਈ ਕੀਤੀ ਜਾ ਸਕਦੀ ਵਾਰੀ ਵਾਰੀ, ਟਰਾਈ ਟਰਾਈ ਅਗੇਨ ਵਾਲਾ ਜਿਹੜਾ ਕਹਾਣੀ ਆਉਂਦੀ ਸੀਗੀ, ਫਿਰ ਉਹਨੇ ਵੀ ਦੁਬਾਰਾ ਟਰਾਈ ਕੀਤੀ ਤੇ ਆਪਣੀ ਜ਼ਿੰਦਗੀ ਸਕਸੈਸ ਹੋਇਆ। ਚਲੋ ਇਹ ਜਿਹੜੀ ਕਹਾਣੀ ਹੈ ਨਾ, ਇਹ ਤੁਸੀਂ ਕਿੱਦਾਂ ਇੰਸਪਾਇਰ ਹੋਣਾ ਆਪਣੇ ਆਪ ਤੋਂ, ਇਹ ਜਿੱਦਾਂ ਗੁਰੂ ਪਾਤਸ਼ਾਹ ਦੀ ਤੁਸੀਂ ਦੇਖਦੇ ਆ ਇਸ ਚੀਜ਼ ਨੂੰ, ਇਹਨਾਂ ਸਾਰੀ ਗੱਲ ਹੈਗੀ ਨਜ਼ਰੀਏ ਤੇ, ਜਿਹੜੀ ਗੱਲ ਸਾਰਾ ਦਾ ਸਾਰਾ ਜ਼ੋਰ ਰੇਡੀਓ ਵਿਰਸਾ ਦੀ ਸਾਰੀ ਟੀਮ ਦਾ ਇਸ ਗੱਲ ਦੇ ਉੱਪਰ ਲੱਗਿਆ ਹੋਇਆ ਕਿ ਸਾਡਾ ਨਜ਼ਰੀਆ ਜਿਹੜਾ ਉਹ ਕਲੀਅਰ ਹੋਵੇ, ਬਿਲਕੁਲ ਘਟਨਾਵਾਂ ਨੂੰ ਦੇਖਣ ਦਾ ਜਿਹੜਾ ਨਜ਼ਰੀਆ ਹੈ ਨਾ ਉਹ ਗੁਰਮਤ ਵਾਲਾ ਹੋਣਾ ਚਾਹੀਦਾ। ਉਸ ਨਜ਼ਰੀਏ ਜਦੋਂ ਥੋੜਾ ਸੀ ਨਜ਼ਰੀਆ ਬਣਾ ਲਿਆ, ਜਦੋਂ ਸਪੋਜ਼ ਕਰੋ ਇੱਕ ਜਦੋਂ ਐਗਜ਼ਾਮਪਲ ਲਈਏ ਆਪਾਂ, ਮੰਨ ਲਓ ਗੁਰਬਖਸ਼ ਸਿੰਘ ਵਾਲੀ, ਉਦਾਂ ਤਾਂ ਕਈਆਂ ਨੂੰ ਇਰੀਟੇਸ਼ਨ ਬਹੁਤ ਹੁੰਦੀ ਹੈ ਇਹਨਾਂ ਐਗਜ਼ਾਮਪਲਾਂ ਤੋਂ, ਕਹਿੰਦੇ ਵੀ ਹਰੇਕ ਵਾਰੀ ਉਹ ਛੇੜ ਲੈਂਦੇ ਆ, ਮੋਟੀ ਹੈ ਨਾ ਸਮਝ ਆ ਜਾਂਦੀ ਹੈ, ਛੋਟੀਆਂ ਵੀ ਬਥੇਰੀਆਂ ਦਿੱਤੀਆਂ ਜਾ ਸਕਦੀਆਂ, ਪਰ ਇਹ ਮੋਟੀ ਜੀ ਐਗਜ਼ਾਮਪਲ ਇਸ ਕਰਕੇ ਸੌਖੀ ਸਮਝ ਆ ਜਾਂਦੀ ਹੈ। ਹੁਣ ਜੇ ਗੁਰਬਖਸ਼ ਸਿੰਘ ਜਦੋਂ ਬੈਠਾ ਭੁੱਖ ਹੜਤਾਲ ਦੇ ਉੱਤੇ, ਉੱਥੇ ਜਿਹੜਾ ਸਿੱਖੀ ਨਜ਼ਰੀਆ ਹੈ ਨਾ, ਇਹ ਗੋਲਡੀ ਹਰੇ ਵੀ ਮੰਨ ਗਏ, ਬਲਰਾਜ ਹਰੇ ਵੀ ਮੰਨ ਗਏ ਇਸ ਗੱਲ ਨੂੰ ਵੀ ਸਿੱਖ ਨਜ਼ਰੀਏ ਦੇ ਹਿਸਾਬ ਨਾਲ ਉਹ ਠੀਕ ਨਹੀਂ ਸੀ ਉਹਦੀ, ਬਿਲਕੁਲ ਉਹ ਤਾਂ ਉਹਨਾਂ ਨੇ ਗੁਰਮਤ ਦਾ ਵੀ ਉਦਾਹਰਣ ਦਿੱਤੀ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਗੁਰਮਤ ਦੇ ਹਿਸਾਬ ਨਾਲ ਵੀ ਠੀਕ ਨਹੀਂ ਸੀਗਾ, ਤੇ ਉਦਾਂ ਵੀ ਜਿਹੜਾ ਹੈ ਨਾ ਤੁਸੀਂ ਜਦੋਂ ਨਜ਼ਰੀਆ ਸਿੱਖਾਂ ਵਾਲਾ ਲੈਣਾ ਵੀ ਸਿੱਖ ਹੁਣ ਇੱਕ ਪਾਸੇ ਅਸੀਂ ਆਪਣੀ ਖੁਸ਼ੀ ਦੇ ਨਾਲ ਜਿਹੜਾ ਹੈ ਨਾ ਉਹ
ਜਾ ਕੇ ਜੇਲ੍ਹਾਂ ਦੇ ਵਿੱਚ ਬੰਦਿਆਂ ਨੇ ਆਪਣੇ ਜਿਹੜੇ ਆ ਡਿਸੀਜਨ ਲਿੱਤੇ ਆ ਉਹਦੇ ਅਵਜ ਦੇ ਵਿੱਚ ਜੇਲ੍ਹਾਂ ਜਿਹੜੀਆਂ ਕਬੂਲ ਕੀਤੀਆਂ। ਬਿਲਕੁਲ ਉਦੋਂ ਬਾਅਦ ਫਰਿਆਦੀ ਹੋਣਾ ਜਿਹੜਾ ਉਹ ਸਿੱਖ ਦਾ ਜਿਹੜਾ ਕਿਤੇ ਵੀ ਇਹ ਕਿਰਦਾਰ ਨੀਗਾ ਇੱਕ। ਹੁਣ ਜਦੋਂ ਪਿਛਲਾ ਇਤਿਹਾਸ ਵੀ ਦੇਖਦੇ ਹੋ ਤੁਸੀਂ ਹਾਂਜੀ ਤਾਂ ਤੁਹਾਡਾ ਨਜ਼ਰੀਆ ਇੱਥੋਂ ਕਲੀਅਰ ਹੁੰਦਾ ਵੀ ਸਾਡਾ ਕਿਸੇ ਵੀ ਹਾਲਤ ਦੇ ਵਿੱਚ ਏਦਾਂ ਭੁੱਖ ਹੜਤਾਲ ਤੇ ਬੈਠ ਕੇ ਫਰਿਆਦੀ ਹੋਣਾ ਕੌਮ, ਜੇ ਤੁਹਾਨੂੰ ਲੱਗਦਾ ਵੀ ਸਜ਼ਾਵਾਂ ਪੂਰੀਆਂ ਹੋ ਗਈਆਂ ਤੁਸੀਂ ਕਾਨੂੰਨੀ ਲੜਾਈ ਲੜ ਲਓ, ਬਿਲਕੁਲ ਕਿਸੇ ਤਰੀਕੇ ਦੇ ਨਾਲ ਜਿੱਦਾਂ ਲੜੀ ਜਾ ਸਕਦੀ ਹੈ। ਤੁਹਾਨੂੰ ਕਾਨੂੰਨੀ ਲੜਾਈ ਲਾ ਕੇ ਜਦੋਂ ਇਹ ਪਤਾ ਲੱਗ ਗਿਆ ਵੀ ਨਹੀਂ ਸਰਕਾਰਾਂ ਨੇ ਵਿੱਚ ਲੂਪ ਹੋਲ ਰੱਖੇ ਹੋਏ ਆ, ਉਹਨਾਂ ਲੂਪ ਹੋਲਾਂ ਰਾਹੀਂ ਜਿਹੜੇ ਆ ਉਹ ਸਾਨੂੰ ਸਾਡੇ ਬੰਦਿਆਂ ਨੂੰ ਕਦੇ ਨੀ ਛੱਡਣਗੇ, ਫਿਰ ਤੁਸੀਂ ਜਿਹੜੀ ਆ ਆਪਣੀ ਤਿਆਰੀ ਉਸ ਹਿਸਾਬ ਨਾਲ ਕਰੋ, ਬੰਦਿਆਂ ਨੂੰ ਉਸ ਤਰੀਕੇ ਨਾਲ ਤਿਆਰ ਕਰੋ ਵੀ ਜੇ ਤਾਂ ਤੁਸੀਂ ਇੱਦਾਂ ਹਾਂਜੀ ਕੰਮ ਕਰਦੇ ਕਰਦੇ ਜੇ ਕਿਤੇ ਤੁਹਾਨੂੰ ਇਸ ਤਰੀਕੇ ਦੇ ਨਾਲ ਤੁਹਾਨੂੰ ਜੇਲ੍ਹ ਦੇ ਵਿੱਚ ਜਾਣਾ ਪੈ ਜੇ ਜਾਂ ਤੁਹਾਡੇ ਕਿਤੇ ਨਾ ਕਿਤੇ ਤੁਹਾਨੂੰ ਕੋਈ ਏਦਾਂ ਨੁਕਸਾਨ ਹੋਵੇ, ਜਿਹੜਾ ਬੰਦਾ ਝੱਲਣ ਵਾਸਤੇ ਤਿਆਰ ਹੈ ਉਹ ਬੰਦਾ ਕੰਮ ਕਰੇ, ਨਹੀਂ ਤਾਂ ਬੰਦਾ ਕੰਮ ਨਾ ਕਰੇ। ਬਿਲਕੁਲ ਹੁਣ ਨਜ਼ਰੀਆ ਤਾਂ ਇਹ ਦੇਣਾ ਬਣਦਾ ਸੀਗਾ ਸਾਡਾ, ਹੁਣ ਬੰਦਿਆਂ ਨੂੰ ਸ਼ਾਇਦ ਅੱਧ ਪਚੱਧੀ ਸਮਝ ਵੀ ਆ ਗਈ ਹੋਣੀ ਆ ਉਦੋਂ ਜਦੋਂ ਕੱਲ ਵੀ ਵੀਰ ਦਾ ਫੋਨ ਆਇਆ ਸੀਗਾ ਧੁੰਦਾ ਜੀ ਹਰਿਆਂ ਦੀ ਸਿਫਾਰਿਸ਼ ਲੈ ਕੇ ਜਿਹੜਾ ਆਇਆ ਸੀ, ਹੁਣ ਧੁੰਦਾ ਜੀ ਹਰਿਆਂ ਨੂੰ ਇਹ ਗੱਲ ਦੀ ਸਮਝ ਸੀਗੀ, ਜਦੋਂ ਗੁਰਬਖਸ਼ ਸਿੰਘ ਕੋਲ ਗਏ ਆ ਉਦੋਂ ਭਾਜੀ ਹਰਾਂ ਨਾਲ ਗੱਲਾਂ ਹੋਈਆਂ, ਉਹ ਮੰਨਦੇ ਸੀ ਵੀ ਗੁਰਬਖਸ਼ ਸਿੰਘ ਪਖੰਡ ਕਰੀ ਜਾਂਦਾ ਬੈਠਾ ਉੱਥੇ ਜੀ, ਪਰ ਹੁਣ ਪੰਗਾ ਕੀ ਪੈ ਗਿਆ ਉੱਥੇ ਵੀ ਜੇ ਨਾ ਗਏ ਤਾਂ ਲੋਕੀ ਕੀ ਕਹਿਣਗੇ, ਨਜ਼ਰੀਏ ਨੂੰ ਲੱਗ ਗਿਆ ਨਾ ਤੁਹਾਡੀ ਨੂੰ ਲੱਗ ਗਈ ਨਾ ਸਿਉਂਕ ਉੱਥੇ, ਤੁਸੀਂ ਹੁਣ ਤੁਸੀਂ ਸੋਚ ਹੀ ਨੀ ਸਕਦੇ ਜਿਹੜੀ ਗੱਲ ਤੁਸੀਂ ਸੋਚਣ ਲੱਗੇ ਸੀ, ਗੁਰਮਤ ਨੇ ਜਿਹੜਾ ਤੁਹਾਨੂੰ ਚੀਜ਼ ਦਿੱਤੀ ਤੁਹਾਡੇ ਅੰਦਰ ਪਾਈ ਸੀਗੀ, ਗੁਰੂ ਕਹਿੰਦਾ ਵੀ ਨਹੀਂ ਇਹ ਬੰਦਾ ਠੀਕ ਨੀ ਕਰਦਾ, ਬਿਲਕੁਲ ਗੁਰੂ ਜਿਹੜਾ ਗਿਆਨ ਨੂੰ ਅਸੀਂ ਗੁਰੂ ਮੰਨਦੇ ਹਾਂ ਨਾ, ਹਾਂਜੀ ਜਿਹੜਾ ਗਿਆਨ ਰੂਪੀ ਗੁਰੂ ਸਾਡੇ ਵਿੱਚ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਇਹ ਦਿੱਤੀ ਵੀ ਧੁੰਦਾ ਸਿਆ ਨਾ ਜਾਈ ਇੱਥੇ, ਬੰਦਾ ਠੀਕ ਨੀ ਗਾ ਇਹ ਬੰਦਾ ਗਲਤ ਹੈ, ਇਹ ਕੋਈ ਸਾਡਾ ਹੱਕ ਨੀ ਬਣਦਾ ਇੱਦਾਂ ਪੜਤਾਲਾਂ ਦੇ ਬੈਠਣ ਦਾ। ਹਾਂਜੀ ਹੁਣ ਗਿਆਨ ਨੂੰ ਸਿੱਕੇ ਟੰਗ ਕੇ ਕਿਹਨੂੰ ਪਹਿਲ ਦਿੱਤੀ ਗਈ, ਲੋਕਾਂ ਨੂੰ ਵੀ ਲੋਕੀ ਕੀ ਕਹਿਣਗੇ ਹਜੇ ਜੇ ਮੈਂ ਨਾ ਗਿਆ ਤਾਂ। ਹਾਂਜੀ ਹੁਣ ਪ੍ਰੋਬਲਮ ਇਹ ਹੈ ਵੀ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਗਿਆਨ ਹੈ ਨਾ ਗਿਆਨ ਨੇ ਨੀ ਸਾਨੂੰ ਕੁਛ ਦੇਣਾ ਗਾ, ਲੋਕਾਂ ਨੇ ਦੇਣਾ। ਹੁਣ ਹੱਥਾਂ ਕੰਨੀ ਕਿਸੇ ਤੁਸੀਂ ਗਿਆਨ ਦੇ ਹੱਥਾਂ ਕੰਨੀ ਨੀ ਦੇਖ ਰਹੇ, ਤੁਸੀਂ ਲੋਕਾਂ ਦੇ ਹੱਥਾਂ ਕੰਨੀ ਦੇਖਦੇ ਹੋ, ਤੁਹਾਡੇ ਨਜ਼ਰੀਏ ਨੂੰ ਨਾ ਉਦੋਂ ਤੁਹਾਨੂੰ ਜਿਹੜੀ ਉਹ ਆਪਾਂ ਮੱਕੜੀ ਵਾਲੀ ਗੱਲ ਕੀਤੀ ਸੀਗੀ ਸਪਾਈਡਰ ਵਾਲੀ, ਉਹ ਕਹਾਣੀ ਸੁਣਾਈ ਜਾਂਦੀ ਹੈ, ਉਦੋਂ ਤੁਹਾਨੂੰ ਗੁਰੂ ਸਾਹਿਬਾਨਾਂ ਦਾ ਇਤਿਹਾਸ ਪੜ੍ਹਨਾ ਪੈਂਦਾ, ਉਦੋਂ ਤੁਹਾਨੂੰ ਯਾਦ ਕਰਨਾ ਪੈਂਦਾ ਵੀ ਹੱਥੀਂ ਵਸਾਇਆ ਫਿਰ ਅਜਾੜਿਆ, ਫਿਰ ਵਸਾਇਆ ਫਿਰ ਅਜਾੜਿਆ, ਫਿਰ ਵਸਾਇਆ ਫਿਰ ਅਜਾੜਿਆ। ਬਿਲਕੁਲ ਕਿੰਨੇ ਸ਼ਹਿਰ ਵਸਾ ਕੇ ਗੁਰੂ ਪਾਤਸ਼ਾਹ ਜੀ ਨੇ ਹੱਥੀ ਅਜਾੜੇ ਆ, ਉਹਨਾਂ ਨੇ ਪ੍ਰਵਾਹ ਨੀ ਕੀਤੀ ਇਸ ਗੱਲ ਦੀ ਵੀ ਲੋਕੀ ਮੈਨੂੰ ਕੀ ਕਹਿਣਗੇ ਵੀ ਹੈ ਤੂੰ ਕਮਲਾ ਹੋ ਗਿਆ, ਇੰਨੀ ਮਿਹਨਤ ਕਰਕੇ ਆਪਾਂ ਸ਼ਹਿਰ ਵਸਾਈਦਾ, ਸ਼ਹਿਰ ਵਸਾਉਣਾ ਇੱਕ ਨਾ ਸੰਸਥਾ ਖੋਲਣ ਲੱਗੇ ਵੀ ਬੰਦੇ ਦੀ ਭਿਆ ਹੋ ਜਾਂਦੀ ਹੈ। ਬਿਲਕੁਲ ਇੱਕ ਸੰਸਥਾ ਜਦੋਂ ਅਟਾਹੂ ਦੇ ਵਿੱਚ ਇੱਕੋ ਗੁਰਦੁਆਰਾ ਹੁੰਦਾ ਸੀਗਾ ਭਾਜੀ ਹਰੇ ਜਦੋਂ ਇੱਥੇ ਆਏ ਛੱਡ ਕੇ, ਉਦੋਂ ਵੀ ਲੋਕਾਂ ਨੇ ਨਾ ਇਹ ਗੱਲ ਹਜੇ ਤੱਕ ਮੈਂ ਜਦੋਂ ਅਸੀਂ ਮੀਟਿੰਗਾਂ ਜਾਂਦੇ ਰਹੇ ਲੋਕੀ ਮਿਹਣੇ ਮਾਰਦੇ ਰਹੇ ਆ ਵੀ ਤੁਸੀਂ ਬਣਿਆ ਬਣਾਇਆ ਛੱਡ ਕੇ ਆ ਗਏ ਉੱਥੋਂ, ਕਿਉਂਕਿ ਇਹ ਆਮ ਮੰਨਿਆ ਗਿਆ ਜਿਹਦੇ ਉੱਤੇ ਤੁਸੀਂ ਮਿਹਨਤ ਕਰਕੇ ਬਣਾਇਆ ਉਹਨੂੰ ਛੱਡ ਨੀ ਸਕਦੇ ਤੁਸੀਂ ਇੱਦਾਂ ਕਰਕੇ। ਹੁਣ ਇਹ ਗੱਲ ਜਿਹੜੀ ਹੈ ਗੁਰੂ ਪਾਤਸ਼ਾਹ ਨੂੰ ਵੀ ਗੱਲ ਕਹੀ ਹੋਣੀ ਹੈ ਵੀ ਤੁਸੀਂ ਹੱਥੀ ਸੰਸਥਾ ਬਣਾਉਣ ਲਿਆ ਕਿੰਨਾ ਜ਼ੋਰ ਆਉਂਦਾ, ਸ਼ਹਿਰ ਵਸਾਉਣਾ ਯਾਰ, ਅੱਡ ਅੱਡ ਕਿੱਤਿਆਂ ਤੋਂ ਬੰਦੇ ਲਿਆ ਕੇ ਵਸਾਉਣੇ ਆ ਉੱਥੇ, ਸਾਰੀ ਬਾਉਂਡਰੀ ਹੁੰਦੀ ਆ ਉਹਦੀ, ਸਾਰਾ ਕੁਛ ਉੱਥੇ ਧਿਆਨ ਚ ਰੱਖ ਕੇ ਖੇਤਾਂ ਨੂੰ ਜਾਂਦੇ ਰਸਤੇ ਬਣਾਏ ਜਾਂਦੇ ਪਗਡੰਡੀਆਂ ਬਣਾਈਆਂ, ਕੁਛ ਕਿੰਨਾ ਕੁਛ ਕੀਤਾ ਹੋਣਾ, ਖੂਹ ਪੱਟੇ ਹੋਣੇ, ਪਾਣੀ ਦਾ ਪ੍ਰਬੰਧ ਕੀਤਾ ਹੋਣਾ ਉੱਥੇ, ਬਿਲਕੁਲ ਕਿੰਨਾ ਕੁਛ ਕੀਤਾ ਤੇ ਹੱਥੀਂ ਛੱਡ ਕੇ ਫਿਰ ਚਲੇ ਗਏ ਅਗਲੇ ਗੁਰੂ ਪਾਤਸ਼ਾਹ ਨੂੰ ਕਹਿਤਾ ਕੋਈ ਗੱਲ ਨੀ। ਹੁਣ ਇਹ ਚੀਜ਼ ਜਿਹੜੀ ਨਾ ਜਦੋਂ ਜੇ ਇਹ ਕਹਾਣੀਆਂ ਇਹ ਕਥਾ ਕਹਾਣੀਆਂ ਜਿਹੜੀਆਂ ਇਹ ਇਕੱਲੀਆਂ ਸਟੇਜਾਂ ਤੇ ਸੁਣਾਉਣ ਵਾਸਤੇ ਨੀਗੀਆਂ, ਬਿਲਕੁਲ ਇਹ ਸਾਡੇ ਵਾਸਤੇ ਹੈ ਵੀ ਸਾਨੂੰ ਆਪਣੇ ਆਪ ਦੇ
ਦੇ ਵਿੱਚ ਹੌਸਲਾ ਮਿਲੇ ਵੀ ਜੇ ਨਹੀਂ ਪਰਵਾਹ ਯਾਰ ਉਹਨਾਂ ਲੋਕਾਂ ਦੀ ਸਾਨੂੰ, ਉਹ ਲੋਕਾਂ ਤੋਂ ਕੀ ਕਰਾਉਣਾ, ਲੋਕੀ ਸਾਡਾ, ਅਸੀਂ ਜਦੋਂ ਰੇਡੀਓ ਤੇ ਕਹੀਦਾ ਨਾ ਇਹ ਗੱਲ ਵੀ ਜਿਹੜਾ ਬੰਦਾ ਸਾਡੇ ਨਜ਼ਰੀਏ ਨੂੰ ਨਹੀਂ ਸਮਝ ਪਾ ਰਿਹਾ ਗਾ, ਜਿਹੜਾ ਬੰਦਾ ਜਿੱਦਾਂ ਸਾਡੇ ਵਿਰੋਧੀ ਨਜ਼ਰੀਏ ਵਾਲੇ ਸੋਚਦੇ ਉਦਾਂ ਸੋਚਦਾ, ਉਹ ਸਾਨੂੰ ਆ ਕੇ ਭਾਵਾਂ ਲੱਖ ਵਾਰੀ ਕਵੇ ਭਾਜੀ ਮੈਂ ਤੁਹਾਡਾ ਪ੍ਰੋਗਰਾਮ ਸੁਣਦਾ ਬੜੇ ਚਿਰ ਤੋਂ ਸੁਣਦਾ ਮੈਨੂੰ ਬੜਾ ਚੰਗਾ ਲੱਗਦਾ, ਪਰ ਆਹ ਗੱਲ ਜਦੋਂ ਪਰ ਕਹਿ ਦਿੰਦਾ ਨਾ ਉਹ ਬੰਦਾ ਸਾਡੇ ਕਿਸੇ ਕੰਮ ਦਾ ਨਹੀਂ ਗਾ, ਬਿਲਕੁਲ, ਕਿਉਂਕਿ ਜਾਂ ਤਾਂ ਉਹ ਵੇਟ ਕਰੇ ਆਪਣਾ ਨਜ਼ਰੀਆ ਬਣਨ ਦਾ। ਹਾਂਜੀ, ਹੁਣ ਅਸੀਂ ਜਿਹੜਾ ਨਾ ਉਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰੀ ਦੀ ਗੀ, ਸਾਨੂੰ ਪਤਾ ਗੁਰੂ ਪਾਤਸ਼ਾਹ ਨੇ ਤਾਂ ਸ਼ਹਿਰ ਲਟਾਤੇ ਯਾਰ, ਜੇ ਸਾਨੂੰ ਦੋ ਸਰੋਤੇ ਲਟਾਉਣੇ ਪੈ ਜਾਣਗੇ ਤਾਂ ਸਾਡਾ ਘਰ ਜਾਣਾ, ਬਿਲਕੁਲ ਬਿਲਕੁਲ। ਹੁਣ ਉਹ ਚੀਜ਼ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਇਹਨਾਂ ਬੰਦਿਆਂ ਨੂੰ ਸਮਝ ਨਹੀਂ ਪੈਂਦੀ ਇਹ, ਹੁਣ ਇਹ ਗੱਲ ਦਾ ਵੀ ਇਸ਼ੂ ਬਣਾਇਆ ਗਿਆ ਇੱਦਾਂ ਗੋਲਡੀ ਬਨਰਾਜ ਐਂਡ ਕੰਪਨੀ ਬਣੀਓ ਵੀ ਇਹ ਸਰੋਤਿਆਂ ਨੂੰ ਸਿੱਧਾ ਹੀ ਕਹਿ ਦਿੰਦੇ ਆ ਨਾ ਸੁਣੋ ਤੁਸੀਂ, ਬਿਲਕੁਲ, ਹੁਣ ਕਿਉਂਕਿ ਉਹਨਾਂ ਨੂੰ ਪਚਦੀ ਨਹੀਂ ਇਹ ਗੱਲ, ਕਿਉਂਕਿ ਉਹ ਤਾਂ ਬੰਦੇ ਭਾਲਦੇ ਫਿਰਦੇ ਆ ਇੱਦਾਂ ਰਿਕੁਐਸਟਾਂ ਭੇਜ ਭੇਜ ਕੇ ਬੁਲਾਉਂਦੇ ਆ ਤੇ ਅਗਲਾ ਕਹਿੰਦਾ ਯਾਰ ਆਏ ਨੂੰ ਤੋੜਤਾ ਇਹਨਾਂ ਨੇ। ਬਿਲਕੁਲ ਬਿਲਕੁਲ, ਜਿਹੜਾ ਜਿਹੜੀ ਤੁਸੀਂ ਨਜ਼ਰੀਏ ਦੀ ਗੱਲ ਕਰੀ ਜਾਂਦੇ ਨਾ ਜਿਹੜਾ ਅਗਲਾ ਵਿਕਾਸ ਹੋਣਾ ਆ ਉਹਦੇ ਵਿੱਚ ਸਭ ਤੋਂ ਪ੍ਰੋਬਲਮ ਵੱਡੀ ਇਹੀ ਹੋਣੀ ਆ। ਹੁਣ ਤੁਸੀਂ ਕੰਪੈਰੀਜ਼ਨ ਕਰ ਲਿਓ ਆਪਣੇ ਜਿਹੜੇ ਪੰਜਾਬੀਆਂ ਦਾ, ਖਾਸ ਕਰਕੇ ਇੰਡੀਅਨ ਸਾਰਿਆਂ ਦਾ ਜਿਹੜਾ ਨਜ਼ਰੀਆ ਆ ਤੇ ਇੱਥੋਂ ਵਾਲੇ ਲੋਕਾਂ ਦਾ, ਹੁਣ ਇੱਥੇ ਅਸੀਂ ਘਰ ਬਦਲਣ, ਮੰਨ ਲਓ ਇੱਥੇ ਆ ਕੇ ਮੰਨ ਲਓ ਘਰ ਬਦਲਣਾ ਬੰਦੇ ਨੇ, ਘਰ ਛੱਡ ਕੇ ਮੰਨ ਲਓ ਕੰਮ ਛੱਡ ਕੇ ਕਿਤੇ ਹੋਰ ਜਾਣਾ ਆ, ਸਾਰਾ ਘਰ ਬੰਦੇ ਨੇ ਆਪ ਬਣਾਇਆ ਹੋਵੇ, ਆਪ ਡਿਜ਼ਾਇਨ ਕੀਤਾ ਹੋਵੇ, ਪਰ ਜੋਬ ਦੇ ਕਾਰਨ ਜਾਂ ਕਿਸੇ ਬੱਚਿਆਂ ਦੀ ਪੜ੍ਹਾਈ ਕਾਰਨ ਕੁਛ ਵੀ, ਉਹ ਮਿੰਟ ਲਾਉਂਦਾ ਬਦਲਣ ਲੱਗਾ, ਉਹ ਕਹਿੰਦਾ ਯਾਰ ਇਸ ਏਰੀਏ 'ਚ ਨਹੀਂ, ਉਹ ਸਕੂਲ ਵਧੀਆ ਆ ਮੈਂ ਜਾਂਦਾ ਉਸ ਏਰੀਏ ਦੇ ਵਿੱਚ, ਉੱਥੇ ਜੇ ਘਰ ਲਿਆ ਉਹਨੂੰ ਤੀਜੇ ਏਰੀਏ ਜਾਣਾ ਪਵੇ ਮਿੰਟ ਲਾਉਂਦਾ ਬਦਲ ਲੈਂਦਾ। ਪਰ ਇੰਡੀਆ ਦੇ ਵਿੱਚ ਦੇਖ ਲਿਓ ਤੁਸੀਂ ਜਿਹੜਾ ਬੰਦੇ ਨੇ ਘਰ ਤਿਆਰ ਕੀਤਾ ਹੁੰਦਾ ਨਾ, ਹੁਣ ਅੱਜ ਹੁਣ ਸਾਡੀਆਂ ਫਿਲਮਾਂ ਦੇ ਵਿੱਚ ਵੀ ਜਿਹੜੀਆਂ ਪੰਜਾਬੀ ਆਉਂਦੀਆਂ, ਹੁਣ ਉਹ ਪਾਕਿਸਤਾਨ ਦੇ ਵੀ ਜਿਹੜੇ ਸੀਨ ਪੇਸ਼ ਕਰਦੇ ਆ, ਹਾਏ ਹਾਏ ਸਾਡਾ ਇੱਥੇ ਗੁੱਲੀ ਡੰਡਾ ਸੀ, ਸਾਡੇ ਇੱਥੇ ਆਹ ਸੀ, ਕਿੰਨੀ ਅਟੈਚਮੈਂਟ ਉਹਦੇ ਨਾਲ ਸ਼ੋ ਕਰੀ ਜਾਂਦੇ ਆ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਵੀ ਹੈਗੇ ਆ। ਹੁਣ ਉਹਨਾਂ ਨੂੰ ਫਿਕਰ, ਹੁਣ ਜਿਹੜੇ ਸੱਭਿਆਚਾਰ ਸੰਭਾਲਣ ਦਾ ਜਿਹੜਾ ਠੇਕਾ ਜਿਹਾ ਲੈ ਰੱਖਿਆ ਆ, ਉਹ ਕੀ ਕਰੀ ਜਾਂਦੇ, ਪੁਰਾਣੇ ਹਲ ਵੀ ਆਏ, ਸਾਡੇ ਹਲ ਕਿੱਧਰ ਗਏ, ਸਾਡੀਆਂ ਤਵੀਆਂ ਕਿੱਧਰ ਗਈਆਂ। ਹੁਣ ਉਹ ਚੀਜ਼ਾਂ ਨਾਲ ਜਦੋਂ ਅਟੈਚਮੈਂਟ ਬਣਾ ਕੇ ਬਹਿ ਗਏ ਨਾ, ਉਹ ਇਹ ਨਹੀਂ ਸੋਚ ਰਹੇ ਵੀ ਜਿਹੜੀਆਂ ਇਹ ਚੀਜ਼ਾਂ ਸੀਗੀਆਂ ਉਸ ਸਮੇਂ ਦੇ ਅਕੋਰਡਿੰਗਲੀ ਠੀਕ ਸੀਗੀਆਂ, ਪਰ ਅੱਜ ਦੇ ਸਮੇਂ ਦੇ ਅਕੋਰਡਿੰਗਲੀ ਠੀਕ ਨਹੀਂ ਹੋ ਰਹੀਆਂ ਗੀਆਂ। ਅੱਜ ਦੇ ਸਮੇਂ ਦੇ ਅਕੋਰਡਿੰਗਲੀ ਤੁਹਾਨੂੰ ਅੱਜ ਦੇ ਜਿਹੜੇ ਜਿੱਦਾਂ ਦੇ ਸੰਦ ਚਾਹੀਦੇ ਆ ਉਹ ਤੁਹਾਨੂੰ ਵਰਤਣੇ ਪੈਣੇ ਆ। ਜੇ ਤੁਸੀਂ ਉਹਨਾਂ ਨਾਲ ਹੀ ਅਟੈਚਮੈਂਟ ਰਹਿ ਕੇ ਮਤਲਬ ਉਹਨਾਂ ਨਾਲ ਹੀ ਰੱਖੀ ਚੱਲੋਗੇ, ਫਿਰ ਤੁਸੀਂ ਦੁਨੀਆਂ ਦੇ ਨਾਲ ਨਹੀਂ ਕਦੇ ਰਲ ਸਕਦੇ, ਕਿਉਂਕਿ ਉਹ ਇੱਕ ਚੀਜ਼ ਨਾਲ ਬੰਨੇ ਪਏ ਆ। ਤਾਂ ਹੀ ਕਰਕੇ ਉਹਨਾਂ ਨੂੰ ਜਿਹੜੀ ਅੱਜ ਨਵੀਂ ਚੀਜ਼ ਆਉਂਦੀ ਉਹਨੂੰ ਅਪਣਾਉਣ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਇੱਦਾਂ ਹੀ ਸਾਡੇ ਜਿਹੜੇ ਜਾਗਰੂਕ ਬੰਦੇ ਸੀ ਨਾ, ਜਿੱਦਾਂ ਤੁਸੀਂ ਪਹਿਲਾਂ ਆਪਾਂ ਸਟਾਰਟਿੰਗ ਪ੍ਰੋਗਰਾਮ ਦੀ ਗੱਲ ਕੀਤੀ ਸੀ, ਪਹਿਲਾਂ ਸਾਧਾਂ ਨਾਲ ਜੁੜ ਗਏ, ਸਾਧਾਂ ਤੋਂ ਬਾਅਦ ਪ੍ਰਚਾਰਕਾਂ ਨਾਲ ਜੁੜ ਗਏ, ਪ੍ਰੋਬਲਮ ਕੀ ਆਏਗੀ ਵੀ ਉੱਥੇ ਜੁੜੇ ਹੀ ਬੈਠੇ ਰਹੇ ਆ, ਕਿਉਂਕਿ ਜਿੱਦਾਂ ਸਾਧਾਂ ਦੇ ਚੇਲਿਆਂ ਨੂੰ ਵੀ ਦੁੱਖ ਲੱਗਦਾ ਸੀ ਨਾ ਵੀ ਜਦੋਂ ਸਾਡੇ ਬਾਬੇ ਨੂੰ ਕੁਛ ਕਹਿੰਦੇ ਤਾਂ ਹਾਏ ਹਾਏ ਆਹ ਇਦਾਂ ਇਦਾਂ ਕਿੱਦਾਂ ਕਹਿਤਾ ਸਾਡੇ ਬਾਬੇ ਨੂੰ, ਹੁਣ ਉਹ ਜਿਹੜੇ ਸਾਧਾਂ ਚੋਂ ਮਾੜੇ ਮੋਟੇ ਨਿਕਲ ਕੇ ਆ ਕੇ ਪ੍ਰਚਾਰਕਾਂ ਦੇ ਮੂਹਰੇ ਬੈਠੇ ਸੀ, ਜਦੋਂ ਇਹਨਾਂ ਤੇ ਵੀ ਜਦੋਂ ਆ ਕੇ ਬੰਦਾ ਸਵਾਲ ਕਰਦਾ ਆ ਉਦੋਂ ਫਿਰ ਇਹਨਾਂ ਨੂੰ ਉਹੀ ਦੁੱਖ ਲੱਗਦਾ ਆ। ਪ੍ਰੋਬਲਮ ਕੀ ਹੋਈ ਕਿ ਸਮੇਂ ਦੇ ਨਾਲ ਨਹੀਂ ਰਲ ਰਹੇ ਹੈਗੇ ਉਹ, ਉਹਨਾਂ ਦੀ ਅਟੈਚਮੈਂਟ ਬਣੀ ਹੋਈ ਹੈ ਪਹਿਲਾਂ ਤਾਂ ਉਹਨਾਂ ਚੀਜ਼ਾਂ ਦੇ ਨਾਲ, ਅਗਲੇ ਸੋਚਦੇ ਯਾਰ ਵੀ ਇੰਨਾ ਪ੍ਰਚਾਰਕਾਂ ਕਰਕੇ ਅਸੀਂ ਸੁਧਰੇ ਆ, ਇੰਨਾ ਹੁਣ ਬਲਰਾਜ ਨੇ ਉਹਨੇ ਵੀ ਗਿੱਠ ਲੰਮਾ ਲੇਖ ਲਿਖਤਾ ਵੀ ਮੈਂ ਬਾਬੇ ਪੰਥ ਪ੍ਰੀਤ ਕਰਕੇ ਤਾਂ ਬਦਲਿਆ ਆ, ਮੈਨੂੰ ਤਾਂ ਕੁਛ ਪਤਾ ਨਹੀਂ ਇਸ ਚੀਜ਼ ਬਾਰੇ, ਹੁਣ ਜੇ ਉਹਦੇ ਬਾਰੇ ਮੈਂ ਇੱਦਾਂ ਕੁਛ ਲਿਖਦਾ ਤਾਂ ਨਹੀਂ ਨਹੀਂ ਇਹ ਨਹੀਂ ਹੋ ਸਕਦਾ ਗਾ। ਹੁਣ ਉਹ ਚੀਜ਼ ਜਿਹੜੀ ਉਹਨਾਂ ਦੀ ਅਟੈਚਮੈਂਟ ਸੀਗੀ ਉਹ ਉਹਨਾਂ ਨੂੰ ਅੱਜ ਦੇ ਸਮੇਂ ਦੇ ਨਾਲ ਰਲ ਨਹੀਂ ਦੇ ਰਹੀ ਕਿ ਜਿਹੜੀਆਂ ਉਹ ਬਾਬੇ ਗੱਲਾਂ ਕਰ ਰਹੇ ਠੀਕ ਹੈ, ਕਿਸੇ ਸਮੇਂ ਦੇ ਹੱਦ ਦੇ ਵਿੱਚ ਜਾ ਕੇ ਉਸ ਸਮੇਂ 'ਚ ਢੁਕਵੀਆਂ ਹੋ ਸਕਦੀਆਂ, ਪਰ ਜੇ ਤੁਸੀਂ ਸਮੇਂ ਦੇ ਨਾਲ ਰਲ ਲੈਣਾ ਤੁਹਾਨੂੰ ਜਿਹੜੇ ਸਮੇਂ ਦੇ ਵਿੱਚ ਜਿਹੜੀ ਵੀ ਚੀਜ਼ ਦੀ ਰਿਕੁਆਇਰਮੈਂਟ ਹੈ ਉਹਦੇ ਨਾਲ ਰਲਣਾ ਪੈਣਾ ਆ, ਉਹ ਚੀਜ਼ ਨੂੰ ਅਪਣਾਉਣਾ ਪੈਣਾ ਆ। ਜੇਕਰ ਤੁਸੀਂ ਉਸੇ ਪਿਛਲੀ ਚੀਜ਼ ਦੇ ਨਾਲ ਅਟੈਚਮੈਂਟ ਰਹਿ ਗਏ ਫਿਰ ਤੁਸੀਂ ਉੱਥੇ ਦੇ ਉੱਥੇ ਖੜੇ ਰਹਿ ਜਾਣਾ ਆ। ਹੁਣ ਜਿਹੜਾ ਬੰਦਾ ਅੱਜ ਜਿਨ੍ਹਾਂ ਨੂੰ ਫਿਕਰ ਪਿਆ ਅਗਲਾ ਸੋਚੇ ਯਾਰ ਵੀ ਮੈਂ ਬਲਦਾਂ ਨਾਲ ਹੀ ਖੇਤੀ ਕਰਨੀ ਹੈ, ਫਿਰ ਉਹ ਅੱਜ ਦੇ ਜ਼ਿਮੀਂਦਾਰ ਦੇ ਅੱਜ ਦੇ ਜਿਹੜੇ ਐਕਸਪੈਂਸਿਸ ਆ ਅੱਜ ਜਿਹੜੇ ਖਰਚੇ ਹੋ ਰਹੇ ਆ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਜੇ ਤੁਸੀਂ ਬਲਦਾਂ ਨਾਲ ਖੇਤੀ ਕਰਨ ਲੱਗੇ ਉਹਦੇ ਨਾਲ ਕਣਕ ਕੱਢਣ ਲੱਗੇ ਤਾਂ 6-6 ਮਹੀਨੇ ਅੱਗੇ ਜ਼ਿਮੀਂਦਾਰਾਂ ਦੇ ਲੱਗ ਜਾਂਦੇ ਸੀ, ਅੱਜ ਹੁੰਦਾ 2 ਦਿਨਾਂ ਦੇ ਵਿੱਚ ਕੰਮ, ਪਰ ਅੱਜ ਦੇ ਸਮੇਂ ਦੇ ਨਾਲ ਨਹੀਂ ਤੁਸੀਂ ਰਲ ਸਕਦੇ। ਅੱਜ ਦੇ ਸਮੇਂ ਦੇ ਨਾਲ ਰਲਣ ਖਾਤਰ ਜਿਹੜਾ ਪਿੱਛੇ ਦੇ ਨਾਲ ਮਤਲਬ ਜਿਹੜਾ ਅਸੀਂ ਕੰਮ ਕਿਸੇ ਸਮੇਂ 'ਚ ਕੀਤਾ ਆ ਉਹਦੇ ਨਾਲ ਉਹ ਅਗਲਾ ਫੈਸਲਾ ਸਾਨੂੰ ਕਰਨਾ ਹੀ ਪੈਣਾ ਆ। ਨਹੀਂ ਜੀ ਬਿਲਕੁਲ, ਜਦੋਂ ਬਲਰਾਜ ਬਰੇ ਜਾਂ ਹੋਰ ਜਿਹੜਾ ਵੀ ਬੰਦਾ ਕਹਿੰਦਾ ਹੈ ਨਾ ਇਹ ਗੱਲ,
ਵੀ ਮੈਨੂੰ ਇਹਨਾਂ ਦੇ ਕਰਕੇ ਮੈਂ ਬਦਲਿਆ। ਹਾਂਜੀ, ਉਹ ਸਾਨੂੰ ਇਹ ਦੱਸੇ ਵੀ ਉਹਨੇ ਬਦਲਿਆ ਕੀ ਆਪਣੇ ਆਪ ਦੇ ਵਿੱਚ ਜੀ। ਜਦੋਂ ਉਹਨੇ ਦੱਸਣਾ ਨਾ, ਉਹਨੇ ਦੱਸਣਾ ਤੁਹਾਨੂੰ ਵੀ ਮੈਂ ਇੱਦਾਂ ਪਹਿਲਾਂ ਵਹਿਮ ਭਰਮ ਕਰਦਾ ਸੀਗਾ, ਹਾਂਜੀ, ਦਿਨ ਵਾਰ ਮੰਨਦਾ ਸੀਗਾ, ਜਾਂ ਮੈਂ ਬਾਬਿਆਂ ਨੂੰ ਏਦਾਂ ਸਮਝਦਾ ਸੀ ਵੀ ਇਹ ਕੁਛ ਦੇ ਦੇਣਗੇ, ਇੱਦਾਂ ਕਰਕੇ ਵੀ ਮੈਂ ਦੇਵੀ ਦੇਵਤਿਆਂ ਦੇ ਮੰਦਰਾਂ ਨੂੰ ਵੀ ਏਦਾਂ ਮੱਥਾ ਟੇਕ ਲੈਂਦਾ ਸੀਗਾ। ਇਹੀ ਕੁਛ ਦੱਸੂਗਾ ਬਿਲਕੁਲ ਕੀ ਬਦਲਿਆ, ਮਤਲਬ ਸਾਰਾ ਕੁਛ ਤਾਂ ਨੱਕ ਬੁੱਲ ਸਾਰਾ ਕੁਛ ਸੇਮ ਹੈ। ਹਾਂਜੀ, ਹੁਣ ਉਹਨੇ ਕੀ ਬਦਲਤਾ ਵੀ ਉਹਨੇ ਉੱਥੋਂ ਉਠਾਤਾ ਸਾਰੇ ਬੰਦਿਆਂ ਤੋਂ, ਹਾਂਜੀ, ਤੇ ਉਹਨੂੰ ਏਦਾਂ ਲਾਤਾ ਵੀ ਆਪਾਂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਇਹੀ ਕੀਤਾ, ਹਾਂਜੀ, ਇਹੀ ਬਦਲਿਆ ਉਹਨਾਂ ਨੂੰ ਜੀ। ਹੁਣ ਤੁਸੀਂ ਦੇਖੋ, ਉਹ ਕਹਿੰਦਾ ਮੇਰੇ ਕੋਈ ਬੰਦਾ ਕਹਿ ਦੋ ਜੀ ਮੇਰੇ ਨਸ਼ੇ ਛਡਾ ਤੇ, ਕੋਈ ਬੰਦਾ ਕਹਿ ਦੋ ਮੇਰੇ ਵਹਿਮ ਭਰਮ ਛਡਾ ਤੇ। ਹਾਂਜੀ, ਜੇ ਤੁਸੀਂ ਜਾ ਕੇ ਰਾਧਾ ਸਵਾਮੀਆਂ ਨੂੰ ਪੁੱਛ ਲਓ ਜਾਂ ਸਰਸੀ ਵਾਲਿਆਂ ਨੂੰ ਪੁੱਛ ਲਓ, ਹਾਂਜੀ, ਉਹਦੇ ਪ੍ਰੇਮੀਆਂ ਨੂੰ ਪੁੱਛ ਲਓ ਜੀ, ਉਹ ਵੀ ਇਹੀ ਕਹੀ ਜਾਂਦੇ ਆ। ਬਿਲਕੁਲ ਬਿਲਕੁਲ, ਵੀ ਸਾਡੇ ਬਾਬੇ ਨੇ ਸਾਡੇ ਪਿਤਾ ਜੀ ਨੇ ਸਾਡੇ ਵਹਿਮ ਭਰਮ ਛਡਾਤੇ, ਹਾਂਜੀ, ਕਿਉਂਕਿ ਉਹ ਵੀ ਵਹਿਮ ਭਰਮਾਂ ਨੂੰ ਨੀ ਮੰਨਦੇਗੇ। ਹਾਂਜੀ, ਉਹ ਵੀ ਏਦਾਂ ਜਿਹੜੇ ਸੁੱਚ ਭਿੱਟ ਨੂੰ ਨਹੀਂ ਮੰਨਦੇਗੇ। ਹਾਂਜੀ, ਉਹ ਵੀ ਨੀ ਮੰਨਦੇਗੇ, ਉਹ ਨਸ਼ੇ ਕਰਨ ਤੋਂ ਉਹ ਵੀ ਵਰਜਿਤ ਕਰਦਾ ਉਹ ਵੀ। ਹਾਂਜੀ, ਹੁਣ ਬਾਬਾ ਆਪਾਂ ਅੰਦਰ ਖਾਤੇ ਜਾ ਮਰਜ਼ੀ ਕੰਮ ਕਰੇ, ਉਹਦੇ ਨਾਲ ਹੀ ਗੱਲ ਕਰ ਰਹੇ ਆਪਾਂ। ਹਾਂਜੀ, ਗੱਲ ਕਰ ਰਹੇ ਜਿਹੜੇ ਬੰਦੇ ਫੋਲੋ ਕਰਦੇ ਆ। ਹਾਂਜੀ, ਹੁਣ ਉਹਨੇ ਬਾਬੇ ਨੇ ਕੀ ਕੀਤਾ, ਉਹਨੇ ਬਾਬੇ ਨੇ ਠਾ ਕੇ ਉਹ ਪਾਕੀ ਬੰਦਿਆਂ ਨੂੰ ਇਹਨਾਂ ਸਾਰਿਆਂ ਵਹਿਮਾਂ ਭਰਮਾਂ ਦੇ ਕੋਲੋਂ, ਹਾਂਜੀ, ਠਾ ਕੇ ਆਪਣੇ ਮੂਹਰੇ ਬਿਠਾ ਲਿਆ ਸਾਰਿਆਂ ਨੂੰ। ਬਿਲਕੁਲ, ਸਾਨੂੰ ਪ੍ਰੋਬਲਮ ਹੁੰਦੀ ਹੈ ਨਾ। ਹਾਂਜੀ, ਅਸੀਂ ਕਹਿੰਦੇ ਵੀ ਜਦੋਂ ਇਹ ਬਾਬਾ ਕਹਿੰਦਾ ਵੀ ਬਾਕੀਆਂ ਨੇ ਕੁਛ ਨੀ ਦੇਣਾ ਗਾ, ਤੇ ਇਹ ਵੀ ਕਵੇ ਵੀ ਮੈਂ ਵੀ ਨੀ ਕੁਛ ਦੇ ਸਕਦਾ ਗਾ। ਹਾਂਜੀ, ਆਪਾਂ ਇਹੀ ਕਹਿੰਦੇ ਇਸ ਗੱਲ ਦੇ ਲਈ। ਹੁਣ ਜਦੋਂ ਉਹ ਜਦੋਂ ਤੁਸੀਂ ਤੇ ਤੁਹਾਡੇ ਜਿਹੜੇ ਸਰਸੇ ਵਾਲੇ ਦੇ ਪ੍ਰੇਮੀ ਹੈ, ਹਾਂਜੀ, ਤੇ ਜਿਹੜੇ ਜਾਗਰੂਕਾਂ ਦੇ ਪ੍ਰੇਮੀ ਹੈ, ਹਾਂਜੀ, ਉਹਨਾਂ ਦੇ ਵਿੱਚ ਫਰਕ ਕੀ ਹੈ ਉਹ ਬੰਦੇ ਸਾਨੂੰ ਆਪੇ ਦੱਸ ਦੇਣਾ। ਬਿਲਕੁਲ ਬਿਲਕੁਲ, ਵੀ ਜਦੋਂ ਤੁਸੀਂ ਜੇ ਤੁਹਾਡੇ ਬਾਬੇ ਨੇ ਵੀ ਸਰਸੇ ਵਾਲੇ ਨੇ, ਹਾਂਜੀ, ਉਥੋਂ ਉਠਾ ਕੇ ਹੋਰ ਥਾਵਾਂ ਤੋਂ, ਕੋਈ ਮੜੀ ਮਸਾਨ ਤੇ ਜਾਂਦਾ ਹੋਣਾ, ਕੋਈ ਕਬਰਾਂ ਤੇ ਜਾਂਦਾ ਹੋਣਾ, ਕੋਈ ਮੰਦਰ ਜਾਂਦਾ ਹੋਣਾ, ਕੋਈ ਕਿਤੇ ਗੁਰਦੁਆਰੇ ਜਾਂਦਾ ਹੋਣਾ, ਉਹਨਾਂ ਸਾਰਿਆਂ ਨੂੰ ਉਠਾ ਕੇ ਆਪਣੇ ਮੂਹਰੇ ਬਿਠਾ ਲਿਆ ਉਹਨੇ। ਬਿਲਕੁਲ, ਹੁਣ ਸਾਡੇ ਪ੍ਰਚਾਰਕਾਂ ਨੇ ਇਹਨਾਂ ਸਾਰੇ ਡੇਰੇਦਾਰਾਂ ਤੋਂ ਕੋਈ ਮੜੀ ਮਸਾਨਾਂ ਤੇ ਜਾਂਦਾ ਹੋਣਾ, ਉਸੇ ਕੰਪੈਰੀਜ਼ਨ ਚ ਉਠਾ ਕੇ ਆਪਣੇ ਮੂਹਰੇ ਬਿਠਾ ਲਿਆ। ਬਿਲਕੁਲ, ਹੁਣ ਨਾ ਤਾਂ ਸਰਸੇ ਵਾਲਾ ਕਹਿੰਦਾ ਮੇਰੇ ਤੋਂ ਗਾਂਹ ਸੋਚੋ ਤੁਸੀਂ ਕੁਛ ਵੀ, ਮੇਰੇ ਤੋਂ ਗਾਂਹ ਨੀ ਸੋਚ ਸਕਦੇ, ਤੇ ਪ੍ਰਚਾਰਕ ਵੀ ਇਹੀ ਕਹੀ ਜਾਂਦੇ ਆ, ਪ੍ਰਚਾਰਕਾਂ ਦੇ ਚੇਲੇ ਵੀ ਇਹੀ ਕਹੀ ਜਾਂਦੇ ਆ ਵੀ ਭਾਈ ਸਾਹਿਬ ਨੇ ਜਿਹੜੀ ਗੱਲ ਕਹਿਤੀ ਬਸ ਕਹਿਤੀ, ਅੰਤ ਹੈ ਬਸ, ਉਹ ਤਾਂ ਇਦੂ ਗੱਲ ਥੋੜੀ ਸੋਚ ਸਕਦੇ ਆ। ਜੇ ਭਾਈ ਸਾਹਿਬ ਚਲੇ ਗਏ ਸਾਡੇ ਗੁਰਬਖਸ਼ ਸਿੰਘ ਕੋਲੇ, ਫਿਰ ਹੁਣ ਭਾਈ ਸਾਹਿਬ ਭਾਵਾਂ ਗਲਤ ਵੀ ਹੈ, ਪਰ ਆਪਾਂ ਭਾਈ ਸਾਹਿਬ ਦੀ ਪਿੱਠ ਨੀ ਲੱਗਣ ਦੇਣੀ, ਇਸ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਸਫਾਈਆਂ ਦੇਣੀਆਂ। ਫਿਰ ਉਹ ਸਫਾਈਆਂ ਆਪਾਂ ਬਠਿੰਡੇ ਵਾਲੇ ਦੀਆਂ ਸੁਣ ਲਈਆਂ ਸੀਗੀਆਂ, ਬਲਰਾਜ ਹਰਿਆਂ ਦੀਆਂ ਵੀ ਸੁਣ ਲਈਆਂ। ਹਾਂਜੀ, ਹੁਣ ਉਹ ਬਲਰਾਜ ਹਰੇ ਕਹੀ ਜਾਂਦੇ ਆ ਵੀ ਭਾਈ, ਕਿਸੇ ਨੂੰ ਥੋੜੀ ਪਤਾ ਸੀ ਵੀ ਗੁਰਬਖਸ਼ ਸਿੰਘ ਸਿਰੇ ਚੜੂ ਨਾ ਚੜੂ ਨਾ ਚੜੂ, ਕੌਮੀ ਮਸਲਾ ਜਾਣਾ ਹੀ ਸੀਗਾ। ਹਾਂਜੀ, ਹੁਣ ਉਹ ਬਠਿੰਡੇ ਵਾਲਾ ਵੀ ਇੱਦਾਂ ਹੀ ਕਹੀ ਜਾਂਦਾ। ਹਾਂਜੀ, ਹੁਣ ਇਹਨਾਂ ਬੰਦਿਆਂ ਨੇ ਜਿੱਦਾਂ ਸਰਸੇ ਵਾਲੇ ਦੇ ਖਿਲਾਫ, ਹਾਂਜੀ, ਉਹਦੇ ਚੇਲੇ ਸਰਸੇ ਵਾਲਾ ਫਿਲਮਾਂ ਬਣਾਉਂਦਾ ਸੀਗਾ ਜੀ, ਹੁਣ ਤੀਸਰਾ ਬੰਦਾ ਥਰਡ ਪਰਸਨ ਤਾਂ ਕਹੀ ਜਾਂਦਾ ਵੀ ਯਾਰ ਕੀ ਕਮਲ ਗੁੱਟੀ ਜਾਂਦਾ। ਪ੍ਰੇਮੀਆਂ ਨੂੰ ਪੁੱਛ ਕੇ ਦੇਖ ਲਓ, ਉਹਨਾਂ ਕੋਲੇ ਹਜ਼ਾਰਾਂ ਦਲੀਲਾਂ ਆਪਣੇ ਬਾਬੇ ਦੇ ਹੱਕ ਦੇ ਵਿੱਚ। ਬਿਲਕੁਲ, ਅਗਲਾ ਕਹਿੰਦਾ ਵੀ ਇਸ ਸੀਨ ਚ ਬਾਬੇ ਨੇ ਆਹ ਸਮਝਾਇਆ, ਹਾਂਜੀ, ਇਸ ਸੀਨ ਚ ਆਹ ਸਮਝਾਇਆ। ਹਾਂਜੀ, ਤੁਸੀਂ ਪੁੱਛ ਕੇ ਦੇਖ ਲਓ, ਹਾਂਜੀ, ਜਿਹੜੇ ਕੱਪੜੇ ਪਾਉਂਦਾ ਉਹ, ਜਾਂ ਜੇ ਰੰਗ ਪਟਾਉਂਦਾ ਉਹ, ਜਾਂ ਜੇ ਕੰਮ ਕਰਦਾ ਉਹ, ਉਹਨਾਂ ਨੂੰ ਪੁੱਛ ਕੇ ਦੇਖ ਲਓ। ਕਹਿੰਦਾ ਜੀ ਜਿਹੜਾ ਯੰਗ ਜਨਰੇਸ਼ਨ ਹੈ ਉਹ ਇਦਾਂ ਬੋਰ ਜਿਹੜੀ ਕਥਾ ਸੁਣ ਕੇ ਰਾਜੀ ਨੀ ਗੀ, ਹਾਂਜੀ, ਇਸ ਕਰਕੇ ਬਾਬੇ ਨੇ ਇਦਾਂ ਉਹਦੇ ਚ ਰੰਗ ਭਰੇ ਹੈ, ਬਿਲਕੁਲ, ਤਾਂ ਕਿ ਯੰਗ ਨੂੰ ਜੋੜਿਆ ਜਾ ਸਕੇ। ਹਾਂਜੀ, ਹਰੇਕ ਬੰਦੇ ਨੇ, ਹੁਣ ਬਾਬੇ ਨੂੰ ਸਫਾਈ ਦੇਣ ਦੀ ਲੋੜ ਹੈ ਕਿਤੇ? ਨਾ ਨਾ ਨਾ, ਪ੍ਰੇਮੀ ਆਪੇ ਹੀ ਦੇਈ ਜਾਂਦੇ ਮੂਹਰੇ ਹੋ ਕੇ, ਬਸ ਅਸੀਂ ਕਿੱਦਾਂ ਪ੍ਰੇਮੀਆਂ ਦਾ ਮਜ਼ਾਕ ਉਡਾਈਦਾ। ਹਾਂਜੀ, ਯਾਰ ਇਹਨਾਂ ਨੂੰ ਆਹ ਗੱਲ ਵੀ ਸਮਝ ਨਹੀਂ ਆਉਂਦੀ ਜੀ, ਇਹਨਾਂ ਨੂੰ ਜਿਹੜੀ ਗੱਲ ਨਾ ਮਤਲਬ ਸੋਸ਼ਲ ਮੀਡੀਆ ਤੇ ਸਾਡੇ ਬੰਦੇ ਫਨੀ ਪੇਸ਼ ਕਰਕੇ ਪੇਸ਼ ਕਰਦੇ ਆ ਵੀ ਆਹ ਦੇਖੋ ਬਾਬੇ ਦਾ ਕੀ ਹਾਲ ਹੈ, ਹਾਂਜੀ, ਪ੍ਰੇਮੀ ਉਹਨੂੰ ਉਸੇ ਵੀਡੀਓ ਨੂੰ ਸ਼ੇਅਰ ਕਰਦੇ ਆ ਪਿਤਾ ਜੀ ਦੇ ਰੰਗ ਦੇਖੋ, ਕੋਕ ਤੱਕ ਦੇਖੋ,
ਹੁਣ ਤੁਸੀਂ ਜੇ ਫਰਕ ਆਪਣੇ ਆਪ ਦੇ ਵਿੱਚ ਜੇ ਤੁਸੀਂ ਪ੍ਰੇਮੀਆਂ ਵਾਲੇ ਪੱਧਰ ਤੇ ਜੀਣਾ ਚਾਹੁੰਦੇ ਹੋ ਤੁਹਾਡੀ ਖੁਸ਼ੀ ਆ ਤੁਸੀਂ ਜੀ ਲਓ ਸਾਡੇ ਤੋਂ ਨਹੀਂ ਜੀ ਹੋਣਾ ਅਸੀਂ ਤਾਂ ਸਾਨੂੰ ਤਾਂ ਜਿਹੜਾ ਗੁਰੂ ਦਾ ਗਿਆਨ ਆਇਆ ਉਸ ਗਿਆਨ ਦੇ ਰਾਹੀਂ ਜਿਹੜਾ ਉਹ ਕਿਤੋਂ ਵੀ ਆਇਆ ਹੋਵੇ ਸਾਡੇ ਕੋਲੇ ਕਿਤੋਂ ਵੀ ਇਕੱਠਾ ਹੋਇਆ ਹੋਵੇ ਉਹਦਾ ਨਾ ਇੱਕ ਨਜ਼ਰੀਆ ਬਣ ਗਿਆ ਉਸ ਨਜ਼ਰੀਏ ਦੇ ਨਾਲ ਅਸੀਂ ਹਰੇਕ ਨੂੰ ਪਰਖ ਪਰਖ ਕੇ ਦੇਖਾਂਗੇ ਭਾਵੇਂ ਸਾਡੀ ਟੀਮ ਦੇ ਵਿੱਚ ਕਿਉਂ ਕਿਉਂ ਹੀ ਕਿਉਂ ਨਾ ਹੋਵੇ ਬਿਲਕੁਲ ਉਹਦੇ ਤੇ ਵੀ ਉਹੀ ਇੰਨਾ ਹੀ ਲੱਗੂਗਾ ਇੱਦਾਂ ਹੀ ਉਹ ਬੰਦਾ ਇਹ ਤੁਹਾਡਾ ਗਿਆਨ ਹੀ ਇਸ ਕੰਮ ਦਾ ਜਿਹੜਾ ਗਿਆਨ ਤੁਹਾਨੂੰ ਅਗਾਂਹ ਨਾ ਲਿਜਾ ਸਕੇ ਹਰ ਦਿਨ ਤੁਹਾਨੂੰ ਅੱਗੇ ਨਾ ਲਿਜਾ ਸਕੇ ਉਸ ਗਿਆਨ ਦੇ ਮੂਹਰੇ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਬਿਲਕੁਲ ਕੋਈ ਬੰਦਾ ਕੋਈ ਪ੍ਰਚਾਰਕ ਕੋਈ ਰਾਗੀ ਢਾਡੀ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਜਦੋਂ ਟਕਸਾਲੀ ਕਹਿ ਦਿੰਦੇ ਆ ਵੀ ਜਰਨੈਲ ਸਿੰਘ ਭਿੰਡਰ ਵਾਲੇ ਤੋਂ ਅੱਗੇ ਨਹੀਂ ਕੋਈ ਸੋਚ ਸਕਦਾ ਗਾ ਸਾਡੇ ਬੰਦੇ ਕਹੀ ਜਾਂਦੇ ਵੀ ਪ੍ਰਚਾਰਕਾਂ ਤੋਂ ਜਾਗਰੂਕ ਪ੍ਰਚਾਰਕਾਂ ਤੋਂ ਅੱਗੇ ਨਹੀਂ ਸੋਚ ਸਕਦੇ ਕਿਉਂ ਕਿਉਂਕਿ ਇਹਨਾਂ ਬੰਦਿਆਂ ਨੇ ਬਹੁਤ ਮਿਹਨਤ ਕੀਤੀ ਹੈ ਜੇ ਬਹੁਤ ਮਿਹਨਤ ਕੀਤੀ ਹੈ ਉਹਨਾਂ ਬੰਦਿਆਂ ਨੇ ਗਿਆਨ ਹਾਸਲ ਕੀਤਾ ਗਿਆਨ ਹਾਸਲ ਕਰਕੇ ਤਾਂ ਪਹਿਲੀ ਗੱਲ ਤਾਂ ਉਹਨਾਂ ਦਾ ਡਿਸੀਜਨ ਗਲਤ ਨਹੀਂ ਹੋਣੇ ਚਾਹੀਦੇ ਚਲੋ ਜੇ ਹੋ ਗਏ ਗਲਤ ਤਾਂ ਉਹਨਾਂ ਨੂੰ ਕਬੂਲਣੇ ਚਾਹੀਦੇ ਆ ਬਿਲਕੁਲ ਵੀ ਭਾਈ ਹੋ ਗਏ ਗਲਤ ਉਦੋਂ ਨਹੀਂ ਪਤਾ ਲੱਗਿਆ ਇਸ ਗੱਲ ਦਾ ਅਸੀਂ ਇਸ ਪੱਖ ਇਸ ਪਾਸੇ ਵੱਲ ਸੋਚ ਹੀ ਨਹੀਂ ਸਕੇਗੇ ਅਸੀਂ ਦੂਸਰੇ ਪਾਸੇ ਵੱਲ ਨਹੀਂ ਸੋਚੀ ਗਏ ਹਾਂ ਪਰ ਸਾਨੂੰ ਹੁਣ ਪਤਾ ਲੱਗ ਗਿਆ ਕਬੂਲਣ ਜਿਹੜਾ ਗਿਆਨ ਤੁਹਾਨੂੰ ਤੁਹਾਡੀ ਜਿਹੜੀ ਗਲਤੀ ਨਹੀਂ ਕਬੂਲਣ ਕਰਵਾ ਸਕਦਾ ਗਾ ਉਸ ਗਿਆਨ ਤੋਂ ਕਰੋਨਾ ਕੀ ਹੈ ਤੁਸੀਂ ਬਿਲਕੁਲ ਗਿਆਨ ਤਾਂ ਤੁਹਾਡੇ ਅੰਦਰ ਹੌਸਲਾ ਭਰਦਾ ਵੀ ਜੇ ਗਲਤੀ ਹੋ ਗਈ ਨਾ ਮੰਨ ਲਈ ਕੋਈ ਗੱਲ ਨੀ ਜਦੋਂ ਅਸੀਂ ਕਹੀਦਾ ਨਾ ਅਸੀਂ ਮਾਫ਼ੀ ਮੰਗ ਲਾਂਗੇ ਕੋਈ ਗੱਲ ਨੀ ਇਹਨਾਂ ਕਮਲਿਆਂ ਤੋਂ ਕਈ ਵਾਰੀ ਨਹੀਂ ਗੱਲ ਮੰਨਦੇ ਮਾਫ਼ੀ ਵੀ ਮੰਗ ਲੈਂਦੇ ਭਾਜੀ ਹੁਣ ਉਹ ਬੰਦਿਆਂ ਨੂੰ ਇਹ ਨੀ ਸਮਝ ਆਉਂਦਾ ਗਾ ਵੀ ਇਸ ਮਾਫ਼ੀ ਦੇ ਕੀ ਮਤਲਬ ਹੈ ਉਹਦੇ ਵਾਸਤੇ ਕਿੰਨਾ ਤੁਹਾਡੇ ਆਪ ਦੇ ਆਪ ਦੇ ਵਿੱਚ ਕਿੰਨਾ ਜੀਰਾ ਚਾਹੀਦਾ ਅੱਜ ਵੈਸੇ ਇਹਨਾਂ ਪ੍ਰਚਾਰਕਾਂ ਦੇ ਆਪਾਂ ਗੱਲ ਨੀ ਕਰਨੀ ਸੀ ਕੋਈ ਵੀ ਬਹੁਤੀ ਬਹੁਤ ਚਿਰ ਹੋ ਗਿਆ ਸੀ ਇਹਨਾਂ ਤੇ ਗੱਲ ਕਰਦਿਆਂ ਨੂੰ ਵੀ ਟਕਸਾਲੀਆਂ ਤੇ ਵੀ ਹੋ ਜਾਂਦੀ ਥੋੜੀ ਜੀ ਤਾਂ ਵਧੀਆ ਸੀਗੀ ਪਰ ਅੱਜ ਇੱਦਾਂ ਕਿਰਪਾਲ ਸਿੰਘ ਬਠਿੰਡੇ ਦਾ ਇੱਦਾਂ ਜਿਹੜਾ ਗਿੱਲਾ ਗਿੱਲਾ ਆਰਟੀਕਲ ਆਇਆ ਕਰਕੇ ਗੱਲ ਹੋ ਗਈ ਆ ਪਰ ਫਿਰ ਵੀ ਜਿਹੜੀਆਂ ਇਹ ਗੱਲਾਂ ਹੈਗੀਆਂ ਸਾਰਿਆਂ ਵਾਸਤੇ ਆ ਇਹ ਬਿਲਕੁਲ ਕਿਸੇ ਕੋਈ ਵੀ ਬੰਦਾ ਤੁਹਾਡੇ ਅੜਿੱਕੇ ਨਹੀਂ ਹੋਣਾ ਚਾਹੀਦਾ ਤੁਹਾਡੀ ਜਿਹੜਾ ਨਜ਼ਰੀਆ ਬਣਦਾ ਪ੍ਰੋਬਲਮ ਹੀ ਉਦੋਂ ਆਉਂਦੀ ਹੈ ਜਦੋਂ ਤੁਸੀਂ ਨਜ਼ਰੀਆ ਬਣਾਉਣ ਲੱਗਦੇ ਹੋ ਤੁਹਾਨੂੰ ਲੱਗਦਾ ਵੀ ਜੇ ਯਾਰ ਗਲਤ ਹੈਗੀ ਆ ਦਿਮਾਗ ਚ ਤਾਂ ਆਉਂਦੀ ਆ ਐਂ ਪਰ ਜੇ ਕਹਿਤੀ ਤਾਂ ਫਲਾਣੇ ਦੇ ਲੱਗ ਜਾਣੀ ਹੈ ਮਨਾ ਇੱਦਾਂ ਕਰ ਵੀ ਰਹਿਣ ਦੇ ਕਹਿਣ ਨੂੰ ਆਪਣੇ ਅੰਦਰ ਘੁੱਟ ਲੈ ਇਸ ਗੱਲ ਨੂੰ ਹੁਣ ਉਹ ਜਿਹੜੀ ਪ੍ਰੋਬਲਮ ਹੈ ਨਾ ਉਹਨੂੰ ਕੱਢ ਦੋ ਆਪਣੇ ਆਪ ਦੇ ਵਿੱਚੋਂ ਤੁਸੀਂ ਆਪਣਾ ਨਜ਼ਰੀਆ ਤੁਸੀਂ ਦੇ ਦੋ ਹਰੇਕ ਹਰੇਕ ਮਸਲੇ ਦੇ ਉੱਤੇ ਆਪਣਾ ਨਜ਼ਰੀਆ ਹੁਣ ਢਪਾਲੀ ਵੀਰ ਨੇ ਹਰਜੀਤ ਸਿੰਘ ਢਪਾਲੀ ਹਰਜੀਤ ਸਿੰਘ ਉਹਦਾ ਨਾ ਹਰਜੀਤ ਹਰਜੀਤ ਸਿੰਘ ਢਪਾਲੀ ਜਿਹੜਾ ਪ੍ਰਚਾਰਕ ਹੈ ਉਹਨੇ ਪਿਛਲੇ ਦਿਨਾਂ ਦੇ ਵਿੱਚ ਬੜੇ ਸੋਹਣੇ ਮੁੱਦਿਆਂ ਦੇ ਉੱਤੇ ਬੜੇ ਸੋਹਣੇ ਵਿਚਾਰ ਦਿੱਤੇ ਆ ਕੋਈ ਉਹਨਾਂ ਗੱਲਾਂ ਦੀ ਕੋਈ ਹਰੇਕ ਪਾਸੇ ਸਲੋਤਾ ਜਿਹੜੀ ਹੋ ਰਹੀ ਹੈ ਹੁਣ ਦੇਖ ਲਿਓ ਉਹਦਾ ਪੰਗਾ ਪੈ ਜਾਣਾ ਥੋੜੇ ਚਿਰ ਦੇ ਵਿੱਚ ਵਿੱਚ ਬਿਲਕੁਲ ਕਿਉਂਕਿ ਇਹ ਜਿਹੜੇ ਉਹ ਗੱਲਾਂ ਕਹੀਆਂ ਜਾ ਰਹੀਆਂ ਹੈ ਨਾ ਹੌਲੀ ਹੌਲੀ ਜਦੋਂ ਉਹਨੇ ਨਜ਼ਰੀਆ ਆਪਣਾ ਦੇਣਾ ਵੱਡੇ ਵਿਸ਼ਿਆਂ ਤੇ ਦੇਣਾ ਤੇ ਜਿਹੜਾ ਕੰਟਰਾਡਿਕਟ ਕਰਨਾ ਉਹ ਬਿਲਕੁਲ ਸਾਡੇ ਵੱਡੇ ਪ੍ਰਚਾਰਕਾਂ ਦੇ ਨਾਲ ਖਾਸ ਤੌਰ ਤੇ ਭਾਈ ਪੰਥਪ੍ਰੀਤ ਸਿੰਘ ਦੇ ਨਾਲ ਕਿਉਂਕਿ ਉਹ ਤਾਂ ਬਹੁਤ ਸਲੋ ਚੱਲ ਰਹੇ ਆ ਨਾ ਉਹ ਉਹਨਾਂ ਦੇ ਨਾਲ ਕੰਟਰਾਡਿਕਸ਼ਨ ਹੋਣੀ ਉਹਨਾਂ ਨਜ਼ਰੀਏ ਦੀ ਗੱਲ ਹੋਣੀ ਹੈ ਠੀਕ ਬਿਲਕੁਲ ਪਰ ਇਸ ਕਰਕੇ ਨੀ ਉਹਨਾਂ ਨੂੰ ਕਰਨ ਦਿੱਤੀ ਜਾਣੀ ਕਿ ਇਹ ਭਾਈ ਪੰਥਪ੍ਰੀਤ ਸਿੰਘ ਤੇ ਲੱਗਦੀ ਹੈ ਬਿਲਕੁਲ ਇਸ ਕਰਕੇ ਤੁਸੀਂ ਨਹੀਂ ਕਰ ਸਕਦੇ ਗੇ ਇਹ ਨਹੀਂ ਹੋਣਾ ਚਾਹੀਦਾ ਸਾਡੀ ਕੌਮ ਦੇ ਵਿੱਚ ਕਦੇ ਵੀ ਸਾਡਾ ਸਾਡੀ ਕੌਮ ਜਿੰਨੇ ਸਾਲ ਪਿੱਛੇ ਚੱਲ ਰਹੀ ਹੈ ਉਹਨੂੰ ਤਾਂ ਹਜੇ ਬਹੁਤ ਇੱਦਾਂ ਸਾਨੂੰ ਥੋੜਾ ਜਿਹਾ ਸੁਚੇਤ ਹੋ ਕੇ ਚੱਲਣ ਦੀ ਜ਼ਰੂਰਤ ਹੈ ਕਿ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਇੱਦਾਂ ਹੋਈ ਗਏ ਆਪਣੇ ਆਪ ਨੂੰ ਇੱਦਾਂ ਤੁਸੀਂ ਕਰੀ ਗਏ ਵੀ ਨਹੀਂ ਯਾਰ ਆਹ ਨਹੀਂ ਗੱਲ ਕਹਿ ਸਕਦੇ ਆਹ ਨਹੀਂ ਕਹਿ ਸਕਦੇ ਇੱਦਾਂ ਨਹੀਂ ਕਰ ਸਕਦੇ ਦੇਖੋ ਹੁਣ ਇੱਦਾਂ ਵੱਡੀਆਂ ਸਟੇਟਮੈਂਟਾਂ ਵੀ ਰੇਡੀਓ ਤੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਕੇਸਾਂ ਬਾਰੇ ਕਕਾਰਾਂ ਬਾਰੇ ਸਾਡੇ ਨਿਤਨੇਮ ਬਾਰੇ ਸਾਰੀਆਂ ਗੱਲਾਂ ਜਿਹੜੀਆਂ ਨਾ ਖੁੱਲ ਕੇ ਵਿਚਾਰੀਆਂ ਜਾ ਰਹੀਆਂ ਇੱਥੇ ਤਾਂ ਕਿ ਬੰਦੇ ਨੂੰ ਪਤਾ ਲੱਗੇ ਵੀ ਮੈਂ ਕੇਸ ਕਿਉਂ ਰੱਖੇ ਆ ਬਿਲਕੁਲ ਕੋਈ ਵਹਿਮ ਭਰਮ ਦੇ ਵਿੱਚ ਕੋਈ ਭੁਲੇਖੇ ਦੇ ਵਿੱਚ ਨਾ ਕੇਸ ਰੱਖੀ ਫਿਰੇ ਕੋਈ ਬੰਦਾ ਸੋਚੀ
ਸੋਚੀ ਜਾਂਦਾ ਹੋਵੇ ਵੀ ਕੇਸ ਰੱਖਣ ਦੇ ਨਾਲ ਪਤਾ ਨੀ ਇੱਦਾਂ ਹੋ ਜਾਣਾ, ਇੱਦਾਂ ਹੋ ਜਾਣਾ, ਇੱਦਾਂ ਹੋ ਜਾਣਾ। ਹਾਂਜੀ, ਅਸੀਂ ਸਾਫ਼ ਇੱਥੇ ਕਹੀਦਾ ਹਾਂਜੀ, ਭਾਵਾਂ ਦੀ ਕਿਸੇ ਦੇ ਗਿੱਟੇ ਲੱਗੇ ਭਾਵਾਂ ਲੱਗੇ ਗੋਡੇ, ਹਾਂਜੀ, ਵੀ ਕੇਸ ਰੱਖਣ ਦੇ ਨਾਲ, ਹਾਂਜੀ, ਕੱਲੇ ਕੇਸ ਰੱਖਣ ਦੇ ਨਾਲ ਕੁਛ ਨੀ ਹੋਣਾ ਗਾ, ਬਿਲਕੁਲ, ਧਰਮ ਦਾ ਤੇ ਕੇਸਾਂ ਦਾ, ਹਾਂਜੀ, ਪਹਿਰਾਵੇ ਦਾ, ਹਾਂਜੀ, ਕਕਾਰਾਂ ਦਾ, ਹਾਂਜੀ, ਕੋਈ ਲੈਣਾ ਦੇਣਾ ਨੀ ਆਪਸ ਦੇ ਵਿੱਚ। ਹਾਂਜੀ, ਧਰਮ ਵੱਖਰਾ ਵਿਸ਼ਾ, ਹਾਂਜੀ, ਜਿਹੜਾ ਸਾਡਾ ਪਹਿਰਾਵਾ, ਹਾਂਜੀ, ਉਹ ਸਾਡਾ ਕੌਮੀ ਕਨਸੈਪਟ ਹੈ, ਬਿਲਕੁਲ, ਉਸ ਕੌਮ ਨੂੰ, ਉਸ ਕੌਮੀ ਕਨਸੈਪਟ। ਹੁਣ ਕੀ ਕਾਰਨ ਬਣਿਆ, ਅੱਜ ਇੱਕ ਮੁੰਡੇ ਨਾਲ ਮੇਰੀ ਗੱਲ ਹੁੰਦੀ ਸੀ, ਹਾਂਜੀ, ਵੀ ਸਰਸੇ ਵਾਲੇ ਦੇ ਪ੍ਰੇਮੀ, ਹਾਂਜੀ, ਜਿਹਨੂੰ 7 ਕਰੋੜ ਦੀ ਗਿਣਤੀ ਦੱਸੀ ਜਾਂਦੀ ਆ ਜੀ, ਤੇ ਉਹਨਾਂ ਨੇ ਮਤਲਬ ਉੱਥੇ ਪਹਿਲੇ ਦਿਨ ਜਦੋਂ ਸਰਸੇ ਵਾਲ ਸਜ਼ਾ ਹੋਣੀ ਸੀ, ਇੰਨੇ ਇਕੱਠ ਵੀ ਹੋਇਆ ਉੱਥੇ, ਇੰਨਾ ਰੋਲਾ ਰੱਪਾ ਵੀ ਪਿਆ ਜੀ, ਤੇ ਉਹਨਾਂ ਦੇ ਡੇਰੇ ਦੇ ਵਿੱਚ ਨਾ ਲੋਕਾਂ ਨੂੰ ਏਦਾਂ, ਉਹਨਾਂ ਦਾ ਨਾਂ ਵੀ ਰੱਖਿਆ ਸੀ ਉਹਨਾਂ ਨੇ ਮਰਨ ਪਤਾ ਨੀ ਕੀ ਕਰਕੇ ਨਾ, ਉਹਨਾਂ ਬੰਦਿਆਂ ਨੇ ਏਦਾਂ ਪੇਪਰ ਸਾਈਨ ਕੀਤੇ ਸੀ ਵੀ ਅਸੀਂ ਜੇ ਬਾਬੇ ਨੂੰ ਸਜ਼ਾ ਹੋ ਗਏ ਅਸੀਂ ਮਰ ਜਾਣਾ, ਠੀਕ ਹੈ, ਏਦਾਂ ਕਿੰਨੇ ਕਿੰਨੇ 100 ਬੰਦਿਆਂ ਦੀ ਉਹ ਇੱਕ ਫੌਜ ਤਿਆਰ ਕੀਤੀ ਸੀ ਉਹਨਾਂ ਨੇ, ਠੀਕ ਹੈ, ਜਿਹੜੀ ਹੈ ਹੁਣ ਉਹ ਵੀ ਤਿਆਰ ਕੀਤੀ, ਤੇ ਬੰਦੇ ਉਹ ਜਦੋਂ ਤੁਸੀਂ ਦੇਖ ਲਓ ਸਜ਼ਾ ਹੋਣ ਤੋਂ ਪਹਿਲਾਂ ਕਿੱਦਾਂ ਸਟੇਟਮੈਂਟਾਂ ਦੇ ਰਹੇ ਸੀ, ਉਹੀ ਦੁਨੀਆਂ ਖਤਮ ਕਰ ਦੇਣੀ ਅਸੀਂ ਤਾਂ, ਦੁਨੀਆਂ ਤੋਂ ਨਾਮ ਹਟਾ ਦੇਣਾ ਇੰਡੀਆ ਦਾ ਤਾਂ, ਬਿਲਕੁਲ, ਕਿੱਡੀਆਂ ਕਿੱਡੀਆਂ ਸਟੇਟਮੈਂਟਾਂ ਆਉਣੇ ਸੀ, ਤੇ ਕੀ ਕਾਰਨ ਬਣਿਆ ਵੀ ਇੱਕ ਦਿਨ ਦੀ ਕੁੱਟ ਨੇ ਬੰਦੇ ਸਾਰੇ ਦਾ ਖੁੰਜੇ ਲਾਤੇ, ਉਹ ਕਾਰਨ ਕੀ ਹੈ, ਉਹਨਾਂ ਚ ਕੌਮੀ ਕਨਸੈਪਟ ਹੈ ਨੀਗਾ, ਬਸ ਉਹ ਸਾਰੇ ਬੰਦੇ ਭਾਂਤ ਭਾਂਤ ਦੀ ਲੱਕੜ ਇਕੱਠੀ ਹੋਈ ਹੈ ਉਸ ਡੇਰੇ ਦੇ ਵਿੱਚ, ਹਾਂਜੀ, ਕੋਈ ਹਿੰਦੂ ਹੈ, ਕੋਈ ਸਿੱਖ ਹੈ, ਹਾਂਜੀ, ਹਿੰਦੂਆਂ ਦੇ ਵਿੱਚ ਵੀ ਕੋਈ ਉੱਚੀ ਜਾਤ ਵਾਲਾ ਹੈ, ਹਾਂਜੀ, ਕੋਈ ਛੋਟੀ ਜਾਤ ਵਾਲਾ ਹੈ, ਕੋਈ ਕਿਸੇ ਜਾਤ ਨਾਲ ਸੰਬੰਧ ਰੱਖਦਾ, ਕੋਈ ਕਿਸੇ ਜਾਤ ਨਾਲ ਸੰਬੰਧ ਰੱਖਦਾ, ਕਿਸੇ ਦਾ ਕੋਈ ਫਿਰਕਾ ਹੈ, ਕਿਸੇ ਦਾ ਕੋਈ ਫਿਰਕਾ, ਕੋਈ ਕੁਛ ਪਾਉਂਦਾ, ਕੋਈ ਕੁਛ ਪਾਉਂਦਾ, ਇਸ ਕਰਕੇ ਉਹਨਾਂ ਦੇ ਵਿੱਚ ਜਿਹੜਾ ਕੌਮੀ ਭਾਵਨਾ ਹੈ ਨਾ ਜਿਹੜੀ ਆਪਸ ਦੇ ਵਿੱਚ, ਹਾਂਜੀ, ਉਹ ਹੈ ਨੀਗੀ, ਇਹ ਸਭ ਤੋਂ ਜ਼ਰੂਰੀ ਹੈ ਤੁਹਾਡੀ ਕੌਮੀ ਕਨਸੈਪਟ ਦੇ ਲਈ, ਹਾਂਜੀ, ਨਹੀਂ ਤਾਂ ਘੱਟੋ ਘੱਟ ਇਹਨਾਂ ਨੂੰ ਹਫ਼ਤਾ ਸਾਰਾ ਤਾਂ ਇੱਦਾਂ ਇੱਦਾਂ ਮਰਨ ਮਰਾਉਣ ਤੇ ਆਉਣਾ ਚਾਹੀਦਾ ਸੀਗਾ ਨਾ, ਹਾਂਜੀ, ਇੱਕ ਹਫ਼ਤੇ ਦੇ ਅੰਦਰ ਅੰਦਰ ਡੇਰੇ ਖਾਲੀ ਕਰਾਤੇ ਉਹਨਾਂ ਨੇ, ਸਰਸੇ ਵਾਲਾ ਡੇਰਾ ਅਗਲੇ ਦਿਨ ਖਾਲੀ ਕਰਾਤਾ ਚੱਕ ਕੇ ਉੱਥੇ, ਬਿਲਕੁਲ, ਜਿਹੜਾ ਸਭ ਤੋਂ ਮੇਨ ਡੇਰਾ ਹੈ ਜਿਹਦੇ ਵਿੱਚ ਇਹ ਬੰਦੇ ਦਾਅਵਾ ਕਰਦੇ ਸੀ ਵੀ 10 ਲੱਖ ਬੰਦਾ ਇੱਦਾਂ ਪਹੁੰਚੂਗਾ, ਠੀਕ, ਪਰ ਬੰਦੇ ਨਹੀਂ ਪਹੁੰਚੇ, ਹਾਂਜੀ, ਕਿਉਂਕਿ ਉਹਦਾ ਕਾਰਨ ਹੈ ਇਹ ਜੀ, ਉਹ ਬੰਦਿਆਂ ਨੂੰ ਉਦਾਂ ਹੀ ਮਤਲਬ ਇੱਦਾਂ ਹੀ ਗਿੱਲੇ ਗਿੱਲੇ ਮਗਰ ਲਾਏ ਸੀ ਉਹਨੇ ਆਪਣੇ ਜਿਹੜੇ ਆ, ਹਾਂਜੀ, ਇਹ ਜਿਹੜਾ ਜਿਹੜੇ ਨਾ ਪਹਿਰਾਵਾ ਅਸੀਂ ਪਾਉਣੇ ਆ, ਸਾਡੀ ਇੱਕ ਜਵਾਨ ਹੈ, ਹਾਂਜੀ, ਅਸੀਂ ਇੱਕੋ ਜਿਹੇ ਦਿਖਦੇ ਹਾਂ, ਸਾਡੀ ਇੱਕੋ ਜਿਹਾ ਯੂਨੀਫਾਰਮ ਹੈ, ਹਾਂਜੀ, ਇਹ ਸਾਡੇ ਲਈ ਕੌਮੀ ਕਨਸੈਪਟ ਦੇ ਲਈ ਬੜੀ ਜ਼ਰੂਰੀ ਹੈ, ਇਹ ਜਦੋਂ ਟੀਮਾਂ ਖੇਡਦੀਆਂ ਵੀ ਹੈ, ਹਾਂਜੀ, ਟੀਮਾਂ ਦੇ ਵਿੱਚ ਜਿੱਥੇ ਇਕੱਠੀ ਪ੍ਰੈਕਟਿਸ ਕਰਾਈ ਜਾਂਦੀ ਹੈ, ਹਾਂਜੀ, ਨਾਲ ਨਾਲ ਉੱਥੇ ਜਿਹੜੀ ਉਹਨਾਂ ਦੀ ਇੱਕ ਯੂਨੀਫਾਰਮ ਹੈ, ਹਾਂਜੀ, ਉਹਨਾਂ ਨੂੰ ਇੱਕ ਤਰ੍ਹਾਂ ਦੀ ਕੋਚ ਨਾਲ ਜਿਹੜੀ ਸਿਖਲਾਈ ਦਿੱਤੀ ਹੈ, ਹਾਂਜੀ, ਹੋਰ ਕਿੰਨੀਆਂ ਗੱਲਾਂ ਹੋਣੀਆਂ ਜਿਹੜੀਆਂ ਉਹਨਾਂ ਨੂੰ ਜਿਹੜਾ ਇੱਕ ਟੀਮ ਦਾ ਰੂਪ ਦਿੰਦੀ ਹੈ, ਬਿਲਕੁਲ, ਜਿੰਨਾ ਚਿਕਰ ਤੁਸੀਂ ਆਪਣੇ ਆਪ ਨੂੰ ਉਸ ਟੀਮ ਦੇ ਵਿੱਚ ਨਹੀਂ ਲੈ ਕੇ ਆਉਂਦੇਗੇ, ਹਾਂਜੀ, ਉਸ ਟੀਮ ਦੇ ਵਿੱਚ ਆਉਣ ਦੇ ਲਈ ਸਾਡੇ ਵਿੱਚ ਜਿਹੜੀਆਂ ਇਹ ਸਹਾਈ ਹੋ ਸਕਦੀਆਂ, ਹਾਂਜੀ, ਉਸ ਟੀਮ ਜਿੱਦਾਂ ਜਿੰਨਾ ਚਿਕਰ ਅਸੀਂ ਆਪਣੇ ਆਪ ਨੂੰ, ਇਹ ਭਾਜੀ ਨੇ ਕਿੰਨੀ ਵਾਰੀ ਗੱਲ ਜਿਹੜੀ ਡਿਸਕਸ ਕਰ ਚੁੱਕੇ ਆਪਣੇ ਪ੍ਰੋਗਰਾਮ ਦੇ ਵਿੱਚ, ਹਾਂਜੀ, ਇੱਕ ਕੌਮ ਹੋਣ ਦੇ ਲਈ ਕਿਹੜੀਆਂ ਕਿਹੜੀਆਂ ਸ਼ਰਤਾਂ ਉਹ ਜਿਹੜੀਆਂ ਮੰਨੀਆਂ ਜਾਂਦੀਆਂ ਦੁਨੀਆਂ ਦੇ ਤੌਰ ਦੇ ਉੱਤੇ, ਬਿਲਕੁਲ, ਵੀ ਉਹਨਾਂ ਦੀ ਇੱਕ ਜ਼ਬਾਨ ਹੋਵੇ, ਇੱਕ ਧਰਮ ਨੂੰ ਮੰਨਦੇ ਹੋਣ ਉਹ, ਹਾਂਜੀ, ਇੱਕੋ ਜਿਹੜੀ ਆ ਉਹਨਾਂ ਦੀ ਜਿਹੜੇ ਜਿਹੜੇ ਚਿੰਨ ਜਿਹੜੇ ਆਪਾਂ ਕਹਿੰਦੇ ਧਾਰਨ ਕਰਦੇ ਆ, ਹਾਂਜੀ, ਇੱਕੋ ਜੇ ਉਹਨਾਂ ਦੇ ਵਿੱਚ ਵਿਸ਼ਵਾਸ ਹੋਵੇ, ਹਾਂਜੀ, ਇੱਕੋ ਈਸਟ ਜਿਹੜਾ ਇੱਕ ਪਰਮਾਤਮਾ ਇੱਕ ਗੋਡ ਜਾਂ ਇੱਕ ਗੁਰੂ ਇੱਕ ਪੈਗੰਬਰ, ਹਾਂਜੀ, ਉਹਦੇ ਇੱਕ ਨੂੰ ਮੰਨਦੇ ਹੁਣ ਸਾਰੇ ਜਾਣੇ ਇੱਕ ਨੂੰ ਮੰਨਦੇ ਹੁਣ ਉਹ, ਹੁਣ ਸਾਡੇ ਵਿੱਚ ਜਿੱਦਾਂ ਹੁਣ ਅੱਜ ਜਿਹੜਾ 1-2 ਦਾ ਕਨਸੈਪਟ ਆ ਰਿਹਾ ਜਿਹੜਾ, ਉਹਦਾ ਕਾਰਨ ਹੀ ਇਹ ਹੈ ਵੀ ਏਜੰਸੀਆਂ ਨਹੀਂ ਚਾਹੁੰਦੀਆਂ ਹੈਗੀਆਂ, ਹਾਂਜੀ, ਵੀ ਇੱਕ ਕੌਮ ਹੋਣ ਦੇ ਲਈ ਜਿਹੜੇ ਆ ਇਹ ਬੰਦੇ ਤਤਪਰ ਹੋ ਜਾਣੇ, ਬਿਲਕੁਲ ਜੀ, ਹੁਣ ਇਹ ਮੁਸਲਮਾਨਾਂ ਦੇ ਵਿੱਚ ਇੱਦਾਂ ਨੀ ਗਾ ਉਹ, ਹਾਂਜੀ, ਉਹਨਾਂ ਦੇ ਵਿੱਚ ਸਾਰਾ ਕੁਛ ਮਿਲ ਜਾਂਦਾ ਇਹ, ਹਾਂਜੀ, ਉਹ ਇੱਕੋ ਪੈਗੰਬਰ ਮੁਹੰਮਦ ਸਾਹਿਬ ਨੂੰ ਮੰਨਦੇ ਸਾਰੇ ਜਾਣੇ ਉਹ, ਹਾਂਜੀ, ਇੱਕੋ ਕੁਰਾਨ ਨੂੰ ਜਿਹੜਾ ਉਹ ਮੰਨਦੇ ਆ ਉੱਥੇ, ਹਾਂਜੀ, ਉਸ ਕਰਕੇ ਉਹਨਾਂ ਦੇ ਵਿੱਚ ਜਿਹੜਾ ਕੌਮੀ ਭਾਵਨਾ ਹੈ ਨਾ ਉਹ ਬਹੁਤ ਪ੍ਰਬਲ ਆ ਉਹ, ਬਿਲਕੁਲ ਜੀ, ਹੁਣ ਇਹਦੇ ਵਿੱਚ ਉਹਨਾਂ ਨੇ ਬਾਅਦ ਦੇ ਵਿੱਚ ਜਿਹੜਾ ਉਹਨਾਂ ਦੇ ਵਿੱਚ ਜਿਹੜੇ ਕਈ ਸ਼ੀਆ ਸੁੰਨੀ ਬਣ ਗਏ ਉਹ ਵੱਖਰੀ ਗੱਲ ਹੈ, ਹਾਂਜੀ, ਪਰ ਅਦਰਵਾਈਜ਼ ਤੁਸੀਂ ਮੁਸਲਮਾਨਾਂ ਨੂੰ ਇੱਦਾਂ ਭਟਕਦੇ ਨਹੀਂ ਦੇਖੋਗੇ, ਕਦੇ ਡੇਰਿਆਂ ਤੇ ਕਦੇ ਕਿਸੇ ਡੇਰੇ ਤੇ ਕਦੇ ਕਿਤੇ ਇੱਦਾਂ ਨੀਗਾ ਜੀ,
ਇਹ ਸਾਰੀਆਂ ਚੀਜ਼ਾਂ ਦੇ ਲਈ ਜਿਹੜਾ ਬੜਾ ਜ਼ਰੂਰੀ ਹੈ ਸਾਡੇ ਵਿੱਚ ਕੌਮੀ ਕੰਸੈਪਟ ਜਿਹੜਾ। ਹਾਂਜੀ, ਹੁਣ ਕੌਮੀ ਕੰਸੈਪਟ ਦੇ ਵਿੱਚ ਜਿਹੜਾ ਸਾਡੀ ਜਿਹੜੇ ਚਿੰਨ੍ਹ ਹੈ ਉਹਦੇ 'ਤੇ ਤਾਂ ਕਿਸੇ ਨੂੰ ਬਹੁਤਾ ਹੈ ਨਹੀਂ ਗਾ, ਨਾਨਕਸਰੀਆਂ ਨੂੰ ਛੱਡ ਕੇ ਉਹ ਇੱਦਾਂ ਨਹੀਂ ਪਾਉਂਦੇ ਗੇ ਕਿਰਪਾਨ, ਬਾਕੀ ਸਾਰਿਆਂ ਨੂੰ ਲਗਭਗ ਲਗਭਗ ਠੀਕ ਹੈ ਉਹਦੇ ਉੱਤੇ। ਹਾਂਜੀ, ਪਰ ਉਹਦੇ ਬਾਅਦ ਜਿਹੜਾ ਇੱਕ ਗੁਰੂ ਜਿਹੜਾ ਇੱਕ ਪੈਗੰਬਰ ਤੁਹਾਡਾ ਹੋਣਾ ਚਾਹੀਦਾ, ਉਹਦੇ 'ਤੇ ਲਿਆ ਕੇ ਸਾਨੂੰ ਫਸਾਤਾ ਉੱਥੇ। ਹੁਣ ਉੱਥੇ ਇੱਕ ਦੀ ਥਾਂ 'ਤੇ ਦੋ ਦਸਮ ਗ੍ਰੰਥ ਜਿਹੜਾ ਨਾਲ ਪ੍ਰਕਾਸ਼ ਕਰ ਦਿੱਤਾ, ਉਹਦੇ ਵਿੱਚ ਜਿਹੜੇ ਫਿਰ ਬਾਅਦ 'ਚ ਡੇਰਿਆਂ ਨੇ ਤਾਂ ਫਿਰ ਆਪੋ ਆਪਣੀ ਮਰਿਆਦਾ ਦੇ ਰਾਹੀਂ ਹਰੇਕ ਬੰਦੇ ਦੀ ਬੁੱਧੀ ਜਿਹੜੀ ਹੈ ਚੇਂਜ ਕਰ ਛੱਡੀ ਹੈ। ਬਿਲਕੁਲ, ਇਹ ਜਿਹੜੀਆਂ ਗੱਲਾਂ ਹੈ ਨਾ ਇਹ ਵਿਚਾਰਨ ਵਾਲੀਆਂ ਸਾਡੇ ਅੱਜ। ਹਾਂਜੀ, ਪਰ ਅੱਜ ਪ੍ਰਚਾਰਕਾਂ ਨੂੰ ਚਾਹੀਦਾ ਇਹ ਹੈ। ਹਾਂਜੀ, ਬਲਰਾਜ ਹਰੀ ਕਹਿੰਦੇ, ਉਹ ਕਹਿੰਦੇ ਜੀ ਦੇਖੋ ਪ੍ਰਚਾਰ ਅੱਜ ਜੇ ਆਪਾਂ ਉਹਨਾਂ ਨੇ ਅੱਗੇ ਉਹਦਾ ਕੋਈ ਫਿਗਰਾ ਦਿੱਤਾ ਇੱਦਾਂ ਵੀ 1000 ਬੰਦਾ ਸੁਧਰਿਆ ਵਿਆ ਹੋਊਗਾ ਤੇ 100,000 ਬੰਦਾ ਜਿਹੜਾ ਹੈ ਉਹ ਜਿਹੜਾ ਮਾੜੇ ਪਾਸੇ ਡੇਰੀਆਂ ਵਾਲੇ ਪਾਸੇ ਜਾਂਦਾ। ਠੀਕ, ਵੀ ਹੁਣ ਪ੍ਰਚਾਰਕ 100,000 ਨੂੰ ਟਾਰਗੇਟ ਕਰਕੇ ਬੋਲਣਗੇ, 1000 ਨੂੰ ਟਾਰਗੇਟ ਕਰਕੇ ਬੋਲਣ। ਹੁਣ ਗੱਲ ਉੱਥੇ ਇਹ ਹੈ ਵੀ ਜਿਹੜੇ 100,000 ਦੇ ਵਿੱਚੋਂ 1000 ਕੱਢਿਆ ਨਾ ਉਹਨਾਂ ਨੇ, ਉਹ 1000 ਵੀ ਤੁਹਾਡੇ ਵਰਗਾ, ਉਹ ਵੀ ਚੱਜ ਦਾ ਨੀ ਨਿਕਲਿਆ ਗਾ। ਹਾਂਜੀ, ਜੇ ਮੰਨ ਲਓ 100,000 ਦਾ 100,000 ਵੀ ਬਦਲਤਾ ਉਹਨਾਂ ਨੇ ਤੇ 100,000 ਦਾ 100,000 ਬਲਰਾਜ ਗੋਲਡੀ ਵਰਗਾ ਹੋਇਆ ਜੀ, ਕੀ ਸਵਾਰੂਗਾ ਕੌਮ ਦਾ? ਬਿਲਕੁਲ, 100,000 ਦੇ 100,000 ਨੂੰ ਜੇ ਇਹ ਨਾ ਪਤਾ ਲੱਗਿਆ ਵੀ ਗੁਰਬਖਸ਼ ਸਿੰਘ ਕੋਲ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ ਗਾ, ਹਾਂਜੀ, ਮੰਨ ਲਓ 100,000 ਦਾ 100,000 ਪ੍ਰੇਮ ਬਾਬਿਆਂ ਨੇ, ਮੰਨ ਲਓ ਜਿੰਨੀ ਸਾਡੀ ਕੌਮ ਹੈ ਨਾ ਸਾਰੀ ਸਾਡੇ ਪ੍ਰਚਾਰਕ ਸੁਧਾਰ ਦੇਣ। ਹਾਂਜੀ, ਤੇ ਉਸ ਤੋਂ ਬਾਅਦ ਉਹਨਾਂ ਸੁਧਰਿਆ ਵਿਆਂ ਦੇ ਵਿੱਚੋਂ ਕੋਈ ਬੰਦਾ ਭੁੱਖ ਹੜਤਾਲ ਤੇ ਬੈਠੇ ਤੇ ਉਹਨਾਂ ਨੂੰ ਕੋਈ ਬੰਦਾ ਟੋਕ ਨਾ ਸਕੇ, ਸਮਝ ਲਓ ਨਹੀਂ ਬਦਲਿਆ, ਕੁਛ ਨਹੀਂ ਬਦਲਿਆ ਉਹਨਾਂ ਦਾ। ਹਾਂਜੀ, ਬਸ ਪਾਸੇ ਬਦਲਿਆ ਉਹਨਾਂ ਨੇ, ਇੱਕ ਮੋਢੇ ਤੋਂ ਉਤਰ ਕੇ ਦੂਜੇ ਮੋਢੇ ਤੇ ਬਹਿ ਗਏ, ਬਸ ਉਹ ਕੋਈ ਫਰਕ ਨਹੀਂ ਪਿਆ ਉਹਦੇ ਵਿੱਚ। ਇਸ ਕਰਕੇ ਸਾਨੂੰ ਜ਼ਰੂਰਤ ਅੱਜ ਇਹ ਹੈਗੀ ਹੈ ਵੀ ਭਾਵਾਂ 5 ਹੀ ਹੋਣ। ਭਾਈ ਰਣਜੀਤ ਸਿੰਘ ਨੇ ਕਿਹਾ ਨਾ ਪਿਛਲੇ ਦੀਵਾਨ ਦੇ ਵਿੱਚ ਆਪਾਂ, ਹਾਂਜੀ, ਉਹ ਕਹਿੰਦੇ ਭਾਵਾਂ 5 ਹੀ ਹੋਣ ਪਰ ਹੋਣ 5 ਪਿਆਰਿਆਂ ਵਰਗੇ, ਬਿਲਕੁਲ ਇੱਦਾਂ ਤਿਆਰ ਬਰ ਤਿਆਰ ਹੋਣ ਆਪਣੇ ਆਪਣੇ ਹਰੇਕ ਚੀਜ਼ ਦੇ ਲਈ, ਹੋਰ ਗੁਰੂ ਸਾਹਿਬ ਵਰਗੇ, ਬਿਲਕੁਲ ਬਿਲਕੁਲ। ਹਾਂਜੀ, ਇਸ ਕਰਕੇ ਸਾਨੂੰ ਜ਼ਰੂਰਤ ਇਹ ਹੈ ਜਿਹੜੇ ਬੰਦੇ ਅੱਜ ਗਿਣਤੀਆਂ ਦੇ ਪਿੱਛੇ ਪਏ ਹੋਏ ਆ ਵੀ ਗਿਣਤੀ ਵਧਾ ਦੋ, ਵੀ ਪ੍ਰਚਾਰਕ ਜਾ ਕੇ ਗਿਣਤੀਆਂ ਵਧਾਈ ਜਾਂਦੇ ਸਾਡੀਆਂ, ਗਿਣਤੀਆਂ ਵਧਾਈ ਜਾਂਦੇ ਆ, ਉਹਨਾਂ ਨੂੰ ਭੁਲੇਖ ਹੈ ਇਸ ਗੱਲ ਦਾ ਜੀ, ਉਹ ਕੁਛ ਨਹੀਂ ਕਰ ਰਹੇ ਗੇ, ਆਪਣੇ ਗੁਜਰਾਨ ਦੇ ਲਈ ਜਿਹੜੇ ਹੱਥ ਪੈਰ ਮਾਰ ਰਹੇ ਆ ਉਹ, ਇਦੂ ਵੱਧ ਕੁਛ ਨਹੀਂ ਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਸਾਬਤ ਹੋ ਜਾਣਗੀਆਂ ਤੁਹਾਡੇ ਸਾਹਮਣੇ। ਹਾਂਜੀ, ਜਿਹੜੀ ਕੇਸਾਂ ਦੀ ਗੱਲ ਆਪਾਂ ਕਰਦੇ ਹਾਂ, ਹਾਂਜੀ, ਉਹਦੇ ਤੇ ਜਿਹੜਾ ਆਪਾਂ ਹੁਣ ਟਕਸਾਲੀਆਂ ਵਾਲੇ ਪਾਸੇ ਆ ਜਾਈਏ, ਇਹ ਤਾਂ ਸਾਡਾ ਬਹੁਤ ਹਾਈ ਫਾਈ ਗੱਲਾਂ ਹੋ ਗਈਆਂ ਨਾ, ਟਕਸਾਲੀਆਂ ਤਾਂ ਸਮਝ ਨਹੀਂ ਆਉਣੀਆਂ ਇਹ ਗੱਲਾਂ। ਪਰ ਗੱਲ ਹੈਗੀ ਆ ਵੀ ਇੱਕ ਧਿਰ ਤਾਂ ਉਹ ਹੈ ਜਿਹੜੀ ਬਿਲਕੁਲ ਥੱਲੇ ਜਿਹੜੇ ਟਕਸਾਲੀ ਜਿੱਦਾਂ ਸੋਚਦੇ ਆ, ਉਹਨਾਂ ਦੇ ਲਈ ਜਿਹੜੇ ਉਹਨਾਂ ਦੇ ਉਹਨਾਂ ਦੀਆਂ ਮਨੋਤਾਂ ਨੂੰ ਚੈਲੰਜ ਕਰਨਾ ਬਹੁਤ ਜ਼ਰੂਰੀ ਹੈ। ਸਾਨੂੰ ਉਹਨਾਂ ਦੀਆਂ ਮਨੋਤਾਂ ਨੂੰ ਚੈਲੰਜ ਕਰਨਾ ਚਾਹੀਦਾ। ਜਿਹੜੇ ਬੰਦੇ ਅੱਜ ਸਾਡੇ ਪ੍ਰਚਾਰਕ ਜਿਸ ਤਰੀਕੇ ਨਾਲ ਕੰਮ ਕਰ ਰਹੇ ਆ ਉਹਦੇ ਨਾਲ ਜਿਹੜਾ ਉਹ ਚੀਜ਼ ਜਿਹੜਾ ਉਹ ਨਜ਼ਰੀਆ, ਹਰੇਕ ਬੰਦਾ ਜਿਹੜਾ ਪ੍ਰਚਾਰਕ ਬਣੇ, ਹਰੇਕ ਬੰਦਾ ਜਿਹੜਾ ਪ੍ਰਚਾਰਕਾਂ ਤੋਂ ਉੱਪਰ ਦੀ ਗੱਲ ਕਰੇ, ਕਿਉਂਕਿ ਪ੍ਰਚਾਰਕਾਂ ਦੇ ਤਾਂ ਬੜੀਆਂ ਉਹ ਕਹਿੰਦੇ ਗਰਾਊਂਡ ਲੈਵਲ ਤੇ ਕੰਮ ਕਰਨਾ, ਗਰਾਊਂਡ ਲੈਵਲ ਤੇ ਕੰਮ ਕਰਨਾ, ਜ਼ਮੀਨੀ ਪੱਧਰ ਜ਼ਮੀਨੀ ਪੱਧਰ, ਇਸ ਕਰਕੇ ਉਹਨਾਂ ਦੇ ਤਾਂ ਬੜੀਆਂ ਰਿਸਟ੍ਰਿਕਸ਼ਨਸ ਆ ਉਹ, ਉਹਨਾਂ ਰਿਸਟ੍ਰਿਕਸ਼ਨਸ ਦੇ ਨਾਲ ਹੀ ਫੈਸਲੇ ਲੈਂਦੇ ਆ ਆਪਣੇ ਸਾਰੇ ਉਹ। ਪਰ ਆਮ ਬੰਦੇ ਤੇ ਕੋਈ ਇੱਦਾਂ ਜਿਹੜੇ ਬੰਦੇ ਨੇ ਜਾ ਕੇ ਸਟੇਜ ਤੇ ਮਾਇਆ ਨੀ ਨਾ ਇਕੱਠੀ ਕਰਨੀ, ਉਹਦੇ ਤੇ ਕੋਈ ਰਿਸਟ੍ਰਿਕਸ਼ਨਸ ਨੀ ਗੀ ਜੀ, ਉਹਦੇ ਵਾਸਤੇ ਸਾਰੇ ਜ਼ਮੀਨਾਂ ਦੀ ਰਹਿੰਦੇ ਆ ਯਾਰ, ਇਹ ਪਤਾ ਨੀ ਕਿਹੜੇ ਜ਼ਮੀਨੀ ਪੱਧਰ ਦੀਆਂ ਗੱਲਾਂ ਕਰਦੇ ਆ, ਸਾਰੇ ਜ਼ਮੀਨਾਂ ਦੇ ਰਹਿੰਦੇ ਆ, ਇੱਦਾਂ ਥੋੜੀ ਆ ਵੀ ਨਿਊਜ਼ੀਲੈਂਡ ਅਸਮਾਨ ਤੇ ਆ ਜਾਂ ਚੰਦ ਤੇ ਆ ਕਿਤੇ ਜਾਂ ਕਿਸੇ ਹੋਰ ਗ੍ਰਹਿ ਤੇ ਆ, ਕੈਨੇਡਾ ਅਮਰੀਕਾ ਕਿਸੇ ਹੋਰ ਗ੍ਰਹਿ ਤੇ, ਤਾਂ ਸਾਰੇ ਜ਼ਮੀਨਾਂ ਤੇ ਹੀ ਆ, ਜਿੰਨੇ ਕੁ ਟਕਸਾਲੀ ਉੱਥੇ ਆ ਉਨੇ ਕੁ ਟਕਸਾਲੀ ਇੱਥੇ ਵੀ ਆ। ਬਿਲਕੁਲ, ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਬੰਦੇ ਜਿਹੜੇ ਆ ਬੜੀਆਂ ਖੁੱਲ੍ਹ ਕੇ ਗੱਲਾਂ ਵਿਚਾਰਾਂ ਕਰ ਰਹੇ ਆ। ਇੱਕ ਗੱਲ ਜਿਹੜੀ ਆ ਉਹ ਆਈ ਆ ਤੇ ਦੱਸ ਦਈਏ ਸਾਰਿਆਂ ਨੂੰ, ਖਾਸ ਤੌਰ ਤੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਇੰਡੀਆ ਚ ਰਹਿੰਦੇ ਆ, ਉਹ ਆਪਣੀ ਸੇਫਟੀ ਦਾ ਧਿਆਨ
ਆਪ ਰੱਖੋ ਤੁਸੀਂ। ਬਿਲਕੁਲ, ਕੋਈ ਵੀ ਬੰਦਾ ਇਹ ਜਿਹੜਾ ਐਕਸਕਿਊਜ਼ ਨਾ ਦੇਵੇ ਕਿਸੇ ਬਾਅਦ ਦੇ ਵਿੱਚ, ਹਾਂਜੀ, ਵੀ ਮੈਂ ਤਾਂ ਜੀ ਇਹਨਾਂ ਦੀ ਗੱਲਾਂ ਸੁਣ ਕੇ ਇੱਦਾਂ ਕਰ ਬੈਠਾ ਉੱਥੇ, ਵੀ ਹੁਣ ਤੁਸੀਂ ਮੇਰਾ ਸਾਥ ਦਿਓ, ਹਾਂਜੀ, ਇੱਦਾਂ ਨਹੀਂ ਗਾ। ਤੁਸੀਂ ਹਰੇਕ ਬੰਦਾ ਆਪਣੀ ਸਮਾਨ ਦੀ ਸੰਵਾਰੀ ਜਿਹੜੀ ਆਪ ਜ਼ਿੰਮੇਵਾਰ ਆ ਉੱਥੇ, ਹਾਂਜੀ, ਜਿਹੜਾ ਵੀ ਤੁਹਾਡੇ ਤੇ ਜਿਹੜਾ ਬੰਦਾ ਵਿਪਦਾ ਪੈਂਦੀ ਹੈ ਨਾ ਜਿਹਦੇ ਉੱਤੇ, ਹਾਂਜੀ, ਉਹ ਆਪਣੇ ਲਈ ਸਾਰਾ ਕੁਛ ਆਪਣਾ ਆਲਾ ਦੁਆਲਾ ਚੈੱਕ ਕਰਕੇ ਸਾਰੀਆਂ ਗੱਲਾਂ ਕਰੇ ਆਪਣੀਆਂ ਜੀ, ਓਨੀ ਕੁ ਸਟੇਟਮੈਂਟ ਦੇਵੇ ਜਿੰਨੀ ਕੁ ਸਟੇਟਮੈਂਟ ਨੂੰ ਝੱਲਣ ਵਾਸਤੇ ਉਹ ਤਿਆਰ ਹੈ। ਕੋਈ ਬੰਦਾ ਕਾਹਲੀ ਦੇ ਵਿੱਚ ਵੀ ਮੈਂ ਹੁਣ ਸਾਰ ਵੱਡੀਆਂ ਵੱਡੀਆਂ ਸਟੇਟਮੈਂਟਾਂ ਦੇ ਦਾਂ, ਹਾਂਜੀ, ਤੇ ਉਹਦੇ ਨਾਲ ਕਿਤੇ ਮੈਂ ਜ਼ਿਆਦੇ ਇੱਦਾਂ ਮਸ਼ਹੂਰ ਹੋ ਜਾਣਾ ਜਾਂ ਮੈਂ ਜ਼ਿਆਦੇ ਛੇਤੀ ਗਿਆਨ ਦੇ ਦੇਣਾ ਲੋਕਾਂ ਨੂੰ, ਇਹ ਗੱਲ ਸਾਰੇ ਜਾਣੇ ਸਮਝਣਾ, ਸਾਡੇ ਜਿਹੜੇ ਖੇਮੇ ਦੇ ਬੰਦੇ ਆ ਨਾ, ਹਾਂਜੀ, ਉਹਨਾਂ ਸਾਰਿਆਂ ਨੂੰ ਇਹ ਗੱਲ ਜਿਹੜੀ ਆ ਨਾ ਘੋਟਾ ਲਾ ਲੈਣਾ ਚਾਹੀਦਾ ਵੀ ਗਿਆਨ ਦਿੱਤਾ ਨਹੀਂ ਜਾ ਸਕਦਾ, ਗਿਆਨ ਲਿਆ ਜਾ ਸਕਦਾ। ਹਾਂਜੀ, ਜਿਹਨੂੰ ਇੰਟਰਸਟ ਹੋਊਗਾ ਨਾ ਗਿਆਨ ਲੈਣ ਦਾ, ਹਾਂਜੀ, ਉਹਨੇ ਆਪੇ ਲੈ ਲੈਣਾ ਜੀ, ਤੁਸੀਂ ਧੱਕੇ ਨਾ ਦਿੰਦੇ ਫਿਰੋ। ਸਾਡੇ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਕੋਈ ਬੰਦਾ ਲੱਭ ਗਿਆ ਪਿੰਡ ਦੇ ਵਿੱਚ ਟਕਸਾਲੀ ਟੱਕਰ ਗਿਆ ਮੰਨ ਲਓ ਕੋਈ, ਹਾਂਜੀ, ਫਿਰ ਉਹਨੂੰ ਦਿਓ ਦੇ ਗਿਆਨ ਚਾੜਦੇ ਆ ਉਹ, ਉਹਨੂੰ ਏਦਾਂ ਗਿਆਨ ਚਾੜ ਚਾੜ ਕੇ ਉਹਨੂੰ ਲੱਗਦਾ ਵੀ ਉਹਨੂੰ ਗੁਰਮੁਖ ਬਣਾ ਦੇਣਾ ਕਿਤੇ ਜੀ, ਏਦਾਂ ਨੀ ਬਣਨਾ ਉਹਨਾਂ ਨੇ, ਤੁਸੀਂ ਕੁਛ ਨੀ ਕਰ ਸਕਦੇ ਉਹਨਾਂ ਬੰਦਿਆਂ ਦਾ। ਹਾਂਜੀ, ਇਸ ਕਰਕੇ ਨਾ ਤਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਜੀ, ਨਾ ਆਪਣੀ ਫੇਸਬੁੱਕ ਪ੍ਰੋਫਾਈਲ ਦੇ ਵਿੱਚ, ਹਾਂਜੀ, ਇਹੋ ਜਿਹੇ ਬੰਦਿਆਂ ਨੂੰ ਗਿਆਨ ਦੇਣ ਦੀ ਕੋਸ਼ਿਸ਼ ਨਾ ਕਰੋ। ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਅਸੀਂ ਗਿਆਨ ਦਿੰਦੇ ਦਿੰਦੇ ਉਹਨਾਂ ਨੂੰ ਇਰੀਟੇਟ ਕਰਨਾ ਸ਼ੁਰੂ ਕਰ ਦਈਦਾ ਬਾਅਦ ਦੇ ਵਿੱਚ, ਹਾਂਜੀ, ਉਹ ਜਦੋਂ ਇਰੀਟੇਸ਼ਨ ਇੱਕ ਲੈਵਲ ਤੱਕ ਜਾਂਦੀ ਹੈ, ਹਾਂਜੀ, ਉਹ ਤਾਂ ਪਹਿਲਾਂ ਹੀ ਮੰਦ ਬੁੱਧੀ ਆ ਉਹ ਟਕਸਾਲੀ ਤਾਂ, ਹਾਂਜੀ, ਉਹ ਪਹਿਲਾਂ ਉਹਨਾਂ ਦੇ ਵਿੱਚ ਤਾਂ ਦੇਖੋ ਜੀ ਇੱਕ ਰੀਤ ਹੈ ਟਕਸਾਲੀਆਂ ਦੇ ਵਿੱਚ ਵੀ ਤੁਸੀਂ ਕਿਸੇ ਦੇ ਮਾਰ ਦਿਓ ਜਾਂ ਆਪਣੇ ਮਰਾ ਕੇ ਆ ਜਾਓ, ਹਾਂਜੀ, ਫਿਰ ਤੁਹਾਨੂੰ ਕੌਮ ਸਾਂਭ ਲਊਗੀ। ਉਹ ਤਾਂ ਇਸ ਏਜੰਡੇ ਨੂੰ ਲੈ ਕੇ ਚੱਲੇ ਹੋਏ ਹੈ। ਹਾਂਜੀ, ਜਿਹੜਾ ਬੰਦੇ ਦਾ ਨਹੀਂ ਚੱਲਦਾ ਗੁਜ਼ਾਰਾ, ਅਗਲਾ ਕਹਿੰਦਾ ਵੀ ਯਾਰ ਦੋ ਚਾਰ ਅਗਲੇ ਦੇ ਮਾਰ ਦੋ ਚਾਰ ਆਪਦੇ ਮਾਰ ਲਓ। ਹਾਂਜੀ, ਉਹ ਮਨਪ੍ਰੀਤ ਜਿਹੜਾ ਮੁੰਡਾ ਉਹਦੇ ਨਾਲ ਇੱਦਾਂ ਹੀ ਹੋਈ ਹੈ। ਹਾਂਜੀ, ਉਹਨੇ ਇੱਕ ਦੋ ਕਿਰਪਾਨਾਂ ਉਹਦੇ ਮਾਰ ਲਈਆਂ, ਦੋ ਚਾਰ ਸੱਟਾਂ ਉਹਨੇ ਆਪਦੇ ਮਾਰ ਲਈਆਂ, ਆਪ ਵੀ ਦਾਖਲ ਹੋ ਗਿਆ ਤੇ ਉਹ ਮੁੰਡਾ ਤਾਂ ਚਲੋ ਸੱਟ ਮਾਰੀ ਤਾਂ ਹੁਣੇ ਹੀ ਹੋਣਾ ਸੀਗਾ। ਹਾਂਜੀ, ਉਹਨਾਂ ਨੇ ਉਹਨਾਂ ਤੇ ਪਰਚਾ ਕਰਤਾ, ਉਹਨਾਂ ਨੇ ਉਹਦੇ ਤੇ ਪਰਚਾ ਕਰਤਾ। ਹੁਣ ਐਂਡ ਆਫ ਦਾ ਡੇ ਕੀ ਹੋਣਾ? ਰਾਜੀਨਾਮਾ। ਦੋਨਾਂ ਧਿਰਾਂ ਦੇ ਪਰਚੇ ਆ, ਪੁਲਿਸ ਨੇ ਕਹਿ ਦੇਣਾ ਉੱਥੇ। ਹੁਣ ਇਹੀ ਮੋਸਟ ਪ੍ਰੋਬਬਲੀ ਇਹੀ ਹੁੰਦਾ ਉੱਥੇ ਵੀ ਰਾਜੀਨਾਮੇ ਹੁੰਦੇ ਬਾਅਦ ਦੇ ਵਿੱਚ। ਹਾਂਜੀ, ਹੁਣ ਪੰਗਾ ਇਹ ਹੈ ਵੀ ਜਦੋਂ ਜਿਹੜੇ ਉਹ ਧਿਰ ਹੈ ਜਿਹੜੀ ਹੈ ਟਕਸਾਲੀਆਂ ਵਾਲੀ ਜਿਹੜੀ ਹੈ, ਹੁਣ ਉਹਨਾਂ ਨੇ ਤਾਂ ਕਹਿਣਾ ਵੀ ਲਓ ਜੀ ਸਿੰਘ ਨੇ ਕਰਤਾ, ਉਹ ਤਾਂ ਵੀਡੀਓ ਵਾਇਰਲ ਹੋ ਵੀ ਗਈਆਂ ਵੀ ਆਪਣੇ ਕਰੋ ਮਦਦ ਜੀ, ਸਿੰਘ ਬੜੇ ਗਰੀਬ ਘਰੋਂ ਹੈ, ਸੌਦਾ ਲਾ ਕੇ ਆਇਆ ਇਹ, ਇਹਦੀ ਕਰੋ ਮਦਦ। ਹੁਣ ਉਹਦੇ ਵਾਸਤੇ ਪੈਸੇ ਫੰਡ ਜਿਹੜੇ ਇਕੱਠੇ ਕੀਤੇ ਜਾ ਰਹੇ ਆ, ਉਹ ਤਾਂ ਇਸ ਕਲਚਰ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ ਵੀ ਬੰਦੇ ਜਿਹੜੇ ਆ ਇੱਦਾਂ ਘਰੋਂ ਤਲਵਾਰਾਂ ਲੈ ਕੇ ਨਿਕਲਣ, ਕਦੇ ਜਿਹੜਾ ਬੰਦਾ ਮਾੜੀ ਮੋਟੀ ਗੁਰਮਤ ਦੀ ਗੱਲ ਕਰਦਾ ਉਹਦੇ ਜਾ ਕੇ ਮਾਰਨ ਉੱਥੇ, ਤੇ ਅਸੀਂ ਉਹਨੂੰ ਪੈਸੇ ਭੇਜੀਏ। ਹੁਣ ਇਹ ਕਲਚਰ ਅਸੀਂ ਨਾ ਪੈਦਾ ਕਰ ਦਈਏ ਕਿਤੇ ਵੀ ਤੁਸੀਂ ਜਾ ਕੇ ਤਲਵਾਰਾਂ ਖਾਓ ਜਾਂ ਮਾਰੋ, ਅਸੀਂ ਨਹੀਂ ਇਸ ਹੱਕ ਦੇ ਵਿੱਚ। ਬਹੁਤ ਸਾਰੇ ਬੰਦੇ ਨਾ ਉਸ ਵੀਰ ਦੇ ਲਈ ਸਾਨੂੰ ਜ਼ਿੰਮੇਵਾਰ ਜਿਹੜਾ ਠਹਿਰਾ ਰਹੇ ਆ ਰੇਡੀਓ ਵਿਰਸਾ ਨੂੰ। ਹਾਂਜੀ, ਰੇਡੀਓ ਵਿਰਸਾ ਤੋਂ ਜਿਹੜੀ ਆ ਨਾ ਇਹ ਗੱਲਾਂ ਮਤਲਬ ਅਨੇਕਾਂ ਵਾਰੀ ਕਹਿ ਦਿੱਤੀਆਂ ਗਈਆਂ ਇਹ, ਵੀ ਆਪਣੀ ਸਮਰੱਥਾ ਦੇ ਹਿਸਾਬ ਦੇ ਨਾਲ ਤੁਸੀਂ ਕੰਮ ਕਰੋ, ਆਪਣੀ ਸੇਫਟੀ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਗੱਲ ਕਰੋ। ਉਹ ਕਪੂਰ ਦੀ ਗੱਲ ਕਿੰਨੀ ਵਾਰੀ ਕੀਤੀ ਜਾ ਚੁੱਕੀ ਹੈ ਵੀ ਜਦੋਂ ਤੁਸੀਂ ਕੋਈ ਗੱਲ ਕੰਮ ਕਰਦੇ ਹੋ, ਜਦੋਂ ਤੁਸੀਂ ਆਪਣਾ ਜਿਹੜਾ ਕੰਮ ਕਰਦੇ ਹੋ ਉਹ ਧਿਆਨ ਦੇ ਨਾਲ, ਜਿਹੜਾ ਤੁਸੀਂ ਕੰਮ ਕਰਨਾ ਸੱਚ ਬੋਲਣਾ ਜਦੋਂ ਉਹ ਧਿਆਨ ਦੇ ਨਾਲ ਬੋਲਣਾ, ਕਿਉਂਕਿ ਜਦੋਂ ਤੁਹਾਡੇ ਤੇ ਮੁਸੀਬਤ ਆਉਣੀ ਹੈ ਸੱਚ ਨੇ ਨੀ ਬਚਾਉਣਾ ਤੁਹਾਨੂੰ, ਤੁਹਾਨੂੰ ਧਿਆਨ ਨੇ ਬਚਾਉਣਾ। ਬਿਲਕੁਲ, ਇਹ ਅਸੀਂ ਤਾਂ ਇਸ ਏਜੰਡੇ ਨੂੰ ਲੈ ਕੇ ਚੱਲੇ ਹੋਏ ਹਾਂ ਇੱਥੇ। ਹਾਂਜੀ, ਸਾਰੀਆਂ ਸਾਰੇ ਵੀਰਾਂ ਨੂੰ ਬੇਨਤੀ ਹੈ, ਈਵਨ ਇੱਥੋਂ ਤੱਕ ਕਿ ਨਾ ਮੈਂ ਤਾਂ ਇੱਕ ਵੀਰ ਨਾਲ ਗੱਲ ਹੋਈ ਸੀ ਚਿਰ ਪਹਿਲਾਂ, ਹਾਂਜੀ, ਉਹਦਾ ਘਰ ਦੇ ਵਿੱਚ, ਕਿਉਂਕਿ ਉਹਨੂੰ ਇੱਦਾਂ ਜਦੋਂ ਗਿਆਨ ਨਵਾਂ ਨਵਾਂ ਆਇਆ ਤੇ ਘਰਦਿਆਂ ਨਾਲ ਆਪਸ ਦੇ ਵਿੱਚ ਇੱਦਾਂ
ਪ੍ਰੋਬਲਮ ਹੋ ਜਾਂਦੀ ਹੁੰਦੀ ਆ। ਬਜ਼ੁਰਗ ਮੰਨਦੇ ਨੀ ਹੁੰਦੇ ਗੇ, ਨੌਜਵਾਨ ਮਨਾਉਣਾ ਚਾਹੁੰਦੇ ਆ, ਘਰ ਦੇ ਵਿੱਚ ਪੰਗਾ ਪੈ ਜਾਂਦਾ। ਏਦਾਂ ਗੁੱਸੇ ਵਿੱਚ ਆ ਕੇ ਉਹ ਕਿਤੇ ਏਦਾਂ ਕਿਸੇ ਕਬਰ ਕੁਬਰ ਤੇ ਵੀ ਜਾਂਦੇ ਸੀਗੇ, ਉਹਨੂੰ ਵੀ ਏਦਾਂ ਮੰਦਾ ਚੰਗਾ ਬੋਲਦਾ ਹੋਣਾ ਅਕਸਰ, ਤੇ ਜਿਹੜੀ ਮਟੀ ਨੂੰ ਮੰਨਦੇ ਸੀਗੇ ਉਹਨੂੰ ਵੀ ਏਦਾਂ ਮੰਦਾ ਚੰਗਾ ਬੋਲਦਾ ਸੀ। ਇੱਕ ਦਿਨ ਜਾ ਕੇ ਉਹਨੇ ਏਦਾਂ ਪੱਟਤੀ ਜਾ ਕੇ ਉੱਥੇ, ਘਰ ਦੇ ਵਿੱਚ ਕਲੇਸ਼ ਵੱਧ ਗਿਆ। ਉਹ ਕਲੇਸ਼ ਦੇ ਨਾਲ ਆਪਣੇ ਆਪ ਨੂੰ ਉੱਥੇ ਫਿਰ ਬੰਦਾ ਏਦਾਂ ਡਿਪਰੈਸ਼ਨ ਚ ਚਲਾ ਜਾਂਦਾ, ਜੋ ਹਰੇਕ ਬੰਦਾ ਉਹਦਾ ਵਿਰੋਧ ਕਰਨਾ ਸ਼ੁਰੂ ਕਰਦੇ ਬੰਦੇ ਦਾ, ਉਹ ਡਿਪਰੈਸ਼ਨ ਚ ਚਲੇ ਜਾਂਦੇ ਆ ਬੰਦੇ। ਉਹ ਇੰਨਾ ਡਿਪਰੈਸ਼ਨ ਚਲਾ ਗਿਆ ਵੀਰ, ਤੇ ਏਦਾਂ ਡਾਕਟਰਾਂ ਤੋਂ ਦਵਾਈਆਂ ਲੈਣੀਆਂ ਸ਼ੁਰੂ ਕਰਤੀਆਂ ਉਹਨੇ, ਆਪਣੇ ਦਿਮਾਗ ਦੇ ਚੈੱਕਅਪ ਕਰਾਉਣੇ ਸ਼ੁਰੂ ਕਰਤੇ ਵੀ ਕਿਤੇ ਸੱਚੀ ਦਾ ਨਹੀਂ ਕਮਲਾ ਹੋ ਗਿਆ ਮੈਂ। ਉਹਦਾ ਫੋਨ ਆਇਆ, ਮੈਂ ਮਤਲਬ ਹੁਣ ਬੰਦਿਆਂ ਨੂੰ ਚਾਹੀਦਾ ਤਾਂ ਇਹ ਹੈ ਵੀ ਤੁਸੀਂ ਆਪਣੇ ਆਪ ਨੂੰ ਪਹਿਲਾਂ ਪ੍ਰਪੱਕ ਕਰੋ। ਤੁਸੀਂ ਪ੍ਰਪੱਕ ਕਰਕੇ ਵੀ ਉਹਦਾ ਮਤਲਬ ਇਹ ਨਹੀਂ ਹੁੰਦਾ ਗਾ ਜਾ ਕੇ ਤੁਸੀਂ ਘਰਦਿਆਂ ਨੂੰ ਆਡਾ ਵੱਢ ਲੈਣਾ ਜਾ ਕੇ। ਜੇ ਏਦਾਂ ਕਿਸੇ ਨੂੰ ਆਪਾਂ ਵਾਰੀ ਵਾਰੀ ਇਹ ਗੱਲ ਕਹਿੰਦੇ ਹਾਂ, ਜਦੋਂ ਸਾਨੂੰ ਪਤਾ ਲੱਗ ਗਿਆ ਨਾ ਵੀ ਗਿਆਨ ਦਿੱਤਾ ਨਹੀਂ ਜਾ ਸਕਦਾ ਗਾ, ਫਿਰ ਕਿਸੇ ਨੇ ਜ਼ੋਰ ਨਹੀਂ ਲਾਉਣਾ ਗਾ ਵੀ ਜਾ ਕੇ ਆਪਣੇ ਦਾਦੇ ਨੂੰ ਸਮਝਾ ਦਾ ਜਾਂ ਆਪਣੀ ਮੰਮੀ ਨੂੰ ਸਮਝਾ ਦਾ। ਸਾਡੀ ਮੰਮੀ ਨਹੀਂ ਸਮਝਦੀ, ਮੇਰੀ ਮੰਮੀ, ਮੈਂ ਬਲਜਿੰਦਰ ਸਿੰਘ, ਮੇਰੀ ਮੰਮੀ ਨਹੀਂ ਸਮਝਦੀ ਮੇਰੀ ਗੱਲ, ਮੇਰੇ ਡੈਡੀ ਮੇਰੀ ਗੱਲ ਨਹੀਂ ਸਮਝਦੇ, ਤੇ ਮੈਂ ਕਦੇ ਵੀ ਨਹੀਂ ਜ਼ੋਰ ਲਾਇਆ ਉਹਨਾਂ ਨੂੰ ਸਮਝਾਉਣ ਦਾ। ਸ਼ੁਰੂ ਦੇ ਵਿੱਚ ਜਦੋਂ ਨਵਾਂ ਨਵਾਂ ਗਿਆਨ ਸਾਨੂੰ ਚੜਿਆ ਪੰਥਪ੍ਰੀਤ ਦੇ ਨਾਲ, ਉਦੋਂ ਜ਼ਰੂਰ ਲਾਇਆ। ਉਦੋਂ ਮੈਂ ਹੁਣ ਕੋਈ ਬੰਦਾ ਇਹ ਨਾ ਕਵੇ ਹੁਣ ਕਿਰਪਾਲ ਸਿੰਘ ਬਠਿੰਡੇ ਵਰਗੀ ਦੀ ਆਦਤ ਨੇ ਆਰਟੀਕਲ ਚੀਪ ਦੇਣਾ ਇੱਥੇ, ਵੀ ਪਹਿਲਾਂ ਕਹਿੰਦੇ ਹੁੰਦੇ ਸੀ ਅਸੀਂ ਸਮਝਾਇਆ, ਉਦੋਂ ਦੀ ਗੱਲ ਨੀ ਮੈਂ ਕਰਦਾ ਗਾ। ਹੁਣ ਜਦੋਂ ਇਸ ਤਰੀਕੇ ਦੇ ਨਾਲ ਸੋਚਣਾ ਸ਼ੁਰੂ ਕੀਤਾ, ਕਦੇ ਨੀ ਸਮਝਾਇਆ ਗਾ ਏਦਾਂ। ਉਹ ਪੀਟੀਸੀ ਤੇ ਪੰਜਾਬੀ ਦੇ ਜਿਹੜੇ ਕਥਾਵਾਚਕ ਹੁੰਦੇ ਉਹ ਸੁਣਦੇ ਰਹਿੰਦੇ ਕਰਕੇ ਏਦਾਂ ਕਰਕੇ, ਤੇ ਮੈਂ ਹੱਸਦਾ ਰਹਿੰਦਾ ਉਹਨਾਂ ਨੂੰ, ਮਜ਼ਾਕ ਕਰਦਾ ਰਹਿੰਦਾ, ਪਰ ਕਦੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗੀ। ਮੈਨੂੰ ਪਤਾ ਉਹਨਾਂ ਨੇ ਨਹੀਂ ਸਮਝਣਾ ਗਾ, ਉਹਨਾਂ ਦਾ ਇੰਟਰਸਟ ਨਹੀਂ ਗਾ ਇਸ ਪਾਸੇ ਵੱਲ ਸਮਝਣ ਦਾ। ਜਿੱਦਣ ਸਾਨੂੰ ਇਹ ਗੱਲ, ਅਸੀਂ ਤਾਂ ਇੱਥੋਂ ਤੱਕ ਵੀ ਕਹਿੰਦੇ ਹਾਂ ਵੀ ਜੇ ਤੁਹਾਡੇ ਘਰ ਦੇ ਨਹੀਂ ਮੰਨਦੇ ਨਾ, ਜੇ ਉਸ ਵੀਰ ਨੂੰ ਵੀ ਮੈਂ ਕਿਹਾ ਵੀ ਜੇ ਤੁਹਾਡੇ ਘਰ ਦੇ ਨਾ ਇਸ ਗੱਲੋਂ ਖੁਸ਼ ਹੈ ਵੀ ਕਬਰ ਤੇ ਜਾਣਾ ਚਾਹੁੰਦੇ ਆ ਉਹ, ਤੂੰ ਮੋਟਰਸਾਈਕਲ ਦੇ ਬਾਕੀ ਲੈ ਕੇ ਜਾਇਆ ਕਰ, ਬਿਲਕੁਲ ਲਿਜਾ ਕੇ ਉਹਨੂੰ ਕਹਿ ਦਿਆ ਕਰ ਵੀ ਤੂੰ ਟੇਕਿਆ ਮੱਥਾ ਵੀ ਮੇਰਾ ਨਹੀਂ ਮਨ ਮੰਨਦਾ ਗਾ, ਮੈਂ ਖੜਾ, ਤੂੰ ਮੇਰੀ ਮਾਂ ਹੈ, ਮੇਰੇ ਤੇਰੇ ਪ੍ਰਤੀ ਫਰਜ਼ ਹੈ ਵੀ ਤੂੰ ਕਿੱਥੇ ਟੈਂਪੂਆਂ ਦੇ ਰਿਕਸ਼ੇ ਤੇ ਜਾਏਂਗੀ ਇੱਥੇ, ਮੈਂ ਤੈਨੂੰ ਮੋਟਰਸਾਈਕਲ ਤੇ ਲੈ ਜਾਂਦਾ ਤਾਂ ਕਿ ਤੁਹਾਨੂੰ ਪਰਿਵਾਰ ਦੇ ਵਿੱਚ ਰਹਿਣਾ, ਸਮਾਜ ਦੇ ਵਿੱਚ ਰਹਿਣਾ ਸਾਨੂੰ ਆ ਸਕੇ ਇਸ ਗੱਲ ਦੇ ਲਈ। ਕਿਸੇ ਨੂੰ ਵੀ ਏਦਾਂ ਪ੍ਰੈਸ਼ਰ ਤੁਸੀਂ ਕਰਕੇ ਕਿਸੇ ਨੂੰ ਗੁਰਸਿੱਖ ਨਹੀਂ ਬਣਾ ਸਕਦੇ ਗੇ ਕਿਸੇ ਬੰਦੇ ਨੂੰ ਵੀ। ਜੀ ਬਿਲਕੁਲ, ਨਾਲੋ ਇਹਦੇ ਨਾਲ ਹੀ ਇੱਕ ਗੱਲ ਨਾ, ਜਦੋਂ ਜਿਹੜੇ ਖਾਸ ਕਰਕੇ ਰੇਡੀਓ ਵਿਰਸਾ ਨੂੰ ਸੁਣਦੇ ਆ, ਜੇ ਉਹਨਾਂ ਨੂੰ ਆਹ ਗੱਲ ਸਮਝ ਦੇ ਵਿੱਚ ਆ ਜਾਵੇ ਵੀ ਗਿਆਨ ਲਿੱਤਾ ਨਹੀਂ ਜਾ ਸਕਦਾ, ਸੋਰੀ ਗਿਆਨ ਦਿੱਤਾ ਨਹੀਂ ਜਾ ਸਕਦਾ, ਲੈਣ ਵਾਸਤੇ ਹੀ ਆ, ਤਾਂ ਜਿਹੜੇ ਵੀਰ ਰੇਡੀਓ ਵਿਰਸਾ ਤੋਂ ਇਹ ਗੱਲ ਸੁਣ ਕੇ ਜਾਂ ਜਦੋਂ ਵੀ ਰੇਡੀਓ ਵਿਰਸਾ ਦੇ ਬਿਹਾਫ ਤੇ ਕੋਈ ਵਿਰੋਧੀ ਪੋਸਟ ਪਾਉਂਦਾ ਆ, ਤਾਂ ਕਿਰਪਾ ਕਰਕੇ ਉੱਥੇ ਜਾ ਕੇ ਨਸਿੰਗ ਫਸਾਇਆ ਕਰੋ। ਜਦੋਂ ਤੁਸੀਂ ਕੋਸ਼ਿਸ਼ ਇਹ ਕਰਨ ਲੱਗ ਜਾਂਦੇ ਨਾ ਵੀ ਯਾਰ ਰੇਡੀਓ ਵਿਰਸਾ ਨੂੰ ਇਹ ਕਹਿਤਾ ਜਾਂ ਕਿਸੇ ਨੇ ਭਾਜੀ ਬਾਰੇ ਪੋਸਟ ਪਾ ਦੀ, ਫਿਰ ਤੁਸੀਂ ਉਹਦੀ ਪੋਸਟ ਤੇ ਜਾ ਕੇ ਜਦੋਂ ਕਮੈਂਟ ਕਰਨ ਲੱਗਦੇ ਆ, ਤੁਹਾਨੂੰ ਇਹ ਲੱਗਦਾ ਕਿਤੇ ਨਾ ਕਿਤੇ ਜਾ ਕੇ ਵੀ ਅਸੀਂ ਇਹਨਾਂ ਦੇ ਇਹਨਾਂ ਨੂੰ ਗੱਲਾਂ ਸਮਝਾ ਦੇਣੀਆਂ, ਉਹ ਵੀ ਜਦੋਂ ਇੱਥੋਂ ਜਦੋਂ ਹਰਨੇਕ ਸਿੰਘ ਜਾਂ ਰੇਡੀਓ ਵਿਰਸੇ ਵਾਲੇ ਰੇਡੀਓ ਤੇ ਬੈਠ ਕੇ ਤਿੰਨ ਤਿੰਨ ਘੰਟੇ ਗੱਲਾਂ ਕਰਦੇ ਆ, ਉਹ ਗੱਲਾਂ ਉਹਨਾਂ ਦੇ ਖਾਨੇ ਨਹੀਂ ਪੈ ਰਹੀਆਂ, ਤੁਹਾਡਾ ਇੱਕ ਕਮੈਂਟ ਉਹਨਾਂ ਨੂੰ ਕਿੱਦਾਂ ਸਮਝਾ ਸਕਦਾ ਆ, ਉਹ ਇੱਕ ਕਮੈਂਟ ਉਹਨਾਂ ਨੂੰ ਇਰੀਟੇਸ਼ਨ ਦਿੰਦਾ ਆ, ਫਿਰ ਉਹ ਤੁਸੀਂ ਜਾ ਕੇ ਕਮੈਂਟ ਕਰਦੇ ਆ, ਗਾਲਾਂ ਫਿਰ ਸਾਨੂੰ ਪੈਂਦੀਆਂ ਆ, ਜਾਂ ਦੂਸਰੇ ਪਾਸੇ ਜੇ ਉਹ ਨਹੀਂ ਕਰਦਾ ਤੁਸੀਂ ਇੱਕ ਗੱਲ ਕਹਿਣੇ ਆ, ਉਹ ਦਸਾਂ ਬੰਦਿਆਂ ਨੂੰ ਟੈਗ ਕਰਕੇ ਸਦੇ 10 ਗੱਲਾਂ ਹੋਰ ਕਹਿ ਜਾਂਦੇ ਆ, ਇਹ ਕੋਸ਼ਿਸ਼ ਨਾ ਕਰੋ। ਇਹ ਦੂਸਰੀ ਗੱਲ ਇਹਦੇ ਨਾਲ ਹੋਰ ਵੀ ਨੁਕਸਾਨ ਜਿਹੜਾ ਹੁੰਦਾ ਨਾ, ਉਹ ਇਹ ਹੁੰਦਾ ਵੀ ਤੁਹਾਡੇ ਜਾ ਉੱਥੇ ਜਾ ਕੇ ਕਮੈਂਟ ਕਰਨ ਦੇ ਨਾਲ ਉਹਨਾਂ ਨੂੰ ਮੋਟੀਵੇਸ਼ਨ ਵੀ ਮਿਲਦੀ ਆ, ਉਹ ਅੰਦਰੋਂ ਦੀ ਤਰਥੱਲੀ ਮੱਚਦੀ ਵੀ ਮੇਰੇ ਇੱਥੇ ਅੱਗੇ ਕਿੱਦਾਂ ਗੱਲ ਕਰ ਗਿਆ, ਇਹਦਾ ਐਨਰਜੀ ਦਿੰਦੇ ਉਹਨਾਂ ਨੂੰ ਉਹ ਜਾ ਕੇ ਗੱਲਾਂ, ਉਹ ਹੋਰ ਗੱਲਾਂ ਕਰਦੇ ਆ। ਤਾਂ ਕਰਕੇ ਕੋਸ਼ਿਸ਼ ਕਰੋ ਵੀ ਜਦੋਂ ਤੁਸੀਂ ਇੱਦਾਂ ਦੀ ਗੱਲ ਨਾ ਸਾਡੇ ਬਾਰੇ ਕੋਈ ਵੀ ਬੰਦਾ ਇੱਦਾਂ ਲਿਖਦਾ ਹੋਵੇ ਰੇਡੀਓ ਵਿਰਸੇ ਬਾਰੇ ਭਾਜੀ ਬਾਰੇ, ਤੁਹਾਨੂੰ ਓਪੀਨੀਅਨ ਤੁਸੀਂ ਦੇਣਾ ਆ, ਤੁਸੀਂ ਆਪਣੀ ਵਾਲ ਦੇ ਉੱਤੇ ਦੇ ਦਿਓ, ਤੁਸੀਂ ਲਿਖ ਦਿਓ ਵੀ ਇਹਦੇ ਬਾਰੇ ਬਸ ਸਾਡਾ ਆਹ ਓਪੀਨੀਅਨ ਆ, ਅਸੀਂ ਸਕਰੀਨਸ਼ੋਟ ਲੈ ਕੇ ਕਰ ਲਓ ਆਪਣੇ ਤੇ ਪਾ, ਬਸ ਜਦੋਂ ਉੱਥੇ ਜਾ ਕੇ ਤੁਸੀਂ ਕਮੈਂਟ ਕਰ ਦੇਣਾ, ਉਹ ਤੁਸੀਂ ਫਾਇਦੇ ਦੀ ਥਾਂ ਤੇ ਨੁਕਸਾਨ ਜ਼ਿਆਦਾ ਕਰਕੇ ਆ ਰਹੇ ਹਾਂ। ਬਿਲਕੁਲ, ਸਾਡੇ ਨਾਲ ਇੱਕ ਸਰੋਤਿਆਂ ਦੀ ਗੱਲ ਸੁਣ ਲਈ, ਹਾਂਜੀ ਸਵਾਗਤ ਹੈ ਜੀ ਤੁਹਾਡਾ, ਚਲੇ ਗਏ ਜੀ।
ਬਿਲਕੁਲ ਜੀ, ਮਤਲਬ ਇਹ ਗੱਲ ਕਹਿਣ ਦਾ ਸਾਡਾ ਨਾ ਜਿਹੜਾ ਜਿਹੜਾ ਹੈਗਾ ਕਾਰਨ ਉਹ ਇਹ ਹੈ ਵੀ ਅਸੀਂ ਤਾਂ ਇੱਥੋਂ ਤੱਕ ਵੀ ਕਹਿੰਦੇ ਹਾਂ ਬੰਦਿਆਂ ਨੂੰ, ਹਾਂਜੀ, ਵੀ ਤੁਸੀਂ ਆਪਣੇ ਘਰਦਿਆਂ ਨੂੰ ਜੇ ਜਾਣਾ ਚਾਹੁੰਦੇ ਕਿਤੇ ਜੀ ਜਗ੍ਹਾ ਤੇ ਭਾਵਾਂ ਆਪ ਲੈ ਕੇ ਜਾਓ, ਹਾਂਜੀ, ਟਕਸਾਲੀਆਂ ਦਾ ਸਿਰ ਪਸਾਉਣ ਵਾਸਤੇ ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿਸੇ ਨੂੰ? ਬਿਲਕੁਲ ਜੀ, ਜਦੋਂ ਕਿ ਇਹ ਗੱਲ ਸਾਨੂੰ ਤਾਂ ਬੜੇ ਚਿਰ ਦੀ ਪਤਾ ਹੈ, ਹਾਂਜੀ, ਵੀ ਕਿਸੇ ਬੰਦੇ ਨੂੰ ਧੱਕੇ ਨਾਲ ਗਿਆਨ ਨਹੀਂ ਦੇ ਸਕਦੇ ਤੁਸੀਂ, ਹਾਂਜੀ, ਤੁਸੀਂ ਆਪਣੀ ਗੱਲ ਕਹੀ ਜਾਓ, ਆਪਣਾ ਓਪੀਨੀਅਨ ਦੇਈ ਜਾਓ, ਹਾਂਜੀ, ਜਿਹੜੇ ਬੰਦੇ ਨੂੰ ਚੰਗਾ ਲੱਗੀ ਜਾਊ ਉਹ ਲਈ ਜਾਊਗਾ, ਤੁਹਾਡਾ ਆਪਣਾ ਜਿਹੜਾ ਕਾਫਲਾ ਬਣੀ ਜਾਊਗਾ। ਬਿਲਕੁਲ ਜੀ, ਗੁਰੂ ਪਾਤਸ਼ਾਹ ਨੇ ਇੱਦਾਂ ਕੀਤਾ, ਹਾਂਜੀ, ਆਪਣਾ ਗਿਆਨ ਦੇਈ ਗਏ ਆ, ਹਾਂਜੀ, ਨਹੀਂ ਚਾਹੁੰਦਾ ਸ਼੍ਰੀ ਚੰਦ ਨੂੰ ਸਮਝ ਆਇਆ ਗਾ, ਹਾਂਜੀ, ਕਿਤੇ ਗੁਰੂ ਪਾਤਸ਼ਾਹ ਡੰਡਾ ਲੈ ਕੇ ਸ਼੍ਰੀ ਚੰਦ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਆਪਣੀ ਬਣਦੀ ਜਿਹੜੀ ਜ਼ਮੀਨ ਜਾਇਦਾਦ ਸੀਗੀ ਸ਼੍ਰੀ ਚੰਦ ਦੇ ਹੱਕ ਦੀ ਸਾਰੀ ਉਹਨੂੰ ਦੇਤੀ ਉੱਥੇ ਜੀ। ਹੁਣ ਉਹ ਪਰਿਵਾਰ ਵਾਲਾ ਆਪਣਾ ਅੱਡ ਰੱਖ ਲਿਆ ਉਹਨਾਂ ਨੇ ਸਿਸਟਮ, ਹਾਂਜੀ, ਮਾਂ ਪਿਓ ਵਾਲਾ ਜਦੋਂ ਨਹੀਂ ਉਹਨਾਂ ਦੇ ਮਾਂ ਪਿਓ ਨੂੰ ਸਮਝ ਆਈ ਨਹੀਂ ਆਈ, ਫਿਰ ਕੀ ਹੋ ਗਿਆ? ਹਾਂਜੀ, ਉਹਨਾਂ ਦਾ ਅੱਡ ਰੱਖ ਲਿਆ, ਹਾਂਜੀ, ਕਿਤੇ ਸੁਣਿਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਕਿਉਂਕਿ ਗੁਰਮਤ ਨਹੀਂ ਸਮਝ ਆਉਂਦੀ ਸੀਗੀ ਆਪਣੇ ਪਰਿਵਾਰ ਦੀ ਬੇਇੱਜ਼ਤੀ ਕੀਤੀ ਹੋਵੇ? ਨਾ ਨਾ ਨਾ, ਕਦੇ ਨਹੀਂ, ਕਦੇ ਹੀ ਨਹੀਂ ਹੋਇਆ ਇੱਦਾਂ ਜੀ, ਨਹੀਂ ਸਮਝ ਆਇਆ, ਨਹੀਂ ਆਇਆ, ਫਿਰ ਕੀ ਹੋ ਗਿਆ? ਤੁਸੀਂ ਆਪਣਾ ਗਿਆਨ ਦੇਈ ਚੱਲੋ, ਆਪਣੀ ਗੱਲ ਕਰੀ ਜਾਓ, ਜਿਹਦੇ ਸਮਝ ਆਈ ਜਾਊਗੀ ਉਹ ਜਿਹੜੇ ਆ ਉਹ ਭਾਈ ਲੈਣੇ ਜਿਹੜੇ ਆ ਉਹ ਸਮਾਜ ਦੇ ਵਿੱਚੋਂ ਆਪਣੇ ਆਪ ਜਿਹੜੇ ਆ ਜਾਣਗੇ ਖੜੇ ਹੋ ਕੇ ਜੀ। ਸਾਡੇ ਨਾਲ ਸਰੋਤਿਆ ਜੀ, ਉਹਨਾਂ ਦਾ ਸਵਾਗਤ ਹੈ ਜੀ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ, ਮਾਨਕ ਬੋਲਦਾ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਇਹ ਜੀ ਆਪਣੇ ਮੈਂ ਵੀ ਬੇਨਤੀ ਕਰ ਦਿੰਦਾ ਵੀ ਕਈ ਬੰਦੇ ਨਾ ਏਦਾਂ ਫੋਨ ਅਗਲੇ ਦੇ ਕੰਨ ਚ ਲਾਉਣ ਜਾਂਦੇ, ਆਹ ਦੇਖ ਤੁਹਾਡੇ ਨੇ ਕੀ ਕਹਿ ਦਿੱਤਾ, ਆਹ ਦੇਖ, ਪਲੀਜ਼ ਭਰਾਵੋ ਆਪਣੇ ਆਪ ਤੱਕ ਆਪ ਹੀ ਸਮਝ ਲਓ ਕੀ ਕਿਹਾ ਹੈਗਾ। ਹਾਂਜੀ, ਤੇ ਕਿਸੇ ਦੇ ਨਾਂ ਅੰਦਰ ਕੰਪਿਊਟਰ ਚ ਮਾੜੋ ਕੀ ਕਿਹਾ ਕੀ ਨਹੀਂ, ਹਨਾ, ਆਪ ਹੀ ਉਹਨੇ ਆਪ ਹੀ ਸੁਣ ਲੈਣਾ ਕਿ ਜਦੋਂ ਟਾਈਮ ਆਉਣਾ। ਹਾਂਜੀ, ਤੇ ਜਿਦਾਂ ਭਾਜੀ ਕਹਿੰਦੇ ਹੁੰਦੇ ਨਾ ਵੀ ਇੱਕਦਮ ਤੁਸੀਂ ਚਾਹੁੰਦੇ ਵੀ ਫਟਾਫਟ ਬਟਨ ਦੱਬਿਆ ਜਾਵੇ ਤੇ ਬਸ ਸਾਰਾ ਕੁਛ ਉੱਪਰਲਾ ਥੱਲੇ ਹੋ ਜਾਏ, ਏਦਾਂ ਨੀ ਕੁਛ ਵੀ ਹੋਣਾ ਹੈਗਾ। ਤੇ ਜਿੱਦਾਂ ਹੁਣ ਤੁਸੀਂ ਕਹਿੰਦੇ ਆ ਮੰਮੀ ਡੈਡੀ, ਮੈਂ ਨਾ ਸੈਚਰਡੇ ਦੀ ਗੱਲ ਦੱਸ ਦਿੰਦਾ ਵੀ ਮੈਂ ਆਪਣਾ ਮੰਨ ਲਓ ਦੋ ਟਾਈਮ ਗੁਰਦੁਆਰਾ ਸਾਹਿਬ ਜਾਣਾ ਹੀ ਜਾਣਾ ਮੰਮੀ ਡੈਡੀ ਨਾਲ, ਮੈਂ ਚੱਕਣ ਚਲੇ ਗਿਆ ਉਹਨਾਂ ਨੂੰ ਤੇ ਉਧਰੋਂ ਪ੍ਰੋਗਰਾਮ ਚੱਲ ਪਿਆ ਜੀ ਭਗਦੇ ਮਤਲਬ, ਤੇ ਏਦੀ ਕਾਰ ਦੇ ਵਿੱਚ ਮੈਂ ਪ੍ਰੋਗਰਾਮ ਲਾਇਆ ਸੀ ਤੇ ਸੁਣਦੇ ਆਏ ਤੇ ਜਦੋਂ ਏਦਾਂ ਘਰ ਦੇ ਮੂਹਰੇ ਆਏ ਨਾ ਆਪਸ ਵਿੱਚ ਹੀ ਗੱਲਾਂ ਕਰ ਲੈ, ਕਹਿੰਦੇ ਮੈਨੂੰ ਲੱਗਦਾ ਵੀ ਰੰਧਾਵੇ ਵਾਲਾ ਉਹ ਬੋਲ। ਹਾਂਜੀ, ਮਤਲਬ ਤੁਸੀਂ ਨਹੀਂ ਕਿੱਦਾਂ ਕਿਸੇ ਤੇ ਵੀ ਜ਼ੋਰ ਨਾ ਪਾਓ, ਮੈਂ ਸਹੀ ਆ ਤੁਹਾਡੀ, ਮਤਲਬ ਨਾ ਮੁੜ ਕੇ ਇੱਦਾਂ ਦਾ ਕੋਈ ਹੋਰ ਖੜਾ ਹੋਵੇ ਵੀ ਲਓ ਜੀ ਉਹਨੇ ਕਿਹਾ ਸੀ ਉਹਨੇ ਅੱਗ ਲਾਈ ਸੀ, ਤੇ ਸਿਰਫ ਆਪ ਹੀ ਆਪਣਾ ਆਪ ਹੀ ਜ਼ਿੰਮੇਵਾਰੀ ਸਮਝ ਕੇ ਆਪਣੇ ਅੰਦਰ ਪਾਓ ਜੇ ਪੈਂਦਾ ਤੇ ਕੁਛ। ਬਿਲਕੁਲ ਜੀ, ਬਿਲਕੁਲ, ਥੈਂਕ ਯੂ ਜੀ, ਧੰਨਵਾਦ। ਬਿਲਕੁਲ ਜੀ, ਇਹ ਸਭ ਤੋਂ ਜਿਹੜਾ ਜ਼ਰੂਰੀ ਹੈ, ਹਾਂਜੀ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਰਪੱਕ ਕਰੋ, ਹਾਂਜੀ, ਉਸ ਤੋਂ ਬਾਅਦ ਜਿਹੜਾ ਤੁਹਾਡਾ ਨਾ ਜਿਹੜਾ ਵਿਰੋਧੀ ਹੈ ਮੰਨ ਲਓ, ਹਾਂਜੀ, ਸਾਡਾ ਜਿਹੜਾ ਦੁਸ਼ਮਣ ਹੈ, ਹਾਂਜੀ, ਜਿਹਨੂੰ ਅਸੀਂ ਮਿੱਥ ਲਿਆ ਸਾਡਾ ਦੁਸ਼ਮਣ ਹੈ, ਹਾਂਜੀ, ਅਸੀਂ ਨੀ ਚਾਹੁੰਦੇ ਜਿਹੜੇ ਟਕਸਾਲੀ ਹੈ, ਹਾਂਜੀ, ਅਸੀਂ ਥੋੜੀ ਚਾਹੁੰਦੇ ਸਾਡੇ ਆ ਕੇ ਸਿਰ ਖਾਣ ਉਹ, ਜਿੱਦਾਂ ਕਮਲ ਉੱਥੇ ਕੁੱਟਦੇ ਫਿਰਦੇ ਸਾਡੇ ਜੇ ਮਿਸ਼ਨਰੀ ਬਣ ਜਾਣ, ਹਾਂਜੀ, ਸਾਡੇ ਸਿਰਾਣੇ ਕੁੱਟੀ ਜਾਣਗੇ ਉਹ, ਉਹਨਾਂ ਬੰਦਿਆਂ ਨੂੰ ਲੈਣਾ ਕੀ ਅਸੀਂ ਕਰਕੇ, ਹਾਂਜੀ, ਜਿਹੜਾ ਬੰਦਾ ਸਾਡਾ ਵਿਰੋਧੀ ਹੈ ਜੇ ਉਹ ਗਲਤ ਕੰਮ ਕਰ ਰਿਹਾ ਸਾਡਾ ਉਹ ਚ ਕੀ ਨੁਕਸਾਨ ਹੈ, ਸਾਡਾ ਤਾਂ ਫਾਇਦਾ ਉਹਦੇ ਚ, ਜੇ ਵਿਰੋਧੀ ਗਲਤ ਅੰਦਾਜ਼ੇ ਲਾ ਰਿਹਾ ਗਲਤ ਕੰਮ ਕਰ ਰਿਹਾ ਉਹ ਚ ਸਾਡਾ ਕੋਈ ਨੁਕਸਾਨ ਨਹੀਂ ਗਾ। ਬੰਦਿਆਂ ਨੂੰ ਪ੍ਰੋਬਲਮ ਇਹ ਹੁੰਦੀ ਹੈ, ਅਗਲਾ ਕਹਿੰਦਾ ਲੈ ਮੇਰੇ ਬਾਰੇ ਏਦਾਂ ਅੰਦਾਜ਼ਾ ਲਾ ਕਿੱਦਾਂ ਲਿਆ, ਵੀ ਹੁਣ ਮੈਂ ਦੱਸੂ ਇਹਨੂੰ ਕਰਕੇ, ਹਾਂਜੀ, ਏਦਾਂ ਇਹ ਉਹ ਜਿਹੜੀ ਗੱਲ ਨੂੰ ਅਗਲਾ ਕਹਿੰਦਾ ਮੈਂ ਮੰਨਦਾ, ਹਾਂਜੀ, ਵੀ ਏਦਾਂ ਕਿੱਦਾਂ ਨੀ ਮੰਨਦਾ ਇਹ, ਹਾਂਜੀ, ਤੁਸੀਂ ਏਦਾਂ ਜ਼ੋਰ ਨਾ ਲਾਓ ਕਿਸੇ ਬੰਦੇ ਨੇ ਜਿਹੜਾ ਇਸ ਤਰੀਕੇ ਦੇ ਨਾਲ ਹੈ ਜਿਹੜੀ ਹੈ ਉਹ ਨਹੀਂ ਮੰਨਣਾ ਗਾ। ਸਾਡੇ ਨਾਲ ਇੱਕ ਸਰੋਤੇ ਆ ਜੀ ਵਟਸਐਪ ਦੇ ਉੱਪਰ,
ਕੋਸ਼ਿਸ਼ ਕਰ ਲੈਂਦੇ ਉਹਨਾਂ ਦੀ ਗੱਲ ਸੁਣਨ ਦੀ, ਉਹਨਾਂ ਨੂੰ ਬੇਨਤੀ ਹੈ ਹੋਲਡ ਕਰਿਓ, ਸਾਨੂੰ ਤਾਰਾਂ ਬਦਲਣੀਆਂ ਪੈਣੀਆਂ। ਇੱਕ ਸੈਕਿੰਡ ਹੋਲਡ ਕਰਿਓ ਜੀ, ਬਸ ਇਹਦੀ ਤਾਰ ਕਿੱਥੇ ਹੈ ਜੀ, ਆ ਸੀ। ਹਾਂਜੀ ਸਵਾਗਤ ਹੈ ਜੀ ਤੁਹਾਡਾ। ਹੈਲੋ, ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਗੁਰੂ ਫਤਿਹ ਜੀ, ਬਿਲਕੁਲ ਗੱਲ ਬਿਲਕੁਲ ਠੀਕ ਕਹਿ ਰਹੇ ਭਾਜੀ ਤੁਸੀਂ, ਜਿਹੜੀ ਉਹਨੇ ਗੱਲ ਕਹੀ ਨਾ ਕਿ ਅਸੀਂ ਗਿਆਨ ਦੇਣ ਦੀ ਅਗਰ ਕਿਸੇ ਨੂੰ ਕੋਸ਼ਿਸ਼ ਕਰੀ ਖਾ ਨਹੀਂ ਸਕਦੇ, ਤੇ ਉਹੀ ਗੱਲ ਜਿਹੜੀ ਕਹਿ ਰਹੇ ਨਾ ਅਸੀਂ ਘਰ ਚ ਮਾਪਿਆਂ ਨਾਲ ਵੀ ਨਵਾਂ ਨਵਾਂ ਸਾਨੂੰ ਜਦੋਂ ਸ਼ੌਂਕ ਚੜਿਆ ਸੀ ਵੀ ਜਦੋਂ ਗੁਰਮਤਿ ਦੀ ਕੋਈ ਪ੍ਰੋਗਰਾਮ ਅਟੈਂਡ ਕਰਦੇ ਸੀ ਤੇ ਮੈਂ ਘਰ ਆ ਕੇ ਆਪਣੇ ਮਾਤਾ ਪਿਤਾ ਨਾਲ ਏਦਾਂ ਹੀ ਗੱਲ ਕਰਨੀ ਤੇ ਡੈਡੀ ਨੇ ਐਵੇਂ ਬਹਿਸ ਹੋ ਜਾਣੀ, ਤੁਸੀਂ ਗੁਰਦੁਆਰੇ ਡੈਡੀ ਜਾਂਦੇ ਨੇ ਸਵੇਰੇ ਜਾਂਦੇ ਨੇ ਤੇ ਕੋਈ ਨਾ ਕੋਈ ਕਮੀ ਕੱਢ ਕੇ ਨਾ ਘਰ ਚ ਮੰਮੀ ਨਾਲ ਬਹਿਸ ਕਰਦੇ, ਭਾਈ ਨੇ ਅੱਜ ਇਹ ਆਖਤਾ ਏਦਾਂ ਨੀ ਹੋਣਾ ਚਾਹੀਦਾ ਸੀ, ਭਾਈ ਨੇ ਅੱਜ ਇਹ ਆਖਤਾ ਏਦਾਂ ਨੀ ਹੋਣਾ ਚਾਹੀਦਾ ਸੀ ਤੇ ਓਦਾਂ ਹੀ ਗੱਲ ਕਰਦੇ ਕਰਦੇ ਜਿਵੇਂ ਮੈਂ ਕੋਈ ਗੱਲ ਕੀਤੀ ਤੇ ਉਹ ਹੁਣ ਮਾਤਾ ਪਿਤਾ ਨਾਲ ਜੇ ਬੱਚਾ ਗੱਲ ਕਰਨ ਲੱਗਦਾ ਤੇ ਸਾਡੀ ਬਹਿਸ ਹੋ ਜਾਣੀ ਸੀ ਤੇ ਫਿਰ ਉਹ ਮੈਨੂੰ ਅਜੇ ਤੂੰ ਅਜੇ ਸਿੱਖ ਕੇ ਆਉਂਦਾ, ਤੂੰ ਕਲਾਸਾਂ ਚ ਅਜੇ ਸਿੱਖ ਕੇ ਆਉਂਦਾ, ਤੈਨੂੰ ਅਕਲ ਨੀ ਕਿੱਦਾਂ ਗੱਲ ਕਰਨੀ ਹੈ ਤੇ ਆ ਕੇ ਸਿੱਧੀ ਗੱਲ ਉਹ ਬਹਿਸ ਦੇ ਵਿੱਚ ਸਾਡੀ ਮਤਲਬ ਕਿ ਮਿੱਟੀ ਪ੍ਰੀਤ ਹੋ ਜਾਂਦੀ ਹੈ, ਸਾਡੀ ਮਾਂ ਬਾਪ ਦੇ ਨਾਲ ਕਲੈਸ਼ ਹੀ ਹੋ ਜਾਂਦਾ ਤੇ ਮੈਨੂੰ ਹੁਣ ਥੋੜੀ ਸਾਡੇ ਪ੍ਰੋਗਰਾਮ ਸੁਣ ਕੇ ਸਮਝ ਆਉਣ ਲੱਗ ਪਈ ਇਹ ਕਿ ਆ ਵੀ ਇਸ ਤਰੀਕੇ ਨਾਲ ਅਸੀਂ ਕਿਸੇ ਜਿਹੜਾ ਪੱਕਿਆ ਹੁੰਦਾ ਨਾ ਵਰਿਕਸ਼ ਮਾਪੇ ਜਿਹੜੇ ਪੱਕ ਗਏ ਨੇ ਉਹਨਾਂ ਦੀ ਮੈਂਟੈਲਿਟੀ ਏਦਾਂ ਦੀ ਹੋ ਗਈ ਹੈ ਜਾਂ ਉਹਨਾਂ ਦਾ ਪਰਸੈਪਸ਼ਨ ਉਹਨਾਂ ਦੇ ਅੰਦਰ ਜਿਹੜੀ ਬਣ ਗਈ ਅਸੀਂ ਇੰਨੀ ਛੇਤੀ ਉਹਨਾਂ ਨੂੰ ਤੋੜ ਨਹੀਂ ਸਕਦੇ। ਨਹੀਂ ਜੀ ਬਿਲਕੁਲ, ਸਾਰਾ ਕੁਛ ਡਿਪੈਂਡ ਜਿਹੜਾ ਤੁਹਾਡਾ ਨਹੀਂ ਹੈਗਾ ਮੈਨੂੰ ਸਮਝ ਲੱਗ ਗਈ ਹੈ ਨਾ ਤੇ ਮੈਂ ਕੋਸ਼ਿਸ਼ ਕਰਾਂ ਕਿ ਹਾਂ ਵੀ ਮੈਂ ਆਪਣੇ ਉੱਤੇ ਅਪਲਾਈ ਕਰਕੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂ। ਇੱਕ ਵਾਰੀ ਤੁਸੀਂ ਪ੍ਰੋਗਰਾਮ ਕਰ ਰਹੇ ਸੀ, ਬੜਾ ਸੋਹਣਾ ਐਗਜ਼ਾਮਪਲ ਦਿੱਤਾ ਸੀ ਤੁਸੀਂ ਕਿ ਉਹ ਭਾਈ ਦਾ ਦੱਸਿਆ ਸੀ ਕਿ ਭਾਈ ਪਿੱਛੇ ਉਹ ਟੈਂਕੀ ਜੀ ਬੰਨੀ ਹੋਈ ਸੀ ਉਹਨੇ ਗੱਡੀ ਦੇ ਤੇ ਉਹ ਜਾਂਦੇ ਜਾਂਦੇ ਉਹਨੇ ਸਪੀਡ ਬ੍ਰੇਕਰ ਟੱਪ ਦਿੱਤਾ ਤੇ ਉਹ ਸਾਰਾ ਖਿਲਰ ਗਿਆ ਤੇ ਉਹਨੂੰ ਵਹਿਮ ਪੈ ਗਿਆ ਕਿ ਤੂੰ ਬਾਬੇ ਦੀ ਮਜ਼ਾਰ ਅੱਗੇ ਸਿਰ ਨੀ ਚੁਕਾਇਆ ਤਾਂ ਕਰਕੇ ਉਹ ਤੇ ਤੇਰਾ ਖਿਲਰ ਗਿਆ, ਯਾਨੀ ਕਿ ਉਹਨੂੰ ਵਹਿਮ ਵੱਧ ਗਿਆ। ਦੁਬਾਰਾ ਜਦੋਂ ਤੁਸੀਂ ਦੱਸਿਆ ਕਿ ਉਹ ਦੁਬਾਰਾ ਉਦਾਂ ਹੀ ਜਾਂਦਾ ਹੈ ਕਿ ਫਿਰ ਉਹਨੂੰ ਕੱਸ ਕੇ ਬੰਨ ਕੇ ਲੈ ਕੇ ਜਾਂਦਾ ਹੈ ਕਿ ਫਿਰ ਜੋੜ ਦੀ ਹੋਰ ਰੇਸ ਨਾਲ ਟੱਪਾਂਦਾ ਸਪੀਡ ਬ੍ਰੇਕਰ ਤੇ ਉਹ ਡਿੱਗਦਾ ਨੀ, ਕਹਿੰਦਾ ਹੁਣ ਨੀ ਤੇਰੇ ਬਾਬੇ ਨੇ ਡਿੱਗ ਗਿਆ ਹੁਣ ਨੀ ਡਿੱਗ ਸਕਦਾ। ਤੇ ਕਹਿਣ ਦਾ ਮਤਲਬ ਤੁਹਾਡਾ ਇਹ ਸੀਗਾ ਕਿ ਹਾਂ ਵੀ ਜੇ ਕੋਈ ਵੀ ਕੰਮ ਕਰਨਾ ਨਾ ਅਸੀਂ ਤੇ ਪਹਿਲੇ ਆਪਣੇ ਅੰਦਰ ਆਪ ਨੂੰ ਪੱਕਾ ਰੱਖੀਏ ਤੇ ਉਸ ਚੀਜ਼ ਨੂੰ ਆਪ ਐਗਜ਼ਾਮਪਲ ਦੇ ਕੇ ਸਮਝਾਈਏ। ਬਿਲਕੁਲ ਉਹੀ ਚੀਜ਼ ਆਪਣੇ ਨਾਲ ਅਪਲਾਈ ਕੀਤੀ ਕਿ ਮੈਂ ਹਰ ਕਿਸੇ ਨੂੰ ਤੂੰ ਏਦਾਂ ਨੀ ਕੀਤਾ ਤੂੰ ਓਦਾਂ ਨੀ ਕੀਤਾ ਤੂੰ ਏਦਾਂ ਨੀ ਕੀਤਾ ਉੱਤੇ ਜੇ ਮੈਂ ਉਹਨੂੰ ਕੋਸ਼ਿਸ਼ ਕਰਕੇ ਪਹਿਲਾਂ ਆਪ ਕਰਾਂਗਾ ਤੇ ਹੋ ਸਕਦਾ ਉਹਨੂੰ ਦੂਸਰੇ ਨੂੰ ਇਹਨੂੰ ਦੇਖ ਕੇ ਜਾਂਚ ਆ ਜਾਏ ਯਾਰ ਇਹਨੂੰ ਇਹ ਤਾਂ ਮੈਨੂੰ ਕਹਿੰਦਾ ਸੀ ਹੁਣ ਆਪ ਹੀ ਕਰਨ ਲੱਗ ਪਿਆ ਲਿਆ ਯਾਰ ਚੱਲ ਮੈਂ ਆਪ ਹੀ ਕਰ ਲੈਂਦਾ ਤੇ ਜਿਹੜੇ ਨਾ ਕਿੰਨੀ ਵਾਰੀ ਇਹ ਗੱਲ ਐਗਜ਼ਾਮਪਲ ਦਿੱਤੀ ਗਈ ਆ ਹੁਣ ਤਾਂ ਹਾਂਜੀ ਜਿਹੜਾ ਹਾਰਡਵੇਅਰ ਹੈ ਹਾਂਜੀ ਜਿਸ ਸੋਫਟਵੇਅਰ ਨੂੰ ਸਪੋਰਟ ਨਹੀਂ ਕਰਦਾ ਉਹ ਹਾਂਜੀ ਤੁਸੀਂ ਉਹਦੇ ਤੇ ਨਹੀਂ ਚੜਾ ਸਕਦੇ ਹੋ। ਬਿਲਕੁਲ ਜੇ ਕੋਈ ਬੰਦਾ ਏਦਾਂ ਜਿਹੜੇ ਫੋਨ ਨੋਕੀਆ ਦੇ ਆ ਹਾਂਜੀ ਉਹ ਸਾਡੇ ਤਾਂ ਬਜ਼ੁਰਗ ਜਿਹੜੇ ਨਾ ਪੁਰਾਣੇ ਆ ਹਾਂਜੀ ਜਿਨ੍ਹਾਂ ਨੇ ਕਦੇ ਗੁਰਮਤ ਵਾਲੇ ਪਾਸੇ ਨਹੀਂ ਆਏਗੇ ਉਹ ਤਾਂ ਨੋਕੀਆ ਦੇ ਫੋਨ ਆ ਰਹੇ ਆ ਉਹ ਤਾਂ ਏਦਾਂ ਹਾਂਜੀ ਉਹਦੇ ਤੇ ਤੁਸੀਂ ਸੱਪ ਵਾਲੀ ਗੇਮ ਤਾਂ ਖੇਡ ਸਕਦੇ ਹੋ ਹਾਂਜੀ ਜੇ ਤੁਸੀਂ ਉਹਦੇ ਤੇ ਕਹੋ ਵੀ ਹੁਣ ਫੋਨ ਇਹੀ ਰੱਖਣਾ ਹਾਂਜੀ ਤੇ ਹੁਣ ਇਹਦੇ ਵਿੱਚ ਜਿਹੜੀਆਂ ਨਵੀਆਂ ਏਦਾਂ ਆਈਫੋਨ ਦੀਆਂ ਗੇਮਾਂ ਜਿਹੜੀਆਂ ਹਾਂਜੀ ਉਹ ਡਾਊਨਲੋਡ ਹੋ ਜਾਣ ਨਹੀਂ ਹੋਣੀ ਹੈ ਉਹਦੇ ਸਿਸਟਮ ਹੀ ਹੈ ਨੀ ਉਹਦੇ ਵਿੱਚ। ਬਿਲਕੁਲ ਜੀ ਜੇ ਸਕਰੀਨ ਵੱਡੀ ਵਾਲਾ ਵੀ ਲੈ ਲਓਗੇ ਨਾ ਤੁਸੀਂ ਹਾਂਜੀ ਉਹ 6600 ਦਾ ਹੁੰਦਾ ਸੀਗਾ ਹਾਂਜੀ ਇੱਟ ਵਰਗਾ ਹੁੰਦਾ ਉਹਦੀ ਸਕਰੀਨ ਬਹੁਤ ਵੱਡੀ ਹੁੰਦੀ ਸੀਗੀ ਹਾਂਜੀ ਪਰ ਉਹਦੇ ਵਿੱਚ ਵੀ ਠੀਕ ਆ ਜਿਹੜੀਆਂ ਉਹਦੇ ਬਹੁਤ ਛੋਟੀ ਛੋਟੀ ਗੇਮਾਂ ਹੈ ਨਾ
ਸੱਪ ਵਾਲੀਆਂ ਜਾਂ ਕਾਰ ਰੇਸ ਨਿੱਕੀਆਂ ਨਿੱਕੀਆਂ ਤਾਂ ਖੇਡ ਲਓਗੇ। ਹਾਂਜੀ, ਜੇ ਤੁਸੀਂ ਕਹੋ ਵੀ ਇਹਦੇ ਵਿੱਚ ਹੁਣ ਕੈਂਡੀ ਕ੍ਰੈਸ਼, ਟੈਂਪਲ ਰਨ, ਦੂਜੀਆਂ ਗੇਮਾਂ ਚੜ ਜਾਣ, ਨਹੀਂ ਚੜਨੀ ਹੈਗੀ ਉਹਨਾਂ ਵਿੱਚ। ਜੇ ਤੁਸੀਂ ਕਹੋ ਵੀ ਉਹਨਾਂ ਦੇ ਵਿੱਚ ਤੁਸੀਂ ਇੱਦਾਂ ਸੋਫਟਵੇਅਰ ਜਿਹੜੇ ਆ ਹੁਣ ਜਿਹੜੀਆਂ ਐਪਲੀਕੇਸ਼ਨ ਆਈਆਂ ਚੜਾ ਦੋ, ਕਿਉਂਕਿ ਉਹਦਾ ਹਾਰਡਵੇਅਰ ਜਿਹੜਾ ਉਹਨੂੰ ਨਹੀਂ ਸਪੋਰਟ ਕਰਦਾ ਗਾ। ਉਹ ਹਾਰਡਵੇਅਰ ਇਸ ਚੀਜ਼ ਲਈ ਬਣਾਇਆ ਹੀ ਨਹੀਂ ਗਿਆ ਗਾ। ਉਹ ਫੋਨ ਜਦੋਂ ਆਜ਼ਾਦ ਹੋਏ ਆ ਉਦੋਂ ਇਹਨਾਂ ਚੀਜ਼ਾਂ ਦੇ ਲਈ ਉਹਨਾਂ ਨੂੰ ਪਤਾ ਨਹੀਂ ਸੀਗਾ। ਇਹ ਚੀਜ਼ਾਂ ਬਾਅਦ ਚ ਆਜ਼ਾਦ ਹੋਈਆਂ, ਇਸ ਕਰਕੇ ਉਹਦੇ ਵਿੱਚ ਫਿੱਟ ਨਹੀਂ ਆਉਣੀਆਂ। ਜੇ ਉਹ ਚੀਜ਼ਾਂ ਫਿੱਟ ਕਰਾਉਣੀਆਂ ਫਿਰ ਤੁਹਾਨੂੰ ਫੋਨ ਬਦਲਣਾ ਪੈਣਾ, ਬਿਲਕੁਲ ਆਪਣੇ ਆਪ ਨੂੰ ਬਦਲਣਾ ਪੈਣਾ ਇਸ ਚੀਜ਼ ਦੇ ਲਈ। ਜਦੋਂ ਸਾਨੂੰ ਇਹ ਸਮਝ ਆ ਗਿਆ ਨਾ ਵੀ ਇਹ ਬੰਦਿਆਂ ਦੇ ਤਾਂ ਸਾਡੇ ਬਜ਼ੁਰਗ ਤਾਂ ਵਿਚਾਰੇ ਨੋਕੀਆ ਦੇ ਫੋਨਾਂ ਵਰਗੇ ਆ। ਹਾਂਜੀ, ਗੱਲ ਇਹ ਨਹੀਂ ਕਿ ਨੋਕੀਆ ਦੇ ਫੋਨ ਬਹੁਤ ਮਾੜੇ ਆ, ਗੱਲ ਇਹ ਜਦੋਂ ਜਿਹੜੇ ਟਾਈਮਾਂ ਦੇ ਵਿੱਚ ਉਹ ਸੀਗੇ ਉਹਨਾਂ ਟਾਈਮਾਂ ਦੇ ਵਿੱਚ 6800 ਦੀ ਝੰਡੀ ਹੁੰਦੀ ਸੀਗੀ। ਬਿਲਕੁਲ, ਜੇ ਤੁਸੀਂ ਬਹੁਤ ਤਕੜਾ ਕੋਈ ਬੰਦਾ ਜਾਂ ਈਵਨ ਫਿਲਮਾਂ ਦੇ ਵਿੱਚ ਵੀ ਜੋ ਫੋਨ ਵਾਲਾ ਕੋਈ ਸੀਨ ਦਿਖਾਇਆ ਜਾਂਦਾ ਸੀਗਾ, ਤਾਂ ਜਿਹੜਾ ਐਕਟਰ ਦੇ ਹੱਥ ਦੇ ਵਿੱਚ 6800 ਫੋਨ ਇੱਦਾਂ ਬਿਲਕੁਲ ਉਹ ਦਿਖਾਇਆ ਜਾਂਦਾ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ। ਹਾਂਜੀ, ਗੱਲ ਚੰਗੇ ਮਾੜੇ ਦੀ ਨੀ ਗੀ। ਹਾਂਜੀ, ਕੋਈ ਬੰਦਾ ਇਹ ਨਾ ਕਵੇ ਵੀ ਜਿਹੜੇ ਉਹ ਫੋਨ ਚੰਗੇ ਆ ਤੇ ਇਹ ਮਾੜੇ ਆ ਜਾਂ ਆਹ ਮਾੜੇ ਆ ਜਾਂ ਆਹ ਚੰਗੇ ਆ, ਨਹੀਂ ਗੱਲ ਹੈਗੀ ਡਿਫਰੈਂਟ ਆ ਉਹ। ਬਿਲਕੁਲ, ਜਦੋਂ ਸਾਨੂੰ ਇਹ ਸਮਝ ਆ ਗਿਆ ਨਾ ਵੀ ਅਸੀਂ ਕਿਸੇ ਨੂੰ ਇੱਦਾਂ ਦਤਕਾਰ ਨਹੀਂ ਰਹੇਗੇ, ਗੱਲ ਇਹ ਆ ਵੀ ਸਾਡੇ ਨਾਲੋਂ ਡਿਫਰੈਂਟ ਆ ਉਹ। ਹਾਂਜੀ, ਉਹ ਡਿਫਰੈਂਟ ਹੋਣ ਦੇ ਨਾਤੇ ਜਿਹੜੀਆਂ ਸਾਡੀਆਂ ਜਿਹੜੀਆਂ ਗੱਲਾਂ ਹੈ ਨਾ ਉਹਦੇ ਵਿੱਚ ਨਹੀਂ ਜਾਣਗੀਆਂ, ਜਿਹੜੇ ਅਸੀਂ ਜਦੋਂ ਇੱਕ ਦੂਜੇ ਨੂੰ ਇੱਦਾਂ ਸਮਝਣਾ ਸ਼ੁਰੂ ਕਰਤਾ ਆਪਣੇ ਘਰ ਪਰਿਵਾਰਾਂ ਦੇ ਵਿੱਚ ਵੀ ਇਹ ਜਿਹੜੀਆਂ ਗੱਲਾਂ ਅਸੀਂ ਟਕਸਾਲੀਆਂ ਦੀਆਂ ਕਰ ਰਹੇ ਹਾਂ ਨਾ, ਕੋਈ ਬੰਦਾ ਸਾਨੂੰ ਇਹ ਨਾ ਪੁੱਛੇ ਵੀ ਤੁਸੀਂ ਟਕਸਾਲੀਆਂ ਨਾਲੋਂ ਜੇ ਟਕਸਾਲੀ ਡਿਫਰੈਂਟ ਉਹਨਾਂ ਨੂੰ ਕਿਉਂ ਬਦਲ ਰਹੇ ਹੋ, ਅਸੀਂ ਉਹਨਾਂ ਨੂੰ ਨਹੀਂ ਬਦਲ ਰਹੇ। ਸਾਨੂੰ ਕੋਈ ਵਹਿਮ ਨਹੀਂ ਇੱਥੇ ਵੀ ਅਸੀਂ ਟਕਸਾਲੀਆਂ ਨੂੰ ਬਦਲ ਦੇਣਾ ਹੈ, ਸਾਨੂੰ ਕੋਈ ਵਹਿਮ ਨਹੀਂ ਇੱਥੇ ਵੀ ਅਸੀਂ ਡੇਰੇਦਾਰ ਬਾਬਿਆਂ ਦੇ ਚੇਲਿਆਂ ਨੂੰ ਜਾਂ ਨਾਨਕਸਰ ਵਾਲਿਆਂ ਨੂੰ ਅਸੀਂ ਬਦਲ ਦੇਣਾ ਇੱਥੇ, ਨਹੀਂ ਨਹੀਂ। ਅਸੀਂ ਆਪਣੀ ਗੱਲ ਜਿਹੜੀ ਹੈ ਨਾ, ਅਸੀਂ ਮਾਰਕੀਟ ਦੇ ਵਿੱਚ ਆਪਣਾ ਸੋਫਟਵੇਅਰ ਲੈ ਕੇ ਆਏ ਹਾਂ, ਉਹ ਸੋਫਟਵੇਅਰ ਨਾ ਜਿਨ੍ਹਾਂ ਜਿਨ੍ਹਾਂ ਮੋਬਾਈਲਾਂ ਦੇ ਵਿੱਚ ਹਾਰਡਵੇਅਰ ਉਹਨੂੰ ਸਪੋਰਟ ਕਰਦਾ ਹੋਇਆ ਉਹਨੇ ਚੱਕ ਲੈਣਾ, ਅਪਡੇਟ ਜਾਣੀ ਹੈ ਮੋਬਾਈਲ ਤੇ, ਉਹਨਾਂ ਨੇ ਕਹਿਣਾ ਇਹ ਫਲਾਨਾ ਸੋਫਟਵੇਅਰ ਆਇਆ ਮਾਰਕੀਟ ਚ ਨਵਾਂ, ਹਾਂਜੀ ਤੁਸੀਂ ਲੈਣਾ, ਡਾਊਨਲੋਡ ਕਰਨਾ, ਨਹੀਂ ਕਰਨਾ, ਜਿਹਦਾ ਫੋਨ ਚੱਕ ਸਕਦਾ ਹੋਇਆ ਨਾ ਉਹਨੇ ਚੱਕ ਲੈਣਾ। ਹੁਣ ਜਿਹੜੇ ਬੰਦੇ ਬਦਲੇ ਆ ਉਹ, ਜਿਹੜੇ ਬੰਦੇ ਬਾਬਿਆਂ ਵਾਲੇ ਪਾਸਿਓਂ ਰੇਡੀਓ ਸੁਣ ਕੇ ਦੂਜੇ ਪਾਸੇ ਆ ਗਏ ਆ, ਉਹਨਾਂ ਦਾ ਕਾਰਨ ਇਹ ਸੀ ਉਹਨਾਂ ਦਾ ਹਾਰਡਵੇਅਰ ਜਿਹੜਾ ਡਿਵੈਲਪ ਬੜਾ ਸੀਗਾ, ਉਹਦੇ ਵਿੱਚ ਜਿਹੜੇ ਫੰਕਸ਼ਨ ਸੀਗੇ ਉਹ ਉਹਨਾਂ ਨੂੰ ਡਾਊਨਲੋਡ ਕਰ ਸਕਦਾ ਸੀਗਾ, ਇਸ ਕਰਕੇ ਉਹ ਗੱਲਾਂ ਡਾਊਨਲੋਡ ਹੋਈਆਂ ਉਹਨਾਂ ਦੇ ਵਿੱਚ। ਉਹਨਾਂ ਬੰਦਿਆਂ ਦੀ ਉਦਾਹਰਣ ਦੇ ਕੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜਿੱਦਾਂ ਫਲਾਨਾ ਟਕਸਾਲੀ ਬਦਲ ਗਿਆ, ਜਿੱਦਾਂ ਫਲਾਨਾ ਨਾਨਕ ਸਰੀਆ ਬਦਲ ਗਿਆ, ਇੱਦਾਂ ਆਪਾਂ ਬਾਕੀ ਵੀ ਬਦਲ ਦੇਣੇ ਆ, ਨਹੀਂ ਨਹੀਂ। ਇਹ ਭੁਲੇਖਾ ਹੈ ਸਾਡਾ, ਜਿੱਦਾਂ ਇਹ ਭੁਲੇਖਾ ਸਾਨੂੰ ਨਿਕਲ ਗਿਆ ਇਹੀ ਭੁਲੇਖਾ ਸਾਡੇ ਪ੍ਰਚਾਰਕਾਂ ਨੂੰ ਹੈ, ਇਹੀ ਭੁਲੇਖਾ ਪ੍ਰਚਾਰਕਾਂ ਦੇ ਜਿਹੜੇ ਬੰਦੇ ਪਿੱਛੇ ਲੱਗੇ ਆ ਨਾ ਉਹਨਾਂ ਨੂੰ ਹੈ ਵੀ ਜਿੱਦਾਂ ਅਸੀਂ ਬਦਲ ਗਏ ਹਾਂ ਪ੍ਰਚਾਰਕਾਂ ਨੇ ਸਾਰੇ ਬਦਲ ਦੇਣੇ ਆ, ਇੱਦਾਂ ਨਹੀਂ ਬਦਲ ਹੋਣੇ। ਜਿਹੜੇ ਖਾਸ ਤੌਰ ਤੇ ਨਾ ਭਾਈ ਪੰਥਪ੍ਰੀਤ ਸਿੰਘ ਦੇ ਪਿੱਛੇ ਆਏ ਆ ਬੰਦੇ, ਉਹ ਭਾਈ ਪੰਥਪ੍ਰੀਤ ਸਿੰਘ ਨੂੰ ਡੇਰੇਦਾਰ ਬਾਬੇ ਤੋਂ ਘੱਟ ਨਹੀਂ ਸਮਝਦੇ ਗੇ। ਬਿਲਕੁਲ, ਕਿਉਂਕਿ ਹੁਣ ਤੱਕ ਨਾ ਭਾਈ ਪੰਥਪ੍ਰੀਤ ਸਿੰਘ ਇੰਡੀਆ ਦੇ ਵਿੱਚ, ਹੁਣ ਤਾਂ ਮੈਨੂੰ ਪਤਾ ਨੀ ਮੈਂ ਚਿਰ ਹੋ ਗਿਆ ਇੱਥੇ ਆਏ ਨੂੰ, ਕਿਉਂਕਿ ਉਸੇ ਤਰੀਕੇ ਦੇ ਨਾਲ ਨੰਗੀਆਂ ਲੱਤਾਂ ਰੱਖ ਕੇ, ਹਾਂਜੀ ਜਿੱਦਾਂ ਬਾਬੇ ਜਾਂਦੇ ਸੀ ਨਾ ਚੋਲਾ ਲੰਮਾ ਪਾ ਕੇ ਸ਼ਹਿਰਾ ਪਾਉਂਦੇ ਸੀ ਤੇ ਪਜਾਮਾ ਨਹੀਂ ਪਾਉਂਦੇ ਸੀ, ਨੰਗੀ ਲੱਤ ਰਾ ਗੋਲ ਦਮਾਲਾ ਜਿਹੜਾ ਪਰਨਾ ਜਿੱਦਾਂ ਬਾਬੇ ਬੰਨਦੇ ਹੀ ਆ, ਹੱਥ ਦੇ ਵਿੱਚ ਵੱਡੀ 3 ਫੁੱਟੀ ਕਿਰਪਾਨ ਲੈ ਕੇ ਤੇ ਨਾਲ ਚਿਮਟੇ ਛਿਆਣੇ ਵਾਲਾ ਸਿਸਟਮ ਜਿਹੜਾ ਵੀ ਹੈ ਬਾਬਿਆਂ ਵਾਲਾ ਸਾਰੇ ਨੂੰ ਕੈਰੀ ਕਰਕੇ ਉੱਥੇ ਜਾਂਦੇ ਸੀਗੇ। ਉਹ ਸਾਰਾ ਦੀਵਾਨ ਸੁਣ ਕੇ ਨਾ ਬੀਬੀਆਂ ਸਾਰਾ ਦੀਵਾਨ ਸੁਣਦੀਆਂ ਸੀਗੀਆਂ, 3 ਦਿਨ ਦੀਵਾਨ ਸੁਣਨ ਤੋਂ ਬਾਅਦ ਬਾਬੇ ਪੰਥਪ੍ਰੀਤ ਸਿੰਘ ਕੋਲ ਆ ਕੇ ਕਹਿੰਦੀਆਂ ਸੀਗੀਆਂ ਵੀ ਬਾਬਾ ਜੀ ਮੇਰੇ ਪੋਤੇ ਸਿਰ ਤੇ ਹੱਥ ਫੇਰ ਦੋ, ਮੈਨੂੰ ਅਕਲ ਪੜ੍ਹਾਈ ਆ ਜੂਗੀ। ਉਹਨਾਂ ਨੂੰ ਦੀਵਾਨ ਦੇ ਵਿੱਚੋਂ ਇਹ ਚੀਜ਼ ਜਿੱਦਾਂ ਵੀਰ ਜੀ ਨੇ ਗੱਲ ਨੀ ਸੁਣਾਈ ਹੁਣੇ ਵੀ ਭੱਖ ਦੇ ਮਸਲੇ ਪ੍ਰੋਗਰਾਮ ਹੋਵੇ ਤੇ ਉਹ ਬਜ਼ੁਰਗ ਕੀ ਕਹਿ ਰਹੇ ਆ ਵੀ ਰੰਧਾਵੇ ਵਾਲਾ ਲੱਗਦਾ,
ਉਹਨਾਂ ਨੂੰ ਨਹੀਂ ਮਤਲਬ ਤੁਹਾਡੀਆਂ ਗੱਲਾਂ ਦੇ, ਉਹਨਾਂ ਨੂੰ ਸਮਝ ਨਹੀਂ ਪੈ ਰਹੀਆਂ ਤੁਹਾਡੀਆਂ ਗੱਲਾਂ, ਹਾਂਜੀ ਉਹਨਾਂ ਦੇ ਉੱਤੋਂ ਟੱਪ ਜਾਂਦੀਆਂ, ਬਿਲਕੁਲ ਬਸ ਬਸ ਇੱਕ ਪੈ ਜਿੱਦਾਂ ਨਾ ਮੰਨ ਲਓ ਕਿਸੇ ਤਰੀਕੇ ਦੇ ਨਾਲ ਜਦੋਂ ਬਾਬੇ ਇੱਦਾਂ ਆਪਣੀ ਕਥਾ ਵਗੈਰਾ ਕਰਦੇ ਆ, ਬਾਅਦ ਦੇ ਵਿੱਚ ਇੱਕ ਸਾਈਡ ਤੇ ਕਮਰੇ ਤੇ ਜਾ ਕੇ ਕੁਛ ਨਾ ਕੁਛ ਦਾ ਪ੍ਰਸ਼ਾਦ ਦਿੰਦੇ ਆ, ਉਹਨਾਂ ਫੋਲੋਅਰਸ ਨੂੰ ਲੱਗਦਾ ਸੀ ਵੀ ਉਹਦੇ ਪਰਮੇਸ਼ਰੀ ਤਾਂ ਬਾਹਰੋਂ ਹੀ ਮਿਲਦੀ ਹੈ, ਪਰ ਬਾਬੇ ਦਾ ਹੱਥ ਲੱਗ ਗਿਆ ਨਾ ਇਹ ਚ ਕੁਛ ਨਾ ਕੁਛ ਕਰਾਮਾਤ ਹੋਣੀ ਇਹਦੇ ਨਾਲ ਠੀਕ ਹੋ ਜਾਣਾ ਆ। ਪੰਤਪ੍ਰੀਤ ਸਿੰਘ ਦਵਾਈਆਂ ਲਿਖਦੇ ਹੁੰਦੇ ਸੀ ਦਵਾਈਆਂ ਤੋਂ ਬਾਅਦ, ਵੀ ਇੱਦਾਂ ਡਾਕਟਰੀ ਪੇ ਸੀਗੇ ਉਹ ਕਹਿੰਦੇ ਸੀ ਯਾਰ ਦਵਾਈਆਂ ਤੇ ਮੈਡੀਕਲ ਤੋਂ ਮਿਲਦੀਆਂ ਆ, ਠੀਕ ਕਿਉਂ ਹੋ ਜਾਂਦੇ ਕਿਉਂਕਿ ਪੰਤਪ੍ਰੀਤ ਸਿੰਘ ਨੇ ਲਿਖਤੀਆਂ ਆ, ਹੱਥ ਦੇ ਵਿੱਚ ਕਰਾਮਾਤ ਆ। ਇਹ ਮਤਲਬ ਕਿ ਮੰਨ ਲਓ ਨਾ ਮੈਂ ਤਾਂ ਵੈਸੇ ਗੁਰਮਤ ਸੇਵਾ ਲਹਿਰ ਦੇ ਕਈ ਮੋਢੀਆਂ ਨੂੰ ਜਾਣਦਾ ਜਿਹੜੇ ਅੱਗੇ ਮਤਲਬ ਪੂਰੇ ਖਾਸ ਮੈਂਬਰ ਆ, ਪੰਤਪ੍ਰੀਤ ਸਿੰਘ ਤੋਂ ਬਿਨਾਂ ਬਥੇਰੇ ਡੇਰਿਆਂ ਤੇ ਜਾਂਦੇ ਆ, ਯਾਨੀ ਕਿ ਜਿਹੜੇ ਇਹਨਾਂ ਦੇ ਹੋ ਸਕਦਾ ਪੰਜ ਮੈਂਬਰੀ ਕਮੇਟੀਆਂ ਚ ਵੀ ਹੋਣ ਉਹ ਵੀ ਦੂਜਿਆਂ ਡੇਰਿਆਂ ਤੇ ਜਾਂਦੇ ਆ। ਤੇ ਜਿਹੜੀ ਆਹ ਗੱਲ ਜਿਹੜੀ ਉਹ ਪਰਚੀਆਂ ਵਾਲੀ ਗੱਲ ਕੀਤੀ ਹੈ ਨਾ, ਕਿਉਂਕਿ ਸਾਨੂੰ ਵੀ ਇਹੀ ਭੁਲੇਖਾ ਸੀ, ਬਥੇਰੇ ਮਤਲਬ ਕਿਸੇ ਨੂੰ ਹੋਣਾ ਨਾ ਬੁਖਾਰ ਕੱਢਣਾ ਕੁਛ ਹੋਣਾ, ਚੱਲ ਯਾਰ ਤੈਨੂੰ ਪੰਤਪ੍ਰੀਤ ਤੋਂ ਦਵਾਈ ਦਵਾ ਕੇ ਲਿਆਉਣਾ ਆ, ਬਸ ਮਨ ਚ ਭੁਲੇਖਾ ਇਹੀ ਸੀ ਵੀ ਉਹਦੇ ਹੱਥ ਦੇ ਵਿੱਚ ਕਰਾਮਾਤ ਆ, ਹੱਥ ਦੇ ਕਰਾਮਾਤ ਨੇ ਨਾਲ ਦੀ ਨਾਲ ਬਿਮਾਰੀ ਤੁਹਾਡੀ ਠੀਕ ਕਰ ਦਿੱਤੀ। ਉਹ ਪਤਾ ਜੇ ਤੁਹਾਨੂੰ ਜਿੱਦਾਂ ਇਹ ਪਤਾ ਲੱਗ ਗਿਆ ਨਾ, ਹਾਂਜੀ ਵੀ ਬਿਮਾਰੀ ਜੇ ਬੁਖਾਰ ਹੈ ਤਾਂ ਉਹਨੂੰ ਪੈਰਾਸੀਟਾਮੋਲ ਨੇ ਠੀਕ ਕਰਨਾ, ਹਾਂਜੀ ਵੀ ਉਹ ਸਾਲਟ ਜਿਹੜਾ ਹੈ ਨਾ ਪੈਰਾਸੀਟਾਮੋਲ, ਹਾਂਜੀ ਉਹ ਬੁਖਾਰ ਵਾਸਤੇ ਜਿਹੜਾ ਉਹਨੂੰ ਟੈਂਪਰੇਚਰ ਨੂੰ ਕੰਟਰੋਲ ਕਰਦਾ ਹੈ ਸਰੀਰ ਦੇ ਵਿੱਚ ਜਾ ਕੇ, ਜਿੱਦਾਂ ਤਾਂ ਇਹ ਸਮਝ ਆ ਗਈ ਉਦੋਂ ਤੁਹਾਡੇ ਵਿੱਚੋਂ ਬੰਦਾ ਐਲੀਮੀਨੇਟ ਹੋ ਜਾਣਾ, ਹਾਂਜੀ ਵੀ ਲਿਖਿਆ ਕਿਹਨੇ ਹੈ, ਹਾਂਜੀ ਉਹ ਮੈਟਰ ਨਹੀਂ ਕਰਨਾ ਤੁਹਾਨੂੰ, ਤੁਹਾਨੂੰ ਇਹ ਹੋਗਾ ਵੀ ਪੈਰਾਸੀਟਾਮੋਲ ਨੇ ਮੈਨੂੰ ਠੀਕ ਕੀਤਾ ਹੈ, ਉਹ ਸੋਲਟ ਠੀਕ ਹੈ। ਡਾਕਟਰ ਜਿਹੜੇ ਹੁੰਦੇ ਆ ਜਿਹੜਾ ਰਾਈਟ ਕੰਬੀਨੇਸ਼ਨ ਬਣਾ ਸਕਦਾ, ਉਹਦੇ ਕੋਲ ਓਬੀਐਸ ਭੀੜਾਂ ਜ਼ਿਆਦਾ ਲੱਗਦੀਆਂ ਹੈ ਨਾ, ਵੀ ਉਹਨੂੰ ਪ੍ਰੋਪਰ ਪਤਾ ਹੈ ਇੰਨੀਆਂ ਬਿਮਾਰੀਆਂ, ਉਹਦੇ ਲਈ ਇਹ ਕੰਬੀਨੇਸ਼ਨ ਦਵਾਈ ਦਾ ਬਿਲਕੁਲ ਪਰਫੈਕਟ ਹੈ, ਉਹ ਬੰਦਾ ਚਲਾ ਜਾਂਦਾ। ਉਹ ਉਸ ਲੈਵਲ ਤੇ ਕੋਈ ਬੰਦਾ ਗੱਲ ਕਰੇ ਤਾਂ ਠੀਕ ਹੈ, ਜੇ ਕੋਈ ਬੰਦਾ ਇਹ ਕਵੇ ਨਾ ਵੀ ਜੇ ਪੈਰਾਸੀਟਾਮੋਲ ਜਾਂ ਜਿਹੜਾ ਹੈਗਾ ਜਿਹੜਾ ਮੈਡੀਕਲ ਤੋਂ ਲਿਆਂਦਾ ਉਹਨੇ ਅਸਰ ਨਹੀਂ ਕਰਨਾ, ਜੇ ਪੰਥਪ੍ਰੀਤ ਸਿੰਘ ਨੇ ਪਰਚੀ ਤੇ ਲਿਖਤਾ ਤਾਂ ਫਿਰ ਅਸਰ ਹੋਜੂਗਾ, ਉਹ ਬੰਦੇ ਸਮਝ ਲਓ ਉੱਥੇ ਹੀ ਖੜੇ ਆ ਸਾਰੇ ਦੇ ਸਾਰੇ। ਉਹੀ ਚੀਜ਼ ਤੁਹਾਨੂੰ ਜਿਹੜੀ ਆਪਾਂ ਗੱਲ ਵਾਰੀ ਵਾਰੀ ਕਰਦੇ ਆ ਵੀ ਤੁਸੀਂ ਇਹ ਬੰਦਿਆਂ ਨੂੰ ਨਹੀਂ ਸਮਝਾ ਸਕਦੇ, ਇੱਦਾਂ ਕਿਸੇ ਨੂੰ ਨਹੀਂ ਸਮਝਾ ਸਕਦੇ। ਜਿਹੜੇ ਵੀਰ ਭੈਣ ਜਿਹੜੇ ਇੰਡੀਆ ਵਿੱਚ ਰਹਿੰਦੇ ਆ ਉਹ ਜਿੱਦ ਨਾ ਕਰੋ, ਜਿੱਦ ਕਰਦੇ ਆ ਤੁਸੀਂ ਜਦੋਂ ਅਗਲੇ ਨੂੰ ਇਰੀਟੇਟ ਕਰਦੇ ਹੋ ਫਿਰ ਅਗਲੇ ਤੁਹਾਡੇ ਪਿੱਛੇ ਡਾਂਗਾਂ ਲੈ ਕੇ ਪੈਂਦੇ ਆ, ਫਿਰ ਜਦੋਂ ਕੋਈ ਘਟਨਾ ਵਾਪਰਦੀ ਹੈ ਫਿਰ ਮਿਹਣੇ ਜਿਹੜੇ ਸਾਨੂੰ ਪੈਂਦੇ ਆ, ਜਾਂ ਜਿਹੜੇ ਬੰਦੇ ਨੂੰ ਸੁਣ ਕੇ ਤੁਸੀਂ ਲੱਗੀ ਹੋਊਗੇ ਓਬੀਐਸ, ਅਗਲੇ ਹੁਣ ਜਿਹੜੇ ਬੰਦੇ ਤਾਂ ਸਾਨੂੰ ਇਹਦਾ ਗੋਲਡੀ ਬਲਰਾਜ ਵਰਗੇ ਬੰਦੇ ਬੇਵਕੂਫ ਬੰਦੇ, ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆਈ ਹਜੇ ਤੱਕ, ਉਹ ਵੀ ਕਹੀ ਜਾਂਦੇ ਆ ਵੀ ਲੈ ਹੁਣ ਉਹਦੀ ਸਾਰ ਨਹੀਂ ਲੈਂਦੇ ਜਾ ਕੇ, ਉਹ ਅਸੀਂ ਇਸ ਚੀਜ਼ ਦੇ ਲਈ ਕਦੇ ਵੀ ਕਿਸੇ ਬੰਦੇ ਨੂੰ ਜਿਹੜਾ ਉਹ ਪ੍ਰਮੋਟ ਨਹੀਂ ਕਰਾਂਗੇ। ਸਾਡੇ ਨਾਲ ਇੱਕ ਸਰੋਤੇ ਦੀ ਗੱਲ ਸੁਣ ਲਈਏ, ਸਵਾਗਤ ਹੈ ਜੀ ਤੁਹਾਡਾ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਾਡੇ ਜਿਹੜੇ ਬਜ਼ੁਰਗ ਨੇ ਹਨਾ, ਹਾਂਜੀ ਉਹ ਇੱਕ ਤਾਂ ਕਾਫੀ 50% ਤੱਕ ਤਾਨ ਪਾੜੇ ਨੇ, ਜਿਵੇਂ ਸੱਠ ਦੇ ਦਹਾਕੇ ਦੇ ਨੇ, ਕਈ 70 ਦੇ ਨੇ ਜੀ। ਤੇ ਜਿਹੜੇ ਸਾਡੇ ਪ੍ਰਚਾਰਕ ਨੇ, ਜਿਹੜੇ ਸਾਡੇ ਬਾਬੇ ਜਾਂ ਜਿਹੜਾ ਸਿਸਟਮ ਅੱਗੇ ਤਿਆਰ ਕਰਿਆ ਸੀਗਾ ਕਿ ਇਹਨਾਂ ਨੂੰ ਏਦਾਂ ਮਤਲਬ ਏਦਾਂ ਤਿਆਰ ਕਰ ਦੋ, ਇਹਨਾਂ ਦੇ ਦਿਮਾਗਾਂ ਦੇ ਵਿੱਚ ਏਦਾਂ ਦੀਆਂ ਗੱਲਾਂ ਬਿਠਾ ਤੀਆਂ ਹਨਾ, ਇਹ ਨਿਕਲ ਹੀ ਨੀ ਸਕਦੇ ਉਹਦੇ ਚੋਂ। ਹੁਣ ਆਪਾਂ ਗੱਲ ਕਰਦੇ ਹੁੰਦੇ ਹਾਂ, ਆਪਣੇ ਪੜ੍ਹੇ ਲਿਖੇ ਨੀ ਮੰਨਦੇ ਹੈਗੇ ਇਹਨਾਂ ਗੱਲਾਂ ਨੂੰ, ਤਾਂ ਅਨਪੜ੍ਹ ਬੰਦਿਆਂ ਨੂੰ ਕਿੱਥੇ ਮਨਾ ਲਾਂਗੇ ਆਪਾਂ। ਜਿਹੜੇ ਪੜ੍ਹੇ ਲਿਖੇ ਨੇ ਜਿਹਨਾਂ ਨੂੰ ਪਤਾ ਉਹ ਨੀ ਮੰਨਦੇ ਹੈਗੇ ਇਹਨਾਂ ਗੱਲਾਂ ਨੂੰ, ਇਹਨਾਂ ਨੇ ਤਾਂ ਬਦਲਣਾ ਹੀ ਕੀ ਆ। ਬਿਲਕੁਲ ਜੀ। ਤੇ ਆਪਣੇ ਭਾਈ ਸਾਹਿਬ ਪੰਥਪ੍ਰੀਤ ਜੀ ਤੇ ਧੁੰਦਾ ਜੀ, ਭਾਈ ਕਾ ਰਣਜੀਤ ਆਪਣੇ ਢੱਡੀਆਂ ਵਾਲੇ, ਕਿੰਨੀ ਦੇਰ ਤੋਂ ਲੱਗੇ ਹੋਏ ਨੇ ਜੀ ਇਹ ਗੁੱਗਾ ਮਾੜੀ ਦੇ ਵਿੱਚੋਂ ਜਾਂ ਹੋਰ ਕਈਆਂ ਦੇ ਵਿੱਚ ਕੱਢਣ ਵਾਸਤੇ ਹਨਾ। ਤੇ ਸਾਡੇ ਅੱਜ ਵੀ ਸਾਡੇ ਇੱਥੇ ਇੱਕ ਸ਼ਹਿਰ ਦੇ ਨਾਲ ਨਮਾਦੀਆਂ ਪਿੰਡ ਪੈਂਦਾ ਗਾ, ਉੱਥੇ ਜਾ ਕੇ ਦੇਖੋ ਤੁਸੀਂ ਲਾਈਨਾਂ ਲੱਗੀਆਂ ਹੋਈਆਂ ਨੇ ਡਾਕਟਰਾਂ ਵਾਲਿਆਂ ਦੀਆਂ, ਇੱਕ ਰਾਤ ਉਹ ਦੀਵਾਨ ਚਲਾ ਕੇ ਆਉਂਦੇ ਨੇ, ਉਸ ਤੋਂ ਬਾਅਦ ਗੁੱਗਾ ਮਾੜੀ ਦੇ ਵਿੱਚ ਲਾਈਨ ਚ ਖੜੇ ਹੁੰਦੇ ਨੇ।
ਤੇ ਸਾਨੂੰ ਮੈਨੂੰ ਲੱਗਦਾ ਕਿ ਨਹੀਂ ਤੁਸੀਂ ਜਿਵੇਂ ਗੱਲ ਕਰ ਰਹੇ ਹੋ ਨਾ ਵੀ ਲੜਨ ਦਾ ਉਹਨਾਂ ਨਾਲ ਕੋਈ ਫਾਇਦਾ ਨਹੀਂ ਹੈਗਾ। ਬਿਲਕੁਲ, ਆਪਾਂ ਨੂੰ ਆਪਣੇ ਜਿਹੜੇ ਬੰਦੇ ਨੂੰ ਇਹ ਗੱਲ ਸਮਝ ਆ ਗਈ ਉਹ ਆਪਣੇ ਆਪ ਨੂੰ ਬਦਲ ਲਵੇ। ਜਦ ਉਹ ਆਪਣੇ ਆਪ ਨੂੰ ਬਦਲ ਕੇ ਆਪਣੇ ਫੈਸਲੇ ਅੱਜ ਲੈਣ ਲੱਗ ਗਿਆ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਕਹਿੰਦੇ ਹੁੰਦੇ ਨੇ ਗੱਲ, ਹਾਂਜੀ, ਜਦ ਉਹਨੂੰ ਇਹ ਚੀਜ਼ਾਂ ਡਰਾਉਣ ਤੋਂ ਹਟ ਗਈਆਂ, ਜਦ ਉਹ ਆਲਾ ਦੁਆਲਾ ਉਹਨੂੰ ਦੇਖੂਗਾ ਹਨਾ ਅੱਗੇ ਨਿਕਲੇ ਹੋਏ ਨੂੰ ਵੀ ਇਹ ਕਿਸੇ ਨੂੰ ਮੰਨਦਾ ਵੀ ਨੀ ਹੈਗਾ, ਉਹ ਆਪਣੇ ਆਪ ਤੇ ਦੇਖਣੇ ਸੀ ਯਾਰ ਅਸੀਂ ਤਾਂ ਸਾਰਿਆਂ ਨੂੰ ਮਨਾਉਂਦੇ ਫਿਰਦੇ ਹਾਂ, ਦੂਜਾ ਨੀ ਛੱਡਦੇ, ਲਾਲਾ ਨੀ ਛੱਡਦੇ ਹੈਗੇ, ਵੀ ਆਹ ਬੰਦਾ ਕਿਸੇ ਨੂੰ ਨੀ ਮੰਨਦਾ ਹੈਗਾ, ਇਹਦੇ ਆਪਣੇ ਫੈਸਲੇ ਨੇ, ਆਪਣੀ ਇੱਕ ਚਾਲ ਆ ਜਿਹੜਾ ਇਹ ਚੱਲਿਆ ਜਾ ਰਿਹਾ ਤੇ ਸਕਸੈਸ ਹੈ ਇਹਦੀ ਲਾਈਫ, ਇਹ ਬਿਲਕੁਲ ਸਕਸੈਸਫੁਲ ਲਾਈਫ ਜੀ ਰਿਹਾ ਹਨਾ। ਜਿਹੜੇ ਹੁਣ ਭਾਈ ਸਾਹਿਬ ਕਹਿ ਰਹੇ ਸੀਗੇ ਵੀ ਮਾਤਾ ਪਿਤਾ ਦੇ ਨਾਲ ਝਗੜਨ ਦਾ ਕੋਈ ਫਾਇਦਾ ਨੀ ਹੈਗਾ, ਹਾਂਜੀ, ਤੁਸੀਂ ਉਹਨਾਂ ਨੂੰ ਆਪਾਂ ਨੂੰ ਝਗੜਨਾ ਨੀ ਚਾਹੀਦਾ ਹੈਗਾ, ਉਹਨਾਂ ਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਪੇਸ਼ ਕਰਕੇ ਦੇ ਦੋ ਗੱਲ, ਉਹ ਜ਼ਿਆਦਾ ਸਮਝ ਆਉਂਦੀਆਂ ਉਹਨਾਂ ਨੂੰ। ਸਾਡੇ ਇੱਥੇ ਨਾਲ ਪਿੰਡ ਪੈਂਦਾ ਗੁੱਗਾ ਮਾੜੀ ਸੀ ਉੱਥੇ, ਹਾਂਜੀ, ਗੁੱਗਾ ਮਾੜੀ ਦੇ ਉੱਤੇ ਸੱਪ ਲੜਿਆ ਜਿਹੜਾ 20 ਸਾਲ ਤੋਂ ਉੱਥੇ ਸੇਵਾਦਾਰ ਸੀ, ਠੀਕ, ਉਹ ਸੱਪ ਲੜਿਆ ਤਾਂ ਉਹ ਭਗਤ ਨੇ ਕੀ ਕਰਿਆ ਦੇਖੋ, ਮਾੜੀ ਤੇ ਉੱਥੇ ਮਤਲਬ ਸਾਰੀ ਰਾਤ ਲੇਟਿਆ ਰਿਹਾ ਵੀ ਮੈਨੂੰ ਆਪ ਹੀ ਬਚਾਊਗਾ ਇਹ, ਹੁਣ 11 ਕੁ ਵਜੇ ਸੱਪ ਲੜਿਆ ਸੀਗਾ ਉਹਨੂੰ, ਹਾਂਜੀ, 11 ਵਜੇ ਤੋਂ ਉਹ 12:30 ਵਜੇ ਤੱਕ ਉੱਥੇ ਲੇਟਿਆ ਰਿਹਾ ਵੀ ਗੁੱਗਾ ਆਪ ਹੀ ਬਚਾ ਲੂਗਾ ਮੈਨੂੰ, ਬਿਲਕੁਲ ਪ੍ਰੈਕਟੀਕਲ ਗੱਲ ਆ। ਤੁਸੀਂ ਪਿੰਡ ਦਾ ਨਾਮ ਮੈਣ ਪਿੰਡ ਪੈਂਦਾ ਪਟਿਆਲੇ ਦੇ ਨਾਲ ਆ, ਹਾਂਜੀ, ਤੇ ਉਹ ਜਦੋਂ ਉਹਨੂੰ ਲੱਗਿਆ ਕਿ ਨਹੀਂ ਕੁਛ ਹੋਣਾ ਤਾਂ ਉਹਨੇ ਮਾੜਾ ਮੋਟਾ ਬਾਹਰ ਨਿਕਲ ਕੇ ਚੱਕਰ ਖਾਂਦੇ ਨੇ, ਪੜੋਸੀਆਂ ਦਾ ਦਰਵਾਜ਼ਾ ਖੜਕਾਇਆ, ਅੱਗੋਂ ਉਹ ਵੀ ਦੇਖੇ ਉਹਨਾਂ ਦਾ ਦਿਮਾਗ ਵੀ ਏਦਾਂ ਦਾ ਹੀ ਆ, ਉਹ ਇਹ ਮਾੜੀ ਤੋਂ ਚੱਕ ਕੇ ਦੂਜੀ ਮਾੜੀ ਤੇ ਲੈ ਗਏ, ਸਾਡੇ ਕਾਫੀ ਮਸ਼ਹੂਰ ਆ ਨੈਣਾ ਕੌਤ ਕਹਿੰਦੇ ਨੇ ਉਹਨੂੰ, ਅੱਛਾ, ਉਹ ਬਾਬਾ ਵੀ ਆਪਣੀ ਫਾਰਮੈਲਿਟੀ ਕਰਦਾ ਰਿਹਾ, ਹਾਂਜੀ, ਜਦ ਉਹ ਬਾਬੇ ਤੋਂ ਵੀ ਨਾ ਕੇਸ ਸੋਲਵ ਹੋਇਆ ਉਹਨੂੰ ਚੱਕ ਕੇ ਪਟਿਆਲੇ ਹੋਸਪਿਟਲ ਚ ਲੈ ਗਏ, ਜਦ ਤੱਕ 90% ਉਹ ਖਤਮ ਹੋ ਗਿਆ ਸੀ ਜ਼ਹਿਰ ਨਾਲ, ਠੀਕ, ਮਤਲਬ ਇਹਨਾਂ ਨੂੰ ਇਸ ਗੱਲ ਦਾ ਜਦੋਂ ਆਪਾਂ ਗੱਲ ਕਰਦੇ ਹਾਂ ਘਰ ਦੇ ਵਿੱਚ ਤਾਂ ਇਹ ਇਹਨਾਂ ਨੂੰ ਇਹ ਗੱਲ ਸਮਝਾ ਦਿਓ ਕਿ ਹਨਾ ਤੁਸੀਂ ਜੀ ਆਹ ਦੇਖੋ ਜਦੋਂ ਉਹ ਬਚਾ ਨਹੀਂ ਸਕੇ ਜਿਹੜਾ 20 ਸਾਲ ਤੋਂ ਸੇਵਾ ਕਰ ਰਿਹਾ, ਤੁਹਾਡਾ ਕੀ ਸਵਾਰ ਦੂਗਾ ਬਾਬਾ, ਬਿਲਕੁਲ, ਤੁਹਾਡਾ ਕੀ ਸਵਾਰ ਦੂ ਜਿਹੜੇ 20 ਸਾਲ ਤੋਂ ਉਹ ਬੰਦੇ ਨੇ, ਇਸ ਕਰਕੇ 1.5 ਘੰਟਾ 1.5 ਘੰਟਾ ਉਹ ਲੇਟਿਆ ਵੀ ਰਿਹਾ ਵੀ ਬਾਬਾ ਹੀ ਬਚਾਊਗਾ ਮੈਨੂੰ, ਬਿਲਕੁਲ ਪ੍ਰੈਕਟੀਕਲ ਗੱਲ, ਜਦੋਂ ਅਸੀਂ ਮੈਂ ਖੁਦ ਆਪਣੀ ਫੈਮਿਲੀ ਦੇ ਵਿੱਚ ਸਮਝਾਈ ਮਾਤਾ ਜੀ ਨੂੰ, ਕਦੇ ਵੀ ਐਵੇਂ ਨੀ ਝਗੜੇ ਹੈਗੇ, ਉਹਨਾਂ ਨੂੰ ਕੋਸ਼ਿਸ਼ ਕਰੀਏ ਪਿਆਰ ਨਾਲ ਹਨਾ ਲੱਭੇ ਲਾ ਕੇ, ਜਦ ਉਹਨਾਂ ਨੂੰ ਆਪਾਂ ਗੁੱਸੇ ਚ ਲਿਆਉਂਦੇ ਹਾਂ ਉਹਨਾਂ ਨੂੰ ਧੱਕੇ ਨਾਲ ਜ਼ਬਰਦਸਤੀ ਕਰਦੇ ਹਾਂ ਉਹਨਾਂ ਨਾਲ, ਉਹ ਗੁੱਸਾ ਖਾ ਕੇ ਮਤਲਬ ਲੜ ਪੈਂਦੇ ਨੇਗੇ ਜੀ, ਤੁਸੀਂ ਉਸ ਚੀਜ਼ ਤੋਂ ਸਾਈਡ ਤੇ ਹੋਣਾ ਚਾਹੁੰਦੇ ਹੋ, ਬੜੇ ਪਿਆਰ ਨਾਲ ਉਹਨਾਂ ਨੂੰ ਸਮਝਾਓ, ਖੁਦ ਫੈਮਿਲੀ ਦੇ ਵਿੱਚ ਮੈਂ ਖੁਦ ਗੱਲ ਕਰੀ, ਮਾਤਾ ਜੀ ਕਹਿਣ ਲੱਗੇ ਵੀ ਆ ਹੁਣ ਸ਼ਰਾਧ ਵੀ ਆ ਗਏ ਸਾਡੇ, ਮਤਲਬ ਭੇਰੇ ਦੀ ਦਾ ਸਿਸਟਮ ਸਾਰਾ ਸਾਰੀਆਂ ਫੈਮਿਲੀਆਂ ਸਿੱਖ ਫੈਮਿਲੀਆਂ ਜਿੰਨੀਆਂ ਨੇ 70-80% ਲੋਕ ਮੰਨਦੇ ਨੀ ਨਾ ਗੱਲਾਂ ਨੂੰ, ਤੁਹਾਡੇ ਨਾਲ ਵੀ ਗੱਲ ਕਰਦੇ ਹੁੰਦੇ ਨੇ, ਬਹੁਤ ਸਾਰੇ ਸਰੋਤੇ ਵੀ ਤੁਹਾਡੇ ਨਾਲ ਤੁਹਾਡੇ ਕੰਮ ਤੋਂ ਤੁਹਾਡੀਆਂ ਗੱਲਾਂ ਤੋਂ ਸਹੀ ਨੇ, ਤੁਹਾਡੇ ਹਾਂ ਚ ਹਾਂ ਮਿਲਾ ਰਹੇ ਨੇ, ਪਰ ਉਹ ਵੀ ਲੱਗੇ ਹੋਏ ਨੇ ਡਰਦੇ ਨੇ ਵੀ ਵੱਡਾ ਨੁਕਸਾਨ ਨਾ ਹੋ ਜੇ, ਜਿਹੜਾ ਬੰਦਾ ਇਸ ਚੀਜ਼ ਚੋਂ ਨਿਕਲਣਾ ਚਾਹੁੰਦਾ, ਮੈਂ ਤਾਂ ਇੱਕੋ ਮੈਸੇਜ ਦਊਂਗਾ, ਜਿਹੜਾ ਬੰਦਾ ਇਸ ਚੀਜ਼ ਚੋਂ ਨਿਕਲਣਾ ਚਾਹੁੰਦਾ ਨਾ, ਬਸ ਆਪਣੀ ਫੈਮਿਲੀ ਦੇ ਕੋਲੇ ਬੈਠੇ ਉਹਨੂੰ ਸਿਰਫ ਇਹ ਗੱਲ ਕਹਿ ਦੇ ਕਿ ਮੈਂ ਇਹ ਕੁਛ ਨੀ ਕਰਨਾ ਹੈਗਾ ਜਿਹੜਾ ਤੁਸੀਂ ਸਾਨੂੰ ਬਹੁਤ ਪੀੜਾਂ ਤੋਂ ਲਾਇਆ ਹੋਇਆ, ਅਸੀਂ ਮੈਂ ਖੁਦ ਮਦਰ ਦੇ ਕੋਲੇ ਬੈਠਿਆ, ਉਹਨੇ ਕਿਹਾ ਕਿ 2 ਬੱਚੇ ਨੇ, ਮੇਰੀ ਵਾਈਫ ਤੇ ਮੈਂ, 4 ਮੈਂਬਰ ਅਸੀਂ ਤੁਹਾਡੇ ਘਰ ਤੋਂ ਅਲੱਗ ਨੇ, ਕੋਈ ਵੱਡਾ ਨੁਕਸਾਨ ਹੁੰਦਾ ਮੈਂ ਰਿਸਪੋਂਸੀਬਲ ਹਾਂ ਉਹਦਾ, ਪਰ ਪਲੀਜ਼ ਸਾਨੂੰ ਨਾ ਤੁਸੀਂ ਆਹ ਕੁਛ ਕਰਨ ਨੂੰ ਕਿਹੋ, ਤੁਸੀਂ ਕਰਨਾ ਚਾਹ ਰਹੇ ਹੋ ਕਰੋ,
ਜਦ ਤੁਹਾਨੂੰ ਸਮਝ ਚ ਆ ਗਿਆ ਤੁਸੀਂ ਹਟ ਜਾਓਗੇ ਆਪ ਜੀ, ਅਸੀਂ ਤੁਹਾਨੂੰ ਕੁਛ ਨੀ ਕਹਿੰਦੇ, ਪਰ ਸਾਡੇ ਤੇ ਪ੍ਰੈਸ਼ਰ ਨਾ ਕਰੋ, ਹਨਾ ਬਿਲਕੁਲ। ਮੱਥਾ ਲਾਉਣ ਦਾ ਆਪਣੇ ਮਾਂ ਬਾਪ ਦੇ ਨਾਲ ਕੋਈ ਫਾਇਦਾ ਨੀ ਹੈਗਾ, ਉਹਨਾਂ ਦੇ ਦਿਮਾਗ ਪਿਛਲੇ ਕਈ ਸਾਲਾਂ ਤੋਂ ਤਿਆਰ ਹੀ ਏਦਾਂ ਕਰੇ ਗਏ ਨੇ ਜੀ ਜੀ। ਹਾਂਜੀ, ਬਾਕੀ ਚਲੋ ਮੈਂ ਤਾਂ ਇਹੀ ਗੱਲ ਕਰਨੀ ਸੀ, ਥੈਂਕ ਯੂ ਜੀ। ਤੇ ਅੱਜ ਹਾਂ ਇੱਕ ਗੱਲ ਹੋਰ ਮੈਂ ਛੋਟੀ ਜਿਹੀ ਐਡ ਕਰਦਾ। ਹਾਂਜੀ ਹਾਂਜੀ, ਅੱਜ ਸਵੇਰੇ ਸਵੇਰੇ ਦੀ ਗੱਲ ਆ, ਇਹ ਤਾਂ ਅਨਪੜ੍ਹ ਨੇ, ਪੜ੍ਹਿਆ ਲਿਖਿਆ ਮਾਸਟਰ ਆ ਗਿਆ ਮੇਰੇ ਕੋਲੇ 60-70 ਸਾਲ ਦੇ ਵਿੱਚ ਉਹਦੀ ਏਜ ਸੀ। ਹਾਂਜੀ, ਉਹਦਾ ਮੈਂ ਡਾਕਟਰ ਕਮਲ ਗੱਲ ਕਰ ਰਿਹਾ ਸੀ ਪਟਿਆਲੇ ਤੋਂ। ਹਾਂਜੀ ਹਾਂਜੀ, ਉਹਦਾ ਨੰਬਰ ਲੱਗਿਆ, ਪੜ੍ਹਿਆ ਲਿਖਿਆ ਮਾਸਟਰ ਸੀਗਾ, ਰਿਟਾਇਰ ਹੋਇਆ ਹੋਇਆ ਸੀ, ਅੰਦਰ ਆਇਆ ਤਾਂ ਉਹਦਾ ਪਹਿਲਾ ਸਵਾਲ ਮੈਨੂੰ ਇਹ ਸੀਗਾ ਕਿ ਮੇਰੀ ਇਹ ਪ੍ਰੋਬਲਮ ਆ, ਇੰਨੇ ਸਾਲ ਤੋਂ ਆ, ਇੰਨੇ ਡਾਕਟਰਾਂ ਨੂੰ ਮੈਂ ਦਿਖਾ ਲਿਆ, ਹਾਂਜੀ, ਤੁਸੀਂ ਇਹਨੂੰ ਸੋਲਵ ਕਰ ਦੋਗੇ? ਮੈਂ ਕਿਹਾ ਹਾਂਜੀ ਸੋਲਵ ਹੋ ਜੂਗੀ। ਹਾਂਜੀ ਜੀ, ਕਹਿੰਦਾ ਸਮਾਂ ਕਿੰਨਾ ਲੱਗੂਗਾ? ਮਾਂ ਜੀ 3 ਮਹੀਨੇ। ਕਹਿੰਦਾ 3 ਮਹੀਨੇ? ਮਹਾਂ ਹਾਂਜੀ। ਤੇ ਚਾਰਜਿੰਗ ਫੀਸ ਕੀ ਆ? ਮਾਂ ਜੀ ਤੁਹਾਡਾ 3 ਮਹੀਨੇ ਦਾ ਆਹ ਖਰਚਾ ਆ ਜੂਗਾ। ਕਹਿੰਦਾ ਓਕੇ। ਫਿਰ ਕਹਿੰਦਾ ਕਿੰਨੇ ਵਾਰੀ ਆਉਣਾ ਪਊਗਾ? ਮਾਂ 3 ਮਹੀਨੇ ਦੇ ਵਿੱਚ 5 ਦਿਨ ਬਾਅਦ ਬੁਲਾਵਾਂਗੇ। ਓਕੇ ਕਹਿੰਦਾ। ਫਿਰ ਬਾਅਦ ਦੇ ਵਿੱਚ ਦੇਖਿਓ ਕੀ ਕਹਿ ਰਿਹਾ ਮੈਨੂੰ, ਬੈਠਾ ਬੈਠਾ ਸਕੂਲ ਤੇ। ਕਹਿੰਦਾ ਵੀ ਹੁਣ ਗਰੰਟੀ ਹੈਗੀ ਆ ਵੀ ਮੈਂ ਠੀਕ ਹੋ ਜੂੰਗਾ? ਜਿਹੜੀ ਮੈਂ ਪਹਿਲਾਂ ਉਹਦੇ ਨਾਲ ਗੱਲ ਕਰੀ ਸੀ ਉਹਨੂੰ ਠੀਕ ਕਰਨ ਦੀ ਕਹੀ ਸੀ, ਹਾਂ ਮੈਂ ਤੈਨੂੰ ਠੀਕ ਕਰ ਦੂ, ਹੁਣ ਮੈਂ ਉਹ ਤੋਂ ਮੁੱਕਰ ਵੀ ਨੀ ਸਕਦਾ ਸੀ। ਹਾਂਜੀ, ਮੈਂ 1 ਮਿੰਟ ਰੁਕ ਕੇ ਮੈਂ ਕਿਹਾ ਮਾਂ ਹਾਂਜੀ ਗਰੰਟੀ ਵੀ ਹੈਗੀ ਆ, 100% ਹੈਗੀ ਆ। ਉਹਨੂੰ ਮੈਂ ਖਰਚਾ ਸਾਰਾ ਹੀ 10-15 ਹਜ਼ਾਰ ਦੱਸਿਆ ਸੀਗਾ 3 ਮਹੀਨੇ ਦਾ ਉਹਦਾ। ਮਾਂ ਪਰ ਇੱਕ ਗੱਲ ਹੈਗੀ ਆ, ਤੁਹਾਡੀ ਪ੍ਰੋਬਲਮ ਹੈ ਨਾ, ਤੁਸੀਂ ਦੱਸ ਰਹੇ ਹੋ ਹੁਣ 10 ਸਾਲ ਤੋਂ ਹੈਗੀ ਆ। ਕਹਿੰਦੇ ਹਾਂਜੀ। ਮਾਂ 10 ਸਾਲ ਦੇ ਵਿੱਚ ਇਹ ਤਾਂ ਹੈ ਨੀ ਕਿ ਤੁਸੀਂ ਕਿਤੇ ਗਏ ਨੀ ਹੋਣੇ, ਕਿਸੇ ਮਾਸਟਰ ਉਹ ਤਾਂ ਪੜ੍ਹਿਆ ਲਿਖਿਆ ਸਾਡੇ ਵਰਗੇ ਕਿੰਨੇ ਡਾਕਟਰ ਤਿਆਰ ਕਰੇ ਨੇ ਉਹਨੇ। ਉਹਨੂੰ ਗੱਲ ਉਸ ਤਰੀਕੇ ਨਾਲ ਸਮਝਾਉਣੀ ਪੈਣੀ ਸੀ। ਮਾਂ ਕਿੰਨੇ ਡਾਕਟਰਾਂ ਕੋਲੋਂ ਗਏ ਹੋ? ਕਹਿੰਦਾ ਜੀ 20-30 ਡਾਕਟਰ। ਮਾਂ ਫਿਰ ਦੇਖੋ ਮੈਂ ਤੁਹਾਡੀ ਇਸ ਦੀ ਗਰੰਟੀ ਦਿੰਦਾ ਮੈਂ ਠੀਕ ਕਰੂੰਗਾ, ਜੇ ਨਾ ਮੈਂ ਠੀਕ ਕਰ ਸਕਿਆ 15 ਹਜ਼ਾਰ ਖਰਚਾ, ਤੁਹਾਨੂੰ 1,15,000 ਵਾਪਸ ਕਰ ਦੂੰਗਾ, ਮੈਂ 1,00,000 ਰੁਪਇਆ ਵੱਧ ਦਊਂਗਾ। ਕਹਿੰਦਾ ਠੀਕ ਆ ਜੀ। ਮਾਂ ਪਰ ਮੈਨੂੰ ਨਾ ਜਿਹੜੇ ਪਿਛਲੇ 20 ਡਾਕਟਰ ਨੇ ਉਹਨਾਂ ਦਾ ਲਿਖਿਆ ਹੋਇਆ ਨਾ ਗਰੰਟੀ ਕਾਰਡ, ਲਿਖਿਆ ਹੋਇਆ ਲਿਆ ਕੇ ਦੇ ਦੇ ਬਸ। ਉਹ ਕਹਿੰਦੇ ਵੀ ਕਿਸੇ ਨੇ ਨਹੀਂ ਦਿੱਤੀ ਹੈਗੀ। ਮਾਂ ਫਿਰ ਤੂੰ ਮੈਥੋਂ ਕੀ ਮੰਗ ਰਿਹਾ? ਪਿਛਲਿਆਂ ਨੇ ਵੀ ਦਿੱਤੀ ਹੈਗੀ ਗਰੰਟੀ, ਉਹ ਇਸ ਗੱਲ ਦਾ ਗੁੱਸਾ ਖਾ ਗਿਆ ਜੀ। ਕਹਿੰਦਾ ਵੀ ਫਿਰ ਨੀ ਗੱਲ ਬਣਨੀ ਹੈਗੀ ਆਪਣੀ। ਮਾਂ ਬੁਜ਼ੁਰਗ ਕੋਈ ਗੱਲ ਨੀ ਜੀ, ਹੈ ਨਾ ਤੁਸੀਂ ਜਾ ਸਕਦੇ ਹੋ। ਤੇ ਕਹਿਣ ਤੋਂ ਭਾਵ ਪੜ੍ਹੇ ਲਿਖੇ ਬੰਦਿਆਂ ਨੂੰ ਵੀ ਨੀ ਇਹ ਗੱਲ ਸਮਝ ਦੇ ਵਿੱਚ ਆਉਂਦੀ ਕਿ ਸਾਹਮਣੇ ਵਾਲਾ ਬੰਦਾ ਕੀ ਗੱਲ ਕਰ ਰਿਹਾ। ਪਿਛਲੀ ਵਾਰੀ ਵੀ ਗੱਲ ਕਹੀ, ਕਈ ਵਾਰੀ ਜਿੱਥੋਂ ਮਸਲਾ ਸੋਲਵ ਹੋਣਾ ਹੁੰਦਾ ਬੰਦਾ ਉੱਥੇ ਵੀ ਬਹਿਸ ਕਰ ਬੈਠਦਾ। ਹਾਂਜੀ, ਉਹ ਸਾਰਿਆਂ ਨੂੰ ਏਦਾਂ ਹੀ ਲੱਗਦਾ ਹਨਾ। ਬਿਲਕੁਲ, ਚਲੋ ਸਰ ਕਰੋ ਕੰਟੀਨਿਊ, ਪ੍ਰੋਗਰਾਮ ਚੱਲ ਰਿਹਾ ਹਨਾ। ਹਾਂਜੀ, ਥੈਂਕ ਯੂ। ਹਾਂਜੀ ਬਿਲਕੁਲ, ਜਿਹੜੀ ਆਹ ਭਾਜੀ ਡਾਕਟਰ ਹੋਣਾ ਨੇ ਵੀ ਗੱਲ ਕੀਤੀ ਆ, ਉਹ ਇਸੇ ਤਰੀਕੇ ਨਾਲ ਹੀ ਆ ਵੀ ਅਸੀਂ ਜੇ ਕਿਸੇ ਨੂੰ ਧੱਕਾ ਇੱਦਾਂ ਕੋਸ਼ਿਸ਼ ਕਰਾਂਗੇ ਨਾ ਧੱਕੇ ਨਾਲ ਗਿਆਨ ਦੇਣ ਦੀ, ਉੱਦਾਂ ਨਹੀਂ ਦੇ ਹੋਣਾ ਵੀ ਕਿਸੇ ਦੇ ਇੱਦਾਂ ਸਮਝ ਆਉਣਗੇ, ਕਿਉਂਕਿ ਸਾਡੇ ਬਜ਼ੁਰਗਾਂ ਦਾ ਹੈ ਨਹੀਂ ਉਹ ਹਾਰਡਵੇਅਰ ਜਿਹੜੀਆਂ ਅਸੀਂ ਗੱਲਾਂ ਉਹਨਾਂ ਦੇ ਕਰਦੇ ਹਾਂ ਵੀ ਉਹਨਾਂ ਦੇ ਖੇਮੇ ਦੇ ਵਿੱਚ ਆ ਜਾਣ, ਉਹਨਾਂ ਦੇ ਦਿਮਾਗ ਦੇ ਵਿੱਚ ਆ ਜਾਣ ਅਤੇ ਉਸ ਤਰੀਕੇ ਨੂੰ ਮੰਨ ਲੈਣ। ਦੇਖੋ ਜੀ, ਬਜ਼ੁਰਗਾਂ ਦਾ ਤਾਂ ਨਾਂ ਲੈ ਹੋ ਜਾਂਦਾ। ਹਾਂਜੀ, ਜਿੱਦਾਂ ਸੌਖੀ ਸਮਝ ਆ ਜਾਂਦੀ ਗੱਲ। ਹਾਂਜੀ, ਕੋਈ ਬੰਦਾ ਇਹ ਨਾ ਕਹੇ ਵੀ ਮੈਂ ਕਿਹੜਾ ਬਜ਼ੁਰਗਾਂ ਦਾ ਮੱਥਾ ਮਾਰਦਾ, ਉਹ ਤਾਂ ਯੰਗ ਬੜਾ ਸਾਡਾ ਗੁਆਂਢੀ ਤਾਂ, ਜਾਂ ਮੇਰਾ ਭਰਾ ਜਾਂ ਮੇਰਾ ਕਜ਼ਨ ਹੈ। ਹਾਂਜੀ, ਨਹੀਂ ਨਹੀਂ, ਬਜ਼ੁਰਗ ਦਾ ਤਾਂ ਇੱਕ ਸਿੰਬਲ ਹੈ ਇੱਕ ਉਹ। ਹਾਂਜੀ, ਇਹ ਨੀ ਕਿ ਬਜ਼ੁਰਗਾਂ ਨੂੰ ਪਤਾ ਨੀ ਲੱਗਦਾ, ਬਹੁਤ ਸਾਰੇ ਬਜ਼ੁਰਗ ਐਸੇ ਵੀ ਹੈ ਜਿਹੜੇ ਬੜੇ ਸਿਆਣੇ ਆ, ਜਿਹੜੇ ਬੰਦਿਆਂ ਦਾ ਕਿਉਂਕਿ ਪਹਿਲਾਂ ਆਪਣੇ ਆਪ ਨੂੰ ਉਹਨਾਂ ਨੇ ਤਾਂ ਤਿਆਰ ਕੀਤਾ ਹੋਇਆ ਆਪਣੇ ਦਿਮਾਗੀ ਲੈਵਲ ਨੂੰ। ਹਾਂਜੀ, ਉਹ ਬੰਦਿਆਂ ਨੂੰ ਜਦੋਂ ਹੁਣ ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਜੀ ਹੈ ਬਜ਼ੁਰਗ ਅਵਸਥਾ ਦੇ ਵਿੱਚ ਵੀ ਹੈਗੇ ਆ। ਹਾਂਜੀ, ਗੱਲ ਇੱਥੇ ਹੈਗੀ ਆ ਵੀ ਜਿਹੜੀ ਇੱਦਾਂ ਔਸਤ ਜਿਹੜਾ ਜ਼ਿਆਦਾ ਕੀ ਮੰਨਿਆ ਜਾਂਦਾ ਐਵਰੇਜ ਦੇ ਹਿਸਾਬ ਨਾਲ ਗੱਲ ਕੀਤੀ ਜਾਂਦੀ ਹੈ। ਹਾਂਜੀ,
ਕੋਈ ਬੰਦਾ ਇਹ ਨਾ ਕਹੇ ਵੀ ਤੁਸੀਂ ਏਦਾਂ ਪਰਟੀਕੁਲਰ ਏਦਾਂ ਪੂਰਾ ਹੀ ਪੂਰਾ ਠੱਪਾ ਹੀ ਲਾ ਤਾ ਵੀ ਬਜ਼ੁਰਗਾਂ ਨਾਲ ਬਜ਼ੁਰਗਾਂ ਸਮਝ ਨੀ ਆਉਂਦੀ ਗੱਲ ਵੀ ਬਜ਼ੁਰਗ ਸਾਡਾ ਗੁੱਸਾ ਨਾ ਕਰੇ ਇਸ ਗੱਲ ਗੋਪਾਲ ਬਠਿੰਡਾ ਜੀ ਖਿਆਲ ਕਰ ਚਲੋ ਉਹ ਤਾਂ ਬਜ਼ੁਰਗ ਉਹ ਤਾਂ ਦੂਜੇ ਪਾਸੇ ਵਾਲਾ ਹੀ ਹੈ ਨਾ ਉਹ ਤਾਂ ਪਰ ਜਿਹੜੇ ਸਹਿਰਦ ਬਜ਼ੁਰਗ ਹੈ ਸਿਆਣੇ ਜਿਹੜੇ ਆ ਉਹ ਇਸ ਗੱਲ ਦਾ ਗੁੱਸਾ ਨਾ ਕਰਿਓ ਤਾਂ ਐਵਰੇਜ ਦੇ ਹਿਸਾਬ ਨਾਲ ਗੱਲ ਕੀਤੀ ਜਾਂਦੀ ਹੈ ਜਿੱਦਾਂ ਕੋਈ ਬੰਦਾ ਜਿਹੜੀਆਂ ਏਦਾਂ ਚੰਚਲ ਮਨ ਦੀਆਂ ਗੱਲਾਂ ਜਦੋਂ ਕਰਦਾ ਉਦੋਂ ਜਵਾਨੀ ਵਾਲੇ ਬੰਦਿਆਂ ਦੇ ਨਾਲ ਗੱਲ ਕੀਤੀ ਜਾਂਦੀ ਹੈ ਬਿਲਕੁਲ ਜਿਹੜੇ ਜਵਾਨ ਮੁੰਡੇ ਹੁੰਦੇ ਆ ਭਾਈ ਉਹਨਾਂ ਦਾ ਇੱਦਾਂ ਹੀ ਹੁੰਦਾ ਕੰਮ ਹੁਣ ਜ਼ਰੂਰੀ ਨਹੀਂ ਬਜ਼ੁਰਗਾਂ ਦਾ ਚੰਚਲ ਨਹੀਂ ਹੁੰਦਾ ਮਨ ਕਿਤੇ ਪਰ ਗੱਲ ਇਹ ਹੈਗੀ ਵੀ ਐਵਰੇਜ ਜਿਹੜੀ ਹੈ ਨਾ ਜਿਹੜਾ ਅਬਵ ਐਵਰੇਜ ਜਿਹੜੀ ਚੀਜ਼ ਹੁੰਦੀ ਹੈ ਉਹਦੇ ਬਾਰੇ ਉਹਨੂੰ ਐਗਜ਼ਾਮਪਲ ਲੈ ਕੇ ਗੱਲ ਕੀਤੀ ਜਾਂਦੀ ਹੁਣ ਕੋਈ ਬੰਦਾ ਆਰਟੀਕਲ ਨਾ ਲਿਖਣ ਲੱਗ ਜਾਏ ਸਾਡੇ ਜਿਹਦੇ ਉੱਤੇ ਅਸੀਂ ਗੱਲ ਕਰਕੇ ਜਿਹੜੀ ਇਹ ਗੱਲ ਹੈ ਨਾ ਜਦੋਂ ਅਸੀਂ ਬਜ਼ੁਰਗਾਂ ਦੀ ਕਰਦੇ ਹਾਂ ਉੱਥੇ ਜਵਾਨਾਂ ਦੀ ਵੀ ਨਾਲ ਹੀ ਹੈ ਜੀ ਗੱਲ ਇਹ ਹੈ ਵੀ ਜਿਹੜੇ ਬੰਦੇ ਦੇ ਜਿਹੜੇ ਬੰਦਾ ਨਹੀਂ ਸਮਝ ਸਕਦਾ ਦੇਖੋ ਤੁਹਾਡੇ ਪਰਿਵਾਰਾਂ ਦੇ ਵਿੱਚ ਆਲੇ ਦੁਆਲੇ ਬਹੁਤ ਸਾਰੇ ਬੰਦੇ ਐਸੇ ਹੋਣਗੇ ਹਰੇਕ ਬੰਦੇ ਦਾ ਨਾ ਇੱਕ ਆਈ ਕਿਊ ਲੈਵਲ ਹੁੰਦਾ ਉਹ ਦਿਮਾਗ ਦਾ ਪੱਧਰ ਜਿਹੜਾ ਚੈੱਕ ਕਰਦੇ ਆ ਨਾ ਉਹਨੂੰ ਆਈ ਕਿਊ ਕਿਹਾ ਜਾਂਦਾ ਉੱਥੋਂ ਪਤਾ ਲੱਗਦਾ ਵੀ ਤੁਹਾਡਾ ਆਈ ਕਿਊ ਦਾ ਲੈਵਲ ਕਿੰਨਾ ਕਾ ਉਹਦੇ ਲਈ ਟੈਸਟ ਵੀ ਹੁੰਦੇ ਆ ਜਦੋਂ ਇੰਡੀਆ ਦੇ ਵਿੱਚ ਖਾਸ ਤੌਰ ਤੇ ਇੱਥੋਂ ਸਿਸਟਮ ਦਾ ਮੈਨੂੰ ਪੂਰਾ ਪਤਾ ਨੀ ਗਾ ਇੰਡੀਆ ਦੇ ਵਿੱਚ ਜਿਹੜੀਆਂ ਪੋਸਟਾਂ ਵੱਡੀਆਂ ਪੋਸਟਾਂ ਹੁੰਦੀਆਂ ਉਹਨਾਂ ਦੇ ਵਿੱਚ ਆਈ ਕਿਊ ਦਾ ਪ੍ਰੋਪਰ ਪੇਪਰ ਹੁੰਦਾ ਇੱਕ ਜਿੱਦਾਂ 40 ਤੋਂ ਲੈ ਕੇ 50 ਸਵਾਲ ਉਹਦੇ ਵਿੱਚ ਹੁੰਦੇ ਆ ਆਈ ਕਿਊ ਲੈਵਲ ਚੈੱਕ ਕਰਨ ਵਾਸਤੇ ਤੁਹਾਡਾ ਉਹਦੇ ਮਤਲਬ ਉਹਦੇ ਨਾਲ ਕੋਈ ਉਹਦੇ ਵਿੱਚ ਮੈਥ ਨੀ ਹੁੰਦਾ ਗਾ ਕੋਈ ਉਹਦੇ ਵਿੱਚ ਇੰਗਲਿਸ਼ ਨੀ ਹੁੰਦੀ ਕੋਈ ਲੈਂਗੁਏਜ ਨੀ ਹੁੰਦੀ ਗੀ ਜਰਨਲ ਗੱਲਾਂ ਹੁੰਦੀਆਂ ਪਰ ਉਹਦੇ ਵਿੱਚ ਸਵਾਲ ਐਸੇ ਪੇਚੀਦਾ ਹੁੰਦੇ ਆ ਉਹ ਤੁਹਾਡੇ ਆਈ ਕਿਊ ਲੈਵਲ ਦੇ ਹਿਸਾਬ ਦੇ ਨਾਲ ਤੁਸੀਂ ਹੱਲ ਕਰ ਸਕਦੇ ਹੋ ਉਹਨਾਂ ਨੂੰ ਉਹ ਉੱਥੋਂ ਚੈੱਕ ਕਰ ਲੈਂਦੇ ਬੰਦੇ ਦਾ ਵੀ ਇਹ ਬੰਦਾ ਇਸ ਪੋਸਟ ਦੇ ਲਈ ਇਹਨੂੰ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ ਕਿ ਨਹੀਂ ਦਿੱਤੀ ਜਾ ਸਕਦੀ ਹਾਂਜੀ ਬਾਕੀ ਟ੍ਰੇਨਿੰਗ ਤਾਂ ਉਹਨਾਂ ਨੇ ਦੇਣੀ ਹੁੰਦੀ ਹੈ ਪਰ ਜਿਹੜੇ ਬੰਦੇ ਦਾ ਰੱਟਾ ਮਾਰ ਕੇ ਨੰਬਰ ਤਾਂ ਹਰੇਕ ਬੰਦਾ ਲੈ ਆਊਗਾ ਹਾਂਜੀ ਕਿਤਾਬਾਂ ਰੱਟਣੀਆਂ ਤੇ ਪੇਪਰਾਂ 'ਚ ਚੇਪਣੀਆਂ ਜਾ ਕੇ ਹਾਂਜੀ ਉਹਦੇ ਨਾਲ ਉਹਦੇ ਵਿੱਚ ਆਈ ਕਿਊ ਲੈਵਲ ਦਾ ਨਹੀਂ ਬਹੁਤਾ ਯੋਗਦਾਨ ਹੁੰਦਾ ਹੈਗਾ ਹਾਂਜੀ ਗੱਲ ਹੁੰਦੀ ਹੈ ਆਈ ਕਿਊ ਲੈਵਲ ਉਹ ਹੁੰਦਾ ਜਿਹੜਾ ਬੰਦਾ ਜਿਹਨੂੰ ਕਾਮਨ ਸੈਂਸ ਕਿਹਾ ਜਾਂਦਾ ਹਾਂਜੀ ਹੁਣ ਜਿਹੜੇ ਬੰਦੇ ਨੂੰ ਸਮਝ ਆ ਗਈ ਹੋਣੀ ਹੈ ਗੱਲ ਉਹਨੂੰ ਪਤਾ ਹੋਣਾ ਹਾਂਜੀ ਆਲੇ ਦੁਆਲੇ ਜੇ ਤੁਸੀਂ ਨਿਗਾਹ ਮਾਰੋਗੇ ਤੁਹਾਨੂੰ ਏਦਾਂ ਸਹਿ ਸਵਾਈ ਕਈ ਬੰਦੇ ਚੇਤੇ ਆ ਜਾਣੇ ਆ ਜਿਹੜੇ ਬੰਦਿਆਂ ਦੇ ਪੇਪਰਾਂ ਦੇ ਵਿੱਚੋਂ ਨੰਬਰ ਤਾਂ ਬਹੁਤ ਆਏ ਸੀਗੇ ਹਾਂਜੀ ਪੜ੍ਹਾਈ ਮਾਰਕਸ਼ੀਟਾਂ ਬਹੁਤ ਵੱਡੀਆਂ ਵੱਡੀਆਂ ਉਹਨਾਂ ਕੋਲੇ ਪਰ ਜੋ ਤੁਸੀਂ ਦੁਨਿਆਵੀ ਤੌਰ ਤੇ ਵਿਚਰਦੇ ਹੋ ਉਹਨਾਂ ਦੇ ਨਾਲ ਦੇਖਦੇ ਹੋ ਉਹਨਾਂ ਨੂੰ ਸਿੰਪਲ ਗੱਲ ਵੀ ਸਮਝ ਨਹੀਂ ਆਉਂਦੀ ਉਹਨਾਂ ਦੀ ਹਾਂਜੀ ਉਹਨਾਂ ਦੀ ਲੈਂਗੁਏਜ ਤਾਂ ਬਹੁਤ ਤਕੜੀ ਹੈ ਇੰਗਲਿਸ਼ ਤਾਂ ਬਹੁਤ ਸੋਹਣੀ ਬੋਲਦੇ ਆ ਲਿਖਦੇ ਵੀ ਬਹੁਤ ਸੋਹਣੀ ਆ ਉਹ ਹਾਂਜੀ ਪਰ ਜੋ ਤੁਸੀਂ ਪ੍ਰੈਕਟੀਕਲਟੀ ਦੇਖੋਗੇ ਆਈ ਕਿਊ ਲੈਵਲ ਤੇ ਕਾਮਨ ਸੈਂਸ ਦੇ ਉੱਤੇ ਤੁਹਾਡੀ ਪ੍ਰੈਕਟੀਕਲਟੀ ਨਿਰਧਾਰਿਤ ਹੈ ਜਿਹੜੇ ਬੰਦੇ ਦਾ ਆਈ ਕਿਊ ਲੈਵਲ ਹਾਈ ਹੁੰਦਾ ਹਾਂਜੀ ਜਿਸ ਬੰਦੇ ਦੀ ਕਾਮਨ ਸੈਂਸ ਬਹੁਤ ਹਾਈ ਹੁੰਦੀ ਹੈ ਉਹਦੀ ਪ੍ਰੈਕਟੀਕਲਟੀ ਬਹੁਤ ਵਧੀਆ ਹੋਊਗੀ ਜੀ ਜਿਹੜੇ ਬੰਦੇ ਦਾ ਕਾਮਨ ਸੈਂਸ ਬਹੁਤ ਵੀਕ ਹੈ ਪੜ੍ਹਿਆ ਜਿੰਨਾ ਮਰਜ਼ੀ ਹੋਵੇ ਹਾਂਜੀ ਉਹਦੇ ਨਾਲ ਨੀ ਕੋਈ ਲੈਣਾ ਦੇਣਾ ਜਿਹੜੀਆਂ ਗੁਰੂ ਪਾਤਸ਼ਾਹ ਨੇ ਗੱਲ ਕੀਤੀਆਂ ਨਾ ਵੀ ਜਿਹੜਾ ਪੜ੍ਹਿਆ ਹੈ ਜਾਂ ਪੜ੍ਹ ਪੜ ਗੱਡੀ ਲੱਦੀ ਹੈ ਜਾਂ ਕਿਆ ਪੜ੍ਹੀ ਹੈ ਕਿਆ ਗੁਣੀ ਹੈ ਉੱਥੇ ਗੁਰੂ ਪਾਤਸ਼ਾਹ ਵਿਰੋਧੀ ਨੀ ਗੇ ਪੜ੍ਹਨ ਲਿਖਣ ਦੇ ਹਾਂਜੀ ਉਹ ਗੁਰੂ ਪਾਤਸ਼ਾਹ ਤਾਂ ਸ਼ਬਦ ਨੂੰ ਆਪ ਗੁਰੂ ਮੰਨਦੇ ਆ ਹਾਂਜੀ ਗਿਆਨ ਲੈਣ ਦੇ ਲਈ ਤਾਂ ਗੁਰੂ ਪਾਤਸ਼ਾਹ ਪ੍ਰੇਰ ਰਹੇ ਹੈ ਹਾਂਜੀ ਪਰ ਉਹਦੇ ਬਾਵਜੂਦ ਵੀ ਉੱਥੇ ਜਿਸ ਕੰਸੈਪਟ ਦੇ ਵਿੱਚ ਉਹ ਗੱਲ ਕਹੀ ਗਈ ਹੈ ਨਾ ਹਾਂਜੀ ਉਹ ਕੰਸੈਪਟ ਸਾਨੂੰ ਸਮਝਣ ਦੀ ਜ਼ਰੂਰਤ ਹੈ ਬਿਲਕੁਲ ਜਿਹੜੇ ਬੰਦੇ ਨੇ ਪੜ੍ਹ ਕੇ ਇੰਨਾ ਭਾਰ ਚੱਕ ਕੇ ਸਿਰਫ ਇਸੇ ਕਰਕੇ ਜਿਹੜੀਆਂ ਪੜ੍ਹਾਈਆਂ ਰੱਟੇ ਲਾਏ ਹੋਏ ਆ ਫਲਾਨੇ ਸੰਨ ਚ ਇਹ ਹੋਇਆ ਫਲਾਨੇ ਸੰਨ ਦੇ ਵਿੱਚ ਇਹ ਹੋਇਆ ਉਹਨਾਂ ਨੂੰ ਤੁਸੀਂ ਲੈ ਲਓ ਹਿਸਾਬ ਵੀ ਏਦਾਂ 1469 ਤੋਂ ਲੈ ਕੇ ਹੁਣ ਤੱਕ ਦਾ ਸਾਰੇ ਸੰਨ ਚੇਤੇ ਹੋਣੇ ਆ ਬੰਦਿਆਂ ਨੂੰ ਜਾਣਦੇ ਹਾਂ ਅਸੀਂ ਉਹਨਾਂ ਨੂੰ ਜਿਹਨਾਂ ਦੇ ਸਾਰੇ ਸੰਨ ਚੇਤੇ ਆ ਉਹਨਾਂ ਤੋਂ ਵੀ ਕਿਹੜੀ ਮਿਸਲਾਂ ਦੀ ਲੜਾਈ ਕਦੋਂ ਹੋਈ ਕਿਹੜੀ ਮਿਸਲਾਂ ਦੀ ਕਿਹੜੇ ਮਿਸਲ ਦਾ ਮਿਸਲਦਾਰ ਕਿਹੜਾ ਕੀ ਨਾਂ ਸੀ ਉਹਦਾ ਕੀ ਨਾਂ ਸੀਗਾ ਪਰ ਜੇ ਤੁਸੀਂ ਉਹਨਾਂ ਦਾ ਜੀਵਨ ਪੱਧਰ ਦੇਖੋ ਦੁਨਿਆਵੀ ਪੱਧਰ ਦੇਖੋ ਉਹਨਾਂ ਦਾ ਤੁਹਾਨੂੰ ਉੱਥੋਂ ਝੱਟ ਪਤਾ ਲੱਗ ਜਾਂਦਾ ਵੀ ਸਾਰਾ ਦਿਮਾਗ ਮਿਸਲਾਂ ਦੀ ਲੜਾਈਆਂ ਚਿੱਤੇ ਕਰਨ ਤੇ ਲਾਤਾ ਇਹਨੇ ਬਸ
ਉਹ ਸੈਂਸ ਨਹੀਂ ਇਕੱਠੀ ਕਰ ਸਕਿਆ ਗਾ। ਇਸੇ ਗੱਲ ਦਾ ਰੋਲਾ ਹੈ ਜੀ, ਹੱਥ ਬੰਨ ਕੇ ਸਾਡੀ ਬੇਨਤੀ ਹੈ ਪ੍ਰਚਾਰਕਾਂ ਮੂਹਰੇ, ਜਦੋਂ ਸਾਨੂੰ ਕੋਈ ਬੰਦਾ ਕਹਿੰਦਾ ਨਾ ਵੀ ਪ੍ਰਚਾਰਕਾਂ ਵਾਸਤੇ ਇਹ ਸ਼ਬਦ ਨਾ ਵਰਤੋ ਤੁਸੀਂ, ਹਾਂਜੀ ਸ਼ਬਦ ਨਾ ਵਰਤਾਂਗੇ ਅਸੀਂ ਉਹਦੇ ਨਾਲ ਮਸਲਾ ਹੱਲ ਨਹੀਂ ਹੋ ਜਾਣਾ, ਜੇ ਅਸੀਂ ਤੁਹਾਨੂੰ ਕਹਿ ਦਈਏ ਵੀ ਨਹੀਂ ਵਰਤਦੇ ਸ਼ਬਦ ਅਸੀਂ ਉਹਨਾਂ ਵਾਸਤੇ, ਹਾਂਜੀ ਕਮੀਨਾ ਹਰਾਮਜ਼ਾਦੇ ਇਹੋ ਜਿਹੇ ਸ਼ਬਦ ਜਿਹੜੇ ਆ ਹਾਂਜੀ ਉਹ ਨਹੀਂ ਵਰਤਦੇ ਗੇ, ਭੰਡ ਮਰਾਸੀ, ਪਰ ਉਹਦੇ ਨਾਲ ਮਸਲਾ ਥੋੜੀ ਹੱਲ ਹੋ ਜਾਣਾ। ਮਸਲਾ ਤਾਂ ਇਹ ਹੈ ਵੀ ਤੁਸੀਂ ਇਸ ਤਰੀਕੇ ਦੇ ਜਿਹੜੇ ਬੰਦੇ ਪੈਦਾ ਕਰ ਕਰਕੇ ਛੱਡ ਰਹੇ ਹੋ ਜਿਨ੍ਹਾਂ ਦੇ ਅੰਦਰ ਤੁਸੀਂ ਇਨਫੋਰਮੇਸ਼ਨ ਭਰਤੀ ਹੈ ਸਾਰੀ, ਉਹ ਇਨਫੋਰਮੇਸ਼ਨ ਨੂੰ ਲੋਡ ਕਰ ਲਿਆ ਜਿਹੜੀ ਉਹ ਨੌਲੇਜ ਹੈ ਉਹ ਸਾਰੀ ਇਨਫੋਰਮੇਸ਼ਨ ਆਪਣੇ ਆਪ ਦੇ ਵਿੱਚ ਜਿਹੜੀ ਇਕੱਠੀ ਕਰਕੇ ਤਾਂ ਹੁਣ ਜਦੋਂ ਲੋੜ ਪੈਂਦੀ ਹੈ ਉਦੋਂ ਫਿਰ ਗੋਲਡੀ ਵਰਗਾ ਲਾਈਵ ਹੋ ਕੇ ਤੇ ਗੁਰਬਾਣੀ ਦੀ ਅਰਥ ਕਰਨ ਲੱਗ ਜਾਂਦਾ। ਹਾਂਜੀ ਹੁਣ ਇਹ ਪ੍ਰਾਈਮ ਐਗਜ਼ਾਮਪਲ ਹੈ ਸਾਡੇ ਸਾਹਮਣੇ, ਜਿਹੜੇ ਬੰਦਿਆਂ ਨੂੰ ਨਾ ਜਿਸ ਬੰਦੇ ਨੂੰ ਗੁਰਮਤਿ ਦੇ ਨਜ਼ਰੀਏ ਦੇ ਐਕਚੁਅਲ ਪਤਾ ਉਹਨਾਂ ਨੂੰ, ਹਾਂਜੀ ਜਦੋਂ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਦੇਖਦੇ ਹੋ, ਮੈਂ ਗੋਲਡੀ ਬਲਰਾਜ ਨੂੰ ਕਦੇ ਮਿਲਿਆ ਨਹੀਂ, ਮੇਰੀ ਕਦੇ ਪਰਸਨਲੀ ਗੱਲ ਨਹੀਂ ਹੋਈ ਇਹਨਾਂ ਨਾਲ, ਹਾਂਜੀ ਪਰ ਜਦੋਂ ਇਹਨਾਂ ਦੇ ਵੀਡੀਓ ਦੇ ਵਿੱਚ ਬੋਲਦੇ ਸੁਣੀਦਾ ਨਾ ਉਹਨਾਂ ਨੂੰ ਤਾਂ ਮੈਨੂੰ ਇੱਦਾਂ ਝੱਟ ਆਪਣੇ ਆਪ ਦੇ ਵਿੱਚ ਇੱਦਾਂ ਹੋਣ ਲੱਗ ਜਾਂਦੀ ਹੈ ਵੀ ਇਹ ਬੰਦੇ ਦਾ ਕੋਮਨ ਸੈਂਸ ਤੇ ਇਹਨਾਂ ਦਾ ਬੜਾ ਵੀਕ ਹੈ, ਇਹਨਾਂ ਬੰਦਿਆਂ ਦਾ ਇਹਨਾਂ ਬੰਦਿਆਂ ਦਾ ਆਈ ਕਿਊ ਲੈਵਲ ਬੜਾ ਲੋਅ ਹੈ। ਜੇ ਟੈਸਟ ਦਵਾ ਲਓ ਨਾ ਆਈ ਕਿਊ ਲੈਵਲ ਦਾ ਤੁਸੀਂ ਉਹਨਾਂ ਦਾ, ਤੁਹਾਨੂੰ ਝੱਟ ਪਤਾ ਲੱਗ ਜਾਣਾ 50 ਚੋਂ 5 ਸਵਾਲ ਨਹੀਂ ਹੱਲ ਹੋਣੇ ਉਹਨਾਂ ਬਿਲਕੁਲ ਜੀ। ਇਹ ਜਿਹੜੀਆਂ ਚੀਜ਼ਾਂ ਨਾ ਸਾਨੂੰ ਸਾਡੇ ਪ੍ਰਚਾਰਕਾਂ ਨੂੰ ਪਹਿਲਾਂ ਆਪਣਾ ਆਈ ਕਿਊ ਲੈਵਲ ਹਾਈ ਕਰਕੇ ਤੇ ਉਦੋਂ ਬਾਅਦ ਜਿੰਨੇ ਬੰਦੇ ਭਾਵਾਂ 5 ਹੀ ਕਿਉਂ ਨਾ ਆਉਣ ਯਾਰ, ਅਸੀਂ ਕਿਉਂ ਗਿਣਤੀ ਵਧਾਉਣ ਦੇ ਵੱਲ ਲੱਗੇ ਹੋਏ ਹਾਂ, ਅਸੀਂ ਕਿਉਂ ਚਾਹੁੰਦੇ ਹਾਂ ਕਿ ਹਜ਼ਾਰਾਂ ਬੰਦੇ ਸਾਡੇ ਵਾਲੇ ਇਕੱਠੇ ਪਾਸੇ ਇਕੱਠੇ ਹੋਣੇ ਚਾਹੀਦੇ ਆ, ਨਹੀਂ ਸਾਨੂੰ ਜ਼ਰੂਰਤ ਹਜ਼ਾਰਾਂ ਬੰਦਿਆਂ ਦੀ, ਸਾਡੇ ਵਾਲੇ ਪਾਸੇ ਭਾਵਾਂ 5 ਹੀ ਹੋਣ ਪਰ 5 ਹੋਣ ਉਹ ਵੀ ਜਦੋਂ ਫੈਸਲਾ ਲੈਣ ਉਹ ਤਾਂ ਪਤਾ ਲੱਗੇ ਵੀ ਵਾਕਈ ਵੀ ਆਹ ਫੈਸਲੇ ਦੀ ਜ਼ਰੂਰਤ ਸੀ ਜਿਹੜਾ ਲਿੱਤਾ ਇਹਨਾਂ ਨੇ, ਬੇਲੋੜੇ ਫੈਸਲੇ ਨਾ ਲੈਣ ਉਹ। ਹੁਣ ਇਹੋ ਜਿਹੇ ਤੁਸੀਂ ਕੰਮ ਕਰ ਕਰਕੇ ਇਹੋ ਜਿਹੇ ਫੈਸਲੇ ਲੈ ਕੇ ਜਿਹਨਾਂ ਦਾ ਕੋਈ ਸਿਰ ਪੈਰ ਨਹੀਂ ਗਾ, ਜਿਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਗਾ, ਉਹੋ ਜਿਹੇ ਵਿਸ਼ਿਆਂ ਤੇ ਬੋਲ ਬੋਲ ਕੇ, ਜਿਹੜੇ ਵਿਸ਼ੇ ਤੇ ਪੰਥਪ੍ਰੀਤ ਸਿੰਘ ਨੇ ਲਾਈਵ ਹੋ ਕੇ ਵੀਡੀਓ ਕੱਢੀ ਹੈ ਈਸਾਈਆਂ ਦੇ ਵਿਸ਼ਿਆਂ ਦੇ ਉੱਤੇ, ਉਹ ਵਿਸ਼ਿਆਂ ਤੇ ਬੋਲਣ ਦਾ ਸਾਡਾ ਕੋਈ ਸੈਂਸ ਨਹੀਂ ਬਣਦਾ ਗਾ। ਬਿਲਕੁਲ ਜਿਹੜੇ ਵਿਸ਼ੇ ਸਾਡੇ ਸਿਰ ਤੇ ਪਏ ਹੈ ਨਾ ਉਹਨਾਂ ਵਿਸ਼ਿਆਂ ਤੇ ਬੋਲੋ ਤੁਸੀਂ। ਅਗਰਬਚਨ ਸਿੰਘ ਦੀ ਇੱਦਾਂ ਇਹ ਗੁੱਸੇ ਨਾ ਹੋ ਜਾਣ, ਚਲੋ ਇਹਨਾਂ ਦੀ ਆਪਾਂ ਸੁਣਾਈ ਜਾਂਦੇ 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 ਉਹ ਤਾਂ ਤੱਕ ਕੇ ਤਾਂ ਇਹਨਾਂ ਦੀ ਕਰਨ ਵਾਸਤੇ ਆਏ ਸੀਗੇ, ਪਰ ਕੁਦਰਤੀ ਨਾ ਹੁਣ ਦਿਮਾਗ ਇੱਦਾਂ ਹੋਇਆ ਹੋਇਆ ਧੱਕੇ ਨਾਲ ਹੀ ਗੱਲ ਉੱਧਰ ਨੂੰ ਚੱਲ ਵੀ ਜਾਂਦੀ ਹੈ। ਉੱਥੋਂ ਮੈਂ ਅੱਧਾ ਘੰਟਾ ਪਹਿਲਾਂ ਵੀ ਸੋਚਿਆ ਸੀ ਪ੍ਰੋਗਰਾਮ ਦੇ ਵਿੱਚ ਵੀ ਇਹਨਾਂ ਨੂੰ ਸ਼ੁਰੂ ਕਰੀਏ, ਪਰ ਮੇਰੇ ਜੀ ਨੇ ਮੇਰੇ ਮਨ ਨੇ ਇਜਾਜ਼ਤ ਨਹੀਂ ਦਿੱਤੀ ਮੈਨੂੰ, ਮੇਰੇ ਦਿਮਾਗ ਨੇ ਇੱਦਾਂ ਮੈਨੂੰ ਕਿਹਾ ਹੀ ਨਹੀਂ ਵੀ ਤੂੰ ਕਰ ਉਹ, ਮੇਰਾ ਦਿਮਾਗ ਇੱਦਾਂ ਖੁਸ਼ ਨਹੀਂ ਸੀ ਕਰਕੇ ਇੱਦਾਂ, ਤਾਂ ਮੈਂ ਉਸ ਪਾਸੇ ਵੱਲ ਜਾ ਹੀ ਨਹੀਂ ਸਕਿਆ ਆਪਣੇ ਆਪ ਨੂੰ, ਧੱਕੇ ਨਾਲ ਕਰ ਹੀ ਨਹੀਂ ਸੀ, ਜੇ ਮੈਂ ਧੱਕੇ ਨਾਲ ਚਲਾਉਂਦਾ ਵੀ ਵੀਡੀਓ ਤਾਂ ਕਰਕੇ ਕੀ ਕਰ ਲੈਂਦੇ ਉਹਦੇ ਵਿੱਚ, ਉਹ ਤੁਹਾਨੂੰ ਜਿੰਨਾ ਚੱਕਰ ਤੁਸੀਂ ਆਪਣੇ ਆਪ ਨੂੰ ਪੂਰਾ ਕਨਵਿੰਸ ਨਾ ਕਰ ਸਕੋਗੇ ਇਸ ਚੀਜ਼ ਦੇ ਨਾਲ, ਉਹਨਾਂ ਚੱਕਰ ਤੁਸੀਂ ਉਹ ਗੱਲ ਨੂੰ ਇੱਦਾਂ ਪੂਰੀ ਜ਼ੋਰ ਨਾਲ ਨਹੀਂ ਕਹਿ ਸਕਦੇ ਗੇ। ਹੁਣ ਇਹ ਬੰਦਿਆਂ ਦੀ ਤਾਂ ਨਾ ਜਿਹੜੇ ਬੰਦੇ ਆ ਦੇਖੋ ਪ੍ਰਚਾਰ, ਜਿਹੜੀ ਇੱਕ ਗੱਲ ਮੇਰੇ ਚੇਤੇ ਆ ਗਈ ਹੋਰ, ਜਦੋਂ ਤੁਸੀਂ ਇਹ ਗੱਲ ਕਹੀ ਸੀ ਨਾ ਉਦੋਂ ਵੀ ਜਦੋਂ ਤੁਸੀਂ ਕਮੈਂਟ ਕਰਦੇ ਹੋ ਉਹਨਾਂ ਬੰਦਿਆਂ ਨੂੰ ਫਿਊਲ ਮਿਲਦਾ ਉਹਦੇ ਨਾਲ, ਐਨਰਜੀ ਮਿਲ ਜਾਂਦੀ ਉਹਨਾਂ ਬੰਦਿਆਂ ਨੂੰ, ਉਦਾਂ ਸ਼ਾਇਦ ਉਹਨਾਂ ਬੰਦਿਆਂ ਨੇ ਕੁਛ ਨਾ ਕਰਨਾ ਹੋਵੇ, ਤਾਂ ਜੋ ਸਾਡਾ ਬੰਦਾ ਜਾ ਕੇ ਕਿਸੇ ਵਿਰੋਧੀ ਦੀ ਪੋਸਟ ਤੇ ਕਮੈਂਟ ਕਰਿਆ ਹੁੰਦਾ ਫਿਰ ਉਹ ਬੰਦਿਆਂ ਨੂੰ ਇੱਦਾਂ ਤਾਅ ਚੜ ਜਾਂਦਾ। ਇਹ ਹਿਊਮਨ ਬੀਂਗ ਦਾ ਨੇਚਰ ਹੈ, ਇਹ ਸਾਨੂੰ ਸਮਝ ਲੈਣਾ ਚਾਹੀਦਾ, ਇਹ ਸਾਡੇ ਨਾਲ ਹੋਈਆਂ ਸਾਨੂੰ ਤਾਂ ਪਤਾ, ਜਦੋਂ ਕੈਲੀਫੋਰਨੀਆ ਵਾਲਾ ਇੱਥੇ ਆਇਆ ਹੈ ਨਾ ਆ ਕੇ ਉਹ ਮਸਲਾ ਹੋਇਆ, ਸਾਨੂੰ ਇੰਨਾ ਫਿਊਲ ਮਿਲਿਆ ਨਾ ਸਾਡੇ ਬੰਦਿਆਂ ਨੂੰ, ਬਿਲਕੁਲ ਸਾਡੇ ਬੰਦੇ ਇੱਦਾਂ ਤੱਤੇ ਹੋ ਗਏ, ਇੰਨੀ ਐਨਰਜੀ ਵੱਧ ਗਈ ਬੰਦਿਆਂ ਦੀ, ਇੱਦਾਂ ਜਿਹੜੇ ਬੰਦੇ ਇੱਦਾਂ ਰੋਂਦੇ ਧੋਂਦੇ ਗੁਰਦੁਆਰੇ ਆਉਂਦੇ ਸੀਗੇ ਉਹ ਵੀ ਇੱਦਾਂ ਭੱਜ ਭੱਜ ਕੇ, ਇੱਦਾਂ ਉਹ ਵੀ ਬੰਦੇ ਇੱਦਾਂ ਭੱਜ ਭੱਜ ਕੰਮ ਕਰਨਾ ਸ਼ੁਰੂ ਕਰਤਾ ਉਹਨਾਂ ਬੰਦਿਆਂ ਨੇ, ਜਿਵੇਂ ਜਿਵੇਂ ਸਾਡਾ ਵਿਰੋਧ ਹੋਈ ਗਿਆ ਉਵੇਂ ਉਵੇਂ ਸਾਨੂੰ ਵੱਡੀਆਂ ਘਟਨਾਵਾਂ ਤੋਂ ਵੱਡੀ ਐਨਰਜੀ, ਛੋਟੀਆਂ ਘਟਨਾਵਾਂ ਤੋਂ ਛੋਟੀ ਐਨਰਜੀ ਇੱਦਾਂ ਮਿਲੀ ਗਈ ਹੈ ਸਾਨੂੰ। ਜਦੋਂ ਆ ਹੁਣ ਸਾਡਾ ਗੋਲਡੀ ਬਲਰਾਜ ਹਰਿਆ ਨੇ
ਤੇ ਹੋਰ ਬੰਦਿਆਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ ਵੱਡੇ ਪੱਧਰ ਤੇ, ਹਾਂਜੀ, ਸਾਡੀ ਐਨਰਜੀ ਦਾ ਲੈਵਲ ਜਿਹੜੇ ਬੰਦੇ ਘਰੇ ਬੈਠ ਕੇ ਸੁਣਦੇ ਆ ਉਹ ਸਮਝ ਸਕਦੇ ਹੋਣਗੇ, ਬਿਲਕੁਲ ਜੀ, ਕਿੱਥੋਂ ਅਸੀਂ ਕਿੱਥੇ ਚਲੇ ਗਏ ਆ ਜੀ, ਕਿਹੜੀਆਂ ਗੱਲਾਂ ਅਸੀਂ ਕਰਦੇ ਕਰਦੇ, ਹਾਂਜੀ, ਸਾਡਾ ਸਾਰਾ ਪ੍ਰੋਗਰਾਮ ਜਿਹੜਾ ਹੈ ਨਾ ਅੱਜ ਦਾ ਬਾਬਿਆਂ ਦੀ ਇੱਕ ਵੀਡੀਓ ਲਾ ਲਈ ਦੀ ਸੀਗੀ, ਉਹਦੇ ਤੇ ਮਤਲਬ ਬਿਲਕੁਲ ਏਦਾਂ ਹਲਕੇ ਲੈਵਲ ਦੇ ਲੋਜਿਕ ਹੁੰਦੇ ਸੀ, ਲਾਉਣੇ ਪੈਂਦੇ, ਦਿਮਾਗ ਥੋੜੀ ਲੱਗਦਾ ਸੀਗਾ ਜੀ, ਉਹ ਤਾਂ ਸਰਿਆਮ ਹੀ ਗੱਪਾਂ ਮਾਰੀ ਜਾਂਦੇ ਨਾ, ਉੱਥੇ ਕੀ ਦਿਮਾਗ ਲੱਗਦਾ, ਹਾਂਜੀ, ਉੱਥੇ ਤੁਸੀਂ ਜਿੰਨੇ ਮਰਜ਼ੀ ਕਮੈਂਟ ਕਰ ਸਕਦੇ ਹੋ, ਬਿਲਕੁਲ, ਜਿਹੋ ਜਿਹਾ ਮਰਜ਼ੀ ਬੰਦਾ ਬਿਠਾ ਕੇ ਸਟੂਡੀਓ ਦੇ ਵਿੱਚ ਨਾ ਬਾਬਿਆਂ ਦੀ ਵੀਡੀਓ ਲਵਾ ਲਓ ਤੁਸੀਂ, ਹਾਂਜੀ, ਉਹ ਆਰਾਮ ਦੇ ਨਾਲ ਘੰਟਾ ਉਹਦੇ ਤੇ ਪ੍ਰੋਗਰਾਮ ਕਰ ਸਕਦਾ, ਹਾਂਜੀ, ਅਸੀਂ ਉਹੋ ਜਿਹੇ ਪ੍ਰੋਗਰਾਮ ਕਰਦੇ ਕਰਦੇ, ਹਾਂਜੀ, ਇਹਨਾਂ ਬੰਦਿਆਂ ਨੇ ਨਾ ਸਾਨੂੰ ਚਾਰਜ ਕਰਕੇ ਏਦਾਂ ਫੁੱਲ, ਹਾਂਜੀ, ਕਰਕੇ ਸਾਨੂੰ ਛੱਡਤਾ। ਹੁਣ ਜਿਹੜੀਆਂ ਗੱਲਾਂ ਕਈ ਵਾਰੀ ਅਸੀਂ ਖੁਦ ਨਾਲ ਵੀ ਡਿਸਕਸ ਨਹੀਂ ਕੀਤੀਆਂ ਹੁੰਦੀਆਂ, ਹਾਂਜੀ, ਅਸੀਂ ਆਪਸ 'ਚ ਵੀ ਡਿਸਕਸ ਨਹੀਂ ਕੀਤੀਆਂ ਹੁੰਦੀਆਂ, ਰੇਡੀਓ ਤੇ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਕਰਦੇ ਉਹ ਇੱਥੇ ਡਿਸਕਸ ਹੋ ਜਾਂਦੀਆਂ, ਉਹ ਜਦੋਂ ਤੁਸੀਂ ਵਾਰੀ ਵਾਰੀ ਇੱਕ ਗੱਲ ਨੂੰ ਡਿਸਕਸ ਕਰ ਲੈਂਦੇ ਹੋ ਉਹ ਤੁਹਾਡੇ ਜ਼ਿੰਦਗੀ ਦਾ ਹਿੱਸਾ ਬਣਨਾ ਸ਼ੁਰੂ ਹੋ ਜਾਂਦਾ ਉਹ, ਹਾਂਜੀ, ਸਾਨੂੰ ਆਪਣੇ ਆਪ ਦੇ ਵਿੱਚ ਤਬਦੀਲੀਆਂ ਜਿਹੜੀਆਂ ਨਜ਼ਰ ਆਪਣੇ ਆਪ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ, ਹਾਂਜੀ, ਹਰੇਕ ਮਸਲੇ ਨੂੰ ਸਾਨੂੰ ਸਮਝਣ ਦੇ ਵਿੱਚ ਆਸਾਨੀ ਹੋ ਰਹੀ ਆ ਹੁਣ, ਹਾਂਜੀ, ਕਿਉਂਕਿ ਜਿੰਨੇ ਵੱਡੇ ਮਸਲਿਆਂ ਦੇ ਉੱਤੇ ਪੰਗੇ ਪੈ ਰਹੇ ਆ ਉਨੇ ਮਸਲਿਆਂ ਤੇ ਸਾਨੂੰ ਆਪਣੇ ਵਿਚਾਰ ਦੇਣੇ ਪੈ ਰਹੇ ਆ, ਹਾਂਜੀ, ਕਦੇ ਗੋਲਡੀ ਦਾ ਜਵਾਬ ਦੇਈਦਾ, ਕਦੇ ਬਲਰਾਜ ਦਾ ਜਵਾਬ ਦੇਈਦਾ, ਕਦੇ ਆਪਣੇ ਬਠਿੰਡੇ ਵਾਲੇ ਦਾ ਜਵਾਬ ਦੇਈਦਾ, ਉਹਨਾਂ ਜਵਾਬਾਂ ਦੇ ਵਿੱਚੋਂ ਵੀ ਸਾਨੂੰ ਕਿੰਨਾ ਕੁਝ ਸਮਝਣ ਨੂੰ ਮਿਲ ਰਿਹਾ, ਜਿਹੜੇ ਹੋ ਸਕਦਾ ਅਸੀਂ ਕਦੇ ਵੀ ਨਾ ਸਮਝਦੇ, ਉਹ ਸਾਨੂੰ ਇਹ ਬੰਦੇ ਤੇਜ਼ ਕਰ ਰਹੇ, ਸਾਨੂੰ ਐਨਰਜੀ ਦੇ ਰਹੇ ਆ, ਜਦੋਂ ਸਾਨੂੰ ਐਨਰਜੀ ਮਿਲ ਸਕਦੀ ਆ ਇੱਦਾਂ ਤੇ ਕਿਸੇ ਨੂੰ ਵੀ ਤਾਂ ਮਿਲ ਹੀ ਸਕਦੀ ਆ, ਇਸ ਕਰਕੇ ਅਸੀਂ ਕਿਸੇ ਨੂੰ ਐਨਰਜੀ ਨਾ ਦੇਈਏ, ਹਾਂਜੀ, ਜੇ ਅਸੀਂ ਜਿਹੜਾ ਵਿਰੋਧੀ ਹੈ ਨਾ, ਜਦੋਂ ਤੁਸੀਂ ਇੱਕ ਤਰੀਕੇ ਨਾਲ ਜਦੋਂ ਤੁਹਾਡਾ ਵਿਰੋਧ ਹੈ, ਜਦੋਂ ਤੁਹਾਡੀ ਕਿਸੇ ਨਾਲ ਲੜਾਈ ਹੈ, ਜਦੋਂ ਕਿਸੇ ਨਾਲ ਤੁਹਾਡੀ ਜੰਗ ਹੈ, ਉਹਦੇ ਵਿੱਚ ਇੱਕ ਦੋ ਕੰਮ ਕਰਨੇ ਹੁੰਦੇ ਆ, ਇੱਕ ਤਾਂ ਆਪਣੇ ਜਿਹੜੀ ਟੀਮ ਹੈ ਉਹਨੂੰ ਐਨਰਜੀ ਦੇਣੀ ਹੁੰਦੀ ਹੈ ਤੁਸੀਂ, ਉਹਨੂੰ ਹੌਸਲਾ ਦੇਣਾ ਹੁੰਦਾ, ਤੇ ਵਿਰੋਧੀ ਦਾ ਹੌਸਲਾ ਢਾਉਣਾ ਹੁੰਦਾ, ਵਿਰੋਧੀ ਦਾ ਹੌਸਲਾ ਏਦਾਂ ਨੀ ਢਹਿੰਦਾ ਜਿੱਦਾਂ ਅਸੀਂ ਢਾਉਣਾ ਚਾਹੁੰਦੇ ਹਾਂ, ਹਾਂਜੀ, ਏਦਾਂ ਤਾਂ ਉਹ ਤੱਤੇ ਹੋ ਜਾਂਦੇ, ਤੁਸੀਂ ਇੱਕ ਗੱਲ ਲਿਖਦੇ ਹੋ ਪੰਜ ਸੱਤ ਗਾਲਾਂ ਕੱਢ ਕੇ ਏਦਾਂ ਹੋਲਾ ਜਾ ਹੋ ਜਾਂਦਾ ਉਹ, ਨਹੀਂ ਨਹੀਂ ਏਦਾਂ ਨੀ ਹੋਣਾ, ਤੁਸੀਂ ਉਹਨਾਂ ਦੀ ਗੱਲ ਕਰਨੀ ਬੰਦ ਕਰ ਦੋ। ਸਾਨੂੰ ਨਾ ਕਿਰਪਾਲ ਸਿੰਘ ਬਠਿੰਡੇ ਵਾਲਾ ਪਿਛਲੇ ਆਰਟੀਕਲ ਚ ਕਹਿੰਦਾ ਵੀ ਜੇ ਮੇਰੇ ਨਾਲ ਗੱਲ ਕਰਨੀ ਹੈ ਤਾਂ ਕਿਸੇ ਪੰਥਕ ਰੇਡੀਓ ਤੇ ਕਰੋ, ਹਾਂਜੀ, ਪੰਥਕ ਰੇਡੀਓ ਦੇ ਦੋ ਤਿੰਨਾਂ ਦੇ ਨਾਂ ਦੱਸਦੇ ਹੋਣੇ ਵੀ ਗੱਲ ਕਰਨੀ ਹੈ ਤੇ ਕਰੋ, ਅਸੀਂ ਕਹਿੰਦਾ ਅਸੀਂ ਕਾਹਤੇ ਕਰੀਏ, ਤੁਹਾਡੇ ਗੋਲੇ ਥੋੜੇ ਲੱਗੇ ਆ ਇੱਥੇ, ਬਿਲਕੁਲ, ਸਾਡਾ ਉਹ ਰੇਡੀਓ ਪੰਥਕ ਹੋ ਗਏ, ਰੇਡੀਓ ਵਿਰਸਾ ਜਿਹੜਾ ਨਿੱਜੀ ਆ ਇਹ, ਬਾਕੀ ਸਾਰੇ ਪੰਥਕ ਹੈ, ਇੱਦਾਂ ਕਾਹਤੇ ਆ ਵੀ ਇੱਕ ਘੰਟਾ ਤਾਂ ਸ਼ੋਧਨ ਵਿਚਾਰ ਕੀਤੀ ਹੈ, ਸਾਨੂੰ ਕਹਿ ਦੋ ਤਿੰਨ ਘੰਟੇ ਕਰ ਲਓ ਭਾਵਾਂ ਇੱਥੇ, ਅਸੀਂ ਨੀ ਮੰਨਦੇ ਇਹਨਾਂ ਗੱਲਾਂ ਨੂੰ, ਪਰ ਜਿਹੜੇ ਤੁਹਾਡੇ ਸਵਾਲ ਹੈ ਉਹਦੇ ਜਵਾਬ ਆਪਣੇ ਹਿਸਾਬ ਨਾਲ ਦੇਖ ਲੈਂਦੇ ਹਾਂ, ਅਸੀਂ ਆਪਣੇ ਹਿਸਾਬ ਨਾਲ ਜਵਾਬ ਉਹਨੂੰ ਦੇਤੇ, ਨਾ ਉਹਨੂੰ ਕੋਈ ਦੱਸਿਆ ਸੀ, ਅਸੀਂ ਕੁਛ ਨੀ ਕੀਤਾ ਸੀਗਾ, ਉਹ ਚੀਜ਼ ਜਿਹੜਾ ਪ੍ਰੋਪਰ ਪ੍ਰੋਗਰਾਮ ਸਾਰਾ ਦਾ ਸਾਰਾ ਯੂਟਿਊਬ ਤੇ ਪਿਆ, ਜਿੱਥੋਂ ਉਹਨਾਂ ਨੇ ਚੱਕਿਆ ਹੋਣਾ ਜਾਂ ਵਟਸਐਪ ਤੇ ਸ਼ੇਅਰ ਕਿਤੇ ਉਹਨਾਂ ਕੋਲ ਪਹੁੰਚਿਆ ਹੋਵੇ, ਉਹਦੇ ਵਿੱਚੋਂ ਹੁਣ ਉਹਨਾਂ ਨੇ ਦੇਖ ਲਓ ਪੂਰੀ ਮਿਹਨਤ ਕਰਕੇ ਨਾ ਕਾਟਾ ਛਾਟੀ ਕਰਕੇ ਉਹ ਚੀਜ਼ ਹੀ ਉੱਡ ਗਈ ਉਹਨਾਂ ਦੇ, ਉਹ ਸਵਾਲ ਹੀ ਨਹੀਂ ਰਿਹਾ ਉਹਨਾਂ ਦੀ ਗੱਲਾਂ ਦੇ ਵਿੱਚ ਵੀ ਪੰਥਕ ਰੇਡੀਓ ਤੇ ਆਓ ਤੁਸੀਂ, ਹੁਣ ਕਿੱਦਾਂ ਉਹਦੇ ਵਿੱਚ ਆਪਣੇ ਆਪ ਬੰਦੇ ਬਣ ਕੇ ਇਹ ਗੱਲ ਪਹਿਲਾਂ ਕਹਿ ਦਿੰਦੇ ਉਹ, ਬਿਲਕੁਲ, ਵੀ ਭਾਈ ਮੈਂ ਸਵਾਲ ਲਿਖਤੇ ਆ, ਹਾਂਜੀ, ਜੈਨੂਨ ਤਰੀਕਾ ਇਹ ਹੁੰਦਾ ਮੈਂ ਸਵਾਲ ਲਿਖਤੇ ਆ, ਹਾਂਜੀ, ਤੁਸੀਂ ਆਪਣੇ ਰੇਡੀਓ ਤੇ ਜਵਾਬ ਦੇ ਦਿਓ, ਮੈਂ ਸੁਣ ਲੂੰਗਾ ਘਰੇ, ਮੈਂ ਸੁਣ ਕੇ ਜਿਹੜੀ ਗੱਲ ਮੈਨੂੰ ਸਮਝ ਨਾ ਆਈ ਮੈਂ ਫਿਰ ਲਿਖ ਦੂੰਗਾ, ਹਾਂਜੀ, ਇੱਦਾਂ ਜੇ ਤਾਂ ਬੰਦਾ ਇੱਦਾਂ ਕਰੇ ਬੰਦਾ ਉਹ ਬੰਦਾ ਐਨਰਜੀ ਨਹੀਂ ਦਿੰਦਾ ਤੁਹਾਨੂੰ, ਐਨਰਜੀ ਤੁਹਾਨੂੰ ਉਹ ਬੰਦਾ ਦਿੰਦਾ ਜਿਹੜਾ ਕਵੇ ਨਾ ਇੱਦਾਂ ਕਰੋ ਤੁਸੀਂ, ਹਾਂਜੀ, ਏਦਾਂ ਤਣ ਨੀ, ਇਹ ਤਾਂ ਕੋਈ ਨੀ ਪੁਗਾਉਂਦਾ, ਏਦਾਂ ਨੀ ਪੁਗਦੀ ਕਿਸੇ ਦੀ ਵੀ ਪੁਗਦੀ ਗੀ, ਜਦੋਂ ਸਾਨੂੰ ਇੱਦਾਂ ਕਿਹਾ ਅਸੀਂ ਤਾਂ ਕਰਕੇ ਉਹਨਾਂ ਗੱਲਾਂ ਦੇ ਜਵਾਬ ਜਿਹੜੇ ਪੂਰੀ ਸ਼ਿੱਦਤ ਨਾਲ ਦੇਈਦੇ ਆ, ਹਾਂਜੀ, ਹੁਣ ਇਸ ਤਰੀਕੇ ਦੇ ਨਾਲ ਜਦੋਂ ਕੰਮ ਕਰਾਂਗੇ ਤੁਸੀਂ, ਹਾਂਜੀ, ਇਹਨਾਂ ਨਿੱਕੇ ਨਿੱਕੇ ਨੁਕਤੇ ਆ ਜਿਹੜੇ ਆ ਹਿਊਮਨ ਸਾਈਕੋਲੋਜੀ ਦੇ, ਹਾਂਜੀ, ਜਿਹੜੇ ਸਾਨੂੰ ਸਮਝ ਲੈਣੇ ਚਾਹੀਦੇ ਆ, ਜਦੋਂ ਅਸੀਂ ਕਿਸੇ ਨਾਲ ਜੰਗ ਲੜਨ ਲੱਗੇ ਆ ਨਾ, ਜੰਗ ਕੱਲੀ ਹਥਿਆਰਾਂ ਦੀ ਨਹੀਂ ਹੁੰਦੀ, ਵਿਚਾਰਾਂ ਦੀ ਵੀ ਹੁੰਦੀ ਆ, ਹਾਂਜੀ, ਜਦੋਂ ਸਾਡੀ ਵਿਚਾਰਕ ਜੰਗ ਕਿਸੇ ਨਾਲ ਚੱਲ ਰਹੀ ਆ ਉਦੋਂ ਇਹਨਾਂ ਨੁਕਤਿਆਂ ਦਾ ਧਿਆਨ ਰੱਖਣਾ ਪੈਂਦਾ ਹਰੇਕ ਬੰਦੇ ਨੂੰ, ਬਿਲਕੁਲ, ਮੇਰੇ ਇਸ ਕੰਮ ਦੇ ਨਾਲ
ਕਿਤੇ ਵਿਰੋਧੀ ਨੂੰ ਐਨਰਜੀ ਤਾਂ ਨਹੀਂ ਮਿਲ ਜੂਗੀ। ਹਾਂਜੀ, ਇਸ ਕਰਕੇ ਉਹਨਾਂ ਨੂੰ ਐਨਰਜੀ ਨਾ ਦੇਈਏ ਅਸੀਂ, ਉਹਨਾਂ ਦੇ ਲਈ ਜਿਹੜਾ ਕੰਮ ਹੈ ਆਪਣੇ ਤਰੀਕੇ ਦੇ ਨਾਲ, ਤੇ ਇੱਕ ਕੰਮ ਹੋਰ ਵੀ ਕਰਨਾ ਹੁੰਦਾ, ਜਿੱਥੇ ਤੁਸੀਂ ਵਿਰੋਧੀ ਨੂੰ ਐਨਰਜੀ ਨਹੀਂ ਦੇਣੀ ਗੀ, ਉੱਥੇ ਕਿਤੇ ਇੰਨੇ ਸਾਇਲੈਂਟ ਨਾ ਹੋ ਜਾਇਓ ਵੀ ਆਪਣੇ ਬੰਦਿਆਂ ਨੂੰ ਵੀ ਐਨਰਜੀ ਮੁੱਕ ਜੇ। ਬਿਲਕੁਲ ਬਿਲਕੁਲ, ਇਹ ਪ੍ਰਚਾਰਕਾਂ ਨੇ ਇੱਥੇ ਕਮੀ ਜਿਹੜੀ ਉਹਨਾਂ ਦੀ ਪਈ ਹੈ। ਹਾਂਜੀ, ਹੁਣ ਵਿਰੋਧੀਆਂ ਨੇ ਤਾਂ, ਵਿਰੋਧੀਆਂ ਦੇ ਖੇਮੇ ਦੇ ਵਿੱਚੋਂ ਤਾਂ ਹੋ ਸਕਦਾ ਉਹਨਾਂ ਬੰਦਿਆਂ ਨੇ ਹੁਣ ਧੁੰਦਾ ਜੀ ਪੰਥਪ੍ਰੀਤ ਸਿੰਘ ਜਿੱਦਾਂ ਸ਼ਾਂਤ ਹੋਏ ਆ, ਇੱਦਾਂ ਟਕਸਾਲੀਆਂ ਦੇ ਖਿਲਾਫ ਪੰਥਪ੍ਰੀਤ ਤੋਂ ਕੋਈ ਸਟੇਟਮੈਂਟ ਨਹੀਂ ਦੀ ਹੋਈ ਜਰਮਨੀ ਦੇ ਵਿੱਚ, ਜਿਹੜੀ ਸਭ ਤੋਂ ਵੱਡਾ ਸਾਡਾ ਇਤਰਾਜ਼ ਹੈ। ਹਾਂਜੀ, ਤੇ ਧੁੰਦਾ ਜੀ ਨੇ ਜਾਪ ਵਾਲੀ ਵੀਡੀਓ ਪੜ੍ਹੀ, ਉਦੋਂ ਬਾਅਦ ਕਿੱਦਾਂ ਠੰਡੇ ਜੇ ਹੋਏ ਪਏ ਆ ਉਹ, ਕੋਈ ਗੱਲ ਨੀ ਕਹਿ ਹੋ ਰਹੀ ਉਹਨਾਂ ਤੋਂ। ਹਾਂਜੀ, ਠੀਕ ਆ, ਵਿਰੋਧੀ ਤਾਂ ਚੁੱਪ ਕਰ ਗਏ ਉਹ। ਹਾਂਜੀ, ਪਰ ਉਹਨਾਂ ਦੇ ਮਗਰ ਲੱਗਣ ਵਾਲੇ ਬੰਦੇ ਉਹਨਾਂ ਨੂੰ ਵੀ ਡਿਮੋਰਲਾਈਜ਼ ਕਰਤਾ ਨਾਲ, ਉਹਨਾਂ ਨੂੰ ਵੀ, ਉਹਨਾਂ ਦੀ ਵੀ ਐਨਰਜੀ ਖਾ ਗਏ ਨਾ ਸਾਰੀ ਦੀ ਸਾਰੀ ਉਹ। ਹਾਂਜੀ, ਉਹ ਬਸ ਸਾਰੀਆਂ ਦੀ ਸਾਰੀਆਂ ਗੱਲਾਂ ਹੁਣ ਜਿਹੜੇ ਬੰਦਿਆਂ ਦੇ ਵਿੱਚ ਬੜੀ ਕਪੈਸਿਟੀ ਸੀਗੀ, ਅਸੀਂ ਜਾਣਦੇ ਹਾਂ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਬੰਦੇ ਬਹੁਤ ਕੁਛ ਕਰ ਸਕਦੇ ਸੀਗੇ, ਦਿਮਾਗ ਜਿਹੜਾ ਜਿਨ੍ਹਾਂ ਦਾ ਸੀਗਾ ਪੱਧਰ ਉਹ, ਪਰ ਹੁਣ ਕਿਉਂਕਿ ਸਾਡੇ ਨਾਲ ਇਸ ਕਰਕੇ ਉਹ ਗੁੱਸੇ ਆ ਵੀ ਪ੍ਰਚਾਰਕਾਂ ਦਾ ਵਿਰੋਧ ਕਿਉਂ ਕਰਦੇ ਆ, ਤੇ ਉਹ ਪ੍ਰਚਾਰਕਾਂ ਦੇ ਨਾਲ ਜਾ ਕੇ ਖੜੇ ਆ ਉਹ, ਤੇ ਉਹ ਬੰਦੇ ਉਦਾਂ ਪ੍ਰਚਾਰਕਾਂ ਵਾਂਗੂ ਸੋਚਣਾ ਸ਼ੁਰੂ ਕਰਤਾ ਉਹਨਾਂ ਬੰਦਿਆਂ ਨੇ, ਜਿਹੜੇ ਬੰਦਿਆਂ ਦੇ ਵਿੱਚ ਬੜੀ ਕਪੈਸਿਟੀ ਸੀ ਕੁਛ ਕਰਨ ਦੀ, ਪ੍ਰਚਾਰਕ ਉਹਨਾਂ ਦੀ ਸਾਰੀ ਐਨਰਜੀ ਖਾ ਗਏ ਉਹਨਾਂ ਦੀ। ਹੁਣ ਇਹ ਜਿੰਨਾ ਚਿਕਰ ਸਾਨੂੰ ਸਮਝ ਨਹੀਂ ਨਾ ਆਉਂਦੀ ਗੀ, ਜਦੋਂ ਤੁਸੀਂ ਚਾਹੁੰਦੇ ਹੋ ਕੌਮ ਦਾ ਭਲਾ ਕਰਨਾ, ਇਹ ਚੀਜ਼ ਹਮੇਸ਼ਾ ਜਿਹੜੀ ਧਿਆਨ ਰੱਖਣੀ ਪਊਗੀ ਵੀ ਤੁਸੀਂ ਉਹ ਕੰਮ ਕਰੋ ਜਿਹਦੇ ਨਾਲ ਤੁਹਾਡੇ ਪਿੱਛੇ ਚੱਲਣ ਵਾਲੇ ਬੰਦਿਆਂ ਨੂੰ ਤਾਕਤ ਮਿਲ ਸਕੇ, ਕੁਛ ਮਿਲੇ ਤੁਹਾਨੂੰ ਕੁਛ ਨਾ ਕੁਛ ਕਰਨ ਦੀ। ਮੂਡ ਨੀ ਹੁਣ ਟਕਸਾਲੀਆਂ ਦੀ ਵੀਡੀਓ ਲਾਉਣ ਦਾ, ਫੋਨ ਚੱਕਿਆ ਦੋ ਤਿੰਨ ਵਾਰੀ, ਪਰ ਇਹਦਾ ਜੀ ਜਾ ਨਹੀਂ ਮੰਨ ਰਿਹਾ ਹੈਗਾ। ਅਗਲੀ ਵਾਰੀ ਕੋਸ਼ਿਸ਼ ਆਪਾਂ ਕਰਾਂਗੇ ਹਾਂਜੀ ਵੀ ਸ਼ੁਰੂ ਦੇ ਵਿੱਚ ਹੀ ਇਹਦਾ ਲਾ ਲਿਆ ਕਰੀਏ, ਤਾਂ ਕਿ ਜਿੰਨੀ ਗੱਲਬਾਤ ਹੋਣੀ ਹੈ ਟਕਸਾਲੀਆਂ ਦੇ ਲੈਵਲ ਤੋਂ ਉਹ ਗੱਲਾਂ ਜਿਹੜੀਆਂ ਆਪਾਂ ਜਦੋਂ ਕਰਨੀਆਂ ਜਿਹੜੇ ਉਸ ਲੈਵਲ ਤੇ ਬੰਦੇ ਬੈਠੇ ਆ ਹਜੇ। ਹਾਂਜੀ, ਹੁਣ ਕੀ ਕਈ ਵਾਰੀ ਏਦਾਂ ਹੁੰਦਾ ਨਾ ਵੀ ਹੁਣ ਗੱਲਾਂ ਜਿਹੜਾ ਬੰਦਾ ਸਡਨਲੀ ਸੁਣਨਾ ਸ਼ੁਰੂ ਕਰਦਾ ਰੇਡੀਓ ਨੂੰ, ਹਾਂਜੀ ਦੋ ਚਾਰ ਪ੍ਰੋਗਰਾਮ ਸੁਣਦਾ, ਹਾਂਜੀ ਉਹ ਬੰਦੇ ਨੂੰ ਇੱਕੋ ਦਮ ਤੱਤ ਭੜੋਤੇ ਏਦਾਂ ਲੱਗਦੀ ਹੈ ਵੀ ਯਾਰ ਏਡੇ ਸੋਹਣੇ ਪ੍ਰਚਾਰਕ ਹੈ, ਉਹਨਾਂ ਦੇ ਖਿਲਾਫ਼ ਕਾਹਤੇ ਬੋਲੀ ਜਾਂਦੇ ਆ ਇਹ। ਹਾਂਜੀ, ਉਹਨੂੰ ਸਮਝ ਨਹੀਂ ਪੈਂਦੀ ਇਸ ਗੱਲ ਦੀ। ਹਾਂਜੀ, ਉਹ ਸਿੱਧਾ ਛਾਲ ਮਾਰ ਕੇ ਇਹਦਾ ਵੱਡੀ ਕਲਾਸ ਵਾਲੀ ਲੈਕਚਰ ਸੁਣ ਲਿਆ ਉਹਨੇ। ਹਾਂਜੀ, ਹੁਣ ਅਸੀਂ ਇੱਥੇ ਇਹ ਨਹੀਂ ਕਰ ਸਕਦੇ ਕਿ ਵੀ ਇੱਕ ਘੰਟੇ ਦੇ ਪ੍ਰੋਗਰਾਮ ਦੇ ਵਿੱਚ ਸ਼ੁਰੂ ਤੋਂ ਸ਼ੁਰੂ ਹੋਇਆ ਕਰੀਏ ਹਰੇਕ ਵਾਰੀ, ਇੱਦਾਂ ਤਾਂ ਕੀਤਾ ਨਹੀਂ ਜਾ ਸਕਦਾ। ਜਿਹੜਾ ਵਿਸ਼ਾ ਜਿੱਥੇ ਪਹੁੰਚਿਆ ਹੁੰਦਾ ਉੱਥੋਂ ਹੀ ਸ਼ੁਰੂ ਕਰਨਾ ਪੈਂਦਾ ਸਾਨੂੰ। ਹਾਂਜੀ, ਜਿਹੜੇ ਬੰਦੇ ਲੜੀਵਾਰ ਸੁਣ ਰਹੇ ਆ ਉਹਨਾਂ ਬੰਦਿਆਂ ਨੂੰ ਸੌਖੀ ਸਮਝ ਆ ਜਾਂਦੀ ਹੈ ਗੱਲ ਇਹ ਵੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿਉਂ ਕੀਤੀ ਜਾ ਰਹੀ ਹੈ ਇੱਥੇ, ਜਾਂ ਇਹਨਾਂ ਬੰਦਿਆਂ ਦਾ ਇਹ ਗੱਲਾਂ ਕਰਨ ਦੇ ਪਿੱਛੇ ਕੀ ਭਾਵ ਅਰਥ ਹੈ। ਹਾਂਜੀ, ਕੀ ਵਾਕਈ ਇਹ ਕੌਮ ਦਾ ਭਲਾ ਨਹੀਂ ਚਾਹੁੰਦੇ ਗੇ, ਕੀ ਵਾਕਈ ਕੌਮ ਦੇ ਵਿੱਚ ਏਕਤਾ ਨਹੀਂ ਚਾਹੁੰਦੇ ਇਹ ਬੰਦੇ, ਵਾਕਈ ਕੌਮ ਦੀ ਚੜ੍ਹਦੀ ਕਲਾ ਨਹੀਂ ਚਾਹੁੰਦੇ ਗੇ। ਹਾਂਜੀ, ਜਿਹੜੇ ਬੰਦੇ ਪਿੱਛੋਂ ਸੁਣਦੇ ਆ ਰਹੇ ਉਹਨਾਂ ਨੂੰ ਪਤਾ, ਝੱਟ ਪਤਾ ਲੱਗ ਜਾਂਦੀ ਹੈ ਵੀ ਨਹੀਂ ਜਿਹੜੀ ਆਹ ਗੱਲ ਕੀਤੀ ਜਾ ਰਹੀ ਹੈ ਇਹਦੇ ਵਿੱਚ ਵੀ ਕੌਮੀ ਦਰਦ ਹੋਣਾ ਇਹਨਾਂ ਦਾ, ਜਿਹੜੀ ਗੱਲ ਸਮਝਾਈ ਜਾ ਰਹੀ ਹੈ ਉਹਦੇ ਪਿੱਛੇ, ਕਿਉਂਕਿ ਜਿਹੜੀ ਜਦੋਂ ਪ੍ਰਚਾਰਕਾਂ ਨੂੰ ਮੰਦਾ ਚੰਗਾ ਕਿਹਾ ਜਾਂਦਾ ਸਾਡੇ ਵੱਲੋਂ, ਉਦੋਂ ਉਦੋਂ ਪਹਿਲਾਂ ਅਸੀਂ ਇੱਦਾਂ ਹਜ਼ਾਰਾਂ ਦਲੀਲਾਂ ਦੇ ਦਈ ਦੀਆਂ ਉਹਨਾਂ ਨੂੰ ਇਹ ਦੱਸਣ ਲਈ ਵੀ ਇਹ ਬੰਦਿਆਂ ਨੂੰ ਕਿਉਂ ਕਿਹਾ ਜਾ ਰਿਹਾ ਇਹ, ਸਾਡਾ ਕਿਉਂ ਰੋਸਾ ਇਹਨਾਂ ਬੰਦਿਆਂ ਤੇ। ਪਰ ਜਿਹੜਾ ਬੰਦਾ ਸਡਨਲੀ ਸੁਣਦਾ ਕਈ ਵਾਰੀ, ਹਾਂਜੀ, ਉਹਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ ਗੀਆਂ। ਹਾਂਜੀ, ਹੁਣ ਉਹ ਬੰਦੇ ਜਿਹੜੇ ਆ ਨਾ ਥੋੜੇ ਜਿਹੇ ਕਈ ਵਾਰੀ ਹਾਈਪਰ ਹੋ ਜਾਂਦੇ ਆ, ਉਹਨਾਂ ਵਾਸਤੇ ਬੇਨਤੀ ਜਿਹੜੀ ਆ ਇਹੀ ਆ, ਉਹਨਾਂ ਵਾਸਤੇ ਦਵਾਈ ਜਿਹੜੀ ਹੈ ਨਾ, ਅਗਲਾ ਕਹਿੰਦਾ ਫਲਾਨੀ ਬਿਮਾਰੀ ਦੀ ਆਹ ਦਵਾਈ ਇਹਦੀ ਆਹ, ਇਸ ਪ੍ਰੋਬਲਮ ਦੀ ਦਵਾਈ ਇਹੀ ਹੈ ਜੀ ਸਾਡੇ ਕੋਲੇ, ਤਾਂ ਹਾਂਜੀ ਅਸੀਂ ਕੋਈ ਜਾਦੂ ਦੀ ਛੜੀ ਸਾਡੇ ਕੋਲ ਹੈ ਨਹੀਂ ਵੀ ਘੁਮਾਵਾਂਗੇ ਤੁਹਾਨੂੰ ਸਮਝ ਆਜੂਗਾ। ਹਾਂਜੀ, ਇਹਦੀ ਇੱਕੋ ਹੀ ਦਵਾਈ ਹੈ ਜੀ, ਤੁਸੀਂ ਇਹਨੂੰ ਲਗਾਤਾਰ ਘੱਟੋ ਘੱਟ 6 ਮਹੀਨੇ ਜੀ ਸਾਡੇ ਪ੍ਰੋਗਰਾਮ ਜਿਹੜੇ ਆ, ਹਾਂਜੀ ਜੇ ਤੁਹਾਨੂੰ ਲੱਗਦਾ ਤੁਸੀਂ ਸੁਣਨਾ ਨਹੀਂ, ਜੇ ਤੁਹਾਨੂੰ ਪਸੰਦ ਹੈਗੇ ਹਾਂਜੀ ਬੰਦ ਕਰ ਦਿਓ, ਕੋਈ ਜ਼ਰੂਰੀ ਨਹੀਂ ਸੁਣਨਾ ਤੁਸੀਂ, ਪ੍ਰਚਾਰਕਾਂ ਦੀਆਂ ਸੀੜੀਆਂ ਲਾਓ ਸੁਣੋ ਜੀ। ਪਰ ਜੇ ਤੁਹਾਨੂੰ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਘੱਟੋ ਘੱਟ 6 ਮਹੀਨੇ ਜੀ ਸੁਣ ਕੇ ਪੂਰੀ ਲੜੀ ਦੇ ਵਿੱਚ ਗੱਲ ਨੂੰ ਪਰੋ ਕੇ ਫਿਰ ਕਿਸੇ ਦਿਨ ਸਾਡੇ ਨਾਲ ਵਿਚਾਰ ਕਰਿਓ, ਫਿਰ ਤੁਹਾਨੂੰ ਜਿਹੜੀ ਗੱਲ ਆ ਉਹ ਸਹਿਜੇ ਸਮਝ ਆਊਗੀ। ਸਾਡੇ ਨਾਲ ਸਰੋਤੇ ਆ ਜੀ, ਉਹਨਾਂ ਦੀ ਗੱਲ ਸੁਣਦੇ ਚੱਲੀਏ। ਸਵਾਗਤ ਹੈ ਜੀ ਤੁਹਾਡਾ। ਵਾਹਿਗੁਰੂ ਖਾਲਸਾ, ਫਤਿਹ ਭਾਜੀ। ਹਾਂਜੀ ਗੁਰੂ ਫਤਿਹ ਜੀ।
ਮੈਂ ਕਿਹਾ ਜਿੱਦਾਂ ਆਪਣੀ ਪਹਿਲਾਂ ਮੈਂ ਫਿਰ ਡਿਸਟਰਬਿੰਗ ਨਹੀਂ ਕੀਤੀ, ਪਹਿਲਾਂ ਤਾਂ ਬੜੀ ਗੱਲ ਨਹੀਂ ਕਰਦੀ ਆਪਾਂ ਨਾ ਕਿਸੇ ਨੂੰ ਏਦਾਂ ਦੱਸੀਏ ਨਾ ਵੀ ਅਸੀਂ ਕੀ ਕਹਿੰਦੇ, ਖਾਸ ਕਰਕੇ ਵਿਰੋਧੀਆਂ ਨੂੰ ਟਕਸਾਲੀ ਹੋ ਗਿਆ ਉਹ ਨਾ ਮੇਰੇ ਵੀ, ਮੈਂ ਤਾਂ ਇੱਥੇ ਫੁਲਬੈਰ ਦੇ ਬੈਠ ਗਿਆ, ਮਾਸੀ ਦਾ ਮੁੰਡਾ ਮੇਰੇ ਦੁਬਈ ਆ, ਉਹ ਹੁਣ ਦੂਰ ਪੱਗ ਵਾਲੇ ਜਿਹੜੇ ਉੱਪਰ ਨੂੰ ਕੱਢ ਕੇ ਤੁਰ ਲਏ ਟਕਸਾਲੀ ਆਹ ਮਾਜਣੇ, ਉਹਦੇ ਕਿਤੇ ਗਾਹੇ ਬਗਾਹੇ ਮੇਰੇ ਖਿਆਲ ਮੇਰੀਆਂ ਪੋਸਟਾਂ ਦੇਖ ਲੈਂਦਾ ਹੋਊਗਾ ਜਾਂ ਕਿਤੇ ਉਹਨੂੰ ਮਿਲ ਗਈਆਂ, ਕਹਿੰਦਾ ਵੀ ਆਹ ਜਿਹੜਾ ਸਰਨੇਕ ਸਿੰਘ ਆ ਇਹ ਸੰਤਾਂ ਬਾਰੇ ਗਲਤ ਬੋਲਦਾ, ਮੈਨੂੰ ਏਦਾਂ ਮੈਸੇਜ ਬੜਾ ਸਖ਼ਤ ਜਿਹਾ ਆਇਆ ਤੇ ਮੈਂ ਕਿਹਾ ਪਹਿਲਾਂ ਕਹਿੰਦਾ ਮੈਂ ਉਹਨੂੰ ਕਹਿੰਦਾ ਗੁਰੂ ਫਤਿਹ ਸੱਚ ਲੈਦਾ, ਕਹਿੰਦਾ ਫਤਿਹ ਬੜੀ ਭਿੰਡੀ ਗਜਾਉਂਦੇ ਆ, ਮੈਂ ਕਿਹਾ ਭਰਾਵਾ ਫਤਿਹ ਦਾ ਜਵਾਬ ਦਿੰਦੇ ਤੂੰ ਗੱਲ ਦੱਸ ਕੀ ਆ, ਕਹਿੰਦਾ ਏਦਾਂ ਉਹ ਗਲਤ ਲਿਖਦਾ, ਮੈਂ ਕਿਹਾ ਕੀ ਗਲਤ ਲਿਖਦਾ ਵਾ, ਜੇ ਤਾਂ ਮੈਂ ਮੈਨੂੰ ਪੁੱਛਣਾ ਵਾ ਇਹ ਗੱਲ ਕਰਨੀ ਭਰਾ ਹੀ ਆਪਾਂ ਲੜਨਾ, ਜੇ ਤੂੰ ਮੈਨੂੰ ਏਦਾਂ ਵੀ ਬਹਿਸ ਵਿਖਾਈ ਜਾਂ ਲੜਾਈ ਕਰਨੀ ਆ ਫਿਰ ਤੂੰ ਦੁਬਈ ਚ ਬੈਠਾ, ਮੈਂ ਇੱਥੇ ਆਪਾਂ ਨੂੰ ਕੋਈ ਫਾਇਦਾ ਨੀਗਾ। ਉਹਨੇ ਜੀ ਪੰਜ ਸੱਤ ਸਵਾਲ ਮੈਨੂੰ ਪੁੱਛੇ, ਉਹਨੂੰ ਮੈਂ ਜੈਨੂਨ ਜਿੱਦਾਂ ਜਵਾਬ ਦੇ ਦਿੱਤੇ ਵੀ ਆਹ ਗੱਲ ਏਦਾਂ ਵੀ ਏਦਾਂ ਹੋਈ ਸੀ, ਠੀਕ ਹੈ ਉਹ ਜਿਹੜੀ ਕੁਰਬਾਨੀ ਉਹਦੀ ਅਪਸ਼ ਆ, ਚਲੋ ਉਸ ਬੰਦੇ ਦੇ ਸਮਝ ਨੀ ਲੱਗੀ ਤਾਂ ਉਹਨੇ ਮੈਨੂੰ ਹੀ ਬਲੌਕ ਕਰ ਦਿੱਤਾ, ਠੀਕ ਆ ਅਗਲੇ ਦੀ ਗੱਲ ਨਿਬੜ ਗਈ। ਹੁਣ ਮੈਂ ਐਵੇਂ ਉਹਨੂੰ ਏਦਾਂ ਕਰੀ ਜਾਵਾ ਤੂੰ ਆਹ ਸੁਣ ਤੈਨੂੰ ਆਹ ਸੁਣਾਵਾਂ, ਮੈਂ ਨਾ ਉਹਦੇ ਕਰਕੇ ਕਈਆਂ ਦੇ ਘਰਾਂ ਚ ਲੜਾਈਆਂ ਪੈ ਜਾਂਦੀਆਂ ਤੇ ਉਹਦਾ ਕਰਕੇ ਆਪਾਂ ਨੂੰ ਬੈਟਰ ਇਹੀ ਆ ਵੀ ਜੇ ਤੁਹਾਨੂੰ ਸਮਝ ਆਪਣੇ ਤੱਕ ਸੀਮਤ ਰੱਖੋ ਜਾਂ ਆਪਣਾ ਜਿਹੜਾ ਦਾਇਰਾ ਆ ਫਰੈਂਡ ਸਰਕਲ ਆ ਉਹਦੇ ਤੱਕ ਹੀ ਚਾਹੀਦਾ ਆ, ਨਾ ਕਿ ਆਪਾਂ ਐਵੇਂ ਅੱਗੇ ਪੁੱਛਣ ਨੂੰ ਅੱਗ ਲਵਾ ਕੇ ਤੁਰੇ ਫਿਰੀਏ। ਨਹੀਂ ਜਿਹੜਾ ਬੰਦਾ ਤੁਹਾਨੂੰ ਕੋਈ ਸਵਾਲ ਕਰਦਾ ਨਾ ਜੇ ਤਾਂ ਉਹਦੇ ਚ ਕੋਈ ਜਾਣਨ ਦੀ ਇੱਛਾ ਤਾਂ ਤੁਸੀਂ ਉਹਨੂੰ ਦੱਸ ਸਕਦੇ ਹੋ ਜ਼ਰੂਰ, ਜੇ ਕੋਈ ਬੰਦਾ ਵਾਕਈ ਤੁਹਾਨੂੰ ਲੱਗਦਾ ਵੀ ਉਹਨੂੰ ਸਮਝ ਨਹੀਂ ਆ ਰਹੀ ਗੀ। ਰੇਡੀਓ ਤੇ ਵੀ ਅਸੀਂ ਫੋਨ ਲਾਈਨਾਂ ਇਸੇ ਕਰਕੇ ਰੱਖੀਆਂ ਵੀ ਜੇ ਕਿਸੇ ਬੰਦੇ ਨੂੰ ਸਮਝ, ਚਲੋ ਕਿਸੇ ਨੇ ਆਪਣੀ ਗੱਲ ਐਡ ਕਰਨੀ ਹੋ ਤਾਂ ਕੋਈ ਗੱਲ ਹੀ ਨਹੀਂ ਉਹਦੇ ਨਾਲ ਤਾਂ, ਪਰ ਜੇ ਕਿਸੇ ਬੰਦੇ ਨੂੰ ਸਮਝ ਨਹੀਂ ਆ ਰਹੀ ਗੀ ਉਹ ਬੰਦਾ ਫੋਨ ਕਰਕੇ ਸਾਨੂੰ ਪੁੱਛੇ, ਉਹਦੇ ਪੁੱਛਣ ਦੇ ਲਹਿਜੇ ਤੋਂ ਪਤਾ ਲੱਗ ਜਾਂਦਾ ਵੀ ਵਾਕਈ ਪੁੱਛਣਾ ਚਾਹੁੰਦਾ ਇਹ ਕਿ ਦੱਸਣਾ ਹੀ ਚਾਹੁੰਦਾ ਇਕੱਲੇ ਬਸ। ਇਹ ਜਿਹੜਾ ਬੰਦਾ ਪੁੱਛਣ ਚ ਵੀ ਦੱਸਦਾ ਹੈ ਨਾ ਉਹ ਬੰਦੇ ਨੂੰ ਤੁਸੀਂ ਨੀ ਸਮਝਾ ਸਕਦੇ, ਰੱਬ ਵੀ ਨੀ ਸਮਝਾ ਸਕਦਾ ਉਸ ਬੰਦੇ ਨੂੰ ਤਾਂ। ਬਿਲਕੁਲ ਕੋਈ ਵੀ ਆ ਜਾਵੇ, ਮੈਂ ਇੱਕ ਸਾਲ ਰੇਡੀਓ ਬੈਠਦਾ ਸੁਣ ਕੇ ਇੰਨੀ ਕੁ ਤੱਕ ਲਾ ਗਈ ਆ ਬੰਦੇ ਦੇ ਪਹਿਲੇ ਬੋਲਣ ਤੋਂ ਪਤਾ ਲਾ ਲੈਂਦਾ ਵੀ ਇਹਨੇ ਕਹਿਣਾ ਕੀ ਚਾਹੁੰਦਾ ਆ ਇਹ, ਉਹ ਬੰਦੇ ਦਾ ਲੱਗ ਜਾਂਦਾ ਪਤਾ ਜੀ ਕੀ ਐਟੀਟਿਊਡ ਕੀ ਕਹਿਣਾ ਚਾਹੁੰਦਾ ਉਸ ਹਿਸਾਬ ਨਾਲ ਜਵਾਬ ਦੇ ਦਿੰਦਾ ਤੇ ਉਹਦੇ ਨਾਲ ਆਪਾਂ ਵੀ ਸੇਫ ਜੋਨ ਚ ਰਹੀਦਾ ਅਗਲਾ ਬੰਦਾ ਵੀ ਤੇ ਲੋੜ ਨੀ ਨਾ ਕਿਸੇ ਦੀ ਲੜਾਈ ਪੈਂਦੀ ਆ। ਬਿਲਕੁਲ ਜੀ ਬਿਲਕੁਲ, ਬਾਕੀ ਤੁਸੀਂ ਜਿਹੜਾ ਟਕਸਾਲੀਆਂ ਨਾਲ ਧੱਕਾ ਕਰ ਰਹੇ ਇੰਨਾ ਹਿਰਦੇ ਬਲੂੰਦਰ ਗਏ ਸਾਡੇ, ਤੁਸੀਂ ਹੁਣ ਕਿੰਨਾ ਚਿਰ ਹੋ ਗਿਆ ਗੱਲ ਨੀ ਕਰਦੇ ਉਹਨਾਂ ਦੀ। ਨਾ ਨਾ ਅੱਜ ਤਾਂ ਦੋ ਵੀਡੀਓ ਸੀ, ਅੱਜ ਤਾਂ ਦੋ ਲਿਆਂਦੀਆਂ ਸੀ ਵੀਡੀਓ, ਪਰ ਏਦਾਂ ਪਤਾ ਨੀ ਦਿਮਾਗ ਨੂੰ ਸਾਡੇ ਨੂੰ ਕਿੱਦਾਂ ਏਦਾਂ ਹੋ ਗਿਆ ਹੋਰ ਹਿਸਾਬ ਜਿਹਦਾ, ਉਹ ਚਲਾਉਣ ਨੂੰ ਜੀ ਨੀ ਕਰੀ ਜਾਂਦਾ ਗਾ ਏਦਾਂ ਆਪਣੇ ਆਪਣੇ ਹਾਂਜੀ ਉਹਨਾਂ ਤੋਂ ਵੱਡੇ ਆਪਣੇ ਹੋ ਗਏ ਹੁਣ ਕਿਉਂ ਇੱਕ ਹੋਰ ਲਿਖ ਪਿਆ ਜੀ ਆਰਟੀਕਲ ਛੋਟਾ ਜਿਹਾ ਆਪਣੇ ਬਠਿੰਡੇ ਵਾਲੇ ਨੇ, ਹਾਂਜੀ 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 ਉਹ ਪੜਿਆ ਵੀਡੀਓ ਵੀ ਬਣਾਈ ਆ ਕੋਹ ਨੀ ਸੁਣੀ ਹਜੇ ਪੂਰੀ ਜਿੰਨਾ ਤੁਹਾਨੂੰ ਕਮਲਾ ਹੋਣਾ ਪੈਣਾ ਫਿਰ ਤਾਂ ਸਮਝ ਆਜੂਗੀ, ਓਦਾਂ ਨੀ ਸਮਝ ਆਉਣੀ ਉਹਦੀ ਗੱਲ ਕੋਈ ਵੀ ਲੈਵਲ ਤੇ ਜਾਣਾ ਪੈਣਾ। ਹਾਂਜੀ ਬਿਲਕੁਲ, ਪਤਾ ਕੀ ਭਾਈ ਮੈਨੂੰ ਲੱਗਦਾ ਉਹ ਨਾ ਏਦਾਂ ਟਕਸਾਲੀਆਂ ਦੀ ਮਦਦ ਕਰ ਰਿਹਾ ਵੀ ਇਹ ਉਹਨਾਂ ਦੀ ਮਿੱਟੀ ਬਹੁਤ ਬਲੀਡ ਕਰਦੇ ਉਹਨਾਂ ਨੂੰ ਇਹਨੂੰ ਰੋਕੀ ਰੱਖਣਾ ਇਹ, ਕੋਈ ਨਾ ਕੋਈ ਸੋਸ਼ਾ ਛੱਡ ਦਿੰਦੇ ਆ ਸਾਡੇ ਤੇ ਹੀ ਲੱਗੇ ਰਹਿਣ। ਨਾ ਨਾ ਬਿਲਕੁਲ ਜੀ, ਹਜੇ ਮੈਨੂੰ ਲੱਗਦਾ ਉਹਦੇ ਧੁੰਦਾ ਜੀ ਹਰਿਆਣੇ ਉਹਦੀ ਨਹੀਂ ਕੀਤੀ ਚੰਗੀ ਤਰ੍ਹਾਂ,
ਜਾਂ ਤਾਂ ਹੁਣ ਗੋਲਡੀ ਹਲੇ ਦੀ ਤਾਂ ਹੋ ਗਈ ਆ, ਪੱਕੀ ਗੱਲ ਆ ਸਾਨੂੰ ਏਦਾਂ ਉਹਨਾਂ ਦੀ ਗੱਲਾਂ ਦੇ ਵਿੱਚੋਂ ਨਾ ਝਲਕਣ ਲੱਗ ਗਿਆ ਵੀ ਉਹਨਾਂ ਦੀ ਤਾਂ ਕੁੱਤੇ ਖਾਣੀ, ਕਿਉਂਕਿ ਧੁੰਦਾ ਜੀ ਅੱਗੇ ਵੀ ਕਰਦੇ ਰਹਿੰਦੇ ਉਹਨਾਂ ਦੀ ਤਾਂ, ਉਹ ਵਿਚਾਰੇ ਬਥੇਰੀ ਸਫਾਈ ਦਿੰਦੇ ਵੀ ਭਰਾਵਾਂ ਵਾਲਾ ਸਾਡਾ ਵੀ ਕਦੇ ਮੈਂ ਟੋਕਤਾ ਕਦੇ ਉਹ ਕਮੈਂਟ ਵੀ ਸੀਗਾ। ਹਾਂਜੀ ਹਾਂਜੀ ਉਹ ਦਿਨ ਜਿਹੜੀ ਵੀਡੀਓ ਚੱਲਦੀ ਨਾ ਉਹ ਚ ਵੀ ਉਹ ਬੰਦਾ ਜਿਹੜਾ ਨਿਊਜ਼ੀਲੈਂਡ ਤੋਂ ਫੋਨ ਕੀਤਾ ਸੀ ਉਹ ਕਹਿੰਦਾ ਏਦਾਂ ਅਸੀਂ ਏਦਾਂ ਉਹਨਾਂ ਨੂੰ ਉਹ ਕਹਿੰਦਾ ਭਾਜੀ ਤੁਸੀਂ ਉਹਨੂੰ ਇਗਨੋਰ ਕਰੋ ਆਪਾਂ ਕੰਮ ਕਰਕੇ ਦਿਖਾਲੀਏ, ਉਹ ਬੰਦਾ ਮੋਹਰੇ ਫਟੇ ਨਾ ਜਿਆਦਾ ਚੁੱਪ ਕਰਾਉਂਦਾ ਸੀ ਉਹਨੂੰ। ਬਸ ਬਸ ਉਹਦੀ ਹੋ ਗਈ ਆ, ਉਹਨੇ ਨੀ ਹੁਣ ਕਰਨਾ ਗਾ। ਹਾਂ ਇਹਦੀ ਹੁਣ ਇਹਦੀ ਜਿੰਨਾ ਚਿਕਰ ਇਹਦੀ ਨੀ ਕਰਦੇ ਜਾ ਕੇ ਇਕੱਠੇ ਹੋ ਗਏ ਪ੍ਰਚਾਰਕ, ਉਹਨਾਂ ਚਿਕਰ ਨੀ ਇਹ ਤੋਂ ਹਟਿਆ ਜਾਣਾ, ਜਾਂ ਤਾਂ ਜਿੱਦੀ ਹੁਣ ਕਰਵਾ ਕੇ ਵੀ ਨੀ ਹਟਣਾ ਗਾ ਇਹਨੇ, ਤੇ ਜਾਂ ਫਿਰ ਪ੍ਰਚਾਰਕਾਂ ਦਾ ਸ਼ਕਲ ਤੋਂ ਵੀ ਜਦੋਂ ਉਹਦੀ ਫੋਟੋ ਦੇਖੀ ਨਾ ਉਹ ਤੋਂ ਪਤਾ ਲੱਗਦਾ ਵੀ ਖੜ ਦਿਮਾਗ ਜੇ ਹੋਣਾ। ਇੱਦਾਂ ਹੀ ਆ ਜੀ, ਇੱਦਾਂ ਹੀ ਆ। ਚਲੋ ਠੀਕ ਹੈ ਭਾਈ, ਧੰਨਵਾਦ ਜੀ, ਧੰਨਵਾਦ। ਇੱਦਾਂ ਦੇਖ ਲੋ ਕਹਿੰਦੇ ਜੋਤਿਸ਼ ਸਾਡੇ ਬੰਦੇ ਤਾਂ ਸ਼ਕਲਾਂ ਦੇ ਅੰਦਾਜ਼ੇ ਲਾਈ ਜਾਂਦੇ ਆ, ਫਿਰ ਉਹਨਾਂ ਨੇ ਜੋਤਿਸ਼ੀ ਕਹਿਣਾ ਹੀ ਅਕਸਰ ਸਾਨੂੰ, ਫਿਰ ਲੈ ਇਹ ਸ਼ਕਲਾਂ ਦੇਖ ਕੇ ਦੱਸ ਦਿੰਦੇ ਆ। ਹੁਣ ਦੇਖੋ ਜੀ ਇਹ ਗੱਲਾਂ ਜਿਹੜੇ ਟਕਸਾਲੀਆਂ ਦੀ ਹੈ ਨਾ, ਇਹ ਪ੍ਰੋਬਲਮਾਂ ਸਾਨੂੰ ਹੁਣ ਪ੍ਰੋਬਲਮਾਂ ਹੀ ਨੀ ਲੱਗਦੀਆਂ ਅਸਲ ਦੇ ਵਿੱਚ ਤਾਂ, ਕਿਉਂਕਿ ਸਾਡੀਆਂ ਤਾਂ ਜਿਹੜੀਆਂ ਪ੍ਰੋਬਲਮ ਸਾਡੇ ਵੱਡੇ ਬੰਦਿਆਂ ਨੇ ਜਿਹੜੇ ਸਿਆਣੇ ਬੰਦਿਆਂ ਨੇ ਪਾ ਰੱਖੀਆਂ, ਕਮਲੇ ਬੰਦੇ ਦੀ ਜਿਹੜੀ ਹੈ ਨਾ ਤੁਸੀਂ ਪ੍ਰੋਬਲਮ ਨੂੰ ਨਜਿੱਠ ਸਕਦੇ ਹੋ, ਸਿਆਣੇ ਬੰਦੇ ਦੀਆਂ ਪ੍ਰੋਬਲਮਾਂ ਨਜਿੱਠਣੀਆਂ ਦਾ ਟਾਈਮ ਬਹੁਤ ਲੱਗਦਾ, ਤੁਹਾਡਾ ਐਨਰਜੀ ਵੀ ਬਹੁਤ ਲੱਗਦੀ ਹੈ, ਸਿਰ ਖਪਾਈ ਵੀ ਬਹੁਤ ਹੁੰਦੀ ਹੈ, ਤੁਹਾਨੂੰ ਦਿਮਾਗ ਵੀ ਬਹੁਤ ਲੜਾਉਣਾ ਪੈਂਦਾ, ਗੱਲਾਂ ਵੀ ਤੁਹਾਨੂੰ ਮਤਲਬ ਇੱਦਾਂ ਨੀ ਤੁਸੀਂ ਜਿੱਦਾਂ ਹੁਣ ਟਕਸਾਲੀਆਂ ਦੀ ਵੀਡੀਓ ਲਾ ਕੇ ਜੋ ਮਰਜ਼ੀ ਬੋਲੀ ਆ ਉੱਥੇ ਕੀ ਫਰਕ ਪੈਂਦਾ, ਉੱਥੇ ਬਿਲਕੁਲ ਬਹੁਤ ਸਾਰੀਆਂ ਕਮਲ ਕੁੱਟੇ ਹੁੰਦੇ ਉਹਨਾਂ ਨੂੰ, ਇੱਕ ਵੀਡੀਓ ਵਿੱਚ 15-15 20-20 ਥਾਂ ਤੇ ਕਮਲ ਮਾਰਿਆ ਹੁੰਦਾ, ਹਾਂਜੀ 5-7 ਤੇ ਤੁਸੀਂ ਗੱਲ ਕਰ ਦੋ ਤੁਹਾਡਾ ਘੰਟਾ ਪਾਰ ਹੈ, ਪਰ ਇਹਨਾਂ ਦੇ ਉੱਤੇ ਗੱਲ ਕਰਨ ਲੱਗੇ ਤੁਹਾਨੂੰ ਪ੍ਰੋਪਰ ਧਿਆਨ ਰੱਖਣਾ ਪੈਂਦਾ ਸਾਰੀ ਚੀਜ਼ਾਂ ਦਾ, ਬਰੀਕ ਨੁਕਤਿਆਂ ਦਾ, ਤੇ ਨਾਲ ਕਿਉਂਕਿ ਤਾਂ ਸਾਡੇ ਭਾਈਵਾਲ ਹੈ ਤਾਂ ਫਿਰ ਇਹਦੇ ਸਾਡਾ ਜਿਹੜਾ ਗਰੁੱਪ ਹੈ ਬਹੁਤਾ ਇਹਨਾਂ ਦੇ ਨਾਲ ਇੰਟਰਰਿਲੇਟ ਹੀ ਹੈ, ਬਹੁਤ ਸਾਰੇ ਬੰਦੇ ਐਸੇ ਜਿਹੜੇ ਸਾਨੂੰ ਵੀ ਸੁਣਦੇ ਉਹਨਾਂ ਨੂੰ ਵੀ ਸੁਣਦੇ ਹੋਣੇ ਅਕਸਰ, ਤਾਂ ਕਰਕੇ ਉਹਨਾਂ ਬੰਦਿਆਂ ਦੇ ਨਾਲ ਜਦੋਂ ਗੱਲ ਕਰਦੇ ਆ ਤੇ ਇਸ ਚੀਜ਼ ਦੇ ਨਾਲ ਧਿਆਨ ਰੱਖਣਾ ਪੈਂਦਾ ਬਹੁਤ। ਬਿਲਕੁਲ ਆਹੋ ਜਦੋਂ ਇਹ ਬੰਦੇ ਗੱਲਾਂ ਵੀ ਕਰਦੇ ਆ ਨਾ, ਜਿਹੜੇ ਵੀ ਪ੍ਰਚਾਰਕਾਂ ਦੇ ਮੋਢੀ ਹੋ ਕੇ ਗੱਲਾਂ ਕਰਦੇ ਆ, ਇਹਨਾਂ ਨੂੰ ਕੋਈ ਇਹ ਫਿਕਰ ਨਹੀਂ ਪੈ ਰਿਹਾ ਉਸ ਥਾਂ ਤੇ ਆ ਕੇ ਵੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਵੀ ਸਾਡੇ ਪ੍ਰਚਾਰਕਾਂ ਦੇ ਹੱਕ ਆ, ਵਿਰੋਧ ਦੇ ਵਿੱਚ ਜਾ ਰਹੀ ਹੈ ਕਿ ਨਹੀਂ ਜਾ ਰਹੀ, ਉਹਨਾਂ ਨੂੰ ਬਸ ਫਿਕਰ ਇਹ ਪਿਆ ਵਿਆ। ਹੁਣ ਦੇਖ ਲਓ ਜਿੰਨੇ ਵੀ ਬੰਦੇ ਲੋ ਕਿਰਪਾਲ ਬਠਿੰਡਾ, ਹੁਣ ਕਿਰਪਾਲ ਬਠਿੰਡਾ ਲੇਖ ਕਦੋਂ ਲਿਖਣ ਲੱਗਿਆ ਆ, ਜਦੋਂ ਇਹਨੂੰ ਸਵਾਲ ਕੀਤੇ ਗਏ ਆ, ਹੁਣ ਇਹਨੂੰ ਇਹ ਫਿਕਰ ਥੋੜੀ ਪੈ ਰਿਹਾ ਵੀ ਧੁੰਦੇ ਬਾਰੇ ਕੀ ਕੁਛ ਕਿਹਾ ਜਾ ਰਿਹਾ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਹੁਣ ਜੇ ਮੇਰੇ ਬਾਰੇ ਇਹਨਾਂ ਨੇ ਇੱਦਾਂ ਕੁਛ ਕਹਿ ਤਾ ਨਾ, ਫਿਰ ਮੈਂ ਸਾਰੀ એનર્ਜੀ ਨੇ ਤੇ ਲਾਈ ਜਾਣੀ ਹੈ ਉਹਦੇ ਵਿੱਚ, ਭਾਵੇਂ ਧੁੰਦੇ ਨੂੰ ਲਿਆਉਣਾ ਪਵੇ, ਭਾਵੇਂ ਪੰਤਪ੍ਰੀਤ ਨੂੰ ਲਿਆਉਣਾ ਪਵੇ, ਭਾਵੇਂ ਕਿਸੇ ਨੂੰ ਲਿਆਉਣਾ ਪੈ ਜੇ, ਤਾਂ ਕਰਕੇ ਹੁਣ ਇਹ ਬੰਦੇ ਨੇ ਇਸ ਤਰੀਕੇ ਨਾਲ ਵੀ ਮੈਂ ਇਹਨਾਂ ਨੂੰ ਕਹੀ ਜਾਣਾ ਹੈ, ਕਹੀ ਜਾਣਾ ਆ, ਡਜਨ ਮੈਟਰ ਹੈ ਵੀ ਉਹ ਗੱਲ ਕਿਤੇ ਜਾ ਰਹੀ ਹੈ ਕਿਤੇ ਨਹੀਂ ਜਾ ਰਹੀ। ਹੁਣ ਜਿਹੜੀ ਗੋਲਡੀ ਬਲਰਾਜ ਹੋਰਾਂ ਨੇ ਗਲਤੀ ਕੀਤੀ ਸੀਗੀ ਵੀ ਉਹਨਾਂ ਨੇ ਪ੍ਰੋਗਰਾਮ ਇਹਦਾ ਸ਼ੁਰੂ ਕੀਤਾ, ਸ਼ੁਰੂ ਕਰਕੇ ਤਾਂ ਕਹਿਣ ਲੱਗੇ ਧੁੰਦਾ ਜੀ ਨੂੰ ਪਤਾ ਲੱਗ ਗਿਆ ਵੀ ਜਿਹੜੇ ਇਹ ਬੰਦੇ ਕਰ ਰਹੇ ਨੇ ਤਾਂ ਕਿਰਪਾਲ ਬਠਿੰਡੇ ਤੋਂ ਵੀ ਗਏ ਹੋਏ ਆ, ਇਹਨਾਂ ਦੀਆਂ ਗੱਲਾਂ ਨਾਲ ਝਟਪਟ ਮੈਂ ਫੜਿਆ ਜਾਣਾ ਆ, ਝਟਪਟ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਇਹ ਗੱਲਾਂ ਦਾ ਮੇਲ ਨਹੀਂ ਖਾ ਰਹੀਆਂ, ਕਿਉਂਕਿ ਜਿਹੜੀਆਂ ਗੱਲਾਂ ਮੰਨ ਲਓ ਹੁਣ ਇਹ ਪ੍ਰਚਾਰਕਾਂ ਦੇ ਸਪੋਰਟਰ ਕਰ ਰਹੇ ਨਾ, ਉਹਨਾਂ ਦੀ ਆਪਸ ਦੇ ਵਿੱਚ ਜਿਹੜੀਆਂ ਗੱਲਾਂ ਹੋ ਰਹੀਆਂ ਆ, ਜਿਹੜੀ ਮਤਲਬ 2012 ਦੇ ਸੰਬੰਧ ਦੇ ਵਿੱਚ ਜਿਹੜੀ ਗੱਲ ਕਿਰਪਾਲ ਬਠਿੰਡਾ ਕਹਿ ਰਿਹਾ ਆ, ਜਿਹੜੀ ਗੱਲ ਗੋਲਡੀ ਬਲਰਾਜ ਹੋਣੀ ਕਹਿ ਰਹੇ ਆ, ਜਾਂ ਹੋਰ ਗਰੁੱਪ ਕਹਿ ਰਿਹਾ, ਉਹ ਆਪਸ ਦੇ ਵਿੱਚ ਵੀ ਨਹੀਂ ਮਿਲ ਰਹੀਆਂ ਹੈਗੀਆਂ, ਕੋਈ ਸਾਨੂੰ ਉਸ ਦਾ ਦੋਸ਼ੀ ਮੰਨ ਰਿਹਾ ਵੀ ਇਹਨਾਂ ਨੇ ਭੇਜਿਆ ਆ, ਕੋਈ ਕਹਿ ਰਿਹਾ ਵੀ ਨਹੀਂ ਇਹਨਾਂ ਨੇ ਨਹੀਂ ਭੇਜਿਆ ਹੈਗਾ, ਕਿਉਂਕਿ ਆਪਸ ਦੇ ਵਿੱਚ ਨਹੀਂ ਗੱਲਾਂ ਮਿਲ ਰਹੀਆਂ, ਉਹਨਾਂ ਨੂੰ ਮਤਲਬ ਇਹ ਹੋਇਆ ਪਿਆ ਆ ਵੀ ਸਾਡੇ ਤੇ ਗੱਲ ਆ ਗਈ ਆ, ਉਹ ਸਾਡੇ ਤੇ ਗੱਲ ਆਉਣ ਕਰਕੇ ਅਸੀਂ ਇਹਨਾਂ ਦਾ ਜਵਾਬ ਦੇਣਾ ਹੀ ਦੇਣਾ ਆ। ਨਹੀਂ ਬਿਲਕੁਲ, ਦੇਖੋ ਜੀ ਇਹਨਾਂ ਬੰਦਿਆਂ ਦਾ IQ ਲੈਵਲ ਇੰਨਾ ਮਾੜਾ ਹੈ ਨਾ, ਇਸ ਗੱਲ ਦਾ ਇਹਨਾਂ ਬੰਦਿਆਂ ਨੇ ਸਾਰਿਆਂ ਨੇ ਬੁਰਾ ਮਨਾਇਆ ਜਦੋਂ ਪੰਥਪ੍ਰੀਤ ਦੀ ਸਟੇਟਮੈਂਟ ਵੀ ਡੇਰੇਦਾਰੀ ਦੇ ਛੱਜ ਬੰਨ ਕੇ ਕੌਮ ਦਾ ਭਲਾ ਨਹੀਂ ਕਰ ਹੋਣਾ ਹੈਗਾ, ਹਾਂਜੀ, ਤੇ ਉਸ ਗੱਲ ਦੇ ਉੱਤੇ ਭਾਜੀ ਨੇ ਆਪਣਾ ਓਪੀਨੀਅਨ ਵੀ ਦਿੱਤਾ ਵੀ ਇਹ ਪੰਥਪ੍ਰੀਤ ਸਿੰਘ ਦੀ ਹਰਾਮਜ਼ਦਗੀ ਹੈ ਇਹ, ਵੀ ਉਹਦੇ ਤੋਂ ਭਾਈ ਰਣਜੀਤ ਸਿੰਘ ਜਰਿਆ ਨਹੀਂ ਜਾ ਰਿਹਾ ਹੈਗਾ, ਹਾਂਜੀ, ਇਸ ਕਰਕੇ ਜਿਹੜੀਆਂ ਇਹੋ ਜਿਹੀਆਂ ਊਟ ਪਟਾਂਗ ਸਟੇਟਮੈਂਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਹਾਂਜੀ,
ਕਿਉਂਕਿ ਜਿੱਥੇ ਕੌਮ ਦੀ ਭਲੇ ਕਰਨ ਦੀ ਗੱਲ ਹੈ ਕੋਈ ਡੇਰੇਦਾਰ ਬਾਬਾ ਕੌਮ ਦਾ ਭਲਾ ਨਹੀਂ ਕਰ ਰਿਹਾ ਹੈਗਾ, ਉਹਨਾਂ ਨੂੰ ਵੀ ਪਤਾ ਹੈ। ਹਾਂਜੀ, ਜੇ ਕੋਈ ਬੰਦਾ ਉਹਦੇ ਵਿੱਚੋਂ ਆਇਆ ਤਾਂ ਉਹਨੂੰ ਮਿਹਣੇ ਤਾਨੇ ਜਿਹੜੇ ਮਾਰੇ ਜਾ ਰਹੇ ਆ। ਹਾਂਜੀ, ਕੱਲਾ ਇਹ ਨੀ ਗਾ ਵੀ ਸਟੇਟਮੈਂਟ ਦੇ ਅਰਥ ਅਸੀਂ ਆਪਣੇ ਮਤਲਬ ਨਾਲ ਕੀਤੇ ਆ, ਉਹਨਾਂ ਦੀ ਕਾਰਜਕਾਰੀ ਜਿਹੜੀ ਹੈ ਨਾ। ਹਾਂਜੀ, ਤੁਸੀਂ ਦੇਖੋ ਜਦੋਂ ਭੋਰਿਆਂ ਦਾ ਮਸਲਾ ਆਇਆ, ਹਾਂਜੀ, ਕੋਈ ਸਟੇਟਮੈਂਟ ਆਈ ਪੰਥਪ੍ਰੀਤ ਦੀ? ਨਾ ਨਾ, ਕੋਈ ਹੱਕ ਬਣਦਾ ਸੀ ਨਾ, ਬਿਲਕੁਲ, ਕ੍ਰੈਡਿਟ ਤਾਂ ਸਾਰਾ ਖਾਈ ਜਾਂਦੇ ਆ। ਹਾਂਜੀ, ਮੈਂ ਬਦਲਿਆ, ਮੈਂ ਬਦਲਿਆ, ਮੈਂ ਬਦਲਿਆ। ਹਾਂਜੀ, ਜਦੋਂ ਬਦਲ ਕੇ ਅਗਲੇ ਨੇ ਤੁਹਾਡੇ ਵਾਂਗੂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ, ਜਦੋਂ ਅਗਲੇ ਦੇ ਸਿਰ ਤੇ ਵਿਪਦਾ ਪਈ ਆ ਉੱਥੇ, ਹਾਂਜੀ, ਫਿਰ ਤੁਸੀਂ ਚੁੱਪ ਜਾ। ਜਦੋਂ ਸਰੋਵਰਾਂ ਦਾ ਮਸਲਾ ਪਿਆ ਉੱਥੇ, ਪੰਥਪ੍ਰੀਤ ਦੀ ਇੱਕ ਸਟੇਟਮੈਂਟ ਨਹੀਂ ਆਈ ਜੀ, ਉਹ ਚੁੱਪ ਜਾ। ਉੱਥੋਂ ਲੱਗ ਰਿਹਾ ਵੀ ਉਹਦੇ ਤੋਂ ਜਰ ਨਹੀਂ ਹੋ ਰਿਹਾ, ਉਹਨੂੰ ਲੱਗ ਰਿਹਾ ਵੀ ਮੇਰੇ ਕੰਪੀਟੀਸ਼ਨ ਦੇ ਵਿੱਚ ਇੱਕ ਹੋਰ ਨਵਾਂ ਪ੍ਰਚਾਰਕ ਆ ਗਿਆ ਜਿਹਨੂੰ ਮੇਰੇ ਨਾਲੋਂ ਜ਼ਿਆਦਾ ਸੁਣਿਆ ਜਾ ਰਿਹਾ ਹੈ। ਹੁਣ ਲੋਕਾਂ ਨੂੰ ਵੀ ਇੰਨੀ ਥੋੜੀ ਅਕਲ ਘੱਟ ਹੁੰਦੀ, ਜਿੱਦਾਂ ਦਿਮਾਗ ਭੋਲੇ ਕਹਿ ਲੋ ਅਸੀਂ, ਜਦੋਂ ਪੰਥਪ੍ਰੀਤ ਕੋਲੇ ਮਿਲਦੇ ਵੀ ਹੋਣੇ ਆ ਉਹਨੂੰ ਕਹਿ ਦਿੰਦੇ ਹੋਣੇ ਵੀ ਭਾਈ ਸਾਹਿਬ ਜੀ ਵੀ ਭਾਈ ਰਣਜੀਤ ਸਿੰਘ ਕੱਢਦਾ ਚਿੱਬ ਤਾਂ। ਹੁਣ ਬੰਦਿਆਂ ਨੂੰ ਪਤਾ ਨੀ ਹੁੰਦਾ ਹੈਗਾ ਵੀ ਪ੍ਰਚਾਰਕ ਏਦਾਂ ਇੱਕ ਦੂਜੇ ਦੀ ਸਿਫਤ ਨਹੀਂ ਸੁਣ ਕੇ ਰਾਜੀ ਹੁੰਦਾ। ਬਿਲਕੁਲ, ਇੱਦਾਂ ਮੈਂ ਵੀ ਜਦੋਂ ਨਵਾਂ ਇੱਥੇ ਆਇਆ ਪ੍ਰਚਾਰਕ ਆਉਂਦੇ ਸੀਗੇ ਤੇ ਕਿਸੇ ਪ੍ਰਚਾਰਕ ਕੋਲ ਕਿਸੇ ਪ੍ਰਚਾਰਕ ਦੀ ਵਡਿਆਈ ਕਰਦੇ ਨੀ ਇੱਦਾਂ, ਭਾਜੀ ਨੇ ਮੈਨੂੰ ਕਹਿਣਾ ਵੀ ਇੱਦਾਂ ਨਾ ਕਰਿਆ ਕਰੋ। ਹਾਂਜੀ, ਪ੍ਰਚਾਰਕਾਂ ਨੂੰ ਕਈ ਵਾਰੀ ਇੱਦਾਂ ਚੰਗੀਆਂ ਨੀ ਲੱਗਦੀਆਂ ਗੱਲਾਂ, ਉਹਨੂੰ ਲੱਗਦਾ ਸ਼ਾਇਦ ਮੈਂ ਨੀ ਕਰ ਰਿਹਾ ਤਾਂ ਮੈਨੂੰ ਸੁਣਾਈਆਂ ਜਾ ਰਹੀਆਂ। ਹਾਂਜੀ, ਤੇ ਬੰਦਿਆਂ ਨੂੰ ਪਤਾ ਨੀ ਹੁੰਦਾ ਇਸ ਗੱਲ ਦਾ ਨਾ, ਬੰਦੇ ਫਿਰ ਇੱਦਾਂ ਕਰਨ ਲੱਗ ਜਾਂਦੇ ਆ ਵੀ ਭਾਈ ਸਾਹਿਬ ਜੀ ਭਾਈ ਰਣਜੀਤ ਸਿੰਘ ਦੀ ਗੱਲ ਸੁਣੀ ਤੁਸੀਂ, ਉਹ ਸਟੇਟਮੈਂਟ ਸੁਣੀ ਵੀ ਕਿਆ ਇੰਨੀ ਗੜਕ ਕੀਤੀ। ਹਾਂਜੀ, ਹੁਣ ਉਹ ਚੀਜ਼ਾਂ ਨਾ ਜਿਹੜੀਆਂ ਪ੍ਰੋਬਲਮ ਕ੍ਰੀਏਟ ਕਰ ਰਹੀਆਂ, ਜਿਹੜੀਆਂ ਸਟੇਟਮੈਂਟ ਹੈ ਨਾ ਉਹਨੂੰ ਜਿੰਨੀ ਮਰਜ਼ੀ ਗੋਲ ਕਰ ਲਏ ਅਖਬਾਰ ਦੇ ਵਿੱਚ ਜਿਹੜੀ ਲਿਖੀ ਹੈ ਵੀ ਡੇਰੀ ਦਾ ਛੱਜ ਵਾਲਾ ਵੀ ਭਾਈ ਰਣਜੀਤ ਸਿੰਘ ਨੂੰ ਨਹੀਂ ਕਹੀਗੀ, ਕਿਉਂਕਿ ਪਿਛਲੇ ਜਿਹੜੇ ਉਹਨਾਂ ਦੇ ਕੀਤੇ ਕੰਮ ਹੈ ਨਾ ਉਹ ਦੱਸ ਰਹੇ ਆ ਸਾਨੂੰ। ਠੀਕ ਆ, ਗੋਲ ਦੀ ਹਰੇ ਅੱਖਾਂ ਮੀਚ ਲੈਣ ਆਪਦੀਆਂ ਮੀਚ ਲੈਣ, ਸੌ ਵਾਰੀ ਮੀਚ ਲੈਣ ਭਾਵਾਂ। ਹੁਣ ਜਿਹੜੇ ਪਿਛਲੀਆਂ ਗੱਲਾਂ ਗੋਲ ਦੀ ਹਰੇ ਇਸ ਗੱਲ ਦਾ ਜਿੱਦਣ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਨੇ ਇੱਦਾਂ ਸੋਚਣਾ ਸ਼ੁਰੂ ਕਰਤਾ ਵੀ ਯਾਰ ਹਾਂ ਵਾਕਈ ਯਾਰ, ਨਾ ਤਾਂ ਭੋਰਿਆਂ ਵਾਲੇ ਮਸਲੇ ਚ ਪੰਥਪ੍ਰੀਤ ਨੇ ਇਹਦਾ ਕੋਈ ਸਾਥ ਦਿੱਤਾ, ਨਾ ਸਰੋਵਰਾਂ ਵਾਲੇ ਮਸਲੇ ਸਾਥ ਦਿੱਤਾ ਕੋਈ ਉਸਤੇ, ਹਾਂਜੀ, ਕਿਸੇ ਮਸਲੇ ਦੇ ਵਿੱਚ ਪੰਥਪ੍ਰੀਤ ਸਿੰਘ ਨੇ ਸਾਥ ਨਹੀਂ ਦਿੱਤਾ ਹੈਗਾ। ਹਾਂਜੀ, ਹੁਣ ਉਹ ਡੇਰੇਦਾਰੀ ਵਾਲੀ ਦਾ ਜਿਹੜੀ ਗੱਲ ਹੈਗੀ ਹੋ ਸਕਦਾ ਇਹਨੇ ਮੀਣਾ ਇੱਦਾਂ ਖਿੱਚ ਕੇ ਮਾਰਿਆ ਹੋਵੇ। ਹਾਂਜੀ, ਹੁਣ ਜਿਹੜੇ ਉਹਨਾਂ ਦੀ ਮੀਟਿੰਗਾਂ ਦੇ ਵਿੱਚ ਜਿਹੜੀਆਂ ਇਹ ਗੱਲਾਂ ਵੀ ਨਿਕਲ ਕੇ ਸਾਹਮਣੇ ਆਲੇ ਦੁਆਲਿਓ ਆ ਰਹੀਆਂ ਵੀ ਮੀਟਿੰਗ ਦੇ ਵਿੱਚ ਵੀ ਇਹ ਗੱਲ ਪੰਥਪ੍ਰੀਤ ਸਿੰਘ ਨੇ ਕਹੀ ਹੈ ਵੀ ਜੇ ਭਾਈ ਰਣਜੀਤ ਸਿੰਘ ਸਾਡੇ ਨਾਲ ਚੱਲਣਾ ਪਹਿਲਾਂ ਡੇਰਾ ਛੱਡ ਕੇ ਆਵੇ ਆਪਦਾ। ਹੁਣ ਇਹ ਗੱਲ ਵੀ ਨਿਕਲ ਕੇ ਸਾਹਮਣੇ ਆਈ ਹੈ, ਹੁਣ ਕੋਈ ਬੰਦਾ ਅੱਖਾਂ ਮੀਚ ਲੇ ਉਹਦੇ ਤੋਂ ਤਾਂ ਮੀਚ ਲੇ, ਪਰ ਸਾਡਾ ਮੀਚਿਆ ਨੀ ਸਰਨਾ ਨਾ, ਉਹ ਗੱਲਾਂ ਮਿਲ ਰਹੀਆਂ ਇੱਕ ਦੂਜੇ ਦੇ ਨਾਲ। ਬਿਲਕੁਲ, ਹੁਣ ਇੱਕ ਪਾਸਾ ਉਹ ਹੈ ਹਾਂਜੀ, ਇੱਕ ਭਾਈ ਰਣਜੀਤ ਸਿੰਘ ਨੇ ਆਪਣੇ ਦੀਵਾਨ ਦੇ ਵਿੱਚ ਇਹ ਗੱਲ ਠੋਕ ਕੇ ਕਹਿਤੀ, ਹੁਣ ਮੈਨੂੰ ਨੀ ਪਤਾ ਵੀ ਕਿਸ ਆਧਾਰ ਤੇ ਕਹੀ ਹੋਣੀ ਉਹਨਾਂ ਨੇ, ਪਰ ਅਜੰਪਸ਼ਨ ਅਸੀਂ ਲਾਈ ਜਾ ਸਕਦੀ ਹੈ ਇਹ, ਇਹ ਸਟੇਟਮੈਂਟਾਂ ਹੋ ਸਕਦਾ ਉਹਨਾਂ ਕੋਲੇ ਵੀ ਪਹੁੰਚੀਆਂ ਹੋਣ ਇਹੋ ਜਿਹੀਆਂ। ਬਿਲਕੁਲ, ਜਾਂ ਕਿਸੇ ਹੋਰ ਨੇ ਕਿਹਾ ਹੋਵੇ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਡੇਰੇਦਾਰ ਜਿਹੜਾ ਬੰਦਾ ਕਹਿੰਦਾ ਪਰਮੇਸ਼ਰ ਦਵਾ ਡੇਰਾ ਉਹ ਬੰਦਾ ਬੇਵਕੂਫ ਹੈ, ਨਾ ਸਮਝ ਆ ਇੱਦਾਂ, ਉਹਨਾਂ ਨੇ ਦੱਸਤਾ ਕਾਰਨ ਕੀ ਆ। ਬਿਲਕੁਲ, ਕਿੱਡੀ ਸਟੇਟਮੈਂਟ ਠੋਕ ਕੇ ਦਿੱਤੀ ਹੈ ਨਾ। ਹਾਂਜੀ, ਗੋਲਡੀ ਹਰਿਆ ਨੇ ਉਹ ਸਟੇਟਮੈਂਟ ਐਸੇ ਕੈਪਸ਼ਨ ਦੇ ਨਾਲ, ਹਾਂਜੀ, ਵੀ ਜਿਹੜੇ ਬੰਦੇ ਕਹਿੰਦੇ ਆ ਪਰਮੇਸ਼ਰ ਦਵਾਲ ਡੇਰਾ, ਹਾਂਜੀ, ਉਦੋਂ ਵੱਡਾ ਮੂਰਖ ਕੋਈ ਨੀ ਗਾ, ਇਸੇ ਕੈਪਸ਼ਨ ਦੇ ਨਾਲ ਕਿਸੇ ਬੰਦੇ ਨੇ ਸ਼ੇਅਰ ਕੀਤੀ ਸੀਗੀ ਤੇ ਉਸੇ ਕੈਪਸ਼ਨ ਦੇ ਨਾਲ ਗੋਲਡੀ ਨੇ ਸ਼ੇਅਰ ਕੀਤੀ ਬਈ। ਹੁਣ ਉਹਦੇ ਆਈ ਕਿਊ ਲੈਵਲ ਉਹ ਬੰਦਾ ਇੰਨਾ ਵੀ ਜਜਮੈਂਟ ਨਹੀਂ ਕਰ ਪਾ ਰਿਹਾ ਗਾ ਵੀ ਯਾਰ ਹੋ ਸਕਦਾ ਵੀ ਚੱਲ ਭਾਈ ਰਣਜੀਤ ਸਿੰਘ ਨੇ ਨਾ ਕਿਹਾ ਹੋਵੇ ਪਰ ਹੋ ਸਕਦਾ ਸੁਣਨ ਵਾਲੇ ਨੂੰ ਇਦਾਂ ਲੱਗ ਜੇ ਵੀ ਮੈਂ ਕੈਪਸ਼ਨ ਚੇਂਜ ਕਰਦਾ ਇਹਦੀ, ਜਿਹੜਾ ਉੱਤੇ ਲਿਖਿਆ ਪੋਸਟ ਵੀਡੀਓ ਤੇ ਬਦਲ ਕੇ ਕੁਛ ਹੋਰ ਪਾ ਦਾ ਮੈਂ ਵੀ ਘੱਟੋ ਘੱਟ ਤਾਂ ਕਿ ਉਹਨਾਂ ਬੰਦਿਆਂ ਦਾ ਇੰਨਾ ਵੀ ਅਕਲ ਨੀ ਉਹਨਾਂ ਬੰਦਿਆਂ ਨੂੰ। ਬਿਲਕੁਲ, ਇੱਕ ਪਾਸੇ ਸਾਡਾ ਵਿਰੋਧ ਕਰੀ ਜਾਂਦੇ ਆ ਵੀ ਤੁਸੀਂ ਪੰਥਪ੍ਰੀਤ ਸਿੰਘ ਦੀ ਸਟੇਟਮੈਂਟ ਦਾ ਗਲਤ ਅਰਥ ਕਰਦੇ ਹੋ, ਦੂਜੇ ਪਾਸੇ ਜਦੋਂ ਇਹ ਗੱਲ ਆਪਸ ਦੇ ਵਿੱਚ ਸਾਰੀਆਂ ਮੈਚ ਹੋ ਰਹੀਆਂ, ਹੁਣ ਤੁਸੀਂ ਕਬੂਤਰਾਂ ਨੂੰ ਅੱਖਾਂ ਵਿੱਚ ਰੱਖੀਆਂ, ਇਹਦਾ ਮਤਲਬ ਇਹ ਥੋੜੀ ਵੀ ਗੱਲ ਹੈ ਨੀ ਇੱਦਾਂ, ਉਹ ਤਾਂ ਉੱਦਾਂ ਹੀ ਆ, ਉਹ ਤਾਂ ਬਿਲਕੁਲ ਬਿੱਲੀ ਉੱਥੇ ਹੀ ਬੈਠੀ ਆ, ਉਹ ਤਾਂ ਝਪੱਟਾ ਮਾਰਨ ਵਾਸਤੇ, ਤੁਹਾਡੀਆਂ ਅੱਖਾਂ ਵਿੱਚਣ ਨਾਲ ਕੁਛ ਨੀ ਬਣਨਾ ਗਾ। ਸਾਡੇ ਨਾਲ ਸਰੋਤੀਆ ਜਿਹਨਾਂ ਦੀ ਗੱਲ ਸੁਣਦੇ ਚਲੀ, ਸਵਾਗਤ ਹੈ ਜੀ ਤੁਹਾਡਾ।
ਜੀ ਸਤਿ ਸ੍ਰੀ ਅਕਾਲ। ਤੁਹਾਡੀ ਜਿਹੜੀ ਗੱਲ ਤਾਂ ਮੈਨੂੰ ਇੱਕ ਗੱਲ ਯਾਦ ਆਈ, ਜਿਹੜੀ ਜੋ ਮਤਲਬ ਇੱਕ ਦੂਸਰੇ ਨਾਲੇ ਮਤਲਬ ਈਰਖਾਬਾਜੀ ਰੱਖਦੇ ਨੇ। ਸਾਡੇ ਪਿੰਡ ਨਾ ਇੱਥੇ ਸਰਸੇ ਕੋਲ ਇੱਕ ਮਤਲਬ ਢਾਡੀ ਦਰਬਾਰ ਲੱਗਦਾ ਜੀ, ਸਾਲ ਦੇ ਵਿੱਚ ਹੁੰਦੇ ਨਾ। ਇੱਕ ਨਿਰਮਲ ਸਿੰਘ ਨੂਰ ਨੇ ਜੀ ਢਾਡੀ ਜੱਥਾ, ਉਹ ਮਤਲਬ ਕਾਫੀ ਵਧੀਆ ਕਰਦੇ ਸੀਗੇ। ਉਹਨਾਂ ਨਾਲ ਇੱਕ ਮੁੰਡਾ ਗਾਉਂਦਾ ਸੀ, ਬੜੀ ਵਧੀਆ ਆਵਾਜ਼ ਸੀ ਉਹਦੀ, ਬਾਜਵਾ ਕਰਕੇ ਸੀ ਕੋਈ। ਹੁਣ 2-3 ਸਾਲ ਹੁੰਦਾ ਰਿਹਾ ਤੇ ਉਹ ਇੱਕ ਵਾਰੀ ਨਾ ਲੈ ਕੇ ਆਇਆ ਨਾਲ ਉਹਨੂੰ, ਕੀ ਕਾਰਨ ਹੋਇਆ ਤੇ ਉਹ ਲੈ ਕੇ ਨਾ ਆਇਆ। ਉਹ ਜਿੱਥੇ ਜਾਵੇ ਪਿੰਡ ਦੇ ਵਿੱਚ ਲੰਘਦਾ ਟੱਪਦਾ ਢਾਡੀ, ਸਾਰਾ ਪਿੰਡ ਪੁੱਛੇ ਉਹਨੂੰ, ਬਾਜਵਾ ਨੀ ਆਇਆ ਜੀ, ਅਸੀਂ ਬਾਜਵਾ ਨੀ ਲਿਆਂਦਾ ਜੀ। ਉਹ ਸੜ ਮੱਚ ਕੇ ਅੱਗੋਂ ਬੜੀ ਗੰਦੀ ਭਾਸ਼ਾ ਵਰਤ ਕੇ ਕਹਿੰਦਾ, ਤੂੰ ਟੂਆ ਸਕਾਉਣਾ ਉਹਨਾਂ ਕੋਲੋਂ। ਉੱਤੇ ਉੱਠ ਗਏ, ਇਹ ਤਾਂ ਬਰਿਆਮ ਹੋ ਗਏ ਇਹਨਾਂ ਚੀਜ਼ਾਂ ਤੋਂ, ਉਹ ਭੁਲੇਖਾ ਹੈ ਸਾਡਾ, ਏਦਾਂ ਨਹੀਂ ਹੁੰਦਾ ਹੈਗਾ। ਜਿਹੜੀ ਇਹ ਚੀਜ਼ ਹੈ ਨਾ ਤਾਂ ਘੇਰ ਲੈਂਦੀਆਂ ਆ ਕੇ ਆਪਣੇ। ਬਿਲਕੁਲ, ਜਦੋਂ ਮੈਂ ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਪਹਿਲਾਂ ਧੁੰਦਾ ਜੀ ਇੱਥੇ ਆਏ ਹੋਏ ਸੀਗੇ ਨਿਊਜ਼ੀਲੈਂਡ, ਮੈਂ ਉਹਨਾਂ ਕੋਲ ਗੱਲ ਕੀਤੀ, ਮੈਂ ਕਿਹਾ ਜੀ ਤੁਹਾਨੂੰ ਮੈਂ ਏਦਾਂ, ਮੈਨੂੰ ਏਦਾਂ ਸੀਗਾ ਮੈਂ ਬਾਹਲੇ ਤੋਂ ਬਾਹਲੇ ਪ੍ਰਚਾਰਕ ਸੱਦਣੇ ਆਪਦੇ ਵਿਆਹ ਦੇ ਉੱਤੇ, ਤੇ ਮੈਂ ਧੁੰਦਾ ਜੀ ਹੋਰਾਂ ਨਾਲ ਏਦਾਂ ਗੱਲ ਕੀਤੀ ਤੇ ਏਦਾਂ ਉਦੋਂ ਪੰਥਪ੍ਰੀਤ ਉਹਨਾਂ ਦਾ ਤੈਅ ਸੀਗਾ ਵੀ ਉਹਨਾਂ ਨੇ ਤਾਂ ਆਉਣਾ ਹੀ ਆਉਣਾ ਹੈ ਵਿਆਹ ਦੇ ਵਿੱਚ, ਤੇ ਇਹਨਾਂ ਦੇ ਨਾਲ ਮੈਂ ਇੱਥੇ ਮਾੜੀ ਹੀ ਉਦੋਂ ਕੀਤੀ, ਮੈਂ ਕਿਹਾ ਭਾਈ ਸਾਹਿਬ ਵੀ ਏਦਾਂ ਕਰਕੇ, ਉਹਨਾਂ ਨੂੰ ਨੀ ਪਤਾ ਸੀ ਧੁੰਦਾ ਜੀ ਨੇ, ਮਤਲਬ ਪੰਥਪ੍ਰੀਤ ਸਿੰਘ ਉਹਨਾਂ ਨੇ ਆਉਣਾ ਆ। ਜਦੋਂ ਏਦਾਂ ਗੱਲ ਕੀਤੀ ਤੇ ਠੀਕ ਆ, ਕਹਿੰਦੇ ਵੀ ਨੇੜੇ ਆ ਕੇ ਦੁਬਾਰੇ ਚੇਤਾ ਕਰਾ ਦਿਓ, ਤੇ ਜਦੋਂ ਇਹ ਗੱਲ ਹੋਈ ਤੇ ਮਨਪ੍ਰੀਤ ਸਿੰਘ ਨੇ ਮੈਨੂੰ ਕਹਿ ਤਾ ਵੀ ਕਹਿੰਦਾ ਦੋਨਾਂ ਦੇ ਵਿੱਚੋਂ ਇੱਕ ਨੂੰ ਸੱਦ ਲਾ, ਏਦਾਂ ਠੀਕ ਨੀ ਰਹਿਣਾ। ਮੈਨੂੰ ਉਦੋਂ ਇਹ ਮੈਂ ਇਹ ਨੀ ਸੋਚਿਆ ਸੀਗਾ ਵੀ ਸਮਝ ਨੀ ਆਉਂਦੀ ਸੀ, ਸਮਝ ਨਹੀਂ ਅਸੀਂ ਇਹ ਗੱਲ ਡਿਸਕਸ ਕੀਤੀ ਇੱਥੇ ਵੀ ਦੋਹਾਂ ਨੂੰ ਨੀ ਸੱਦਣਾ ਚਾਹੀਦਾ, ਅੰਗਰੇਜ਼ ਤਾਂ ਐਵੇਂ ਕਮਲ ਕੁੱਟੀ ਜਾਂਦਾ ਵੀ ਉਹ ਇੱਕ ਬੰਦੇ ਨੂੰ ਸੱਦ ਲਿਆ ਤੇ ਪੰਗਾ ਪੈ ਜਾਣਾ। ਮੈਂ ਉਦੋਂ ਦੱਸਦਾ ਨਾ ਪੰਗਾ ਪਿਆ ਕੀ ਹੈ, ਤੂੰ ਬਾਅਦ ਚੋਂ ਦੱਸਦਾ। ਚਲੋ ਕਿੱਦਾਂ ਵੀ ਹੋਇਆ ਵੀ ਮੈਂ ਧੁੰਦਾ ਜੀ ਨੂੰ ਉਦੋਂ ਮੁੜ ਕੇ ਜਦੋਂ ਮੈਂ ਇੰਡੀਆ ਗਿਆ ਮੈਂ ਧੁੰਦਾ ਜੀ ਨਾਲ ਕੋਈ ਏਦਾਂ ਗੱਲ ਨੀ ਕੀਤੀ, ਤੇ ਪੰਥਪ੍ਰੀਤ ਸਿੰਘ ਹੋਣੇ ਆ ਕੇ ਮੇਰਾ ਵਿਆਹ ਹੋ ਗਿਆ, ਸੰਪੂਰਨ ਹੋ ਗਿਆ। ਵਿਆਹ ਤੋਂ ਬਾਅਦ ਕਰੀਬ 5-7 ਦਿਨਾਂ ਬਾਅਦ ਧੁੰਦਾ ਜੀ ਨੂੰ ਮੈਂ ਆਪਣੇ ਘਰੇ, ਜਿੱਦਾਂ ਸਾਡੇ ਇਲਾਕੇ 'ਚ ਦੀਵਾਨ ਸੀਗਾ ਉੱਧਰ ਰਾਜਸਥਾਨ 'ਚ, ਤੇ ਸਾਰੇ ਹੀ ਸੀ ਗੁਰਜਾਨ ਰੂਪੋਵਾਲੀ ਦੇ ਧੁੰਦਾ ਜੀ, ਇਹ ਸਾਰਿਆਂ ਨੂੰ ਮੈਂ ਆਪਣੇ ਘਰੇ ਲੈ ਗਿਆ। ਘਰੇ ਲਿਜਾ ਕੇ ਤੇ ਕਹਿੰਦੇ ਵੀ ਧੁੰਦਾ ਜੀ ਕਹਿੰਦੇ ਅੰਗਰੇਜ਼ ਤੂੰ ਗੱਲ ਤਾਂ ਕੀਤੀ ਸੀ ਵੀ ਉਹ ਵਿਆਹ ਤੇ ਆਉਣ, ਤੇ ਮੈਥੋਂ ਆਇਆ ਨੀ ਗਿਆ, ਉਹਨਾਂ ਨੂੰ ਪਤਾ ਨੀ ਸੀ ਪੰਥਪ੍ਰੀਤ ਸਿੰਘ ਆ ਗਿਆ। ਮੈਂ ਕਿਹਾ ਜੀ ਕੋਈ ਗੱਲ ਨੀ ਧੁੰਦਾ ਜੀ ਪੰਥਪ੍ਰੀਤ ਸਿੰਘ ਆ ਗਏ, ਤੇ ਉਸ ਟਾਈਮ ਉਹਨਾਂ ਦਾ ਮੂੰਹ ਦੇਖਣ ਵਾਲਾ ਸੀ ਜਦੋਂ ਮੈਂ ਇਹ ਗੱਲ ਕਹੀ ਨਾ ਵੀ ਪੰਥਪ੍ਰੀਤ ਸਿੰਘ ਆ ਕੇ ਮੇਰਾ, ਉਦੋਂ ਮੁੜ ਕੇ ਸਾਰੀ ਗੱਲ ਹੀ ਮੁੜ ਕੇ ਵਿਆਹ ਦੀ ਤਾਂ ਗੱਲ ਹੀ ਨੀ ਕੀਤੀ ਉਹਨਾਂ ਨੇ, ਨਾਲ ਦੀ ਨਾਲ ਟਿਊਨ ਚੇਂਜ ਹੋ ਗਈ ਉਹਨਾਂ ਦੀ, ਯਾਨੀ ਕਿ ਉਹਨਾਂ ਦੇ ਮੂੰਹ ਤੋਂ ਦੇਖਣ ਤੇ ਪਤਾ ਲੱਗ ਜਾਂਦਾ ਵੀ ਨਹੀਂ ਜਰ ਹੋ ਰਿਹਾ ਇਹਨਾਂ ਦੂਜਿਆਂ ਤੋਂ ਇੱਕ ਦੂਜੇ ਬਾਰੇ। ਇਹ ਪ੍ਰੋਬਲਮ ਹੈਗੀ ਆ, ਸਾਨੂੰ ਜਿੰਨਾ ਛੇਤੀ ਇਹਨਾਂ ਚੀਜ਼ਾਂ ਨੂੰ ਸਮਝ ਲਾਂਗੇ ਅਸੀਂ, ਹਾਂਜੀ, ਉਹਨਾਂ ਸੌਖੇ ਰਵਾਂਗੇ, ਸਾਨੂੰ ਨਜ਼ਰੀਏ ਬਣਾਉਣੇ ਸੌਖੇ ਹੋ ਜਾਣਗੇ ਹਰੇਕ ਗੱਲ ਦੇ ਪ੍ਰਤੀ, ਸਾਨੂੰ ਪਤਾ ਹੋਊਗਾ ਉੱਥੇ ਵੀ ਭਾਈ ਇਸ ਗੱਲ ਦਾ ਮਤਲਬ ਕੀ ਬਣ ਰਿਹਾ। ਬਿਲਕੁਲ, ਜੇ ਕਿਸੇ ਬੰਦੇ ਨੂੰ ਨਾ ਕੰਧ ਤੇ ਲਿਖੀ ਗੱਲ ਵੀ ਇਹ ਸਮਝ ਨਹੀਂ ਆ ਰਹੀ ਗੀ ਵੀ ਭਾਈ ਪੰਥਪ੍ਰੀਤ ਸਿੰਘ ਨੂੰ ਭਾਈ ਰਣਜੀਤ ਸਿੰਘ ਤੋਂ ਤੇ ਬੜੀ ਜਿਹੜੀ ਰੱਜ ਕੇ ਜੈਲਸ ਹੋਈ ਪਈ ਹੈ, ਉਹ ਬੰਦਾ ਠੀਕ ਆ, ਉਹ ਬੰਦਾ ਅੱਖਾਂ ਮੀਚੀਆਂ ਹੋ ਸਕਦੀਆਂ ਉਹਨੇ, ਉਹ ਬੰਦਾ ਏਦਾਂ ਏਕਤਾ ਦੇ ਉਹਨੂੰ ਜਨੂਨ ਚੜਿਆ ਹੋ ਸਕਦਾ, ਜਿੱਦਾਂ ਗੋਲਡੀ ਬਲਰਾਜ ਹਰੇ ਕਹੀ ਜਾਂਦੇ ਆ ਨਾ ਵੀ ਲੈ ਹੋ ਗਈ ਏਕਤਾ, ਤਾਂ ਉਹ ਸਾਨੂੰ ਦਿਖ ਰਹੀ ਆ ਉਹਨਾਂ ਦੀ ਏਕਤਾ ਵੀ। ਭਾਈ ਪੰਥਪ੍ਰੀਤ ਸਿੰਘ ਨੇ ਕਤੇ ਵੀ ਜਾ ਕੇ ਭਾਈ ਰਣਜੀਤ ਸਿੰਘ ਦੇ ਨਾਲ ਨੀ ਖੜੇ ਹੋਣਾ, ਜਾ ਜੇ ਖੜੇ ਹੋਣਾ ਹੁੰਦਾ ਤਾਂ ਇੰਨੇ ਛੋਟੇ ਛੋਟੇ ਮਸਲੇ ਉਹਨਾਂ ਦੇ ਪਏ ਜਦੋਂ ਉਦੋਂ ਖੜੇ ਹੋ ਸਕਦੇ ਸੀ। ਬਿਲਕੁਲ, ਜਦੋਂ ਉੱਥੇ ਖੜੇ ਨਹੀਂ ਨਾ ਹੋਏ ਉਦੋਂ, ਕਿਉਂਕਿ ਸਾਡੇ ਕੋਲ ਆਉਂਦੇ ਜਾਂਦੇ ਰਹੇ, ਸੁਭਾਅ ਉਹਨਾਂ ਦਾ ਪਤਾ ਸਾਨੂੰ,
ਜਿੱਦਾਂ ਸਾਰੇ ਪ੍ਰਚਾਰਕ ਪ੍ਰਚਾਰਕਾਂ ਨੂੰ ਸਾਡਾ ਸੁਭਾਅ ਪਤਾ ਹੋਣਾ, ਹਾਂਜੀ ਸਾਨੂੰ ਪ੍ਰਚਾਰਕਾਂ ਦਾ ਪਤਾ ਹੈ। ਪੰਥਪ੍ਰੀਤ ਸਿੰਘ ਇੱਥੇ ਸਾਡੇ ਕੋਲ ਕਿੰਨੇ ਸਾਲ ਆਉਂਦੇ ਰਹੇ ਆ, ਹਾਂਜੀ ਸਾਨੂੰ ਉਹਨਾਂ ਦਾ ਪਤਾ ਹੈ। ਧੁੰਦਾ ਜੀ ਦੇ ਸੁਭਾਅ ਦਾ ਸਾਨੂੰ ਪਤਾ ਹੈ, ਹਾਂਜੀ ਵੀ ਜਦੋਂ ਉਹਨਾਂ ਨੂੰ ਗੱਲ ਕਰਦੇ ਓਦਾਂ ਹਾਂਜੀ ਹਾਂਜੀ, ਓਦਾਂ ਨਾ ਮਜ਼ਾਕ ਚ ਅਸੀਂ ਬਹੁਤ ਵਾਰੀ ਕਿਹਾ ਉਹਨਾਂ ਨੂੰ ਇਸ ਗੱਲ ਦਾ, ਹਾਂਜੀ ਵੀ ਤੁਸੀਂ ਗੱਲ ਨੂੰ ਸੀਰੀਅਸ ਨੀ ਸੁਣਦੇ ਗੇ, ਹਾਂਜੀ ਹਾਂਜੀ ਜਦੋਂ ਕਰਦੇ ਉਹਨਾਂ ਤੋਂ ਪਤਾ ਲੱਗ ਜਾਂਦਾ ਤੁਸੀਂ ਗੱਲ ਨੂੰ ਸੁਣਨਾ ਨੀ ਚਾਹੁੰਦੇ, ਇੰਟਰਸਟ ਤੁਹਾਡਾ ਕੋਈ ਨੀ ਗੱਲ ਦੇ ਵਿੱਚ, ਹਾਂਜੀ ਤੁਸੀਂ ਓਦਾਂ ਹੀ ਹਾਂਜੀ ਹਾਂਜੀ ਕਰੀ ਜਾਂਦੇ ਹੋ, ਉਹਨਾਂ ਨੇ ਹੱਸ ਪੈਣਾ, ਉਹਨਾਂ ਨੇ ਕਹਿਣਾ ਹਾਂ ਸਾਨੂੰ ਉਹਨਾਂ ਦਾ ਸੁਭਾਅ ਦਾ ਪਤਾ ਹੈ ਉਸ ਗੱਲ ਦੇ ਲਈ ਵੀ ਓਦਾਂ ਹੀ ਹਾਂਜੀ ਹਾਂਜੀ ਕਰਦੇ ਆ ਉਹ, ਓਦਾਂ ਹੀ ਪੰਥਪ੍ਰੀਤ ਸਿੰਘ ਦੇ ਸੁਭਾਅ ਦਾ ਸਾਨੂੰ ਪਤਾ ਹੈ। ਹੁਣ ਇਹ ਚੀਜ਼ਾਂ ਨਾ ਜੇ ਕੋਈ ਬੰਦਾ ਸਾਨੂੰ ਸਮਝਾਉਣਾ ਚਾਹੇ ਸਾਨੂੰ ਨਹੀਂ ਸਮਝਾ ਸਕਦਾ, ਜਿੰਨਾ ਵਾਹ ਸਾਡਾ ਰਿਹਾ ਪ੍ਰਚਾਰਕਾਂ ਦੇ ਨਾਲ, ਬਿਲਕੁਲ ਭਾਜੀ ਦਾ ਤਾਂ ਸਾਡੇ ਨਾਲੋਂ ਵੀ ਜ਼ਿਆਦਾ ਰਿਹਾ, ਹਾਂਜੀ ਓਨੀ ਚੀਜ਼ ਜਿੰਨੀ ਚੀਜ਼ ਉਸ ਚੀਜ਼ ਦੇ ਵਿੱਚੋਂ ਸਾਰੀ ਦੇ ਵਿੱਚੋਂ ਇਕੱਠੀ ਕਰਕੇ ਦੇਖਦੇ ਹਾਂ, ਹਾਂਜੀ ਤਾਂ ਉਹੀ ਸਾਡੇ ਦਿਮਾਗ ਦੇ ਵਿੱਚ ਤਾਂ ਦੇਖੋ ਜੀ ਇਹੀ ਵਾਰੀ ਵਾਰੀ ਆਉਂਦਾ, ਬਿਲਕੁਲ ਵੀ ਭਾਈ ਨਹੀਂ ਚੱਲ ਸਕਦੇ ਕਦੇ ਇਹ ਇਕੱਠੇ, ਤੇ ਸਾਨੂੰ ਇਕੱਠੇ ਕਰਨਾ ਵੀ ਨੀ ਚਾਹੀਦਾ, ਉਹਨਾਂ ਨੇ ਲਿਆ ਕੇ ਆਪਣੇ ਪੱਧਰ ਤੇ ਸਿੱਟਣਾ ਹੈ ਪਹਿਲਾਂ, ਹਾਂਜੀ ਜੇ ਪੰਥਪ੍ਰੀਤ ਸਿੰਘ ਨੇ ਚੱਲਣਾ ਹੈ ਨਾ ਜੇ ਭਾਈ ਰਣਜੀਤ ਸਿੰਘ ਨਾਲ, ਹਾਂਜੀ ਤਾਂ ਪੱਕੀ ਗੱਲ ਹੈ ਪਹਿਲਾਂ ਇਹ ਸ਼ਰਤ ਹੋਊਗੀ ਮੇਰੇ ਪੱਧਰ ਤੇ ਆ ਕੇ ਖੜਾ ਹੋ ਇੱਥੇ, ਪਹਿਲਾਂ ਤਾਂ ਸਟੇਟਮੈਂਟਾਂ ਦੇਣੀਆਂ ਬੰਦ ਕਰ ਟਕਸਾਲ ਦੇ ਖਿਲਾਫ, ਹੁਣ ਇਹ ਬੰਦੇ ਗੋਲਡੀ ਹਰੇ ਸਾਰੇ ਪਾਸੇ ਬੰਦੇ ਇੱਦਾਂ ਇੱਦਾਂ ਥੋੜੀ ਦੇ ਕਹਿ ਰਹੇ ਹੈ, ਹਾਂਜੀ ਇਹ ਆਪਸ ਦੇ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਇਹ ਗੱਲ ਆਪਸ ਚ ਘੁੰਮ ਰਹੀ ਹੈ ਇਹਨਾਂ ਦੇ, ਹਾਂਜੀ ਵੀ ਜੇ ਭਾਈ ਪੰਥਪ੍ਰੀਤ ਸਿੰਘ ਟਕਸਾਲ ਦੇ ਖਿਲਾਫ ਬੋਲ ਰਹੇ ਹੈ ਨਾ ਤਾਂ ਉਹਨਾਂ ਦੀ ਨਿੱਜੀ ਲੜਾਈ ਹੈ ਉਹ, ਰਣਜੀਤ ਸਿੰਘ ਦੇ ਖਿਲਾਫ ਬੋਲ ਰਹੇ ਆ, ਸੋਰੀ ਭਾਈ ਰਣਜੀਤ ਸਿੰਘ ਜੇ ਟਕਸਾਲ ਦੇ ਖਿਲਾਫ ਬੋਲ ਰਹੇ ਹੈ ਤਾਂ ਉਹਨਾਂ ਦੀ ਨਿੱਜੀ ਲੜਾਈ ਹੈ, ਹਾਂਜੀ ਕਿਉਂਕਿ ਉਹਨਾਂ ਦਾ ਬੰਦਾ ਮਾਰਿਆ ਉਹਨਾਂ ਨੇ, ਇਸ ਕਰਕੇ ਬਾਕੀ ਪ੍ਰਚਾਰਕਾਂ ਨੂੰ ਤੁਸੀਂ ਕੁਛ ਕਹੋ, ਹਾਂਜੀ ਇਹ ਗੱਲ ਗੋਲਡੀ ਹੈਰਾਂ ਦੀ ਆਪਣੀ ਸਟੇਟਮੈਂਟ ਨੀ ਗੀ, ਇਹ ਸਟੇਟਮੈਂਟ ਇਹਨਾਂ ਦੇ ਸਾਰੇ ਗਰੁੱਪ ਦੀ ਆਪਸ ਦੇ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਬਣੀ ਪਈ ਹੈ, ਹਾਂਜੀ ਇਹ ਕਿਸੇ ਨੇ ਤਾਂ ਜਾਹਰੀ ਤੌਰ ਤੇ ਕਹੀ ਹੈ, ਹਾਂਜੀ ਤੇ ਕਿਸੇ ਨੇ ਬਿਨਾਂ ਇੱਦਾਂ ਆਪਣੇ ਅੰਦਰ ਖਾਤੇ ਕਹੀਆਂ ਗੱਲਾਂ, ਇਹ ਸਟੇਟਮੈਂਟ ਸਾਰੇ ਪਾਸੇ ਇਹੀ ਘੁੰਮਦੀ ਹੈ, ਬਿਲਕੁਲ ਪ੍ਰਚਾਰਕ ਵੀ ਇਹੀ ਕਹਿੰਦੇ ਆਪਸ ਦੇ ਵਿੱਚ, ਹਾਂਜੀ ਨਾਲੇ ਜਿਹੜੇ ਇਹਨਾਂ ਗੁਰਮਤਿ ਸੇਵਾ ਲਹਿਰ ਦੇ ਜਿਹੜੇ ਮੋਢੀ ਬੰਦੇ ਆ ਨਰਾਇਣ ਸਿੰਘ ਹੁਣੀ ਜਾਂ ਮਤਲਬ ਨਰਾਇਣ ਸਿੰਘ ਉਹ ਬੰਦਾ ਹੈ ਜਿਹੜਾ ਕੇਜਰੀਵਾਲ ਦੇ ਨਾਲ ਮੀਟਿੰਗ ਕਰਾਉਣ ਦੇ ਵਿੱਚ ਵੀ ਉੱਥੇ ਉਹ ਬੰਦਾ ਕਹਿੰਦੇ ਨਾਲ ਬੈਠਾ ਸੀ, ਉਹ ਬੰਦੇ ਰਣਜੀਤ ਸਿੰਘ ਹੋਰਾਂ ਦੇ ਖਿਲਾਫ਼ ਸਿੱਧਾ ਲਿਖ ਰਹੇ ਆ, ਉਹ ਬੰਦੇ ਹੁਣ ਜਿਹੜੇ ਬੰਦੇ ਹੁਣ ਦੇਖ ਨਹੀਂ ਰਿਹਾ ਵੀ ਜਿਹੜੇ ਬੰਦੇ ਬਿਲਕੁਲ ਇਹਨਾਂ ਦੇ ਮੋਢੀ ਆ ਉਹ ਰਣਜੀਤ ਸਿੰਘ ਬਾਰੇ ਕੀ ਬਿਆਨ ਦੇ ਰਹੇ ਆ, ਰਣਜੀਤ ਸਿੰਘ ਨੂੰ ਕਿੱਦਾਂ ਦਾ ਪੇਸ਼ ਕਰ ਰਹੇ ਆ, ਤੇ ਉਸ ਤੋਂ ਗੱਲ ਸਿੱਧੀ ਮਤਲਬ ਉਹ ਜੇ ਬੰਦੇ ਉਹ ਇੱਦਾਂ ਹੋਵੇ ਵੀ ਉਹ ਪੰਥਪ੍ਰੀਤ ਸਿੰਘ ਤੋਂ ਬਾਹਰ ਹੋ ਕੇ ਲਿਖ ਰਹੇ ਤੇ ਪੰਥਪ੍ਰੀਤ ਸਿੰਘ ਦਾ ਫਰਜ਼ ਨਹੀਂ ਬਣਦਾ ਵੀ ਸਟੇਟਮੈਂਟ ਦੇਣ ਵੀ ਤੁਸੀਂ ਆ ਕੀ ਕਰੀ ਜਾਂਦੇ ਹੋ ਬਈ, ਆ ਲਿਖਣਾ ਬੰਦ ਕਰੋ ਇੱਦਾਂ, ਉਹਨਾਂ ਨੂੰ ਸ਼ਹਿ ਦਿੱਤੀ ਜਾ ਰਹੀ ਹੈ ਨਾ ਲਿਖਣ ਦੀ, ਤਾਂ ਹੀ ਉਹ ਬੰਦੇ ਲਿਖ ਰਹੇ ਆ। ਕੋਈ ਬੰਦਾ ਇਹਦੇ ਜਿੱਦਾਂ ਸਰਸੇ ਵਾਲੇ ਦੇ ਪ੍ਰੇਮੀ ਗੱਲ ਉੱਥੇ ਆ ਜਾਂਦੀ ਘੁੰਮ ਕੇ, ਹਾਂਜੀ ਸਰਸੇ ਵਾਲੇ ਦੇ ਪ੍ਰੇਮੀ ਸਰਸੇ ਵਾਲੇ ਦੀਆਂ ਕੀਤੀਆਂ ਗਲਤ ਹਰਕਤਾਂ ਨੂੰ ਕੀਤੀਆਂ ਉਹਦੀਆਂ ਕੀ ਬਣਾਏ ਗਏ ਫਿਲਮਾਂ ਦੇ ਵਿੱਚ ਗਾਣਿਆਂ ਨੂੰ ਫਿਲਮਾਂ ਨੂੰ ਸਾਰਿਆਂ ਨੂੰ ਜਸਟੀਫਾਈ ਕਰੀ ਜਾਂਦੇ ਆ ਨਾ, ਉਦਾਂ ਹੀ ਤੁਸੀਂ ਕਰੀ ਜਾਂਦੇ ਹੋ, ਬਿਲਕੁਲ ਇਹਦੇ 'ਚ ਫਰਕ ਕੋਈ ਨਹੀਂ ਗਾ। ਜਿੱਦਾਂ ਤੁਹਾਨੂੰ ਸਰਸੇ ਵਾਲੀ ਗੱਲ ਤਾਂ ਸਮਝ ਆ ਗਈ, ਤੁਸੀਂ ਭਗਤ ਨਹੀਂ ਨਾ ਸਰਸੇ ਵਾਲੇ ਦੇ, ਤੁਹਾਨੂੰ ਝੱਟ ਸਮਝ ਆ ਗਈ ਵੀ ਯਾਰ ਪ੍ਰੇਮੀ ਇੱਦਾਂ ਵਿਚਾਰੇ ਇੱਦਾਂ ਆਪਣੇ ਸ਼ਰਧਾ ਵੱਸ ਹੋ ਗਏ ਜਿਹੜੇ ਆ ਇਹ ਗਲਤ ਸਟੇਟਮੈਂਟਾਂ ਦੇ ਰਹੇ, ਇੱਦਾਂ ਹੈ ਨੀ ਗਾ, ਇੱਦਾਂ ਜਿੱਦਾਂ ਕਹਿ ਰਹੇ ਇੱਦਾਂ ਹੈ ਨੀ ਗਾ। ਇਸੇ ਤਰੀਕੇ ਦੇ ਨਾਲ ਜਿਹੜਾ ਤੁਹਾਨੂੰ ਕੋਈ ਬੰਦਾ ਬਾਹਰੋਂ ਦੇਖਦਾ ਹੈ ਨਾ, ਤੁਹਾਨੂੰ ਵੀ ਪਤਾ ਲੱਗ ਜਾਂਦੀ, ਅਗਲਾ ਕਹਿੰਦਾ ਯਾਰ ਪੰਥ ਉਹ ਗੱਲ ਹੈ ਨੀ ਪੰਥਪ੍ਰੀਤ ਹਰਿਆਂ ਦੇ ਵਿੱਚ ਜਿਹੜੀ ਗੱਲ ਇਹ ਕਹਿੰਦੇ ਆ ਨਾ ਵੀ ਰਲ ਕੇ ਚੱਲਣਗੇ, ਇਕੱਠੀਆਂ ਸਟੇਜਾਂ ਲਾਉਣਗੇ, ਇਕੱਠੇ ਰੁਲ ਕੇ ਫਲਾਨਾ ਫਲਾਨਾ ਪ੍ਰੋਜੈਕਟ ਲਿਆਉਣਗੇ, ਅਗਲਾ ਦੇਖਣ ਵਾਲਾ ਕਹਿੰਦਾ ਹੈ ਨੀ ਯਾਰ ਉਹ ਗੱਲ, ਤਾਂ ਉਹ ਤਾਂ ਨਿੱਕੀ ਨਿੱਕੀ ਗੱਲਾਂ ਦੇ ਵਿੱਚ ਤਾਂ ਬੋਲਦੇ ਨੀ ਗੇ, ਬਿਲਕੁਲ ਵੱਡੇ ਪ੍ਰੋਜੈਕਟ ਕਿੱਥੋਂ ਲਿਆਉਣੇ ਉਹਨਾਂ ਨੇ। ਹੁਣ ਜਿਹੜੇ ਬੰਦਾ ਖਾਸ ਤੌਰ ਤੇ ਪੰਥਪ੍ਰੀਤ ਸਿੰਘ ਨੂੰ ਨਿੱਜੀ ਤੌਰ ਤੇ ਜਾਣਦਾ, ਉਹ ਤਾਂ ਝੱਟ ਸਮਝ ਜੂਗਾ ਨਾ ਵੀ ਯਾਰ ਉਹ ਬੰਦਾ ਕਿਸੇ ਦੇ ਨਾਲ ਰਲ ਕੇ ਤੇ ਥੱਲੇ, ਕਿਉਂਕਿ ਭਾਈ ਰਣਜੀਤ ਸਿੰਘ ਦਾ ਅਹੁਦਾ ਜਿਹੜਾ ਉਦਾਂ ਉਹ ਜ਼ਿਆਦਾ ਵੱਡਾ ਮੰਨਿਆ ਗਿਆ, ਹਾਂਜੀ ਭਾਵਾਂ ਉਮਰ ਭਾਈ ਪੰਥਪ੍ਰੀਤ ਸਿੰਘ ਦੀ ਜ਼ਿਆਦਾ ਹੈ, ਹਾਂਜੀ ਗੁਰਮਤ ਦੀ ਪ੍ਰਚਾਰ ਵੀ ਜ਼ਿਆਦਾ ਕੀਤਾ ਉਹਨਾਂ ਨੇ, ਪਰ ਇੱਕ ਸਹਿ ਸਵਾਈ ਹਾਂਜੀ ਪ੍ਰਭਾਵ ਜਿਹੜਾ ਹੈ ਨਾ, ਹਾਂਜੀ ਉਹ ਭਾਈ ਰਣਜੀਤ ਸਿੰਘ ਦਾ ਜ਼ਿਆਦਾ ਹੈ, ਬਿਲਕੁਲ ਇਸ ਗੱਲ ਦੇ ਵਿੱਚ ਕਿਸੇ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਹੈਗਾ, ਹਾਂਜੀ ਭਾਈ ਰਣਜੀਤ ਸਿੰਘ ਦਾ ਪ੍ਰਭਾਵ ਉਹਨਾਂ ਨਾਲੋਂ ਜ਼ਿਆਦਾ ਹੈ, ਬਿਲਕੁਲ ਜੀ। ਹੁਣ ਕਿਸੇ ਦੇ ਪ੍ਰਭਾਵ ਦੇ ਥੱਲੇ ਚੱਲਣਾ ਨਾ, ਹਾਂਜੀ ਇਹ ਬਹੁਤ ਔਖਾ ਹੈ, ਤੇ ਪੰਥਪ੍ਰੀਤ ਸਿੰਘ ਵਾਸਤੇ
ਇੰਪੋਸੀਬਲ ਬਿਲਕੁਲ ਇੱਥੇ ਲਿਖਾ ਲਓ ਸਾਡੇ ਤੋਂ ਹਾਂਜੀ ਸੈਨ ਕਰਾ ਲਓ ਜੀ ਇਹ ਜੋਤਿਸ਼ੀ ਵਾਲਾ ਅੰਦਾਜ਼ਾ ਨੀ ਗਾ ਇਹ ਹਾਂਜੀ ਇੱਟ ਤੇ ਲਕੀਰ ਹੈ ਤਾਂ ਪੱਥਰ ਤੇ ਲਕੀਰ ਹੈ ਇਹ ਕਿਤੇ ਮਰਜ਼ੀ ਪੱਥਰ ਤੇ ਸੈਨ ਕਰਾ ਲਓ ਭਾਵਾਂ ਸਾਡੇ ਤਾਂ ਤੁਸੀਂ ਹਾਂਜੀ ਜੇ ਇਹ ਬੰਦਾ ਭਾਈ ਰਣਜੀਤ ਸਿੰਘ ਨਾਲ ਰਲ ਕੇ ਚੱਲ ਜੇ ਤਾਂ ਇਹ ਅਸੀਂ ਜਾਣਦੇ ਹਾਂ ਰਗ ਰਗ ਤੋਂ ਇਹ ਸਾਡੀਆਂ ਸਾਰੀਆਂ ਗੱਲਾਂ ਸਾਡੀਆਂ ਝੂਠੀਆਂ ਸਾਬਤ ਹੋ ਜਾਣ ਸਾਡੇ ਮੂੰਹ ਦੇ ਵਿੱਚ ਆਪੇ ਆਪ ਜਿਹੜੀ ਹੈ ਇਹ ਲਾਣਤਾਂ ਪੈਣਗੀਆਂ ਹਾਂਜੀ ਅਸੀਂ ਇਹ ਗੱਲਾਂ ਜਿਹੜੀਆਂ ਸਾਰੀਆਂ ਦੀਆਂ ਮਾਫੀਆਂ ਮੰਗਾਂਗੇ ਵੀ ਅਸੀਂ ਇੰਨੇ ਦਾਅਵੇ ਨਾਲ ਕਹਿੰਦੇ ਸੀਗੇ ਇਹ ਗੱਲਾਂ ਗਲਤ ਸਾਬਤ ਕਰਤੀਆਂ ਇਹਨਾਂ ਪ੍ਰਚਾਰਕਾਂ ਨੇ ਹਾਂਜੀ ਇਹ ਧੁੰਦਾ ਜੀ ਬਾਰੇ ਹਜੇ ਅਸੀਂ ਸਟੇਟਮੈਂਟ ਨਹੀਂ ਦਿੱਤੀ ਗੀ ਜੀ ਕਿਉਂਕਿ ਧੁੰਦਾ ਜੀ ਦੇ ਸਵਾਲ ਨੂੰ ਸਾਨੂੰ ਪਤਾ ਹੈ ਵੀ ਉਹ ਹਜੇ ਡਾਵਾਂਡੋਲ ਸਥਿਤੀ ਦੇ ਵਿੱਚ ਹੈ ਜੇ ਚਾਪਲੂਸ ਉਹਨਾਂ ਦਾ ਖੜਾ ਛੱਡ ਦੇਣ ਹਾਂਜੀ ਗੋਲਡੀ ਬਲਰਾਜ ਹਰੇ ਜਾਂ ਜਿੰਨੇ ਬੰਦੇ ਵੀ ਚਾਪਲੂਸ ਜਿਹੜੇ ਏਦਾਂ ਬੱਤੀਆਂ ਦੇਣ ਲੱਗੇ ਹੈ ਹਾਂਜੀ ਜੇ ਇਹ ਖੜਾ ਛੱਡ ਦੇਣ ਹਾਂਜੀ ਉਹ ਬੰਦਾ ਅੱਜ ਵੀ ਸਟੈਂਡ ਕਰ ਸਕਦਾ ਬਿਲਕੁਲ ਅਸੀਂ ਇਹ ਗੱਲ ਵਾਰੀ ਵਾਰੀ ਕਹਿੰਦੇ ਹਾਂ ਕਿ ਪੰਥਪ੍ਰੀਤ ਸਿੰਘ ਬਾਰੇ ਸਟੇਟਮੈਂਟ ਜਿਹੜੀ ਏਦਾਂ ਦੇਤੀ ਹੈ ਇੱਥੇ ਮਰਜ਼ੀ ਸੈਨ ਕਰਾ ਲਓ ਸਾਡੇ ਬਿਲਕੁਲ ਜੀ ਬਿਲਕੁਲ ਉਦੋਂ ਬਾਅਦ ਜਿੱਥੇ ਮਰਜ਼ੀ ਨਸ਼ਰ ਕਰ ਦਿਓ ਉਹਨੂੰ ਤੁਸੀਂ ਕਰਨੀ ਹੈ ਇਹ ਗੱਲਾਂ ਜਿਹੜੀਆਂ ਸਾਡੇ ਐਕਸਪੀਰੀਅੰਸ ਦੇ ਵਿੱਚੋਂ ਸਾਨੂੰ ਤਾਂ ਇੱਦਾਂ ਹੀ ਸਮਝ ਆਉਂਦੀ ਹੈ ਅਸੀਂ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਹਜ਼ਾਰ ਐਂਗਲਾਂ ਤੋਂ ਸੋਚ ਕੇ ਦੇਖ ਲਿਆ ਪਰ ਰਿਜ਼ਲਟ ਹਰੇਕ ਵਾਰੀ ਇਹੀ ਨਿਕਲਦਾ ਸਾਡਾ ਅਸੀਂ ਨਿੱਜੀ ਵਿਰੋਧ ਦੇ ਵਿੱਚੋਂ ਨਹੀਂ ਕਹਿ ਰਹੇ ਕੋਈ ਸਾਡਾ ਕੋਈ ਇੱਦਾਂ ਨਹੀਂ ਗਾ ਵੀ ਉਹਨਾਂ ਦੇ ਨਾਲ ਵਿਰੋਧ ਆ ਤਾਂ ਕਰਕੇ ਕਹਿ ਰਹੇ ਹਾਂ ਨਹੀਂ ਨਹੀਂ ਸਾਡਾ ਐਕਸਪੀਰੀਅੰਸ ਦੇ ਵਿੱਚੋਂ ਅਸੀਂ ਗੱਲਾਂ ਕਹਿ ਰਹੇ ਹਾਂ ਇਹ ਸਟੇਟਮੈਂਟਾਂ ਜਿਹੜੀਆਂ ਦੇ ਰਹੇ ਹਾਂ ਇਹ ਸਟੇਟਮੈਂਟਾਂ ਜਿੱਦਣ ਗਲਤ ਸਾਬਤ ਹੋਣਗੀਆਂ ਕੌਮ ਦਾ ਤਾਂ ਭਲਾ ਹੀ ਹੋਊਗਾ ਨਾ ਜੇ ਪੰਥਪ੍ਰੀਤ ਸਿੰਘ ਢੰਡੀਆਂ ਵਾਲੇ ਦੇ ਨਾਲ ਰਲ ਕੇ ਕੋਈ ਕੰਮ ਕਰੂਗਾ ਵੱਡਾ ਪ੍ਰੋਜੈਕਟ ਲੈ ਕੇ ਆਊਗਾ ਕੌਮ ਦਾ ਭਲਾ ਹੋਊਗਾ ਸਾਨੂੰ ਮਾਫੀ ਮੰਗਣ ਦੇ ਵਿੱਚ ਕੋਈ ਹਿਜਕ ਨਹੀਂ ਹੋਣੀ ਚਾਹੀਦੀ ਬਿਲਕੁਲ ਕੌਮ ਦਾ ਭਲਾ ਹੋ ਗਿਆ ਸਾਡੀ ਗੱਲ ਗਲਤ ਹੋ ਗਈ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਪਰ ਕੌਮ ਦਾ ਤਾਂ ਭਲਾ ਹੋ ਗਿਆ ਨਾ ਅਸੀਂ ਹੱਥ ਜੋੜ ਕੇ ਏਦਾਂ ਲਾਈਵ ਹੋ ਕੇ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਏਦਾਂ ਮਾਫੀ ਮੰਗਾਂਗੇ ਏਦਾਂ ਕਰਕੇ ਬਿਲਕੁਲ ਅਸੀਂ ਇਸ ਗੱਲ ਦੇ ਲਈ ਜਿਹੜੀ ਆ ਸਾਡੀਆਂ ਕਈਆਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਸੀਂ ਜਦੋਂ ਕਰਦੇ ਹਾਂ ਉਹਦੇ ਪਿੱਛੇ ਸਾਡਾ ਪੂਰਾ ਦਾ ਪੂਰਾ ਐਕਸਪੀਰੀਅੰਸ ਅਸੀਂ ਆਪਣਾ ਲੈ ਕੇ ਗੱਲ ਕਰਦੇ ਹਾਂ ਹੋ ਸਕਦਾ ਛੋਟੀ ਮੋਟੀ ਗੱਲ ਜਿਹੜੀ ਹੈ ਇੱਧਰ ਉੱਧਰ ਹੋ ਜੇ ਪਰ ਆ ਤਾਂ ਬਹੁਤ ਵੱਡੀ ਗੱਲ ਹੈ ਨਾ ਇੱਧਰ ਉੱਧਰ ਵਾਲੀ ਇਹ ਤਾਂ ਪੱਕੀ ਏਦਾਂ ਪੱਥਰ ਦੇ ਲਕੀਰ ਵਾਲੀ ਹੈ ਇਹ ਜਿਹੜੇ ਬੰਦੇ ਨਾਲ ਵਿਚਰ ਰਹੇ ਹੈ ਤੁਸੀਂ ਜਾ ਕੇ ਜਿਹੜੇ ਬੰਦੇ ਉਹਨਾਂ ਦੇ ਮਾਝੀ ਢਪਾਲੀ ਹੋਰਾਂ ਨੂੰ ਉਹਨਾਂ ਦੇ ਮੂੰਹ ਸੁੰਘ ਕੇ ਦੇਖ ਲਓ ਤੁਸੀਂ ਏਦਾਂ ਤੁਹਾਨੂੰ ਪਤਾ ਲੱਗ ਜਾਣਾ ਇਸ ਗੱਲ ਦਾ ਨਹੀਂ ਫਿਰ ਸਮਾਂ ਦੇ ਦੋ ਥੋੜਾ ਜਿਹਾ 6 ਮਹੀਨੇ ਸਾਲ ਦੇ ਵਿੱਚ ਵਿੱਚ ਤੁਹਾਨੂੰ ਉਦਾਂ ਹੀ ਪਤਾ ਲੱਗ ਜਾਣਾ ਸਾਰਾ ਕੁਛ ਹਜੇ ਤਾਂ ਇਨਡਾਇਰੈਕਟਲੀ ਸਟੇਟਮੈਂਟਾਂ ਆ ਰਹੀਆਂ ਹੈ ਨਾ ਇਹ ਤਾਂ ਡਾਇਰੈਕਟਲੀ ਸਟੇਟਮੈਂਟਾਂ ਆਉਣਗੀਆਂ ਤੁਸੀਂ ਦੇਖ ਲਿਓ ਇਹਨਾਂ ਕੋਲੇ ਕੋਈ ਚਾਰਾ ਨਹੀਂ ਹੋਣਾ ਜਿਹਦਾ ਭਾਜੀ ਹਰਨੇਕ ਸਿੰਘ ਨੇ ਥੋੜੇ ਦਿਨ ਪਹਿਲਾਂ ਪੋਸਟ ਪਾਈ ਸੀ ਨਾ ਵੀ ਜੇ ਤਾਂ ਇਹਨਾਂ ਨੂੰ ਇਹਨਾਂ ਦੇ ਨਾਲ ਖੜਨਾ ਪਊਗਾ ਨਹੀਂ ਉਹਨਾਂ ਦੇ ਵਿਰੋਧ ਚ ਖੜਨਾ ਪਊਗਾ ਭਾਈ ਰਣਜੀਤ ਸਿੰਘ ਦੇ ਇਹ ਗੱਲ ਉਦਾਂ ਹੀ ਨਹੀਂ ਕਹਿਤੀ ਗਈ ਹੈ ਇਹ ਗੱਲ ਇਸ ਗੱਲ ਦੇ ਕੋਈ ਅਰਥ ਹੈ ਤੇ ਉਹ ਅਰਥ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਸਮਝ ਆ ਜਾਣੇ ਸਾਰਿਆਂ ਨੂੰ ਜਦੋਂ ਤੁਹਾਨੂੰ ਪਤਾ ਲੱਗ ਜਾਣਾ ਕਿ ਵਾਕਈ ਉਹ ਗੱਲ ਠੀਕ ਹੋ ਗਈ ਇਹਨਾਂ ਬੰਦਿਆਂ ਨੂੰ ਕਿਉਂਕਿ ਉਹਦੇ ਬਰਾਬਰ ਦੀਆਂ ਗੱਲਾਂ ਨਹੀਂ ਕਰ ਹੋ ਰਹੀਆਂ ਗੀਆਂ ਹਾਂਜੀ ਤਾਂ ਹੁਣ ਵਿਰੋਧੀ ਗੱਲਾਂ ਕਰਨੀਆਂ ਪੈ ਰਹੀਆਂ ਤਾਂ ਕਿ ਇਸ ਬੰਦੇ ਨੂੰ ਡੈਮੇਜ ਕੀਤਾ ਜਾ ਸਕੇ ਹੁਣ ਜਿਹੜੀਆਂ ਟਕਸਾਲ ਦੇ ਵਿਰੁੱਧ ਉਹ ਠੋਕ ਕੇ ਗੱਲਾਂ ਹਿੱਕ ਠੋਕ ਕੇ ਗੱਲਾਂ ਕਰਦੇ ਆ ਉਹਨੂੰ ਤਾਂ ਇਹਨਾਂ ਨੇ ਕਹਿਣਾ ਸ਼ੁਰੂ ਕਰਤਾ ਨਾ ਵੀ ਨਿੱਜੀ ਵਿਰੋਧ ਹੈ ਜੀ ਬੰਦਾ ਮਾਰਿਆ ਇਹਨਾਂ ਦਾ ਤਾਂ ਲੜੀ ਜਾਂਦੇ ਇੱਕ ਦੂਜੇ ਨਾਲ ਇਹ ਨਿੱਜੀ ਵਿਰੋਧ ਹੈ ਇਹਨਾਂ ਦਾ ਹੁਣ ਬਾਕੀ ਦੀਆਂ ਗੱਲਾਂ ਨੂੰ ਵੀ ਤੁਸੀਂ ਦੇਖ ਲਿਓ ਹੁਣ ਵੀ ਜਦੋਂ ਤੁਸੀਂ ਆਉਣੀ ਹੈ ਉਹਨਾਂ ਨੇ ਇਹੀ ਗੱਲਾਂ ਦੇ ਬਹਾਨੇ ਪਾਉਣੇ ਆ ਤੇ ਉਹ ਜਿਹੜਾ ਵਿਰੋਧ ਆ ਉਹਨਾਂ ਦਿਖ ਜਾਣਾ ਅਸੀਂ ਨਹੀਂ ਪਾ ਰਹੇ ਕੋਈ ਬੰਦਾ ਕਹਿੰਦਾ ਨਾ ਰੇਡੀਓ ਵਾਲੇ ਜਾਂ ਹਰਨੇਕ ਸਿੰਘ ਫੁੱਟ ਪਾ ਰਿਹਾ ਪ੍ਰਚਾਰਕਾਂ ਦੇ ਵਿੱਚ ਜੇ ਕੋਈ ਬੰਦਾ ਤੁਹਾਨੂੰ ਦਿਖਾਵੇ ਜੇ ਕੋਈ ਤੁਹਾਨੂੰ ਸੀਸਾ ਦਿਖਾਵੇ ਤੁਹਾਡੇ ਮੂੰਹ ਤੇ ਕਾਲਸ ਲੱਗੀ ਹੋਵੇ ਤੁਸੀਂ ਸੀਸੇ ਨੂੰ ਲਾਣਤਾ ਪਾਓ ਜਾਂ ਜਿਹਨੇ ਸੀਸਾ ਤੁਹਾਨੂੰ ਦਿਖਾਇਆ ਉਹਨੂੰ ਕਹੋ ਇਹਦਾ ਕੰਮ ਹੀ ਇਹ ਹੈ ਯਾਰ ਜਿਹਦੇ ਮੂੰਹ ਤੇ ਲੱਗ ਜਾਂਦਾ ਉਹਨੂੰ ਦਿਖਾਉਣ ਲੱਗ ਜਾਂਦਾ ਜਿਹਦੇ ਮੂੰਹ ਤੇ ਕਾਲਸ ਲੱਗੀ ਹੋਵੇ ਉਹਨੂੰ ਦਿਖਾਉਣ ਲੱਗ ਜਾਂਦਾ ਉਹ ਨਹੀਂ ਨਹੀਂ ਉਹ ਤਾਂ ਤੁਹਾਨੂੰ ਦੱਸਿਆ ਜਾ ਰਿਹਾ ਵੀ ਸਾਡੀ ਕੌਮ ਦੇ ਵਿੱਚ ਜਿਹੜੀ ਪੋਜੀਸ਼ਨ ਹੈ ਸਾਡੇ ਪ੍ਰਚਾਰਕਾਂ ਦੀ ਤੇ ਸਾਡੀ ਉਹ ਕਿੱਥੇ ਖੜੀ ਹੈ ਉਹਨੂੰ ਦਿਖਾਉਣਾ ਜਿਹੜਾ ਹੁਣ ਉਹਦਾ ਕਾਰਨ ਇਹ ਹੁੰਦਾ ਵੀ ਜਦੋਂ ਵੀ ਇਹ ਗੱਲ ਹੁੰਦੀ ਹੈ ਉਹ ਗੱਲ ਸਾਫ਼ ਹੋ ਗਈ ਹੁੰਦੀ ਹੈ
ਜਦੋਂ ਧੁੰਦਾ ਜੀ ਗਏ ਹੈ ਤੇ ਪ੍ਰੋਫੈਸਰ ਦਰਸ਼ਨ ਸਿੰਘ ਵਾਲੇ ਗਰੁੱਪ ਨੇ ਵਿਰੋਧ ਕੀਤਾ, ਇਹ ਗੱਲ ਸਾਫ਼ ਸੀਗੀ। ਪ੍ਰੋਫੈਸਰ ਦਰਸ਼ਨ ਸਿੰਘ ਹਰੀ ਚਾਹੁੰਦੇ ਸੀਗੇ ਵੀ ਸਾਡੇ ਪਿੱਛੇ ਲੱਗ ਕੇ ਫੈਸਲੇ ਲਵੇ ਉਹ, ਹਾਂਜੀ ਉਹਨਾਂ ਨੇ ਨਹੀਂ ਲਿੱਤਾ ਗਾ, ਤੇ ਉਹਨਾਂ ਦਾ ਵਿਰੋਧ ਕਰਨਾ ਜਿਹੜਾ ਹੋਣਾ ਜਿਹੜਾ ਉਹ ਸੁਭਾਵਿਕ ਸੀਗਾ, ਉਹ ਬਿਲਕੁਲ ਉਹ ਹੋਣਾ ਹੀ ਹੋਣਾ ਸੀਗਾ। ਹਰਨੇਕ ਸਿੰਘ ਪਿਕਚਰ ਚ ਹੁੰਦਾ ਭਾਵਾਂ ਨਾ ਹੁੰਦਾ, ਹਾਂਜੀ, ਪਰ ਹਰਨੇਕ ਸਿੰਘ ਨੇ ਇਹ ਗੱਲ ਦੱਸ ਦਿੱਤੀ ਹੈ, ਇਸ ਕਰਕੇ ਬੰਦੇ ਕਹੀ ਜਾਂਦੇ ਇਹਨੇ ਕਰਾਤਾ ਇਹਨੇ ਕਰਾਤਾ। ਹੋਰ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਵਿਰੋਧ ਹੋਊਗਾ, ਇਹ ਕਹਿੰਦਾ ਸੀ ਹੋਊਗਾ ਵੀ ਇਹਨੇ ਕਰਾਤਾ, ਉਹਨੇ ਕਰਾਇਆ ਨੀ ਭਰਾਵਾ, ਉਹਨੇ ਤੁਹਾਨੂੰ ਦੱਸਿਆ ਵੀ ਜਿੱਦਾਂ ਇੱਦਾਂ ਚੱਲ ਰਹੇ ਹੋ ਨਾ, ਇਹਦੇ ਵਿੱਚੋਂ ਤੁਹਾਨੂੰ ਵਿਰੋਧ ਕੀਤੇ ਬਗੈਰ ਤੁਹਾਡਾ ਸਰਨਾ ਨੀਗਾ, ਤੁਸੀਂ ਕਰੋਗੇ ਕਰੋਗੇ। ਇਹੀ ਗੱਲ ਜਿਹੜੀ ਆ ਹੁਣ ਕਹੀ ਜਾ ਰਹੀ ਹੈ ਵੀ ਜੇ ਇਸ ਤਰੀਕੇ ਦੇ ਨਾਲ ਸਾਡੇ ਪ੍ਰਚਾਰਕ ਉਹਨਾਂ ਦੇ ਨਾਲ ਵਖਰੀਆਂ ਬਣਾ ਕੇ ਚੱਲ ਰਹੇ ਹੈ, ਉਹਨਾਂ ਨੂੰ ਵਿਰੋਧ ਕਰਨਾ ਹੀ ਕਰਨਾ ਪੈਣਾ ਹੈ। ਇਹ ਚੀਜ਼ ਜਿਹੜੀ ਹੈ ਨਾ, ਇੱਕ ਜਿੱਦਾਂ ਆਪਾਂ ਕਹਿ ਲਈਏ ਜਿਹੜੇ ਯੂਨੀਵਰਸਲ ਟਰੁੱਥ ਹੁੰਦੀਆਂ ਗੱਲਾਂ ਜਿਹੜੀਆਂ, ਹਾਂਜੀ, ਵੀ ਜੇ ਇੱਦਾਂ ਅੱਜ ਦਿਨ ਹੋਈ ਹੈ ਰਾਤ ਹੋਈ ਹੈ ਇੰਨੇ ਘੰਟਿਆਂ ਬਾਅਦ ਜੇ ਚਾਨਣ ਹੋਇਆ, ਹਾਂਜੀ, ਤੇ ਇਹ ਚਾਨਣ ਦਿਨ ਦਾ ਚਾਨਣ ਹੈ ਇਹ, ਹਾਂਜੀ, ਬਾਹਰ ਲਾਈਟਾਂ ਨੀ ਲਾਈਆਂ ਕਿਸੇ ਨੇ, ਹਾਂਜੀ, ਉਹ ਬੰਦੇ ਨੂੰ ਸਮਝ ਆ ਜਾਂਦੀ ਗੱਲ, ਹਾਂਜੀ, ਇਹ ਗੱਲਾਂ ਤਾਂ ਯੂਨੀਵਰਸਲ ਟਰੁੱਥ ਹੈ ਜੀ, ਬਿਲਕੁਲ ਇਹ ਦਿਮਾਗੀ ਪੱਧਰ ਤੇ ਸੋਚ ਕੇ ਜਦੋਂ ਗੱਲਾਂ ਹੁੰਦੀਆਂ, ਇਸ ਕਰਕੇ ਜਦੋਂ ਜੋਤਸ਼ੀ ਕਹਿੰਦੇ ਆ ਇਹ, ਹਾਂਜੀ, ਇਹ ਜੋਤਸ਼ੀ ਇਹਨਾਂ ਨੂੰ ਪਤਾ ਲੱਗ ਜਾਣਾ ਵੀ ਜੋਤਸ਼ੀਆਂ ਦੇ ਅੰਦਾਜ਼ੇ ਕਿੱਦਾਂ ਨਿਕਲਦੇ ਆ। ਬਿਲਕੁਲ, ਅਸੀਂ ਚਾਹੁੰਦੇ ਹਾਂ ਸਾਡੀਆਂ ਗੱਲਾਂ ਗਲਤ ਨਿਕਲਣ, ਇੱਦਾਂ ਨਾ ਹੋਵੇ, ਹਾਂਜੀ, ਪਰਮਾਤਮਾ ਕਰੇ ਇੱਦਾਂ ਨਾ ਹੋਵੇ, ਹਾਂਜੀ, ਜਿਹੜੇ ਬਾਕੀ ਸਾਰੇ ਪ੍ਰਚਾਰਕ ਇਕੱਠੇ ਹੋ ਜਾਣ ਇਹ, ਹਾਂਜੀ, ਇਕੱਠੇ ਹੋ ਕੇ ਕਿਤੇ ਤਬਾਹੀ ਲਿਆ ਦੇਣ ਕਿਤੇ ਇਹ, ਬਿਲਕੁਲ, ਸਾਨੂੰ ਮਾਫ਼ੀ ਮੰਗਣੀ ਪਵੇ, ਉਹ ਮਾਫ਼ੀ ਮੰਗਣ ਲੱਗੇ ਵੀ ਸਾਨੂੰ ਖੁਸ਼ੀ ਹੋਊਗੀ, ਬਿਲਕੁਲ, ਕੌਮ ਦੀ ਚੜ੍ਹਦੀ ਕਲਾ ਹੋ ਰਹੀ ਆ ਜੀ। ਚਲੋ ਜੀ, ਇੰਨੀਆਂ ਗੱਲਾਂ ਦੇ ਨਾਲ ਸਾਨੂੰ ਦਿਓ ਇਜਾਜ਼ਤ, ਸਮਾਂ ਸਾਡਾ ਅੱਜ ਕਾਫ਼ੀ ਹੋ ਗਿਆ, ਅਤੇ ਆਪਾਂ ਤੁਹਾਨੂੰ ਅਗਲੇ ਵੀਰਵਾਰ ਨੂੰ ਪ੍ਰੋਗਰਾਮ ਚਿੱਟੀ ਸੌਂਗ 'ਚ ਮਿਲਾਂਗੇ, ਅਤੇ ਕੋਸ਼ਿਸ਼ ਆਪਾਂ ਕਰਾਂਗੇ, ਵਾਅਦਾ ਨਹੀਂ ਤੁਹਾਡੇ ਨਾਲ ਕਰਦੇ, ਹਾਂਜੀ, ਵੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ, ਜਿਹੜੀ ਟਕਸਾਲੀਆਂ ਦੀਆਂ ਦੋ ਵੀਡੀਓ ਆਪਾਂ ਕੱਢੀਆਂ ਸੀ ਅੱਜ, ਉਹ ਡਿਸਕਸ ਕਰਾਂਗੇ ਆਪਣੇ ਲੈਵਲ 'ਤੇ, ਕਿਉਂਕਿ ਉਸ ਲੈਵਲ ਦੇ ਵੀ ਕਈ ਵੀਰ ਭਰਾ ਹੋਣੇ ਆ, ਹਾਂਜੀ, ਜਿਹੜੇ ਬੰਦਿਆਂ ਦੇ ਵਿੱਚ ਕਪੈਸਿਟੀ ਹੋਣੀ ਹੈ ਨਾ ਗੱਲਾਂ ਨੂੰ ਸਮਝਣ ਦੀ, ਪਰ ਉਹ ਕਿਉਂਕਿ ਇਹ ਗੱਲਾਂ ਬਹੁਤ ਗਾਹਾਂ ਦੀਆਂ ਹੋ ਰਹੀਆਂ, ਸ਼ਾਇਦ ਨਾ ਸਮਝ ਪਾ ਰਹੇ ਹੋਣ, ਉਸ ਲੈਵਲ ਤੱਕ ਦੀ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਜਿਹੜੇ ਉਸ ਲੈਵਲ 'ਤੇ ਵੀਰ ਭਰਾ ਜਿਹੜੇ ਹੈਗੇ ਆ ਸਾਡੇ ਭੈਣਾਂ, ਉਹਨਾਂ ਨੂੰ ਵੀ ਇਹ ਗੱਲਾਂ ਗੱਲਾਂ ਦੀ ਕਲੀਅਰਟੀ ਜਿਹੜੀ ਹੈ, ਉਹਨਾਂ ਦੇ ਰਾਹੀਂ ਵੀ ਗੱਲਾਂ ਅਸੀਂ ਇਹੀ ਕਰਨੀ ਹੈ, ਹਾਂਜੀ, ਇਹ ਵੀ ਜਿਹੜੀ ਗੱਲ ਹੈਗੀ ਹੈ, ਤਾਂ ਅਗਲੇ ਵੀਰਵਾਰ ਨੂੰ ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਹੁਣ ਤੋਂ ਬਾਅਦ ਜਿਹੜਾ ਪ੍ਰੋਗਰਾਮ ਸ਼ਨੀਵਾਰ ਨੂੰ ਦੁਪਹਿਰੇ 2:30 ਵਜੇ ਤੋਂ ਲੈ ਕੇ 3:30 ਵਜੇ ਤੱਕ ਜਿਹੜਾ ਦਸਮ ਗ੍ਰੰਥ ਦਾ ਸੱਚ ਹੈ ਉਹ ਲੈ ਕੇ ਆਇਆ ਜਾਊਗਾ, ਉਸ ਤੋਂ ਬਾਅਦ ਆਪਾਂ ਪ੍ਰੋਗਰਾਮ ਵੀਰਵਾਰ ਨੂੰ ਤੁਹਾਡੇ ਨਾਲ ਮਿਲਾਂਗੇ ਚਿੱਟੀ ਸੌਂਕ ਦੇ ਵਿੱਚ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।